मैं कदों दी रोटियां पका के रखिया ने, जल फोन कर देनी है कहना आया माता मैं आया, रोटियां पईयां सुकदियां ने, जे मैनू पता हुंदा मैं बाद च पका लैंदी, बिंदर झट रुक जांदी। इन्ने पैसे तो अपन बनते नहीं जिन्हें तू संदा ते लाई जाना। बेबे मशीनरी आ, ते चलो की खराब तो होगी हो। मैं तो पुत तेनू ऐ कहनी है ट्रैक्टर ट्राली बेच के तू किसी फैक्ट्री च लग जा, जिन्हें पैसे तेनू साधन मिट्टी नाल मिट्टी होके मिलते ने इन्ने तेनू फैक्ट्री च मिल जा करनगे। बेबे पैसे तो यह काम च बथेरे ने, मैं भरत पा के ना सारी ट्रैक्टर ट्राली फ्री कर ले, हुण तां पैसे बचन दी ने, हुण का ट्रैक्टर की किस्त आउणी आपां नूं। इह काम पुत औखा भी बहुत है, सारा दिन मिट्टी घट्टा फक्कना पैंदा है। बेबे सब कहण दे गल्लां ने, काम सौखा कोई नहीं गा, जदों पैसे बणदे ना फिर मिट्टी कट्टा कुछ नहीं कहना। पुत पैसे तां चाहे बणदे ही ने, पर इह काम टावर वाला नहीं हैगा, इक आपणे कोल जमीन घट है तां ही कोई रिश्तेदार नहीं खड़दा, नौकरी च इह छोटी होवे अगला कहिंदा तां हैगा वी मुंडा नौकरी ते लग्गिया वा। ओ बेबे मैनूं हुण किहने रिश्ता करना, नाल मैं ब्याह ही आस्ता सड़ चुके आ, हुण आपां सूट दे ब्याह कर लांगे नाल रिश्ता वधिया हो जाऊगा। लै पुत हुण कि तूं बुढ़ा हो गया भी तेरा रिश्ता नहीं होना, तू कोई नौकरी ते लग जा बथेरा रिश्ता हो जूगा, नाले अपना छोटा भी तो नौकरी करे रहा है। बेबे नौकरी हो कड़ा बैंक च मैनेजर लग्या होया, लोन ग्राउंड ते लग्या होयागा, ये कड़ी नौकरी आ, लोगों ने मिन्नत कर लो मेरे तो लोन करा ला, मेरे तो लोन करा ला। ओदी नौकरी च छोटी होवे 8-10 हज़ार लेके तो आउंदा घरे, ओदा कोई खर्चा तो नहीं आउंदा, तू तो जिन्ने कमाउणा ओने ही संदा ते ठीक कराउण ते ला देना, बचदा की सवाह है। ओ बेबे मैनूं आउंदे नूं मिहणे देण लग गई, तू तो रोटी का खाने सुकून नाल सवेर का थक कैम है। और उदो तो आया नहीं, हुण तैनूं ज्यादा भुख लग गई, चल चंगा खा ला रोटी, जे कुछ चाहिंदा होया मैनूं आवाज मार दी। घरे ही हो भाई? हाँ आ जा भाई सर सिंह, घरे ही है। सत श्री अकाल जी। सत श्री अकाल, आ जा बह जा, होर सुनाओ घर ठीक ठाक है, सुख शांत है? सब ठीक ठाक जी, तुसी सुनाओ बच्चे किधर गए ने? बड़ा तो हुणे ट्रैक्टर लेके गया, छोटा हजे आया नहीं ड्यूटी तो, जे कोई काम है भाई मैनू दस दे। मैं तो भाई रिश्ते की गल करना आया, कुड़ी दे घर वाला मरिया होया है तो गरीब घर दी कुड़ी। ना ना भाई ब्याही हुई कुड़ी का नहीं रिश्ता असी नहीं लेना, जे कोई कुमारी कुड़ी हैगी है तां दस दे, चाहे गरीब घर होवे जमा ही। चलो फिर तुहाडी मर्जी है, मैं कोई होर रिश्ता देख लैना, तुहाडी मुंडे दी उम्र किन्नी होगी है? बड़े दी पुछदे उम्र के छोटे दी? वड्डा मुंडा ते ब्याह दी उम्र चो लंघ गया, हुण तुसी छोटे दा ही ब्याह कर लो। अच्छा भाई तू इह रिश्ता छोटे मुंडे वास्ते लैके आया सी? लै होर भाई हुण तो तुहाडा छोटा मुंडा भी वड्डी उम्र दा हुंदा जा रिहा, जिहड़ा तुहानूं रिश्ता मिला दा लै लो। ना ना इह गल गलत है, पहला तो मैं वड्डे मुंडे दा ब्याह करूंगी फिर करूंगी छोटे दा। वड्डे दा रिश्ता तो होना नहीं गा, तुसी उस दे चक्कर विच छोटे नूं भी कुआरा रख लोगे, छोटा दा जे भी प्राइवेट नौकरी ते लग्गिया होया, वड्डे मुंडे नूं रिश्ता किहने करना, ना हुण उहदी उम्र है। इन्नी भी उम्र नहीं होई उहदी, उह तां हुण हड्डा पैरां दा खुल्ला तां वड्डा दिसदा। मां बाप नूं तां सारी उम्र बच्चा छोटा ही लगदा, पर लोकां नूं तां वड्डी उम्र दिखदी है। तू मैनूं ऐं दस भाई, जे मैं पहला छोटे दा ब्याह कर लिया फिर बड़े नूं रिश्ता कौन करू? नाले जिन्ना चिर तक मैं हैंगी है मैं दिनी है रोटी, कल उहनूं कौन संभालूगा? चलो भाई ये रिश्ता मैं तुहाडे वड्डे मुंडे नूं करा दिंदा आ, कुड़ी वधिया काम कार करन वाली है। जवाक जल्ला की है भाई कुड़ी कोल? जवाक तां कोई नहीं है, उहनां दी गुद्दी च उहनां दे घर वाले दी थोड़ी देर बाद ही डैथ हो गई सी, इस करके उह असीं कुड़ी दा दुबारा ब्याह करन नूं फिरदे आ। चल भाई फिर तां देख लै
कर लिया गल, मैनू तो ऐ सी भी किते जवाक ना होण नाल। तुसी एक वारी अपने मुंडे नाल गल कर लो, मैं किते अगे गल कर लवां, तुहाडा मुंडा मन्ने ना फिर औखा हो जाऊगा। कोई ना भाई, आ जावे मुंडा, मैं कर दियां गल ओहदे नाल, नाले तू बैठ, मैं चाह बना के लियानी है। ना भाई, चाह ते मैं पी के आया, मैं केड़ा दूरों आया, दो डिंगां ते तां मेरा घर है। चल तेरी मर्जी है भाई। कोई गल नहीं भाई। ਸਰ ਆਇਆ ਸੀ, ਉਹ ਤੇਰੇ ਰਿਸ਼ਤੇ ਕਰਾਉਣ ਦੀ ਗੱਲ ਕਰਦਾ। ਬੇਬੇ ਫਿਰ ਤੈਨੂੰ ਕਹਿ ਦੇਣਾ ਸੀ ਵੀ ਪਹਿਲਾਂ ਵੱਡਾ ਬਾਈ ਕੁਆਰਾ ਉਹਨੂੰ ਕਰਾ ਦੇਵੇ। ਐਂ ਤਾਂ ਪੁੱਤ ਮੈਂ ਕਿਹਾ ਉਹਨੂੰ ਵੀ ਭਾਈ ਤੂੰ ਪਹਿਲਾਂ ਵੱਡੇ ਨੂੰ ਕਰਵਾ, ਛੋਟੇ ਦੇ ਵਾਸਤੇ ਵੀ ਰਿਸ਼ਤਾ ਦੇਖ ਲਈ ਕੋਈ। ਬੇਬੇ ਮੇਰਾ ਜੇ ਨਹੀਂ ਵੀ ਉਹ ਤਾਂ ਵੀ ਕੋਈ ਚੱਕਰ ਨਹੀਂ, ਵੱਡੇ ਬਾਈ ਦਾ ਜ਼ਰੂਰੀ ਆ, ਉਹਨੂੰ ਲੋਕ ਜ਼ਿਆਦਾ ਟੱਚਰਾਂ ਕਰਦੇ ਨੇ। ਪੁੱਤ ਦੁਨੀਆਂ ਦਾ ਕੀ ਹੈ, ਲੋਕ ਤਾਂ ਇੱਕਣ ਕਰੀ ਹੋ ਜਾਂਦੇ ਹੁੰਦੇ ਨੇ, ਤੂੰ ਐਂ ਦੇਖ ਨਾਲੇ ਤਾਂ ਟੀਚਰਾਂ ਕਰਦੇ ਨੇ ਨਾਲੇ ਰਿਸ਼ਤਾ ਨਹੀਂ ਹੋਣ ਦਿੰਦੇ। ਬੇਬੇ ਜੇ ਬਾਈ ਦਾ ਰਿਸ਼ਤਾ ਹੋ ਜਾਏ ਨਾ ਫਿਰ ਸਵਾਦ ਆ ਜੇ, ਲੋਕਾਂ ਦੇ ਮੂੰਹ ਤੇ ਚਪੇੜ ਵੱਜ ਜੂਗੀ, ਕਈ ਤਾਂ ਮੇਰੇ ਸਾਲੇ ਬਾਈ ਨੂੰ ਛੜਾ ਕਹਿ ਕੇ ਬੁਲਾਉਣ ਲੱਗ ਗਏ। ਪੁੱਤ ਜ਼ਮੀਨ ਦੀ ਘਾਟ ਮਾਰ ਗਈ, ਨਹੀਂ ਤਾਂ ਤੁਸੀਂ ਅੱਜ ਨੂੰ ਜਵਾਕਾਂ ਵਾਲੇ ਹੁੰਦੇ, ਆਹੀ ਤਾਂ ਔਖਾ, ਜੱਟ ਜ਼ਮੀਨ ਦੇਖਦੇ ਨੇ ਫਿਰ ਰਿਸ਼ਤਾ ਕਰਦੇ ਨੇ ਮੁੰਡਿਆਂ ਨੂੰ। ਸਹੀ ਗੱਲ ਆ ਬੇਬੇ, ਲੋਕ ਪਹਿਲਾਂ ਜ਼ਮੀਨ ਪੁੱਛਣਗੇ ਵੀ ਜ਼ਮੀਨ ਕਿੰਨੀ ਆਉਂਦੀ ਹੈ, ਇਹ ਨਹੀਂ ਦੇਖਦੇ ਵੀ ਮੁੰਡਾ ਕਮਾ ਕੇ ਖਵਾਉਣ ਜੋਗਾ ਜਾਂ ਨਹੀਂ, ਜਿਹਨਾਂ ਨੂੰ ਪੁੱਛਣ ਵਾਲਾ ਹੋਵੇ ਵੀ ਤੁਸੀਂ ਕੁੜੀ ਜ਼ਮੀਨ ਨਾਲ ਵਿਆਹਣੀ ਆ ਜਾਂ ਮੁੰਡੇ ਨਾਲ ਵਿਆਹਣੀ ਆ। ਤੇ ਮੈਂ ਤਾਂ ਐਂ ਕਹਿੰਦੀ ਹਾਂ, ਆਪਣੇ ਵਾਸਤੇ ਤਾਂ ਤੂੰ ਆਪੇ ਲੱਭ ਲੈ ਕੋਈ ਕੁੜੀ, ਤੇਰੇ ਨਾਲ ਲੱਗੀਆਂ ਵੀ ਹੋਣੀਆਂ ਕੋਈ ਮੈਡਮਾਂ। ਪਹਿਲੀ ਗੱਲ ਤਾਂ ਬੇਬੇ ਮੇਰੀ ਡਿਊਟੀ ਮੈਡਮ ਨਾਲ ਹੈ ਹੀ ਨਹੀਂ, ਮੇਰੀ ਡਿਊਟੀ ਤਾਂ ਪਿੰਡਾਂ 'ਚ ਲੱਗੀ ਹੁੰਦੀ ਆ ਲੋਨ ਕਰਾਉਣ ਵਾਸਤੇ, ਬਾਕੀ ਜੇ ਮੈਂ ਥੋੜ੍ਹਾ ਬਹੁਤਾ ਟਾਈਮ ਬੈਂਕ ਜਾਂਦਾ ਵੀ ਹਾਂ ਤਾਂ ਮੈਨੇਜਰ ਕੋਲ ਬਹਿ ਕੇ ਹੀ ਮੁੜਿਆ ਉਹਨਾਂ, ਨਾਲੇ ਗਰੀਬ ਜੱਟ ਦੇ ਪੁੱਤ ਨੂੰ ਕਿੱਥੇ ਆਸਕੀਆਂ ਸੁੱਝਦੀਆਂ ਨੇ, ਮੱਤ ਤਾਂ ਕਬੀਲਦਾਰੀਆਂ ਨੇ ਮਾਰੀ ਪਈ ਹੁੰਦੀ ਆ। ਪੁੱਤ ਮੈਨੂੰ ਤਾਂ ਹੁਣ ਤੇਰੇ ਵਿਆਹ ਦਾ ਵੀ ਫਿਕਰ ਲੱਗਿਆ ਪਿਆ, ਪਤਾ ਨਹੀਂ ਕਿਹਾ ਜਿਹਾ ਰਿਸ਼ਤਾ ਮਿਲੂਗਾ, ਈਸ਼ਰ ਸੂਹ ਤੇਰੇ ਵਾਸਤੇ ਲੈ ਕੇ ਆਇਆ ਤੀ ਰਿਸ਼ਤਾ, ਉਹ ਤਾਂ ਮੈਂ ਹੀ ਕਹਿਤਾ ਵੀ ਭਾਈ ਤੂੰ ਪਹਿਲਾਂ ਵੱਡੇ ਦਾ ਕਰਾ ਦੇ। ਕੁੜੀ ਕਿੰਨੀ ਉਮਰ ਦੀ ਹੈ ਬੇਬੇ, ਕਿਤੇ ਬਾਈ ਤਾਂ ਛੋਟੀ ਹੋਣਾ ਹੋਵੇ ਜ਼ਿਆਦਾ। ਨਹੀਂ ਪੁੱਤ, ਛੋਟੀ ਕਾਹਨੂੰ ਹੋਊਗੀ, ਕੁੜੀ ਪਹਿਲਾਂ ਵਿਆਹੀ ਵੀ ਸੀਗੀ, ਉਹਦੇ ਘਰ ਵਾਲਾ ਮਰਿਆ ਹੋਇਆ। ਅੱਛਾ, ਕੁੜੀ ਵਿਆਹੀ ਹੋਈ ਸੀ ਪਹਿਲਾਂ, ਫਿਰ ਤਾਂ ਬਾਈ ਦੇ ਹਾਣ ਦੀ ਹੋਣੀ। ਪੁੱਤ ਇਹ ਤਾਂ ਰੱਬ ਜਾਣਦਾ ਹਾਣ ਦੀ ਹੈ ਕਿ ਕੋਈ ਬੜਾ ਛੋਟੀ ਹੈ। ਹਾਂਜੀ ਅੰਕਲ ਜੀ, ਕਿਵੇਂ ਮਾਰਿਆ ਗੇੜਾ? ਉਹ ਗੇੜਾ ਤਾਂ ਮੈਂ ਪਹਿਲਾਂ ਵੀ ਮਾਰ ਕੇ ਗਿਆ ਸੀ, ਮੈਨੂੰ ਲੱਗਦਾ ਤੇਰੀ ਘਰੇ ਗੱਲ ਨਹੀਂ ਹੋਈ ਹੋਣੀ। ਮੈਂ ਘਰੇ ਹੁਣੇ ਆਇਆ ਅੰਕਲ, ਅਜੇ ਆ ਜਾਓ ਫਿਰ ਅੰਦਰ ਬੈਠ ਕੇ ਗੱਲ ਕਰਦੇ ਹਾਂ। ਚਲੋ ਆ ਜਾਓ। ਲੈ ਮੈਨੂੰ ਤਾਂ ਲੱਗਦਾ ਹੈ ਈਸ਼ਰ ਸਿੰਘ ਗੱਲ ਵੀ ਕਰਾਇਆ ਕੁੜੀ ਵਾਲਿਆਂ ਨਾਲ। ਬੇਬੇ ਕਿਹੜੀ ਕੁੜੀ ਵਾਲੇ? ਪੁੱਤ ਈਸ਼ਰ ਸਿੰਘ ਤੈਨੂੰ ਰਿਸ਼ਤਾ ਕਰਾ ਰਿਹਾ। ਮੈਂ ਤਾਂ ਭਾਈ ਰਿਸ਼ਤੇ ਦੀ ਗੱਲ ਕਰਾਇਆ ਸੀਗਾ, ਤੁਹਾਡੇ ਪਿੰਡ ਦੇ ਵਿੱਚੋਂ ਕਿਸੇ ਨੇ ਉਹ ਭਾਨੀ ਮਾਰਤੀ ਕਿ ਮੁੰਡਾ ਨਸ਼ੇ ਬਹੁਤ ਕਰਦਾ ਆ ਤੇ ਸਾਰਾ ਦਿਨ ਭੁੱਕੀ ਖਾ ਕੇ ਟਰੈਕਟਰ ਚਲਾਉਂਦਾ ਰਹਿੰਦਾ ਹੈ। ਲੈ ਹੈ ਦੇਖ ਬਹਿ ਗਿਆ ਕਿਸੇ ਦਾ ਬੇੜਾ। ਬੇਬੇ ਜੇ ਤਾਂ ਲੋਕ ਚਾਹੁੰਦੇ ਨੀ ਵੀ ਮੇਰਾ ਵਿਆਹ ਹੋਵੇ, ਕਿਉਂ ਵਾਰ ਵਾਰ ਬੇਇੱਜ਼ਤੀ ਕਰਾਈ ਜਾਂਦੇ ਹੋ? ਉਹ ਲੋਕ ਤਾਂ ਆਪਾਂ ਨੂੰ ਉਜਾੜ ਕੇ ਖੁਸ਼ੀ ਨੇ, ਫਿਰ ਲੋਕਾਂ ਕਰਕੇ ਆਪਾਂ ਘਰੋਂ ਵੀ ਉੱਜੜ ਜਾਈਏ। ਚਲੋ ਤੁਸੀਂ ਘਬਰਾਓ ਨਾ, ਮੈਂ ਦੁਬਾਰਾ ਜਾ ਕੇ ਗੱਲ ਕਰਾਂਗਾ ਉਹਨਾਂ ਨਾਲ। ਆਇਆ ਤਾਂ ਮੈਂ ਤੁਹਾਨੂੰ ਇਹੀ ਦੱਸਣ ਸੀ ਵੀ ਉਹਨਾਂ ਦੇ ਰਿਸ਼ਤੇ ਵੱਲੋਂ ਹਾਂ ਆ, ਪਰ ਮੈਨੂੰ ਰਸਤੇ 'ਚ ਫੋਨ ਆ ਗਿਆ, ਉਹ ਕਹਿੰਦੇ ਤੂੰ ਸਾਡੇ ਨਾਲ ਠੱਗੀ ਲਵਾ ਰਿਹਾ, ਮੁੰਡਾ ਤਾਂ ਨਸ਼ੇੜੀ ਹੈ। ਮੇਰਾ ਪੁੱਤ ਤਾਂ ਆਨੇ ਦਾ ਵੈਲ ਨਹੀਂ ਕਰਦਾ, ਇੱਕ ਕੀ ਮੇਰੇ ਤਾਂ ਦੋ ਪੁੱਤ ਨਹੀਂ ਨਸ਼ੇ ਨੂੰ ਹੱਥ ਲਾਉਂਦੇ, ਫਿਰ ਵੀ ਪਤਾ ਨਹੀਂ ਕੀ ਲੋਕਾਂ ਦੇ ਕਾਲਜੇ ਮੱਚਦੇ ਰਹਿੰਦੇ ਨੇ। ਅਸਲ ਗੱਲ ਇਹ ਹੈ ਭਾਈ, ਕਿਸੇ ਦਾ ਘਰ ਵੱਸਦਾ ਕੋਈ ਨਹੀਂ ਚੰਗਾ ਸਮਝਦਾ, ਅਗਲਾ ਕਹਿੰਦਾ ਇਹਦਾ ਘਰ ਉੱਜੜ ਜਾਵੇ ਤਾਂ ਹੀ ਠੀਕ ਹੈ। ਅਸੀਂ ਦੇਖ ਲਓ ਕਦੇ ਨਹੀਂ ਕਿਸੇ ਦਾ ਮਾੜਾ ਕੀਤਾ, ਫਿਰ ਵੀ ਪਤਾ ਲੋਕ ਸਾਡੇ 'ਤੇ ਕਿਉਂ ਮੱਚਦੇ ਨੇ। ਚਲੋ ਭਾਈ ਕੋਈ ਗੱਲ ਨਹੀਂ, ਲੋਕਾਂ ਦਾ ਤਾਂ ਕੰਮ ਹੀ ਇੱਕ ਦੂਜੇ ਨੂੰ ਦੇਖ ਕੇ ਸੜਨਾ, ਪਰ ਤੁਸੀਂ ਫਿਕਰ ਨਾ ਕਰੋ, ਲੋਕੀ ਜਿੰਨਾ ਮਰਜ਼ੀ ਜ਼ੋਰ ਲਾ ਲੈਣ, ਮੈਂ ਰਿਸ਼ਤਾ ਕਰਾ ਕੇ ਛੱਡੂੰਗਾ, ਮੇਰਾ ਨਾਮ ਈਸ਼ਰ ਸਿੰਘ ਆ। ਚੰਗਾ ਭਾਈ ਮੈਂ ਚੱਲਦਾ, ਮੈਂ ਛੇਤੀ ਸੁਣਾਉਂ ਤੁਹਾਨੂੰ ਖੁਸ਼ਖਬਰੀ, ਤੁਸੀਂ ਘਬਰਾਇਓ ਨਾ। ਚਾਹ ਤਾਂ ਪੀ ਜਾ ਭਾਈ, ਚਾਹ ਤਾਂ ਬਣਾਤੀ ਮੈਂ। ਚਾਹ ਤਾਂ ਮੈਂ ਭਾਈ ਉਦੋਂ ਪੀਊਂਗਾ ਜਦੋਂ ਤੁਹਾਨੂੰ ਰਿਸ਼ਤਾ ਕਰਾ ਦੂੰਗਾ। ਚੰਗਾ ਮੈਂ ਚੱਲਦਾ। ਬੇਬੇ ਕੁੜੀ ਇਹਨਾਂ ਦੀ ਰਿਸ਼ਤੇਦਾਰੀ 'ਚੋਂ? ਨਾ ਨਾ ਪੁੱਤ, ਇਹਦੀ ਰਿਸ਼ਤੇਦਾਰੀ 'ਚੋਂ ਕਾਹਨੂੰ ਹੈ, ਇਹਦੀ ਜਾਣ ਪਛਾਣ 'ਚੋਂ ਹੈ। ਕੁੜੀ ਪੁੱਤ ਪਹਿਲਾਂ ਵਿਆਹੀ ਵੀ ਸੀਗੀ, ਉਹਦਾ ਘਰ ਵਾਲਾ ਮਰ ਗਿਆ, ਹੁਣ ਦੁਬਾਰੇ ਕਰਨਗੇ। ਅੱਛਾ ਬੇਬੇ, ਪਹਿਲਾਂ ਵਿਆਹੀ ਵੀ ਸੀ, ਮਾਂ ਉਹਦੇ ਕੁਆਰੀ ਕੁੜੀ ਆ, ਮੈਂ ਨਹੀਂ ਰਿਸ਼ਤਾ ਰਸਤਾ ਲੈਂਦਾ। ਪੁੱਤ ਇੱਕ ਤਾਂ ਜ਼ਮੀਨ ਘੱਟ ਹੈ, ਉੱਪਰੋਂ ਤੇਰੀ ਉਮਰ ਕਿੰਨੀ ਹੋ ਗਈ, ਹੁਣ ਤਾਂ ਜਿਹੜਾ ਰਿਸ਼ਤਾ ਆਉਂਦਾ ਚੁੱਪ ਕਰਕੇ ਲੈ ਲੈ, ਨਹੀਂ ਤਾਂ ਛੜਾ ਰਹਿ ਜਾਏਗਾ।
ਉਹ ਇਹੋ ਜਿਹੇ ਵਿਆਹ ਨੂੰ ਬੇਬੇ ਮੈਂ ਸੜਾ ਹੀ ਚੰਗਾ ਗਾ ਐਵੇਂ ਲੋਕ ਟਿੱਚਰਾ ਗਾਇਆ ਕਰਨਗੇ ਵੀ ਵਿਆਹੀ ਵੀ ਨਾ ਵਿਆਹ ਕਰਾ ਲਿਆ ਜੇ ਕੋਈ ਜਨਾਨੀ ਨਾ ਜੁੜੀ ਫਿਰ ਵੀ ਤਾਂ ਮਖੌਲ ਡਾਉਣਗੇ ਨਾਲੇ ਆਪਾਂ ਵਿਚੋਲੇ ਨੂੰ ਕਹਿ ਦਾਂਗੇ ਵੀ ਕਿਸੇ ਨੂੰ ਨਾ ਦੱਸੇ ਕੁੜੀ ਵਿਆਹੀ ਹੋਈ ਹੈ ਬੇਬੇ ਜਿਹੜੇ ਮੇਰੇ ਸਾਲੇ ਨੇ ਭਾਨੀ ਮਾਰੀ ਆ ਉਹਨੂੰ ਪਤਾ ਹੋਊਗੀ ਕੁੜੀ ਵਿਆਹੀ ਵੀ ਆ ਸਾਰੇ ਪਿੰਡ 'ਚ ਗਾਹ ਪਾ ਦੂ ਉਹ ਬੇ ਜੇ ਪਤਾ ਲੱਗਦਾ ਲੱਗ ਜਾਵੇ ਲੋਕਾਂ ਨੂੰ ਆਪਾਂ ਕਹਿੰਦਾ ਕੁੜੀ ਕੱਢ ਕੇ ਲਿਆਉਣੀ ਹੈ ਆਪਾਂ ਤਾਂ ਪੁੱਤ ਵਿਆਹ ਕੇ ਲਿਆਉਣੀ ਹੈ ਬੇਬੇ ਤੂੰ ਐਂ ਕਰ ਤੂੰ ਛੋਟੇ ਨੂੰ ਵਿਆਹ ਲਾ ਮੇਰਾ ਸਰ ਜੂਗਾ ਬੇ ਛੋਟੇ ਨੂੰ ਤਾਂ ਮੈਂ ਵਿਆਹ ਲੂੰਗੀ ਜੇ ਉਹਦੀ ਤੀਵੀਂ ਨੇ ਤੈਨੂੰ ਰੋਟੀ ਨਾ ਦਿੱਤੀ ਫੇਰ ਕੀ ਕਰੇਗਾ ਮੈਂ ਕੀ ਹੁਣ ਤੈਨੂੰ ਸਾਰੀ ਉਮਰ ਲੰਗਰ ਪਕਾ ਪਕਾ ਕੇ ਦੇਈ ਜਾਊਂਗੀ ਓਏ ਵੀ ਤੂੰ ਫਿਕਰ ਨਾ ਕਰ ਮੈਂ ਢਾਬੇ ਤੇ ਖਾਲਿਆ ਕਰੂੰਗਾ ਬੇ ਪੁੱਤ ਤੀਵੀਂ ਵੀ ਨਾ ਘਰ ਨਹੀਂ ਜੁੜਦਾ ਹੁੰਦਾ ਤੂੰ ਮੇਰੀ ਗੱਲ ਮੰਨ ਲੈ ਵਿਆਹ ਕਰਵਾ ਲੈ ਨਾਲੇ ਵਿਚੋਲਾ ਕਹਿ ਰਿਹਾ ਸੀਗਾ ਕਹਿੰਦਾ ਕੁੜੀ ਸਿਆਣੀ ਬਹੁਤ ਹੈ ਕੰਮ ਕਾਰ ਬਥੇਰਾ ਕਰਦੀ ਹੈ ਬੇਬੇ ਆਪਾਂ ਆਪੇ ਵੈਸੀ ਜਾਣਾਂਗੇ ਕੀ ਪਤਾ ਕੁੜੀ ਵਾਲੇ ਹਾਏ ਨਾ ਕਰਨ ਨਾ ਕਰ ਦੇਣ ਬੇ ਪੁੱਤ ਮੈਂ ਤਾਂ ਸੁੱਖ ਵੀ ਸੁੱਖੀ ਆ ਬਾਬਿਆਂ ਦੀ ਵੀ ਤੇਰਾ ਰਿਸ਼ਤਾ ਪੂਰ ਚੜ ਜਾਵੇ ਫਿਰ ਛੋਟਾ ਰਹਿ ਜਾਊਗਾ ਹੌਲੀ ਹੌਲੀ ਇਹਦਾ ਵੀ ਕਰ ਲਾਂਗੇ ਨਾਲੇ ਜੇ ਇੱਕ ਦਾ ਹੋ ਗਿਆ ਫਿਰ ਉਹ ਦੂਜੇ ਦਾ ਤਾਂ ਆਪੇ ਕਰਾ ਦੂਗੀ ਆਪਣੀ ਰਿਸ਼ਤੇਦਾਰੀ ਚੋਂ ਇਹ ਗਰਮੇਲ ਕੌਰ ਦੇ ਹੀ ਘਰ ਹੈ ਜੀ ਹਾਂਜੀ ਉਹਨਾਂ ਦੇ ਹੀ ਹੈ ਮੇਰੇ ਮੰਮਾ ਨੇ ਅੱਛਾ ਜੀ ਹੈਗੇ ਨੇ ਜੀ ਘਰੇ ਨਹੀਂ ਉਹ ਤਾਂ ਗਏ ਹੋਏ ਨੇ ਕਿਵੇਂ ਸੀ ਦੱਸੋ ਮੈਂ ਨਾ SBI ਬੈਂਕ ਤੋਂ ਆਇਆ ਸੀ ਜੀ ਹਾਂਜੀ ਲੋਨ ਕਰਵਾਉਣਾ ਜੀ ਮੈਂ ਉਹ ਲੋਨ ਲੈਣ ਵਾਸਤੇ ਕਹਿੰਦੇ ਸੀ ਜੀ ਘਰ ਤੇ ਅੱਛਾ ਤੁਸੀਂ 2 ਮਿੰਟ ਰੁਕੋਗੇ ਮੈਂ ਕਾਲ ਕਰਕੇ ਪੁੱਛ ਲਵਾਂ ਕਰ ਲਓ ਜੀ ਕੋਈ ਗੱਲ ਨਹੀਂ ਹਾਂਜੀ ਹਾਂਜੀ ਠੀਕ ਹੈ ਤੁਸੀਂ ਆ ਜਾਓ ਠੀਕ ਹੈ ਹਾਂਜੀ ਉਹ ਡਾਕੂਮੈਂਟ ਚਾਹੀਦੇ ਸੀ ਮੈਨੂੰ ਹਾਂਜੀ ਬੈਠੋ ਕਹਿੰਦੇ ਸੀ ਵੀ ਲੋਨ ਕਰਵਾਉਣਾ ਤੁਸੀਂ ਲੋਨ ਲੈਣਾ ਹੋਣਾ ਬੈਠੋ ਤੁਸੀਂ ਚੇਅਰ ਤੇ ਮੈਂ ਤੁਹਾਡੇ ਵਾਸਤੇ ਪਾਣੀ ਲੈ ਕੇ ਆਉਂਦੀ ਠੀਕ ਹੈ ਜੀ ਕੀ ਡਾਕੂਮੈਂਟ ਚਾਹੀਦੇ ਫਿਲਹਾਲ ਤਾਂ ਪੈਨ ਕਾਰਡ ਦੇ ਦਿਓ ਆਧਾਰ ਕਾਰਡ ਤੇ ਇੱਕ ਬੈਂਕ ਖਾਤੇ ਦੀ ਕਾਪੀ ਦੇ ਦਿਓ ਫੋਟੋ ਸਟੇਟ ਦੇ ਦਿਓ ਜੀ ਤੁਹਾਡੇ ਕੋਲ ਹੋਣੀ ਹੋ ਬਾਕੀ ਬਾਅਦ ਚ ਦੇਖ ਲਾਂਗੇ ਜੋ ਵੀ ਚਾਹੀਦਾ ਹੋਊਗਾ ਹਾਂਜੀ ਮੈਂ ਲੈ ਕੇ ਆਉਂਦੀ ਠੀਕ ਆਲੋ ਜੀ ਇਹਦੀ ਫੋਟੋ ਸਟੇਟ ਨਹੀਂ ਹੈਗੀ ਜੀ ਨਹੀਂ ਫੋਟੋ ਸਟੇਟ ਤਾਂ ਨਹੀਂ ਹੈਗੀ ਮੈਂ ਆਂਟੀ ਨੂੰ ਕਿਹਾ ਸੀ ਫੋਟੋ ਸਟੇਟ ਕਰਾ ਕੇ ਰੱਖਿਓ ਚਲੋ ਮੈਂ ਐਵੇਂ ਕਰਦਾ ਮੈਂ ਇਹਦੀ ਫੋਟੋ ਫੋਨ 'ਚ ਖਿੱਚ ਲੈਣਾ ਤੇ ਬਾਅਦ 'ਚ ਕਰਾ ਕੇ ਦੇ ਦਿਓ ਤੁਸੀਂ ਮੈਨੂੰ ਫੋਟੋ ਸਟੇਟ ਠੀਕ ਹੈ ਲਓ ਜੀ ਕਾਪੀ ਤਾਂ ਲੈ ਲਓ ਮੈਂ ਤੁਹਾਨੂੰ ਕਿਤੇ ਦੇਖਿਆ ਲੱਗਦਾ ਜੀ ਕਿਤੇ ਤੁਸੀਂ ਨਾਭੇ ਰਪਦਮਨ ਕਾਲਜ ਤਾਂ ਨਹੀਂ ਪੜ੍ਹੇ ਹਾਂਜੀ ਹਾਂਜੀ ਮੈਂ ਉਸੇ ਕਾਲਜ 'ਚ ਪੜ੍ਹੀ ਹਾਂ ਸ਼ਕਲ ਤਾਂ ਮੈਨੂੰ ਵੀ ਦੇਖੀ ਦੇਖੀ ਲੱਗ ਰਹੀ ਹੈ ਤੁਸੀਂ ਵੀ ਉੱਥੇ ਪੜ੍ਹੇ ਹੋ ਹਾਂਜੀ ਮੈਂ ਵੀ ਉੱਥੇ ਪੜ੍ਹਿਆ ਤੁਹਾਡੇ ਕੋਲ ਜੋਗ੍ਰਾਫੀ ਵੀ ਹੁੰਦੀ ਸੀ ਹਾਂ ਮੈਂ ਜੋਗ੍ਰਾਫੀ ਪੜ੍ਹੀ ਆ ਮੇਰੀ ਵੀ ਜੋਗ੍ਰਾਫੀ ਲਈ ਹੁੰਦੀ ਸੀ ਪਰ ਮੈਂ ਤਾਂ ਜੋਗ੍ਰਾਫੀ ਦਾ ਲੈਕਚਰ ਹੀ ਲਾਉਂਦਾ ਹੁੰਦਾ ਸੀ ਮੈਡਮ ਬਹੁਤ ਕੱਪੀ ਸੀ ਪਰ ਮੈਂ ਤੁਹਾਨੂੰ ਜ਼ਰੂਰ ਦੇਖਿਆ ਉੱਥੇ ਮੇਰੇ ਹੁਣ ਯਾਦ ਆਇਆ ਤੁਹਾਡੇ ਨਾਲ ਇੱਕ ਨਾਭੇ ਦੀ ਕੁੜੀ ਵੀ ਹੁੰਦੀ ਸੀ ਗੀਤਾ ਹਾਂਜੀ ਹਾਂਜੀ ਮੇਰੀ ਬੈਸਟ ਫਰੈਂਡ ਸੀ ਉਹ ਪੜ੍ਹਨ 'ਚ ਬਹੁਤ ਹੁਸ਼ਿਆਰ ਸੀ ਉਹ ਫਿਰ ਤਾਂ ਤੁਸੀਂ ਮੇਰੇ ਕਲਾਸਮੇਟ ਹੀ ਰਹੇ ਹੋ ਬਸ ਆਪਣੀ ਜਾਣ ਪਛਾਣ ਤਾਂ ਨਹੀਂ ਹੋਈ ਅਸੀਂ ਲੈਕਚਰ ਵਾਲੇ ਘੱਟ ਲਾਉਂਦੇ ਸੀ ਮੈਂ ਤਾਂ ਬਸ ਇਕੱਲਾ ਪੋਲੀਟੀਕਲ ਸਾਇੰਸ ਦਾ ਹੀ ਲਾਉਂਦਾ ਸੀ ਉਹ ਵੀ ਮਾਸਟਰ ਅਡਾੜੀ ਸੀ ਉਹਦੇ ਕਰਕੇ ਲਾ ਲਈਦਾ ਸੀ ਮੈਨੂੰ ਕਿਹੜੇ ਕੋਈ ਲੈਕਚਰ ਲੈ ਦਾ ਫਾਇਦਾ ਹੋਇਆ ਕੋਈ ਨੌਕਰੀ ਤਾਂ ਮਿਲੀ ਨਹੀਂ ਬਸ ਘਰੇ ਥੋੜ੍ਹੀ ਮੋਟੀ ਸਿਲਾਈ ਕਰ ਲੈਂਦੀ ਹਾਂ ਉਹ ਤੋਂ 4 ਪੈਸੇ ਕਮਾ ਲੈਂਦੀ ਹਾਂ ਤੁਸੀਂ ਦੇਖ ਲਓ ਨਾਲੇ ਲੈਕਚਰ ਨਹੀਂ ਲਾਏ ਨਾਲੇ ਵਧੀਆ ਨੌਕਰੀ ਮਿਲ ਗਈ ਬੈਂਕ 'ਚ ਮੈਂ ਕਿਹੜਾ ਮੈਨੇਜਰ ਲੱਗਿਆ ਹੋਇਆ ਜੀ ਮੈਂ ਬਸ ਪ੍ਰਾਈਵੇਟ ਤੌਰ 'ਤੇ ਲੋਨ ਕਰਾਉਣ ਵਾਸਤੇ ਹੀ ਲੱਗਿਆ ਹੋਇਆ ਜਿੰਨੇ ਕੁ ਲੋਨ ਕਰਾਉਣਾ ਨਾ ਉਨਾ ਕੁ ਬੈਂਕ ਵਾਲਾ ਕਮਿਸ਼ਨ ਦੇ ਦਿੰਦੇ ਨੇ ਬਸ ਘਰ ਦਾ ਗੁਜ਼ਾਰਾ ਚੱਲੀ ਜਾਂਦਾ ਜੀ ਹੋਰ ਤਾਂ ਕੀ ਆ ਪਰ ਇਸ ਕੰਮ 'ਚ ਕੁੱਤੇ ਭਗਾਈ ਬਹੁਤ ਆ ਕਦੇ ਇਸ ਪਿੰਡ ਜਾਓ ਕਦੇ ਉਸ ਪਿੰਡ ਜਾਓ ਅੱਛਾ ਮੈਨੂੰ ਤਾਂ ਐਂ ਸੀ ਕਿਤੇ ਤੁਹਾਨੂੰ ਬੈਂਕ ਵਿੱਚ ਨੌਕਰੀ ਮਿਲੀ ਆ ਬੈਂਕ 'ਚ ਨੌਕਰੀ ਨੂੰ ਮੈਂ ਕਿਹੜਾ ਬੀਕੌਮ ਜਾਂ ਕਮਰਸ ਕੀਤੀ ਆ ਜੀ ਬਸ ਸਿੰਪਲ ਜੇ BA ਕੀਤੀ ਆ ਤੁਹਾਨੂੰ ਪਤਾ ਹੀ ਆ BA ਵਾਲਿਆਂ ਨੂੰ ਕਿਹੜਾ ਪੁੱਛਦਾ ਅੱਜ ਕੱਲ੍ਹ ਤੁਸੀਂ BA ਬਾਅਦ ਕੋਈ ਕੋਰਸ ਕਰ ਲੈਂਦੇ ਕੋਰਸ ਨਹੀਂ ਤਾਂ ਆਈਲੈਟਸ ਹੀ ਕਰ ਲੈਂਦੇ ਬਾਹਰ ਚਲੇ ਜਾਂਦੇ ਕੋਰਸ ਤਾਂ ਕੋਈ ਤਾਂ ਨਹੀਂ ਕੀਤਾ ਸੀ ਵੀ ਚਲੋ ਹੁਣ ਆਈਲੈਟਸ ਕਰ ਲਾਂਗੇ ਆਈਲੈਟਸ ਕਰਕੇ ਬਾਹਰ ਚਲੇ ਜਾਵਾਂਗੇ ਪਰ ਜਦੋਂ ਆਈਲੈਟਸ ਦੀ ਵਾਰੀ ਆਈ ਉਹ ਤੁਹਾਨੂੰ ਬਾਪੂ ਆ ਰਹਿਣ ਲੱਗ ਗਿਆ
बस फिर तो सारी कबीलदारी साढ़े दोए भाइयों दे सिर ती पै गई। फिर तुसी कोई आईलेस वाली कुड़ी देख लेंदी, उहना ब्याह करा लेंदी ते बाहर चले जांदी, उह पढ़ी जांदी, तुसी कम कर लेंदी। प्रॉब्लम तो सारी जी पैसे दी सी, ना तो कोल ही पैसे सी ते ना इन्नी जमीन सी वी जमीन वेच के बाहर चले जांदे। थोड़ी कास्ट जट नहीं हैगी? हैगे तो जट हैं जी, पर गरीब जिहे जट हां। ना तो असीं एससी वीसी कोटे च आउंदे हां ते ना साडे कोल जट्टां वांगू वाली जमीन आ। बस जट सब तो साडे लई सराफ आ, ना तो सानू कोई सहूलतें मिलती है जट होण करके। मेरा तो बड़ा भाई भी कुवारा फिरदा है, इसे करके भी जमीन घट आ। क्यों, वह भी वेला की कर? नहीं नहीं वेला तो नहीं जी, एवें तो वह किराए का काम करता, जेसी मशीन वाले ट्रैक्टर ट्राली लाए हुए हैं। पर थोड़ा पता ही है लोग ये काम चंगा नहीं समझते, लोग समझते भी तो बहुत छोटा काम है। अगला इश्ता करना है भला जमीन पुछता भी जमीन कि कोई ये नहीं देखता भी ये मेहनत कि करते हैं। सही गल है, जट्टा के अद्धे मुंडे तो ना आज जमीन घट करके कुवारे रह जाते हैं, आ होर कास्टा च यह प्रॉब्लम नहीं होंगी। चल छो, तुम मैं ये दसो कि लोन किन्ने के टाइम तक हो जूगा? 10-15 दिन तो लग के जाएंगे जी, बाकी मेरे वालों जो भी प्रोसैस है मैं सारा कंप्लीट कर दूंगा। फिर इस तो बाद फाइल जाऊगी मैनेजर साहब को, वो पास कर देंगे तो फिर जो भी अगर प्रोसैस हो मैं तुम्हें दस दूंगा। सानू डॉक्टर ने ना ऐसे महीने का ऑपरेशन का किया, बस 10-15 दिन तो लेट ना करो। ऑपरेशन तुम्हें करवाना? नहीं नहीं, मम्मी का ऑपरेशन होना, वो ना हार्ट पेशेंट ने, उन्होंने बाईपास सर्जरी होनी है। अच्छा, ये लोन तुम ऑपरेशन करवाने वास्ते ले रहे हो? ਤੁਹਾਡੇ ਕੋਲ ਕੋਈ ਸਰਕਾਰੀ ਸਹੂਲਤ ਵਾਲਾ ਕਾਰਡ ਨਹੀਂ ਹੈਗਾ? ਨਾ ਨਾ, ਸਾਨੂੰ ਕਾਹਦੀਆਂ ਸਹੂਲਤਾਂ ਮਿਲਣੀਆਂ? ਅਸੀਂ ਤਾਂ ਆਪ ਜਨਰਲ ਕੋਟੇ ਵਿੱਚ ਆਉਂਦੇ ਹਾਂ, ਜਿਹੜੀ ਜ਼ਮੀਨ ਸੀ ਉਹ ਬਾਪੂ ਦੀ ਬਿਮਾਰੀ ਵਿੱਚ ਵਿਕ ਗਈ, ਹੁਣ ਤਾਂ ਬਸ ਆ ਘਰ ਰਹਿ ਗਿਆ, ਇਸ 'ਤੇ ਲੋਨ ਲੈ ਰਹੇ ਹਾਂ। ਜੇ ਤਾਂ ਕਿਸ਼ਤਾਂ ਭਰੀਆਂ ਗਈਆਂ ਠੀਕ ਹੈ, ਨਹੀਂ ਤਾਂ ਬੈਂਕ ਵਾਲੇ ਕਬਜ਼ਾ ਕਰ ਲੈਣਗੇ। ਚਲੋ ਜੀ, ਰੱਬ 'ਤੇ ਭਰੋਸਾ ਰੱਖੋ, ਸਭ ਕੁਝ ਠੀਕ ਹੀ ਹੋ ਜਾਊਗਾ। ਨਾਲੇ ਨੈਗੇਟਿਵ ਕਿਉਂ ਸੋਚਦੇ ਹੋ, ਬੰਦੇ ਨੂੰ ਹਮੇਸ਼ਾ ਪੋਜ਼ਿਟਿਵ ਹੀ ਸੋਚਣਾ ਚਾਹੀਦਾ। ਸਾਡੇ ਨਾਲ ਤਾਂ ਸ਼ੁਰੂ ਤੋਂ ਹੀ ਨੈਗੇਟਿਵ ਹੁੰਦਾ ਆਇਆ, ਜਦੋਂ ਸੁਰਤ ਸੰਭਲੀ ਹੈ ਨਾ ਕੋਈ ਖੁਸ਼ੀ ਦੇਖੀ ਨਹੀਂ ਜ਼ਿੰਦਗੀ 'ਚ। ਦੇਖੋ ਹਾਲਾਤ ਤਾਂ ਮੇਰੇ ਘਰ ਦੇ ਵੀ ਮਾੜੀ ਨੇ, ਕੋਈ ਹੈਲਪ ਤਾਂ ਮੈਂ ਵੀ ਨਹੀਂ ਤੁਹਾਡੀ ਕਰ ਸਕਦਾ, ਪਰ ਜਿੰਨੇ ਕੁ ਯੋਗਾ ਹੈਗਾ ਤੁਹਾਡੇ ਨਾਲ ਆ। ਬਸ ਇਹੀ ਕਰ ਸਕਦਾ ਵੀ ਜਿਹੜਾ ਇਹ ਲੋਨ ਆ ਇਹ ਮੈਂ ਬਿਨਾਂ ਕਮਿਸ਼ਨ ਤੋਂ ਪਾਸ ਕਰਵਾ ਦਾ। ਨਹੀਂ ਨਹੀਂ, ਕਮਿਸ਼ਨ ਚਾਹੇ ਲੈ ਲਿਓ, ਪਰ ਸਾਡਾ ਲੋਨ ਨਾ ਲੇਟ ਕਰਿਓ, ਮੇਰੀ ਮਾਂ ਦੀ ਜ਼ਿੰਦਗੀ ਦਾ ਸਵਾਲ ਆ। ਪਰ ਤੁਸੀਂ ਡਾਕੂਮੈਂਟ ਤਿਆਰ ਰੱਖਿਓ ਜਿਹੜੇ ਜਿਹੜੇ ਮੈਂ ਤੁਹਾਨੂੰ ਦੱਸੂੰਗਾ, ਬਾਕੀ ਲੋਨ ਮੈਂ ਜਲਦੀ ਤੋਂ ਜਲਦੀ ਪਾਸ ਕਰਾਉਣ ਦੀ ਕੋਸ਼ਿਸ਼ ਕਰੂੰਗਾ ਜੀ। ਓਹੋ, ਗੱਲਾਂ ਗੱਲਾਂ 'ਚ ਮੈਂ ਤਾਂ ਤੁਹਾਨੂੰ ਚਾਹ ਪਿਆਉਣੀ ਭੁੱਲ ਗਈ, ਮੈਂ ਤੁਹਾਡੇ ਵਾਸਤੇ ਚਾਹ ਲੈ ਕੇ ਆਉਣੀ ਹੈ। ਨਹੀਂ ਨਹੀਂ ਜੀ, ਚਾਹ ਤਾਂ ਹੁਣ ਮੈਂ ਤੁਹਾਡਾ ਲੋਨ ਪਾਸ ਕਰਾਉਣ ਤੋਂ ਬਾਅਦ ਹੀ ਪੀਊਂਗਾ, ਅਤੇ ਵਾਹਿਗੁਰੂ ਅੱਗੇ ਅਰਦਾਸ ਵੀ ਕਰੂੰਗਾ ਵੀ ਆਂਟੀ ਠੀਕ ਹੋ ਜਾਣ। ਚਲੋ ਮੈਂ ਚੱਲਦਾ ਹੀ ਜਾ ਕੇ ਕਰਦਾ ਪ੍ਰੋਸੈਸ ਸ਼ੁਰੂ। ਠੀਕ ਹੈ। ਪੁੱਤ ਵਿਚੋਲਾ ਕਹਿੰਦਾ ਤੀ, ਤੈਨੂੰ ਕੱਪੜੇ ਬਹੁਤ ਸੋਹਣੇ ਸਿਉਣੇ ਆਉਂਦੇ ਨੇ, ਤੂੰ ਫਿਰ ਸਿਉ ਲਿਆ ਕਰ ਪੁੱਤ ਘਰੇ, ਨਾਲੇ 4 ਪੈਸੇ ਆ ਜਾ ਕਰਨਗੇ। ਆਪਣੇ ਪਿੰਡ ਤਾਂ ਕੋਈ ਕੱਪੜੇ ਸਿਉਣ ਵਾਲੀ ਹੈ ਨਹੀਂ। ਹਾਂਜੀ ਮੰਮੀ, ਕੱਪੜੇ ਤਾਂ ਮੈਂ ਸਿਉਂਦੀ ਹੁੰਦੀ ਸੀ ਪਹਿਲਾਂ, ਪਰ ਹੁਣ ਤਾਂ ਛੱਡਿਆਂ ਨੂੰ ਕਾਫੀ ਟਾਈਮ ਹੋ ਗਿਆ, ਨਾਲੇ ਉਹਦੇ ਵਾਸਤੇ ਤਾਂ ਪੈਰਾਂ ਵਾਲੀ ਮਸ਼ੀਨ ਚਾਹੀਦੀ ਆ, ਆਹ ਦੂਜੀ ਮਸ਼ੀਨ ਨਾਲ ਤਾਂ ਸਾਰੇ ਦਿਨ 'ਚ ਇੱਕ ਸੂਟ ਮਸਾਂ ਬਣਦਾ। ਹਾਂ ਪੁੱਤ, ਇਹ ਵੀ ਤੇਰੀ ਗੱਲ ਠੀਕ ਹੈ, ਚੱਲ ਕੋਈ ਨਾ, ਹਜੇ ਤੂੰ ਜਿਹੜੀ ਘਰੇ ਮਸ਼ੀਨ ਪਈ ਹੈ ਤੂੰ ਉਹਦੇ ਨਾਲ ਸਿਉਂ ਲਿਆ ਕਰ, ਫਿਰ ਤੈਨੂੰ ਹੌਲੀ ਹੌਲੀ ਲਿਆ ਦਾਂਗੇ ਪੈਰਾਂ ਵਾਲੀ ਮਸ਼ੀਨ ਵੀ। ਹਾਂਜੀ ਮੰਮੀ ਜੀ, ਕੋਈ ਗੱਲ ਨਹੀਂ, ਮੈਂ ਸਿਉਣ ਲੱਗ ਜਾਂਦੀ ਹਾਂ ਕੱਪੜੇ, ਤੁਸੀਂ ਫੜ ਲਿਆਇਓ ਸੂਟ। ਹੋਰ ਪੁੱਤ, ਨਾਲੇ ਤਾਂ ਤੇਰਾ ਟਾਈਮ ਪਾਸ ਹੋ ਜਾਇਆ ਕਰੂ, ਨਾਲੇ 4 ਪੈਸੇ ਆ ਜਾਇਆ ਕਰਨਗੇ। ਇੱਥੇ ਤਾਂ ਜਿਹੜੇ ਬਾਹਰਲੇ ਪਿੰਡਾਂ ਤੋਂ ਦਰਜੀ ਕੱਪੜੇ ਲੈਣ ਵਾਸਤੇ ਆਉਂਦੇ ਨੇ ਸਿਉਣ ਲਈ, ਉਹ ਤਾਂ ਬਹੁਤ ਪੈਸੇ ਮੰਗਦੇ ਨੇ। ਹਾਂਜੀ ਮੰਮੀ, ਕੋਈ ਗੱਲ ਨਹੀਂ, ਪਹਿਲਾਂ ਪਹਿਲਾਂ ਆਪਾਂ ਨੂੰ ਨਾ ਲਾਉਣੇ ਪੈਣਗੇ ਕਸਟਮਰ, ਚਾਹੇ ਘੱਟ ਪੈਸੇ ਲੈ ਲਿਆ ਕਰੀਏ, ਫੇਰ ਹੀ ਲੱਗਣਗੇ ਜਦੋਂ ਅਗਲੇ ਨੂੰ ਸਿਲਾਈ ਪਸੰਦ ਆਊਗੀ। ਤੁਸੀਂ ਬੈਠੋ, ਮੈਂ ਰੋਟੀ ਬਣਾਉਂਦੀ ਹਾਂ। ਚੱਲ ਠੀਕ ਹੈ। ਆ ਗਿਆ ਪੁੱਤ? ਹਾਂ ਜੀ। ਸ਼ੁਕਰ ਹੈ ਤੂੰ ਬਹੂ ਆਈ ਤੇ ਟਾਈਮ ਸਿਰ ਘਰ ਤਾਂ ਆ ਜੇ ਨਾ, ਨਹੀਂ ਤਾਂ ਮੈਂ ਰੋਟੀ ਪਕਾ ਕੇ 2-2 ਘੰਟੇ ਡਿੱਕੀ ਜਾਂਦੀ ਸੀ। ਬੇਬੇ ਉਹ ਬਹੂ ਵਾਲਾ ਕੋਈ ਚੱਕਰ ਨਹੀਂਗਾ, ਉਹ ਤਾਂ ਕੰਮ ਸਿੱਧੀ ਨਿਬੜ ਜਾਂਦਾ, ਤਾਂ ਆ ਜਾਣਾ ਜੇ ਕੰਮ ਲੇਟ ਨਿਬੜੇ ਤਾਂ ਟਾਈਮ ਲੇਟ ਹੋ ਜਾਂਦਾ ਉੱਥੇ। ਚੱਲ ਠੀਕ ਹੈ ਬੇਬੇ। ਚੰਗਾ ਪੁੱਤ, ਖਾ ਲੈ ਰੋਟੀ ਪਾਣੀ। ਆ ਗਏ ਜੀ ਤੁਸੀਂ, ਰੋਟੀ ਲਿਆਵਾਂ? ਰੋਟੀ ਤਾਂ ਠਹਿਰ ਕੇ ਖਾਊਂਗਾ, ਤੂੰ ਪਾਣੀ ਲਿਆ ਪਹਿਲਾਂ। ਠੀਕ ਹੈ, ਲਿਆਉਂਦੀ ਹਾਂ। ਆ ਲਓ ਜੀ ਪਾਣੀ। ਤੁਸੀਂ ਸ਼ਰਾਬ ਪੀ ਕੇ ਆਏ ਹੋ, ਆ ਸਮੈਲ ਜੀ ਆਉਂਦੀ ਆ। ਤੈਨੂੰ ਤਾਂ ਕੋਲਡ ਡਰਿੰਕ ਦੀ ਸਮੈਲ ਵੀ ਨਾ, ਦਾਰੂ ਵਰਗੀ ਲੱਗਦੀ ਆ। ਇੰਨੇ ਪੈਸੇ ਨਹੀਂ ਵੱਧਦੇ ਕੋਈ ਦਾਰੂ ਪੀਂਦਾ, ਫਿਰ ਆ 200 ਰੁਪਇਆ ਤੇਰੇ ਵਾਸਤੇ ਬਚਾਇਆ, ਬਾਕੀ ਵੇਬਣ ਦੇਣੇ ਨਾ। ਅਸਲ 'ਚ ਨਾ ਮੈਨੂੰ ਸ਼ਰਾਬ ਤੋਂ ਬਾਹਲਾ ਹੀ ਡਰ ਲੱਗਦਾ, ਤਾਂ ਕਰਕੇ ਮੈਂ ਤੁਹਾਨੂੰ ਪੁੱਛ ਲਿਆ। ਜਿੱਥੇ ਮੇਰਾ ਪਹਿਲਾਂ ਵਿਆਹ ਹੋਇਆ ਸੀ ਨਾ, ਉਹ ਬਹੁਤ ਜ਼ਿਆਦਾ ਸ਼ਰਾਬ ਪੀਂਦਾ ਸੀਗਾ, ਇੰਨੀ ਪੀਂਦਾ ਸੀ ਇੱਕ ਦਿਨ ਤਾਂ ਹੱਦ ਹੀ ਕਰਤੀ, ਦਾਰੂ ਪੀ ਕੇ ਐਕਸੀਡੈਂਟ ਹੋ ਗਿਆ, ਆਪ ਤਾਂ ਚਲਿਆ ਗਿਆ ਅਤੇ ਮੇਰੀ ਜ਼ਿੰਦਗੀ ਬਰਬਾਦ ਕਰ ਗਿਆ।
बस तुहानू यही बेनती है कि शराब तो दूर रहो। जब तुम चाहे झूठ लगे चाहे लगे सच, मेनू मेरी माँ की सहुण लगे, मैं तो कोई नशा नहीं करया, ना अपना कोई सूटा करता। मैनू एक गल की समझ नहीं आई, उंज तुसी कहने हो कि अपने जमीन घट आ, घर का खर्चा मसा चलता, तो घर कितों इन्ना वधिया पा लिया। घर तो असं मेहनत करके मसा पाया, पहले रिश्तेदार कहें भी घर पालो फिर छोटे मुंडे का रिश्ता होगा, जो घर पालिया फिर रिश्ते वाले गराई फसाने लगे भी जमीन नहीं हुंदी। एक तो तुसी काम भी भरत पाउण वाला करदे हो, इहनू कोई बाला वधिया नहीं मानदे लोग, सानू तो किसी ने डरा भी दिता सी, आखे मुंडा भुक्की खा के ट्रैक्टर चलाउंदा। असल च गल ऐ आ, इहदे चार पैसे हो ना चौरा मुंडा स्मैक पीवे, कहणगे बहुत वधिया कम आ, जे साडे वर्गा कोई मेहनत करदा तां साले कहणगे नशा करके कम करदा। वैसे गल संजोगां दी वी हुंदी आ, तुहाडा रिश्ता तां मेरे नाल लिखिया होया सीगा, तां ही लोक भानिया मारी गए। संजोगां दी वी गल आ, बाकी अणजाण लिखिया हुंदा, तेरा साडे घर दा अणजाण लिखिया होया सीगा, तां ही तूं आ के चुगल। हाँ सही गल आ थोड़ी, वैसे मम्मी ना मैनू अज कपड़े सिलाई करन नू कह रहे सीगे कि तेनू कपड़े आउंदे आ, तू लोकां दे कपड़े सिलाई कर लिया कर। जे सौणे आउंदे ने तां सौणे कर, इह च की आ, नाले तां सिलाई दे रेट बथेरे ने, ते सौखी पुट जोगे पैसे निकलिया करनगे। वैसे मैं इह सोचदी सी कि जे तुसी ना आह कम छड्ड के अपना कोई जॉब कर लवो तां बनवीं तनखाह तां आया करूगी, आ ट्रैक्टर ट्राली वेच के मैनू बुटीक खोल दो, बुटीक वालिआं नू पैसा बहुत बनदा गा, नाले मैं दो कुड़ियां रख लूंगी, सिलाई पता किन्नी आ गी, 700-700 रुपया सिलाई लैंदे आ इक सूट दी। जे सूट सिउणे ने तां सिओ, नहीं सिउणे ना सिओ, पर ट्रैक्टर वेचण वाला हैगा जी, ट्रैक्टर नाल उहदे पुत्तां वांगू रख्या होइआ, हुण तक ना सारा खर्चा करदा ट्रैक्टर दे सिर ते चलदा रहा। नाले अपना छोटा वी तां बैंक च लग्गिआ, उह ना तुहाडे वाला कम करन लग गिआ भला, नाले तुहाडे नाल चार पैसे वध ही कमाउंदा होऊगा। ਕੋਈ ਵੀ ਕੰਮ ਨਾ ਸ਼ੌਂਕ ਨਾਲ ਹੁੰਦਾ, ਮੈਂ ਟ੍ਰੈਕਟਰ ਦੇ ਕੰਮਾਂ ਦਾ ਸ਼ੌਂਕ ਆ ਸ਼ੁਰੂ ਤੋਂ, ਤਾਂ ਹੀ ਮੈਂ ਟ੍ਰੈਕਟਰ ਦਾ ਕੰਮ ਸ਼ੌਂਕ ਨਾਲ ਕਰਦਾ। ਫਿਰ ਐਵੇਂ ਘਰੇ ਮੱਥਾ ਮਾਰ ਕੇ ਕੀ ਫਾਇਦਾ ਗਾ, ਵੱਧ ਤੋਂ ਵੱਧ 150 ਰੁਪਇਆ ਦੇ ਦਿਆ ਕਰਨਗੇ, ਸਾਰਾ ਦਿਨ ਬੈਠੀ ਰਿਹਾ ਕਰੂੰਗੀ, ਪੈਸੇ ਤਾਂ ਲੋਕ ਦਰਜੀਆਂ ਨੂੰ ਦਿੰਦੇ ਨੇ ਜਾਂ ਬੁਟੀਕ ਵਾਲਿਆਂ ਨੂੰ। ਪਰ ਤੂੰ ਘਰੇ ਕੰਮ ਸਟਾਰਟ ਕਰ ਲਾ, ਜੇ ਚੱਲ ਪਿਆ ਤੈਨੂੰ ਬੁਟੀਕ ਖਿਲਾ ਦਾਂਗੇ, ਪਰ ਤੂੰ ਛੋਟੇ ਵਾਸਤੇ ਕੋਈ ਕੁੜੀ ਦੇਖ ਲਾ, ਫਿਰ ਦੋ ਜਣੇ ਬੁਟੀਕ ਚਲਾਈ ਜਾਇਓ। ਮੇਰੀ ਰਿਸ਼ਤੇਦਾਰੀ ਚ ਇਹ ਜੀ ਕੋਈ ਕੁੜੀ ਨਹੀਂ ਜਿਹਦਾ ਮੈਂ ਰਿਸ਼ਤਾ ਕਰਵਾ ਦਵਾਂ, ਨਾਲੇ ਉਹ ਪੜਿਆ ਲਿਖਿਆ ਮੁੰਡਾ ਗਾ ਫਿਰਨ ਤੁਰਨ ਵਾਲਾ, ਆਪੀ ਕਰਾ ਲੂਗਾ ਕਿਤੇ ਦੇਖ ਕੇ। ਆਪਣੇ ਵਿਆਹ ਚ ਇੰਨੀਆਂ ਤਾਂ ਕੁੜੀਆਂ ਫਿਰਦੀਆਂ ਸੀ, ਪੁੱਛ ਲਾ ਕਿਸੇ ਨੂੰ। ਉਹ ਤਾਂ ਮੇਰੇ ਮਾਮੇ ਮਾਸੀਆਂ ਦੀਆਂ ਕੁੜੀਆਂ ਸੀਗੀਆਂ, ਨਾਲੇ ਉਹ ਤਾਂ ਭਾਈ ਤਕੜੇ ਬੰਦੇ ਨੇਗੇ, ਉਹ ਤਾਂ ਵਧੀਆ ਜ਼ਮੀਨਾਂ ਵਾਲਿਆਂ ਨੂੰ ਰਿਸ਼ਤਾ ਕਰ ਦੇਣਗੇ, ਪਰ ਆਪਣੇ ਕਿੰਨੀ ਕੁ ਜ਼ਮੀਨ ਆ ਜਿਹੜਾ ਇੱਥੇ ਰਿਸ਼ਤਾ ਕਰਨ ਆਉਣਗੇ ਉਹ। ਚੱਲ ਭਾਈ ਨਹੀਂ ਕਰਾਉਣਾ ਨਾ ਕਰਾ, ਮੈਨੂੰ ਤਾਂ ਐਂ ਸੀਗਾ ਤੇਰੇ ਰਿਸ਼ਤੇਦਾਰੀ ਚ ਹੋ ਕੁੜੀ ਤੁਹਾਡਾ ਪਿਆਰ ਬਣਿਆ ਰਹੂਗਾ, ਜੇ ਕੋਈ ਆਕੜ ਕੰਨੀ ਆ ਗਈ ਅੱਡ ਕਰਾ ਕੇ ਰੱਖ ਦੂਗੀ। ਜੇ ਤੁਸੀਂ ਛੋਟੇ ਦਾ ਵਿਆਹ ਨਾ ਹੀ ਕਰੋ, ਇੰਨੀ ਕਿਹੜਾ ਆਪਣੀ ਜ਼ਿਆਦਾ ਜ਼ਮੀਨ ਆ ਗਈ, ਨਾਲੇ ਤੁਹਾਨੂੰ ਮਸਾ ਰਿਸ਼ਤਾ ਹੋਇਆ ਗਾ, ਅੱਗੇ ਜਵਾਕਾਂ ਨੂੰ ਮਸਾ ਰਿਸ਼ਤੇ ਹੋਣਗੇ, ਜੇ ਜ਼ਮੀਨ ਇੱਕ ਜਗ੍ਹਾ ਤੇ ਰਹੂਗੀ ਤਾਂ ਆਪਣੇ ਜਵਾਕਾਂ ਨੂੰ ਤਾਂ ਵਧੀਆ ਰਿਸ਼ਤਾ ਹੋ ਜਾਊਗਾ। ਨਾ ਪੋਦੇ ਚਾਲ ਲੜ ਵਿੱਚੇ ਮਾਰਦੇ ਯਾਰ ਆਪਣੇ ਸਵਾਰਥ ਲਈ, ਉਹਦਾ ਵੀ ਤਾਂ ਜੀ ਕਰਦਾ ਵੀ ਸਿਰਾ ਮੰਨ ਕੇ ਵਿਆਹ ਕੇ ਲਿਆਵੇ ਕਿਸੇ ਨੂੰ। ਓਹੋ ਮੈਂ ਸਵਾਰਥ ਲਈ ਨਹੀਂ ਕਹਿ ਰਹੀ, ਮੈਂ ਤਾਂ ਐਂ ਕਹਿ ਰਹੀ ਹਾਂ ਕਿ ਆਪਣੇ ਤਾਂ ਪਹਿਲਾਂ ਹੀ ਜ਼ਮੀਨ ਘੱਟ ਆ, ਜੇ ਦੂਜੇ ਦਾ ਵਿਆਹ ਕਰਤਾ ਤਾਂ ਹੋਰ ਘੱਟ ਜੂਗੀ, ਬਾਕੀ ਭਾਈ ਤੁਹਾਡੀ ਮਰਜ਼ੀ ਆ। ਬੇਬੇ ਤੂੰ ਜਮਾਂ ਨਹੀਂ ਟਿਕਦੀ ਹੈਗੀ, ਡਾਕਟਰਾਂ ਨੇ 3 ਮਹੀਨੇ ਆਰਾਮ ਕਰਨ ਨੂੰ ਕਿਹਾ ਤੇ ਹਜੇ ਤੇਰੇ ਆਪਰੇਸ਼ਨ ਨੂੰ 1.5 ਮਹੀਨਾ ਹੋਇਆ। ਲੈ ਮੈਂ ਕਹਿੰਦਾ ਕੋਈ ਜ਼ੋਰ ਦਾ ਕੰਮ ਕਰਦੀ ਹਾਂ, ਝਾੜੂ ਤਾਂ ਲਾ ਰਹੀ ਹਾਂ। ਤੁਹਾਨੂੰ ਯਾਦ ਨਹੀਂ ਬੇਬੇ ਡਾਕਟਰਾਂ ਨੇ ਤੁਹਾਨੂੰ ਝਾੜੂ ਲਾਉਣ ਤੋਂ ਮਨਾ ਕੀਤਾ। ਡਾਕਟਰ ਤਾਂ ਪੁੱਤ ਬਹੁਤ ਕੁਛ ਕਹਿੰਦੇ ਨੇ, ਇੰਨੇ ਪਰਹੇਜ਼ ਕਿੱਥੇ ਰੱਖੇ ਜਾਂਦੇ ਨੇ। ਪਰਹੇਜ਼ ਰੱਖਣ 'ਚ ਨਾ ਡਾਕਟਰਾਂ ਦਾ ਫਾਇਦਾ ਨਹੀਂ ਆਪਣਾ ਹੀ ਫਾਇਦਾ, ਜੇ ਕੱਲ੍ਹ ਨੂੰ ਫਿਰ ਕੋਈ ਗੱਲ ਹੋਊਗੀ ਆਪਣੇ ਪੈਸਾ ਲੱਗਣਾ। ਜਮਾਂ ਨਹੀਂ ਹਟਦੀ ਤੂੰ, ਆਖੇ ਨਹੀਂ ਲੱਗਦੀ ਹੈਗੀ। ਪੁੱਤ ਮੈਨੂੰ ਪੈਸਿਆਂ ਤੋਂ ਯਾਦ ਆ ਗਿਆ, ਆਪਣੀ ਤਾਂ ਕਿਸ਼ਤ ਆਉਣ ਵਾਲੀ ਆ ਲਾਉਣ ਦੀ। ਉਹ ਤੁਹਾਨੂੰ ਬੇਬੇ ਆਊਗੀ 1 ਤਰੀਕ ਨੂੰ, 1 ਕਿਸ਼ਤ ਜੋਗੇ ਪੈਸੇ ਤਾਂ ਬਚੇ ਪਏ ਆਪਣੇ ਕੋਲ, ਦੂਜੀ ਕਿਸ਼ਤ ਲਈ ਆਪਣਾ ਇੰਤਜ਼ਾਮ ਕਰਨਾ ਪਊ। ਕੋਈ ਲੋਕੀ ਤਾਂ ਨਾ ਲਾਉਣ ਲੈ ਕੇ ਕੋਈ ਨਾ ਕੋਈ ਕੰਮ ਚਲਾਉਂਦੇ ਨੇ, ਗੇ ਇੱਕ ਮੈਂ ਮਾੜੀ ਕਿਸਮਤ ਵਾਲੀ ਜਿਹੜੀ ਆਪਦੇ ਬਿਮਾਰੀਆਂ ਤੇ ਲਾਈ ਜਾਂਦੀ ਆ। ਲੈ ਬੇਬੇ ਪੈਸਾ ਖਰਾਬ ਕਿਉਂ ਕੀਤਾ, ਤੇਰੇ ਇਲਾਜ ਤੇ ਲਾਇਆ, ਨਾਲ ਬੇਬੇ ਤੇਰੇ ਨਾਲ ਵੱਧ ਪਿਆਰਾ ਪੈਸਾ ਤਾਂ ਨਹੀਂ ਹੈਗਾ। ਜੇ ਮੈਂ ਤੰਦਰੁਸਤ ਹੁੰਦੀ ਇਹਨਾਂ ਪੈਸਿਆਂ ਨਾਲ ਤੇਰਾ ਵਿਆਹ ਕਰ ਦਿੰਦੀ, ਹੁਣ ਤਾਂ ਮੈਨੂੰ ਫਿਕਰ ਵੜਵੜ ਖਾਈ ਜਾਂਦਾ ਵੀ ਕਿਵੇਂ ਵਿਆਹੂੰਗੀ ਤੈਨੂੰ। ਕੀ ਕਹਿਣਗੇ ਲੋਕ ਵੀ ਇਹਦੇ ਕੁੜੀ ਵਿਆਹਣ ਵਾਸਤੇ ਇਹਦੇ ਕੋਲ ਪੈਸੇ ਵੀ ਹੈ ਨਹੀਂ। ਬੇਬੇ ਰੱਬ ਨੂੰ ਸਭ ਦਾ ਫਿਕਰ ਆ, ਉਹ ਆਪੇ ਕਰਦਾ ਜਿਹੜਾ ਕੁਛ ਕਰਨਾ, ਆਪਣੀ ਟੈਨਸ਼ਨ ਲੈਣ ਕੀ ਹੁੰਦਾ। ਟੈਨਸ਼ਨ ਤਾਂ ਹੁੰਦੀ ਆ ਪੁੱਤ, ਜਦੋਂ ਕੁੜੀ ਘਰੇ ਜਵਾਨ ਹੋਵੇ ਉੱਤੋਂ ਅੱਤ ਦੀ ਗਰੀਬੀ ਹੋਵੇ, ਕਮਾਈ ਦਾ ਕੋਈ ਸਾਧਨ ਨਾ ਹੋਵੇ, ਕਦੇ ਕਦੇ ਤਾਂ ਜੀ ਕਰਦਾ ਵੀ ਨਾਲੇ ਮੈਂ ਆਪ ਜ਼ਹਿਰ ਖਾ ਲਾਂ ਨਾਲੇ ਤੈਨੂੰ ਦੇ ਦਾਂ। ਬੇਬੇ ਤੇਰੀ ਜਾਨ ਬਚਾਉਣ ਲਈ ਤਾਂ ਇੰਨਾ ਪੈਸਾ ਲਾਇਆ ਤੇ ਤੂੰ ਮਨ ਮਰਾਉਣੀਆਂ ਗੱਲਾਂ ਕਰਦੀ ਆ, ਨਾਲ ਤੂੰ ਮੇਰੇ ਵਿਆਹ ਦੀ ਟੈਨਸ਼ਨ ਨਾ ਲੈ, ਜੇ ਨਾ ਵੀ ਹੋਊਗਾ ਤਾਂ ਵੀ ਕੋਈ ਗੱਲ ਨਹੀਂ, ਮੈਂ ਕੁਆਰੀ ਰਹਿ ਲੂੰਗੀ, ਮੁੰਡੇ ਕਿਹੜਾ ਕੁਆਰੇ ਰਹਿੰਦੇ ਨਹੀਂ ਹੈਗੇ। ਪੁੱਤ ਮੁੰਡਿਆਂ ਨੂੰ ਕੋਈ ਡਰ ਤਾਂ ਨਹੀਂ ਹੁੰਦਾ, ਕੁੜੀਆਂ ਨੂੰ 100 ਡਰ ਹੁੰਦਾ, ਨਾਲੇ ਧੀਆਂ ਕੁਮਾਰੀਆਂ ਤਾਂ ਰਾਜੇ ਰਾਣਿਆਂ ਨੇ ਰੱਖੀਆਂ। ਬੇਬੇ ਲੋਕ ਨਾ ਆਪਣੇ ਤੋਂ ਗਰੀਬ ਪਏ ਆ, ਉਹ ਵੀ ਤਾਂ ਕੁੜੀਆਂ ਵਿਆਹੁੰਦੇ ਨੇ, ਨਾਲੇ ਆਪਾਂ ਤਾਂ ਫਿਰ ਵੀ ਜੱਟ ਆ, ਤੂੰ ਐਵੇਂ ਹੌਸਲਾ ਹਾਰੀ ਬੈਠੀ ਆ। ਪੁੱਤ ਆਪਾਂ ਨਾਮ ਦੇ ਜੱਟ ਆ, ਨਾ ਘਰ ਰਿਹਾ ਨਾ ਜ਼ਮੀਨ ਰਹੀ, ਘਰ ਤੇ ਵੀ ਲੋਨ ਲੈ ਲਿਆ,
बेबे हालात ही यहोजे बन गए सी, फिर आप करते भी की नाल तेरा इलाज करवाना भी जरूरी सीगा, नाल ना सरकारां दा बेड़ा बैठा पिया, जिहड़ी मर्जी सरकार आ जी आ सेहत सहूलतां वन्नी कोई ध्यान नहीं हैगा, ना पुछण वाला होवे तुसीं मुहल्ला क्लीनिक च ऑपरेशन कर दोगे, जे कोई हार्ट दा मरीज आ तां जमीन वेच के आपां नूं इलाज करवाना पैंदा, डायलिसिस दा मरीज आ तां जमीन वेच के आपां नूं इलाज करवाना पैंदा। होर पुत्त जे सरकारां चज्जदियां हुंदियां आपां नूं घर ते लाउण लैके इलाज करवाउण दी की लोड़ सी, उह तां हर इक चीज़ दा टैक्स लाउणी फिरदे नेगे, सहूलत देने वास्ते चुप कर जाते ना। बेबी जे मैं सिलाई का काम छड़ के कोई जॉब करन लग जा किश्त जोगी तो कमाई लिया करूंगी। पुत फिर घर के कामों का औखा हो जूगा, सारा काम तू ही तो कर दी घर का, ड्यूटी तो टाइम सिर जाना पिया करूगा, तू तो कम कर दी लेट हो जाया करेंगी, एवें तो अपना किश्त भरन का भी औखा हो जू, किश्त कितों भरेंगे आप। पुत मैं माड़ी जी ठीक हो जा फिर मैं लोगों ने कम कराऊंगी, किसी का गोहा पत्ता किसी का मंजा बुनता, इन्नी कनाल दा ना अपना घर का गुजारा ही मसा होगा, नल जा किश्त टुटन लग गई ना फिर नहीं कम सैट आना। पुत वो लोन कराने वाले मुंडे नूं पुछ, वो आपदे नाल ही ड्यूटी ते ला लूगा, फिर तो कम करके भी चली जावेंगी, फिर ड्यूटी का कोई औखा नहीं होना। हाँ बेबी आह गल तो मेरे दिमाग च ही नहीं आई, उहदे वाला कम ठीक है, नाल किड्डा औखा कम आ, लोन ही करवाने आ नाल इनसेंटिव बन जा करूगा। पुत उहनूं अपने घर बुला, मैं करदी हां उहदे नाल गल, नाले चाह पानी पै दांगे, उहने तां बेचारे ने आप तो कमीशन भी नहीं लिया। हाँ बेबे मैं कर दी हूँ फोन उन्होंने। हेलो हाँ जी कौन जी? मैं गुरप्रीत बोल दी हूँ। गुरप्रीत कौन? मैं पछाणिया नहीं जी। ਤੁਸੀਂ 2 ਮਹੀਨੇ ਪਹਿਲਾਂ ਸਾਡਾ ਲੋਨ ਕਰਵਾਇਆ ਸੀਗਾ, ਆ ਮੇਰੇ ਬੇਬੇ ਦਾ ਹਾਰਟ ਦਾ ਨਾ ਆਪਰੇਸ਼ਨ ਹੋਣਾ ਸੀਗਾ। ਉਹ ਅੱਛਾ ਅੱਛਾ, ਮੈਂ ਤਾਂ ਪੁੱਛਣਾ ਹੀ ਭੁੱਲ ਗਿਆ ਸੀ, ਆਂਟੀ ਆਪਰੇਸ਼ਨ ਠੀਕ ਹੋ ਗਿਆ ਸੀ? ਹਾਂ ਹੁਣ ਤਾਂ ਠੀਕ ਆ ਕਾਫੀ ਹੱਦ ਤੱਕ, ਮੈਂ ਤੁਹਾਨੂੰ ਤਾਂ ਫੋਨ ਲਾਇਆ ਸੀਗਾ, ਮੇਰੇ ਬੇਬੇ ਨੂੰ ਤੁਹਾਨੂੰ ਘਰੇ ਬੁਲਾ ਰਹੇ ਸੀ, ਉਹਨਾਂ ਨੂੰ ਕੰਮ ਸੀਗਾ ਤੁਹਾਡੇ ਤਾਂ ਹੀ ਕੋਈ। ਕੋਈ ਨਾ, ਮੈਂ ਤੁਹਾਡੇ ਏਰੀਆ 'ਚ ਆਇਆ ਹੋਇਆ ਸੀ, ਬਸ ਆ ਮੇਰੇ 1-2 ਕੰਮ ਨੇ ਉਹ ਕਰਕੇ ਮੈਂ ਵਾਪਸ ਆਉਂਦਾ ਹੋਇਆ ਆ ਜਾਊਂਗਾ। ਠੀਕ ਹੈ ਜੀ। ਬੇਬੇ ਉਹ ਕਹਿੰਦੇ ਨੇ ਮੈਂ ਤੁਹਾਡੇ ਏਰੀਆ 'ਚ ਆਇਆ ਹੋਇਆ, ਜਾਂਦਾ ਹੋਇਆ ਆ ਜਾਊਂਗਾ। चल पुत चल के अंदर चाह पानी पी ला, गर्मी बहुत है। चाह पानी लिया के दे दे। हाँ बेबी ले आनी है। मैं हुण तां नहीं कोई तकलीफ बेबी? ना ना पुत हुण तां मैं जमा ठीक है। पुत मैं तां बुलाया सी, तू तुरदा फिरदा रहना गा, कोई तेरी निगाह दे विच नौकरी होगी, गुरप्रीत नूं लवा दे किते। प्राइवेट दा काम बहुत ने बेबे जी, किसी मॉल वगैरह च लगवा दिंदे आ, नहीं फिर कोई होर देख लैंदे आ जिथे आना जाना भी सौखा रहे। मैं इह कहिंदी सी पुत ਜੇ ਤੇਰੇ ਵਾਲੀ ਨੌਕਰੀ ਤੇ ਲਵਾ ਲਿਆ ਉਹਦੇ ਨਾਲ। ਇਹ ਕੰਮ ਮੁੰਡਿਆਂ ਲਈ ਤਾਂ ਸੌਖਾ ਬੇਬੇ ਜੀ, ਪਰ ਕੁੜੀਆਂ ਲਈ ਬਹੁਤ ਔਖਾ ਹੈ, ਕਿਉਂਕਿ ਪਿੰਡਾਂ 'ਚ ਕਾਫੀ ਫਿਰਨਾ ਪੈਂਦਾ, ਬਹੁਤ ਔਖੇ ਟਾਰਗੇਟ ਪੂਰੇ ਹੁੰਦੇ ਨੇ। ਲੈ ਪੁੱਤ ਚਾਹ ਲੈ ਲੈ ਪਹਿਲਾਂ। ਇੱਕ ਹਸਪੀਟਲ 'ਚ ਹੈਗੀ ਪੋਸਟ ਜੇ ਗੁਰਪ੍ਰੀਤ ਨੇ ਲੱਗਣਾ। ਹਸਪੀਟਲ 'ਚ ਮੈਂ ਕੀ ਕਰੂੰਗੀ, ਮੈਂ ਕਿਹੜਾ ਨਰਸਿੰਗ ਕੀਤੀ ਆ, ਮੈਂ ਤਾਂ ਸਿੰਪਲ BA ਕੀਤੀ ਆ। ਉੱਥੇ BA ਵਾਲੇ ਦੀ ਉਹ ਲੋੜ ਆ, ਅਸਲ 'ਚ ਨਾ ਉਹਨਾਂ ਨੇ ਰਿਸੈਪਸ਼ਨ ਤੇ ਰੱਖਣੀ ਆ ਕੁੜੀ, ਬਸ ਸਿਰਫ ਮਰੀਜ਼ਾਂ ਦੇ ਨੰਬਰੇ ਲਿਖਣੇ ਹੁੰਦੇ ਨੇ, ਹੋਰ ਕੋਈ ਬੜਾ ਔਖਾ ਕੰਮ ਨਹੀਂ ਹੈਗਾ। ਡਿਊਟੀ ਟਾਈਮ ਤਾਂ ਬਹੁਤ ਹੋਊਗਾ ਉਹਨਾਂ ਦਾ। ਡਿਊਟੀ ਹੈਗੀ 8-6, ਪਰ ਤਨਖਾਹ ਦੇ ਦੋਗੇ 8000 ਰੁਪਿਆ। ਤਨਖਾਹ ਤਾਂ ਠੀਕ ਆ, ਪਰ ਟਾਈਮਿੰਗ ਦਾ ਪੰਗਾ, ਮੈਂ ਘਰੇ ਵੀ ਕੰਮ ਕਰਨਾ ਹੁੰਦਾ। ਫਿਰ ਕੀ ਆ ਪੁੱਤ, ਕੰਮ ਸਦੇਹਾਂ ਉੱਠ ਕੇ ਕਰ ਲਿਆ ਕਰੀ, ਤਨਖਾਹ ਵੀ ਹੈ, ਕਿਸ਼ਤਾਂ ਦਾ ਹੱਲ ਤਾਂ ਹੋਊਗਾ ਹੀ। ਬੇਬੇ ਕਿਸ਼ਤਾਂ ਕੋਈ ਵੀ ਟੁੱਟਣ ਦਿਓ, ਜੇ ਤੁਹਾਡੇ ਤੋਂ ਨਹੀਂ ਭਰੀ ਜਾਊਗੀ ਤਾਂ ਵੀ ਕੋਈ ਗੱਲ ਨਹੀਂ, ਦੱਸ ਦਿਓ, ਸ਼ਰਮ ਨਾ ਕਰੋ, ਇਹ 'ਚ ਸ਼ਰਮ ਵਾਲੀ ਕਾਹਦੀ ਗੱਲ ਆ, ਕਿਉਂਕਿ ਕਬੀਲਦਾਰੀ ਆ, ਸਭ ਦੇ ਹੱਥ ਟਾਈਟ ਹੋ ਜਾਂਦੇ ਨੇ। ਤੁਸੀਂ ਮੈਨੂੰ ਦੱਸ ਦਿਓ, ਮੈਂ ਆਪਦੇ ਅਕਾਊਂਟ 'ਚ ਹੀ ਕੱਟ ਕਰਾ ਦੂੰਗਾ। ਹਜੇ ਤਾਂ ਸਾਡੇ ਕੋਲ 1 ਕਿਸ਼ਤ ਪਈ ਹੈ ਭਰ ਲਈ, ਮੈਂ ਤਾਂ ਹੀ ਸੋਚਦੀ ਸੀ ਵੀ ਅੱਗੇ ਨਾ ਕਿਸ਼ਤਾਂ ਭਰਨ ਦਾ ਔਖਾ ਨਾ ਹੋਵੇ, ਮੈਂ ਜੌਬ ਲੱਭ ਲੈਣੀ ਹੈ ਕੋਈ। ਕੋਈ ਗੱਲ ਨਹੀਂ, ਫਿਰ ਮੈਂ ਡਾਕਟਰ ਨਾਲ ਗੱਲ ਕਰਕੇ ਤੈਨੂੰ ਉੱਥੇ ਹੀ ਲਗਵਾ ਦਾਂਗਾ, ਵੈਸੇ ਮੇਰੇ ਡਾਕਟਰ ਨਾਲ ਬਹੁਤ ਵਧੀਆ, ਉਹਨਾਂ ਦਾ ਲੋਨ ਵੀ ਮੈਂ ਹੀ ਪਾਸ ਕਰਾਇਆ ਸੀ। ਇੰਨੇ ਵੱਡੇ ਵੀ ਲੋਨ ਕਰਾਉਂਦੇ ਨੇਗੇ, ਹਸਪਤਾਲਾਂ ਵਾਲਿਆਂ ਕੋਲ ਤਾਂ ਪੈਸਾ ਬਹੁਤ ਹੁੰਦਾ ਪੁੱਤ। ਬੇਬੇ ਇੰਨਾ ਜ਼ਿਆਦਾ ਇਕੱਠਾ ਪੈਸਾ ਕਿਹਦੇ ਕੋਲ ਹੁੰਦਾ, ਹਸਪਤਾਲ ਚਲਾਉਣ ਲਈ ਤਾਂ ਲੋਨ ਕਰਾਉਣੀ ਪੈਂਦੇ ਨੇ ਸ਼ੁਰੂ 'ਚ, ਬਾਕੀ ਫਿਰ ਜਿੰਨੇ ਜ਼ਿਆਦਾ ਵੱਡੇ ਲੋਕ ਉਨੇ ਜ਼ਿਆਦਾ ਵੱਡੇ ਲੋਨ ਲੈਂਦੇ ਨੇ। ਤੁਸੀਂ ਕਰ ਲਓ ਉਹਨਾਂ ਨਾਲ ਗੱਲ,
ते गल करके मैं दस दियो फिर मैं दे आऊंगी इंटरव्यू। हाँ हाँ मैं फोन कर दूंगा गल करके। तुसी उस दिन दस रहे सी कि मेरा भरा कुवारा साढ़े रिश्तेदार च कुड़ी आ बहुत साऊ आ असं उहदा रिश्ता करवा दिंदे आ। मेरे भाई का विआह तो हो गया सी ਉਹ ਸੱਚ ਮੈਂ ਤੁਹਾਨੂੰ ਦੱਸਣਾ ਹੀ ਭੁੱਲ ਗਿਆ ਮੇਰਾ ਭਾਈ ਤਾਂ ਇਸੇ ਪਿੰਡ ਵਿਆਹ ਹੈ ਇਸੇ ਪਿੰਡ ਦੀ ਆ ਮੇਰੀ ਭਾਬੀ ਦਾ। ਇੱਥੇ ਕਿਹੜੇ ਲਾਣੇ 'ਚ ਆਪ ਕੁੜੀ? ਭਾਬੀ ਮੇਰੀ ਭਿੰਦਰ ਫੌਜੀ ਦੇ ਲਾਣੇ 'ਚੋਂ ਆ ਜੀ ਉਹਦੇ ਡੈਡੀ ਦਾ ਨਾਮ ਸੁਰਿੰਦਰ ਆ। ਅੱਛਾ ਅੱਛਾ ਮਨਜੀਤ ਹੋਣਾ ਤੁਹਾਡੀ ਭਾਬੀ ਦਾ ਨਾਮ? ਹਾਂ ਭਾਬੀ ਦਾ ਨਾਮ ਮਨਜੀਤ ਹੈ। ਲੈ ਪੁੱਤ ਉਹ ਤਾਂ ਮੇਰੇ ਜੇਠ ਦੀ ਕੁੜੀ ਹੈ ਪਿੰਡ ਦੀ ਦੂਜੀ ਗਲੀ 'ਚ ਘਰ ਆਇਆ ਨਾ। ਅੱਛਾ ਬਾਈ ਤੁਹਾਡੇ ਘਰਾਂ 'ਚ ਵੀ ਆ ਪਰ ਮੈਂ ਤੁਹਾਨੂੰ ਵਿਆਹ ਤਾਂ ਦੇਖਿਆ ਨਹੀਂ। ਵਿਆਹ ਤਾਂ ਪੁੱਤ ਉਹਨਾਂ ਨੇ ਕੀਤਾ ਹੀ ਨਹੀਂ ਉਹਨਾਂ ਨੂੰ ਤਾਂ ਚੁੰਨੀ ਚੜਾਵਾ ਕੀਤਾ ਸੀ ਨਾਲੇ ਸਾਡੀ ਤਾਂ ਜ਼ਮੀਨ ਪਿੱਛੇ ਅਣਬਣ ਜੀ ਹੋ ਗਈ ਸੀ ਨਾਲੇ ਮੇਰਾ ਆਪਰੇਸ਼ਨ ਵੀ ਹੋਇਆ ਸੀ। ਪਹਿਲਾਂ ਤਾਂ ਤਲਾਕ ਹੋ ਗਿਆ ਸੀ ਅਸਲ ਗੱਲ ਤਾਂ ਮੇਰੀ ਤਾਈ ਨੇ ਘਰ ਨਹੀਂ ਵਸਣ ਦਿੱਤਾ ਉਹੀ ਉਂਗਲਾਂ ਲਾਈ ਗਈ ਇਹਨੂੰ। ਹੋਰ ਪੁੱਤ ਮੇਰੀ ਜਠਾਣੀ ਬਾਹਲੀ ਤੇਜ਼ ਹੈ ਤੁਸੀਂ ਵੀ ਉਹ ਤੋਂ ਪਾਸਾ ਵੱਟ ਕੇ ਰੱਖਿਓ। ਪਰ ਸਾਨੂੰ ਤਾਂ ਵਿਚੋਲੇ ਨੇ ਕਿਹਾ ਸੀ ਵੀ ਕੁੜੀ ਦਾ ਘਰ ਵਾਲਾ ਮਰਿਆ ਹੋਇਆ। ਲੈ ਪੁੱਤ ਉਹਦੇ ਘਰ ਵਾਲਾ ਤਾਂ ਜਿਉਂਦਾ ਜਾਗਦਾ ਹੈ 10 ਸਾਲਾਂ ਦਾ ਉਹਦਾ ਮੁੰਡਾ ਵੀ ਹੈ। ਭਾਬੀ ਮੁੰਡਾ ਛੱਡ ਕੇ ਆਈ ਹੋਈ ਆ ਪਰ ਸਾਨੂੰ ਤਾਂ ਹੋ ਕਹਿੰਦੇ ਸੀ ਵੀ ਭਾਬੀ ਦਾ ਕੋਈ ਬੱਚਾ ਹੈ ਨਹੀਂ। ਤੁਹਾਨੂੰ ਤਾਂ ਕਿਹਾ ਹੋਣਾ ਪੁੱਤ ਉਹ ਕਿਹੜਾ ਨਾਲ ਲੈ ਕੇ ਆਈ ਹੈ ਮੁੰਡੇ ਨੂੰ ਉਹ ਤਾਂ ਪਰਿਵਾਰ ਹੀ ਬਹੁਤ ਵਧੀਆ ਸੀ ਇਹਦੀ ਮਾਂ ਨੇ ਨਿਕਰ ਬਸਣ ਦਿੱਤਾ। ਕਹਿੰਦੇ ਕੀਤੀ ਗੱਲ ਗਾਂਹ ਹੋ ਜਾਂਦੀ ਆ ਪਰ ਸੁਣਚ ਤਾਂ ਇਹ ਵੀ ਆਇਆ ਕਿ ਮਨਜੀਤ ਨਾ ਕਰੈਕਟਰ ਪੱਖੋਂ ਸਹੀ ਨਹੀਂ ਹੈਗੀ। ਅਸੀਂ ਤੁਹਾਨੂੰ ਤਾਂ ਦੱਸ ਰਹੇ ਹਾਂ ਕਿ ਤੁਸੀਂ ਸਰੀਫ ਬੰਦੇ ਹੋ ਤੇ ਸਾਡੀ ਇੰਨੀ ਹੈਲਪ ਕਰ ਰਹੇ ਹੋ ਇੰਨਾ ਤਾਂ ਕੋਈ ਆਪਣਾ ਵੀ ਨਹੀਂ ਕਰਦਾ। ਪੁੱਤ ਇਹ ਨਾ ਹੋਵੇ ਵੀ ਤੁਸੀਂ ਘਰੇ ਕਲੇਸ਼ ਪਾ ਲਓ ਅਸੀਂ ਤਾਂ ਤੁਹਾਨੂੰ ਤਾਂ ਦੱਸਿਆ ਵੀ ਥੋੜ੍ਹੇ ਤੁਸੀਂ ਚੌਕਸ ਰਹੋ ਇਹ ਤੇਜ਼ ਜਨਾਨੀਆਂ ਨੇ। ਮੇਰਾ ਭਾਈ ਤਾਂ ਬਾਈ ਬਾਈ ਹੈਗਾ ਹੀ ਭੋਲਾ ਭਲਾਈ ਆ ਉਹਦਾ ਬਾਲਾ ਹੀ ਸ਼ਰੀਫ ਆ। ਚਲੋ ਵਧੀਆ ਗੱਲ ਆ ਤੁਸੀਂ ਦੱਸਤਾ ਹੁਣ ਅਸੀਂ ਧਿਆਨ ਰੱਖਾਂਗੇ। ਤੁਸੀਂ ਮਨਜੀਤ ਨੂੰ ਦੱਸਿਓ ਕਿ ਅਸੀਂ ਤੁਹਾਨੂੰ ਜਾਣਦੇ ਆ ਤੇ ਤੁਸੀਂ ਸਾਡੇ ਘਰੇ ਆਉਣੇ ਹੋ ਨਹੀਂ ਤਾਂ ਉਹਨੇ ਤੁਹਾਨੂੰ ਸਾਡੇ ਘਰੇ ਆਉਣ ਤੋਂ ਵੀ ਰੋਕ ਦੇਣਾ। ਨਹੀਂ ਨਹੀਂ ਮੈਂ ਭਾਬੀ ਨਾਲ ਕੋਈ ਗੱਲ ਨਹੀਂ ਕਰਦਾ। ਚਲੋ ਹੁਣ ਮੈਂ ਚੱਲਦਾ ਮੈਨੂੰ ਅੱਗੇ ਵੀ ਇੱਕ ਦੋ ਹੋਰ ਕੰਮ ਨੇ। ਪੁੱਤ ਜਦੋਂ ਤੂੰ ਇੱਧਰ ਆਉਣਾਗਾ ਤੂੰ ਘਰੇ ਜ਼ਰੂਰ ਆਇਆ ਕਰ ਮੈਨੂੰ ਤਾਂ ਤੇਰਾ ਸੁਭਾਅ ਹੀ ਬਹੁਤ ਵਧੀਆ ਲੱਗੇ ਮੈਨੂੰ ਤਾਂ ਐਂ ਲੱਗਦਾ ਜਿਵੇਂ ਤੂੰ ਮੇਰਾ ਆਪਣੇ ਮੁੰਡਾ ਹੁੰਦਾ। ਚੰਗਾ ਜੀ ਬਾਬੀ ਧਿਆਨ ਰੱਖਿਓ ਜੀ ਆਪਣਾ। ਚੰਗਾ ਪੁੱਤ ਠੀਕ ਆ ਜੀ ਮੈਂ ਚੱਲਦਾ। ਚੰਗਾ ਇਹ ਤਾਂ ਸਰੀਫ ਜੇ ਲੱਗਦੇ ਨੇਗੇ ਉਹ ਤਾਂ ਬਹੁਤ ਤੇਜ਼ ਹੈ ਉਹ ਤਾਂ ਨਹੀਂ ਰਹਿਣੀ ਇਹਨਾਂ ਦੇ। ਹੋਰ ਮੰਮੀ ਉਹ ਤਾਂ ਨਾ ਸਰੀਫ ਦੀ ਕਰੈਕਟਰ ਲੈਸ ਆ ਇਹ ਵਿਚਾਰੇ ਪਤਾ ਨਹੀਂ ਕਿਵੇਂ ਫਸ ਗਏ ਜੇ ਪਹਿਲਾਂ ਪਤਾ ਹੁੰਦਾ ਨਾ ਤਾਂ ਆਪਣੀ ਗੁਰਦੀਪ ਦਾ ਰਿਸ਼ਤਾ ਕਰਵਾ ਦਿੰਦੇ। ਹਾਂ ਬੇ ਪੁੱਤ ਕਿੱਥੇ ਛੱਡਿਆ ਆ ਬਹੂ ਨੂੰ? ਉਹਦੀ ਮਾਂ ਕੋਲ ਛੱਡ ਕੇ ਆਇਆ ਨੂੰ ਮੈਂ ਕਹਿ ਕੇ ਉਹਦੀ ਮਾਂ ਨੂੰ ਵੀ ਸਾਂਭ ਕੇ ਰੱਖਿਆ ਉਹਦੀ ਲਾਡਲੀ ਨੂੰ। ਬੇ ਪੁੱਤ ਕਾਹਨੂੰ ਵਾਧੇ ਬਣਾਉਣਾ ਮੈਂ ਗੱਲ ਕਰੂੰਗੀ ਰਾਮ ਨਾਲ ਆਪੇ। ਘਰ ਟੁੱਟਦੇ ਟੁੱਟਦੇ ਟੁੱਟ ਜਾਂਦੇ ਨੇ ਵਸਦੇ ਵਸਦੇ ਵਸ ਜਾਂਦੇ ਨੇ ਸਮਾਈ ਨਾਲ ਗੱਲ ਕਰੀ ਨਹੀਂ ਹੁੰਦੀ ਆ ਪੁੱਤ। ਬੀਬੇ ਕੱਲ੍ਹ ਲੁੱਟਦਾ ਚਾਹੇ ਅੱਜ ਬਸੰਤ ਲੁੱਟਦੀ ਮੈਂ ਨਹੀਂ ਰੱਖਣੀ। ਪੁੱਤ ਮਸਾਂ ਮਸਾਂ ਤਾਂ ਤੇਰਾ ਵਿਆਹ ਹੋਇਆ ਤੈਨੂੰ ਤਾਂ ਕੁਆਰੇ ਨੂੰ ਰਿਸ਼ਤਾ ਮਸਾਂ ਹੋਇਆ ਸੀ ਹੁਣ ਤਾਂ ਲੋਕ ਕਹਿਣਗੇ ਵਿਆਹਿਆ ਹੋਇਆ ਸੀ। ਪੁੱਤ ਆਪਣੇ ਕੋਲ ਇੰਨੀ ਜ਼ਮੀਨ ਵੀ ਨਹੀਂ ਹੈਗੀ ਵੀ ਕੋਈ ਜ਼ਮੀਨ ਦੇਖ ਕੇ ਰਿਸ਼ਤਾ ਕਰ ਦੂਗਾ ਤੈਨੂੰ। ਬੇਬੇ ਇਹ ਜੀ ਡਿਫਾਲਟਰ ਜਾਣੇ ਨੂੰ ਮੈਂ ਕੁਆਰੇ ਜੰਨਾਂਗਾ। ਪੁੱਤ ਲੋਕ ਗੱਲਾਂ ਬਣਾਉਣਗੇ ਕਹਿਣਗੇ ਪਤਾ ਨਹੀਂ ਕੋਈ ਮੁੰਡੇ 'ਚ ਐਬ ਹੈ ਜਿਹੜੀ ਬਹੂ ਛੱਡ ਕੇ ਚਲੀ ਗਈ ਲੋਕ ਤਾਂ ਪਹਿਲਾਂ ਹੀ ਤੇਰੇ ਰਿਸ਼ਤੇ ਨੂੰ ਭਾਨੀਆਂ ਮਾਰਦੇ ਤੇ ਹੁਣ ਤਾਂ ਲੋਕਾਂ ਨੂੰ ਹੋਰ ਥਾਂ ਹੋ ਜੂਗਾ। ਬੇਬੇ ਲੋਕਾਂ ਡਰ ਕਰਕੇ ਮੈਂ ਗਲਤ ਜਣਾਂ ਨੂੰ ਰੱਖੀ ਫਿਰੀ ਜਾਵਾਂ ਬਾਅਦ 'ਚ ਲੱਸਣਾ ਪਤਾ ਲੱਗਿਆ ਫਿਰ ਵੀ ਤਾਂ ਬੇਇੱਜ਼ਤੀ ਹੋਊਗੀ ਪਿੰਡ 'ਚ। ਪੁੱਤ ਤੂੰ ਉਹਨੂੰ ਇੱਕ ਮੌਕਾ ਦੇ ਕੇ ਦੇਖ ਲੈ ਖਬਰਾਂ ਸੁਧਰ ਜਾਵੇ ਨਾਲੇ ਹੋ ਸਕਦਾ ਹੈ ਤੈਨੂੰ ਗਲਤ ਫਹਿਮੀ ਹੋ ਗਈ ਹੋਵੇ। ਬੇਬੇ ਮੈਂ ਆਹ ਖਾਣਾ ਦੇਖਿਆ ਉਹਨੂੰ ਮੁੰਡਿਆਂ ਨਾਲ ਵੀਡੀਓ ਕਾਲਾਂ ਕਰਦੀ ਨੂੰ ਮੈਨੂੰ ਗਲਤ ਫਹਿਮੀ ਕਿੱਥੇ ਹੋਈ। ਪੁੱਤ ਕੋਈ ਉਹਦੇ ਰਿਸ਼ਤੇਦਾਰਾਂ ਦਾ ਮੁੰਡਾ ਹੋਣਾ ਤੂੰ ਤਾਂ ਐਵੇਂ ਗੁੱਸਾ ਕਰਕੇ ਬੈਠ ਗਿਆ। ਬੇਬੇ ਮੈਂ ਪੜਿਆ ਲਿਖਿਆ ਜਾਇ ਘੱਟਾ ਪਰ ਅੰਨਾ ਨਹੀਂਗਾ ਮੈਂ ਆਪ ਦੇਖਣ ਵੀਡੀਓ ਕਾਲ ਤੇ ਨਾਲੇ ਕੋਈ ਰਿਸ਼ਤੇਦਾਰ ਨਹੀਂ ਦੀ ਉਹਦਾ ਰਿਸ਼ਤੇ ਨੂੰ ਮੈਂ ਸਭ ਨੂੰ ਜਾਣਦਾ। ਪੁੱਤ ਜੇ ਉਸ ਕਾਮਲੀ ਨੇ ਤਾਂ ਗਲਤੀ ਕਰ ਲਈ ਪਰ ਤੇ ਤੋਂ ਮਾਫੀਆਂ ਵੀ ਤਾਂ ਮੰਗਦੀ ਆ ਉਹ। ਬੇਬੇ ਪਹਿਲਾਂ ਗਲਤੀ ਕਰ ਲਿਆ ਕਰੂ ਫਿਰ ਮਾਫੀ ਮੰਗ ਲਿਆ ਕਰੂ ਮੈਂ ਨਹੀਂ ਮਾਫ ਕਰ ਸਕਦਾ ਮੈਂ ਤੁਹਾਨੂੰ ਬੇੜੀ ਕਰੂੰਗਾ। ਮੈਂ ਤਾਂ ਐਂ ਕਹਿੰਦੀ ਆ ਪੁੱਤ ਤੈਨੂੰ ਹਜੇ ਵੀ ਸੋਚ ਲੈ ਆਪਾਂ ਗਰੀਬ ਐ ਪੁੱਤ ਰਿਸ਼ਤੇ ਨਾਲੇ ਰੋਜ਼ ਰੋਜ਼ ਨਹੀਂ ਜੁੜਦੇ ਹੁੰਦੇ। ਜੇ ਬੇਬੀ ਗਰੀਬੀ ਆ ਤਾਂ ਗੈਰ ਤੋਂ ਮਾਰ ਕੇ ਨਹੀਂ ਜਾ ਸਕਦਾ ਮੈਨੂੰ ਇਹ ਸਾਥ ਦੀ ਲੋੜ ਨਹੀਂ ਜੋ ਇੱਦਾਂ ਦੇ ਧੱਗੀਆਂ ਆੜਾ ਦੇਵੇ। ਪੁੱਤ ਲੋਕ ਐਡੇ ਗਲਤੀਆਂ ਤੇ ਪਰਦੇ ਪਾ ਲੈਂਦੇ ਨੇ ਤੂੰ ਉਹ ਇੱਕ ਗਲਤੀ ਨਹੀਂ ਮਾਫ ਕਰ ਸਕਦਾ। ਬੇਬੇ ਦੀ ਗਲਤੀ ਮਾਫੀ ਲੈ ਕੇ ਹੈ ਹੀ ਨਹੀਂ ਜੋ ਘਰੇ ਘੱਟ ਕੰਮ ਕਰਦੀ ਹੁੰਦੀ ਦਾਲ ਪਾਣੀ ਨਾ ਬਣਾਉਂਦੀ ਚੱਲ ਫੇਰ ਵੀ ਚੱਲ ਜਾਂਦਾ ਪਰ ਉਹਨੇ ਜਿਹੜੀ ਗਲਤੀ ਕਰੀ ਆ ਇਹ ਨਹੀਂ ਮੈਂ ਮਾਫ ਕਰ ਸਕਦਾ। ਕਰ ਲੈ ਭਾਈ ਫਿਰ ਨਵੇੜਾ ਫਿਰੀ ਜਾਈ ਫਿਰ ਛੜਾ। ਬੇਬੇ ਇਹ ਜੇ ਵਿਆਹ ਨੂੰ ਮੈਂ 100 ਦਰਜੇ ਛੜੇ ਚੰਗਾ ਹੁੰਦਾ। ਜੇ ਹੁਣ ਨਵੇੜਾ ਕਰਨ ਨਾ ਮੰਨੀ ਫਿਰ ਕੀ ਕਰੇਂਗਾ? ਬੇਬੇ ਮੈਂ ਕਿਹੜਾ ਵਿਆਹ ਕਰਾਉਣਾ ਨਾ ਉਹ ਕਰਾ ਸਕਦੀ ਆ। ਤੂੰ ਤਾਂ ਪਾਗਲ ਹੋ ਗਿਆ ਮਿੱਟੀ ਦਾ ਕੰਮ ਕਰ ਕਰਕੇ ਤੇਰੇ ਤਾਂ ਦਿਮਾਗ 'ਚ ਵੀ ਮਿੱਟੀ ਭਰ ਗਈ। ਬੇਬੇ ਅਸੀਂ ਤੇਰੀ ਸਿਆਣੀ ਨੂੰ ਨਾ ਮੈਂ ਪਾਗਲ ਹੀ ਚੰਗਾ ਕਿਸੇ ਨੂੰ ਧੋਖੇ ਨਹੀਂ ਦਿੰਦਾ ਫਿਰ ਤਾਂ। ਚੱਲ ਮੈਂ ਤਾਂ ਛੋਟੇ ਦਾ ਵਿਆਹ ਕਰ ਲੂੰਗੀ ਘਰ ਤਾਂ ਵਸਾਉਣਾ ਹੀ ਹੈ ਤੇਰੇ ਮਗਰ ਲਾ ਕੇ ਘਰ ਥੋੜਾ ਪੱਕਣਾ। ਬੇਬੇ ਤੂੰ ਐ ਕਰ ਮੈਂ ਤਾਂ ਨਹੀਂ ਰੱਖਣੀ ਉਹ ਤੂੰ ਛੋਟੇ ਨੂੰ ਵਿਆਹ ਲਿਆ ਤੇ ਤੈਨੂੰ ਬਾਲੀ ਹੀ ਜਾਂਦਾ ਬੀ ਨੂੰ ਦਾ।
छोटा तो नौकरी करता है, ओनू तो रिश्ता बथेरा हो जूगा। औखा तो तेरा है पुत, पहला तेरा ही मसा होया थी। भुलेखा लग्या होना यार, भाभी यही जी कित्थे आ? भाभी तां बेचारी साऊ आ। ओ जे बाली साऊ लगदी ना तू लिया, मैं तां नहीं रखनी, लै लग ना फेरे। भाभी हुण हैगी कित्थे आ? बेबे कमलिया तां नहीं वीरा मारदा, गल तां इहदी सच्ची वा, हैगी तां भाभी करैक्टर लैस आ, मैनूं किस तों पता लग गया। कहिंदे उहदा पहला तलाक भी इसे करके होया सी, उह आपां नूं झूठ बोलदे सी वी उहदा घरवाला मरिया होया सी, पर उहदा घरवाला नहीं मरिया सी, उह तां तलाक होया सी इसे गल्लों ही। करतूत गरीब जट दे पुत नूं रिश्ता नहीं हुंदा, जे हो जावे तां तीवें पैसे दी घट करना करन बारे मूंह मारदियां ने। सारी दुनिया तां नहीं इकसार हैगी, जिन्हां दा मैं लोन कराया उन्हां दे कुआरी कुड़ी आ, उह कुड़ी ने लोन लैके आपदी मां दा इलाज कराया, पर इह नहीं हैगा वी पैसे पिछे किसे नाल गलत हो जांदी। पुत फिर तूं उसे कुड़ी नूं पुछ लै जे अपने बड़े नाल विआह करवा लूगी। बेबे बड़े नाल इहदे नाल दा विआह करवाउणा मुश्किल आ, क्योंकि उह कुआरी कुड़ी आ, पर वो ये जरूर कहते थे भी साढ़े रिश्ते एक कुड़ी हैगी भी वह रिश्ता करा दें। उन्होंने मैं ही जवाब दिया, मैं साढ़े वाला तो ब्याह हो मैनू भी वह ब्याह कांड हो जूगा। फिर पुत तू वह कुड़ी ना गल करके देख ला, आपा तेरा ब्याह कर लेंगे जे मन जूगी कुड़ी। बेबे मैं उन्होंने लोन कराया, उसकी माँ तो मैंने पुत्ता मांग समझती है, मैं उन्होंने यही गल करता चंगा लगूंगा, अगला कहूगा लोन कराने बहाने साड़ी कुड़ी की अख रखी फिर, मेरी तो सारी करी कतरी खोच पै जूगी। पुत जे तू नहीं गल कर सकता आपा कोई बिच विचोला पा लेने, नहीं फिर मैं आपे गल कर लूंगी। बेबे मेरे ब्याह दीआं स्कीमां लाउण नूं तूं रहण दे, पहला तू बड़े बाई दा ही नबेड़ ला, जद उहदा नबेड़ा ही कर लो, नहीं उहनूं माफ़ी मंगवा के घरे लै आओ, की पता सुधर जावे। मैं मुनी माफ़ कर सकदा, मैं तां बस नबेड़ना ही आ। इहने घर बसाउणा नहीं पटणा ही है। हैलो, हाँ मम्मी, सत श्री अकाल। सत श्री अकाल पुत, तू करी गल पुत नंगी तो नाल। हाँ हाँ मम्मी, मैं गल की सी, भाभी तो कहती मैं तो हूँ तलाक ही लेना। ना तो यही लिया मनद, ना वो आनू तैयार है, फिर तलाक तो भाई हूँ होगा ही। मसा मसा घर बसया सी, पता नहीं कि चंदरी नज़र लग गई। गलती तो मनजीत की भी है, जब उन पता है भी मेरे आदमी का सुभाग गर्म है, फिर उन्होंने यह काम करने की जरूरत सी। जब माड़े दिन आते हैं फिर तो रब मत ही मार दिंदा है। मैं तो इन सुखा सुख के मसा बया है सी, हूँ पता नहीं रिश्ता होगा पता नहीं ना। मम्मी मैनू नहीं लगता हूँ यदा रिश्ता हो, हूँ तो छोटे का ही विह कर लो, नाले अपना तो फर्ज से विह करना, हूँ इन्हें नहीं रखनी तो यदी मर्जी। उन्होंने भी शर्म नहीं आती, अदखर तो हो ही पई है, दस हूँ तलाक ली चंकी लगती है, अपने मुंडे तो वह पहले ही बड़ी सी। बस घर बसाने ही नहीं आया, जो बसाने वाली होंगी तो पहले ही बसा लेंगी, ना पहले दे रही
ना अपने दे रही। कई तीवियां नूं तां सारी उम्र अकल नहीं आउंदी। मैं तां फोन ते इहदी मां दी बथेरी रेल बनाई भी इह की कीता तुहाडी लाडली ने, फिर बोली नहीं, चुप कर गई। जदों इह छड्डण गया इहनूं तां बथेरा बोली है, तेरे मूहरे चुप कर गई होनी। इहदी भी गलती है, घरे घूर दिंदा, छड्ड के कानूं आनी सी। अपना मुंडा भी बाला ही गर्म सुभा दा है। मैं तां बथेरा रोकिया सी भी ना छड्ड के आ, पर ओह कित्थे मानदा किसे दी, हुण पछताऊगा भी आपे। मम्मी मैं पिंड आनी आ, फिर आके ही गल कर दी आ, नाले इहनूं पुछूंगी नाले उहनूं पुछूंगी, तूं आउणा कि नहीं। चल चंगा पुत्त, आ जी फिर, मैं भी कम धंधे नबेड़ लां, धुप्प चढ़ रही है। ठीक है। ਮੈਂ ਜਾਣਾ, 10 ਮਿੰਟ ਲੱਗਣੇ ਆ, ਆ ਜਾ ਨਾ ਪੀ ਜਿਓ ਜਾ। ਚਲੋ ਥੋੜੀ ਮਰਜ਼ੀ ਐ, ਇੰਨਾ ਕਿਨੋ ਆ ਜਾ। ਜਾਬ ਤੇ ਕੋਈ ਪ੍ਰੋਬਲਮ ਤਾਂ ਨਹੀਂ ਆ ਰਹੀ? ਨਹੀਂ ਨਹੀਂ, ਸਗੋਂ ਮੈਂ ਟਾਈਮ ਪਾਸ ਹੋ ਜਾਂਦਾ, ਨਾਲੇ ਉਹ ਵੀ ਘਰੇ ਵਿਹਲੀ ਸੀਗੀ, ਨਾਲ 4 ਪੈਸੇ ਆ ਜਾਂਦੇ ਘਰੇ। ਆਉਣ ਜਾਣ ਦਾ ਥੋੜਾ ਜਿਹਾ ਮੁਸ਼ਕਲ ਹੋਣਾ ਕਿਉਂਕਿ ਤੁਹਾਡੇ ਬੱਸ ਅੱਡਾ ਵੀ ਦੂਰ ਆ, ਤੁਰਕੀ ਆਉਣਾ ਪੈਂਦਾ ਹੋਣਾ। ਨਹੀਂ ਨਹੀਂ, ਇੱਕ ਦੋ ਦਿਨ ਔਖਾ ਲੱਗਿਆ ਸੀ, ਹੁਣ ਤਾਂ ਆਦਤ ਪੈ ਗਈ ਆ, ਰੋਜ਼ ਦਾ ਆਉਣ ਜਾਣ ਹੈਗਾ। ਨਾਲੇ ਸੱਚ ਹਾਂ, ਮੈਂ ਸੁਣਿਆ ਮਨਜੀਤ ਦਾ ਫਿਰ ਔਲਾ ਜਿਹਾ ਪੈ ਗਿਆ। ਹਾਂ ਹਾਂ, ਉਹ ਤਾਂ ਜਿਸ ਦਿਨ ਤੁਸੀਂ ਮੈਨੂੰ ਦੱਸਿਆ ਸੀ ਉਹਦੇ ਬਾਰੇ, ਉਸੇ ਦਿਨ ਵੀਰੇ ਨੂੰ ਵੀਡੀਓ ਕਾਲ ਕਰਦੀ ਫਸ ਗਈ ਸੀ। ਮੈਂ ਤਾਂ ਹਲੇ ਘਰੇ ਪਹੁੰਚਿਆ ਵੀ ਨਹੀਂ ਸੀ, ਮੇਰੇ ਜਾਣ ਤੋਂ ਪਹਿਲਾਂ ਪਹਿਲਾਂ ਹੀ ਕਾਂਡ ਹੋ ਗਿਆ। ਬਹੁਤ ਗਲਤ ਗੱਲ ਆ ਮਨਜੀਤ ਦੀ, ਘਰ ਤਾਂ ਨੇ ਇੱਕ ਵਾਰ ਵਸਾਉਣੇ ਬਹੁਤ ਔਖਾ ਹੋ ਜਾਂਦਾ, ਨਾਲੇ ਮਾਂ ਪਿਓ ਵਿਚਾਰੇ ਮਸਾਂ ਤਾਂ ਕਰਦੇ ਆ, ਇਹ ਤਾਂ ਉਹਨੇ ਬਹੁਤ ਗਲਤ ਕੀਤਾ, ਹੁਣ ਤਾਂ ਉਹਨੂੰ ਸੁਧਰਨਾ ਚਾਹੀਦਾ। ਹੁਣ ਤਾਂ ਗੱਲ ਤਲਾਕ ਤੇ ਖੜੀ ਆ, ਨਾ ਤਾਂ ਵੀਰਾ ਇਹਨੂੰ ਘਰੇ ਰੱਖਣਾ ਚਾਹੁੰਦਾ ਤੇ ਨਾ ਉਹੀ ਘਰੇ ਆਉਣ ਨੂੰ ਮੰਨਦੇ ਆ। ਤੁਸੀਂ ਤਾਂ ਬਹੁਤ ਗਲਤ ਫਸ ਗਏ, ਵੈਸੇ ਨਾ ਤੁਸੀਂ ਰਿਸ਼ਤਾ ਲੈਣ ਤੋਂ ਪਹਿਲਾਂ ਉਹਦੇ ਬਾਰੇ ਪਤਾ ਕਰ ਲੈਣਾ ਸੀਗਾ। ਪਤਾ ਤਾਂ ਅਸੀਂ ਤਾਂ ਨਹੀਂ ਕੀਤਾ, ਵਿਚੋਲਾ ਸਾਡੇ ਪਿੰਡ ਦਾ ਹੀ ਸੀ, ਬਸ ਐਵੇਂ ਉਹਦੇ ਵਿਸ਼ਵਾਸ 'ਚ ਹੀ ਫਸ ਗਏ, ਬਾਕੀ ਰੱਬ ਨੂੰ ਜਿਵੇਂ ਮਨਜ਼ੂਰ ਹੁੰਦਾ ਹੁੰਦਾ ਉਵੇਂ ਹੀ ਆ। ਹੈਲੋ। ਹਾਂ ਮਾਤਾ। ਪੁੱਤ ਤੇਰੀ ਭੈਣ ਆ ਰਹੀ ਹੈ ਬਸ ਚੜ੍ਹ ਕੇ, ਤੂੰ ਉਹਨੂੰ ਆਉਂਦਾ ਉਹਦਾ ਅੱਡੇ ਤੋਂ ਲਿਆਈ, ਕਦੋਂ ਕਹਾਂ ਜਾਏਗਾ ਤੂੰ? ਬਸ ਥੋੜ੍ਹੇ ਕੁ ਟਾਈਮ 'ਚ ਹੀ ਆ ਜਾਊਂਗਾ। ਹਾਂ ਹਾਂ, ਮੈਂ ਤਾਂ ਬੈਂਕ 'ਚ ਬੈਠਾ ਸੀ, ਕੋਈ ਗੱਲ ਨਹੀਂ, ਮੈਂ ਆਉਂਦਾ ਬਿਠਾ ਲਿਆ ਭੈਣ ਨੂੰ। ਠੀਕ ਹੈ ਪੁੱਤ। ਤੁਸੀਂ ਝੂਠ ਕਦੋਂ ਬੋਲਿਆ ਵੀ ਮੈਂ ਬੈਂਕ 'ਚ ਬੈਠਾ? ਫਿਰ ਹੋਰ ਕੀ ਕਹਿੰਦਾ ਕਿੱਥੇ ਆ, ਨਾਲੇ ਜੇ ਬੇਬੇ ਨੂੰ ਦੱਸ ਵੀ ਦਿੰਦਾ ਐਵੇਂ ਬੇਬੇ ਨੇ ਖਾਊਂਗਾ ਹੀ ਦਿਮਾਗ ਖਾਈ ਜਾਣਾ ਸੀ। ਤੁਹਾਡੀ ਭੈਣ ਪੜ੍ਹਦੀ ਹੋਣੀ? ਉਹ ਨਹੀਂ ਨਹੀਂ ਪੜ੍ਹਦੀ ਕਾਹਨੂੰ, ਉਹ ਤਾਂ ਵਿਆਹੀ ਹੋਈ ਆ, ਪ੍ਰਾਹੁਣਾ ਲੱਗਿਆ ਹੋਇਆ ਟਰੈਕਟਰ ਵਾਲੀ ਏਜੰਸੀ 'ਚ, ਉਹਨੂੰ ਛੁੱਟੀ ਨਹੀਂ ਹੋਣੀ, ਤਾਂ ਕਰਕੇ ਬੱਸ ਚੜ੍ਹ ਕੇ ਆ ਗਈ ਹੋਣੀ। ਚਲੋ ਚੱਲਦਾ ਫਿਰ, ਮੈਂ ਕਾਫੀ ਟਾਈਮ ਹੋ ਗਿਆ, ਨਾਲੇ ਭੈਣ ਕਿਤੇ ਪਹੁੰਚਣਾ ਗਈ ਹੋਵੇ, ਫਿਰ ਉੱਥੇ ਖੜੀ ਡੀਕਦੀ ਹੋ ਮੈਨੂੰ। ਸਤਿ ਸ਼੍ਰੀ ਅਕਾਲ ਪੁੱਤ। ਹਾਂਜੀ, ਆ ਜਾਓ।
ਲੈ ਪੁੱਤ ਪਾਣੀ ਪੀ ਲੈ। ਮਾਂ ਮੈਨੂੰ ਤਾਂ ਐ ਸੀ ਕਿ ਤੇਰਾ ਚੁੱਲ੍ਹੇ ਚੌਕੇ ਤੋਂ ਖਹਿੜਾ ਛੁੱਟ ਗਿਆ, ਮੈਨੂੰ ਤਾਂ ਸੀਗਾ ਆਪੇ ਬਹੁਤ ਸਾਰਾ ਸਾਂਭਲੇਗੀ। ਪੁੱਤ ਕਰਿਆ ਤਾਂ ਚੰਗੇ ਵਾਸਤੇ ਹੀ ਸੀਗਾ, ਕੀ ਪਤਾ ਤੀ ਵੀ ਆਹ ਕੰਮ ਹੋ ਜਾਊਗਾ। ਮੈਂ ਤਾਂ ਹਜੇ ਮੇਰੇ ਸਹੁਰੇ ਵੀ ਨਹੀਂ ਦੱਸਿਆ, ਮੇਰੀ ਸੱਸ ਤਾਂ ਮੈਨੂੰ ਮਿਹਣੇ ਦੇ ਦੇ ਮਾਰ ਦੂਗੀ। ਹੋਰ ਪੁੱਤ, ਬੇਇੱਜ਼ਤੀ ਵਾਲੀ ਗੱਲ ਹੋ ਗਈ, ਲੋਕ ਵੀ ਹੁਣ ਟਿੱਚਣਾ ਕਰਨਗੇ। ਲੋਕਾਂ ਨੂੰ ਤਾਂ ਮੌਕਾ ਚਾਹੀਦਾ, ਜੇ ਤਾਂ ਤਕੜੇ ਦੀ ਗੱਲ ਹੋਵੇ ਫਿਰ ਤਾਂ ਪਰਦੇ ਪਾਉਣਗੇ, ਜੇ ਮਾੜੇ ਦੀ ਗੱਲ ਹੋਣ ਤਾਂ ਚੰਦ ਕੇ ਗੱਲ ਕਰਦੇ ਨੇ। ਪ੍ਰਾਹੁਣੇ ਨੂੰ ਪਤਾ ਪੁੱਤ, ਉਹਨੂੰ ਵੀ ਨਹੀਂ ਦੱਸਿਆ? ਉਹਨੂੰ ਤਾਂ ਪਤਾ ਲੱਗ ਗਿਆ ਸੀ, ਜਦੋਂ ਇਹਨਾਂ ਦੀ ਲੜਾਈ ਹੋਈ ਹੈ ਭਾਬੀ ਨੇ ਮੇਰੇ ਕੋਲ ਫੋਨ ਕਰ ਲਿਆ ਸੀ, ਇਹ ਮੇਰੇ ਕੋਲ ਹੀ ਬੈਠੇ ਸੀ, ਪਰ ਉਹਨੂੰ ਇਹ ਨਹੀਂ ਪਤਾ ਵੀ ਕਲੇਸ਼ ਕਿਹੜੀ ਗੱਲੋਂ ਹੋਇਆ। ਪੁੱਤ ਉਹਨੂੰ ਕੋਈ ਬਹਾਨਾ ਬਣਾ ਦੇ, ਨਹੀਂ ਤਾਂ ਤੈਨੂੰ ਸਾਰੀ ਉਮਰ ਮੀਣੇ ਮਾਰ ਲਵਾਂਗੇ। ਹਾਂ ਹਾਂ ਮੰਮੀ, ਉਹਨਾਂ ਨੇ ਤਾਂ ਮੇਰਾ ਜੀਣਾ ਹੀ ਦੁੱਬਰ ਕਰ ਦੇਣਾ। ਹੁਣ ਵੱਡਾ ਵੀਰਾ ਕਿੱਥੇ ਹੈ, ਮੈਂ ਦੇਖਦੀ ਹਾਂ ਉਹਨੂੰ ਸਮਝਾ ਕੇ। ਹਾਂ ਹਾਂ, ਅੱਜ ਤਾਂ ਘਰੇ ਹੀ ਆ ਉਹ, ਤੂੰ ਚਾਹ ਪੀ ਕੇ ਕਰ ਲਈ ਉਹਦੇ ਨਾਲ ਗੱਲ। ਠੀਕ ਹੈ। ਗਰੀਬ ਆ, ਆਪਣਾ ਨੀਵੇਂ ਹੋ ਕੇ ਟਾਈਮ ਲੰਘੂਗਾ, ਆਕੜਾ ਕਰਕੇ ਤਾਂ ਘਰ ਪੱਟਿਆ ਜਾਊਗਾ। ਜੇ ਆਪਾਂ ਗਰੀਬ ਆ, ਉਹ ਕਿਹੜਾ ਸਾਹੂਕਾਰ ਨੇ, ਹੁਣ ਉਹ ਵੀ ਚਲੀ ਜਾਵੇ ਜਿਹਨੂੰ ਵੀਡੀਓ ਕਾਲਾਂ ਕਰਦੀ ਤੀ। ਉਹਦੇ ਮਾਂ-ਬਾਪ ਤਾਂ ਉਹਨੂੰ ਵਿਆਹਣਗੇ ਨਾ, ਉਹਨੂੰ ਤਾਂ ਨਿਕਵਾਰੀ ਰੱਖਣ ਲੱਗੇ, ਪਰ ਤੇਰਾ ਔਖਾ ਹੋ ਜਾਊ, ਤੂੰ ਐਂ ਫਿਰਨਾ ਛੜਾ ਰਹਿ ਜਾਏਗਾ। ਜਿਹੋ ਜਿਹੇ ਉਹਦੇ ਲੱਸਣ ਨੇ ਨਾ, ਕਿਸੇ ਦੀ ਨਹੀਂ ਵਸਦੀ, ਉਹ ਜਿੱਥੇ ਮਰਜ਼ੀ ਬਹਿ ਕੇ ਦੇਖ ਲੈਣ। ਜੇ ਤੇਰਾ ਤਲਾਕ ਹੋਊਗਾ ਮੈਨੂੰ ਤਾਂ ਪਿੰਡ 'ਚ ਬੇਇੱਜ਼ਤੀ ਹੋਊਗੀ, ਨਾਲੇ ਮੇਰੇ ਸਹੁਰੀ, ਮੇਰੇ ਸਹੁਰੇ ਤਾਂ ਪਤਾ ਵੀ ਨਹੀਂ ਹੈਗਾ ਕਿ ਤੇਰਾ ਇੱਦਾਂ ਦਾ ਕੋਈ ਰੌਲਾ ਚੱਲਦਾ। ਇਹ ਤਾਂ ਤੇਰੀ ਗਲਤੀ ਆ, ਤੈਂ ਦੱਸਣਾ ਸੀਗਾ, ਕਿੰਨਾ ਟਾਈਮ ਲੁਕੋਗੇ ਰੱਖ ਲਈ, ਇਹੋ ਜਿਹਾ ਗੱਲਾਂ ਜੱਗ ਜ਼ਹਿਰ ਹੁੰਦੀਆਂ ਨੇ। ਤੇਰੀ ਵੀਰੇ ਸ਼ੁਰੂ ਤੋਂ ਇਹੀ ਪ੍ਰੋਬਲਮ ਹੈ, ਤੂੰ ਅਗਲੇ ਦੀ ਗੱਲ ਘੱਟ ਸਮਝਦਾ, ਮੱਤਾ ਜ਼ਿਆਦਾ ਦਿੰਦਾ। ਚੱਲ ਤੂੰ ਐਂ ਦੱਸ, ਜੇ ਪ੍ਰਾਹੁਣਾ ਕਿਸੇ ਕੁੜੀ ਨੂੰ ਵੀਡੀਓ ਕਾਲਾਂ ਕਰੇ ਤੂੰ ਰਹੀ ਜਾਏਂਗੀ ਉੱਥੇ? ਚਲੋ ਜੇ ਗਲਤੀ ਹੋ ਵੀ ਗਈ ਤਾਂ ਇੱਕ ਮੌਕਾ ਤਾਂ ਦੇ ਕੇ ਦੇਖਣਾ ਚਾਹੀਦਾ ਨਾ। ਉਹ ਕੁੱਤੇ ਦੀ ਪੂੰਛ ਆ ਉਹ ਜਨਾਨੀ, 12 ਸਾਲ ਦੱਬ ਗਿਆ ਰੋੜੀ 'ਚ ਤਾਂ ਵੀ ਨਹੀਂ ਸਿੱਧੀ ਹੋ ਸਕਦੀ, ਤੂੰ ਇੱਕ ਮੌਕਾ ਦੇਣ ਦੀ ਗੱਲ ਕਰਦੀ ਆ। ਮੈਨੂੰ ਤਾਂ ਇਹ ਹੈ ਕਿ ਤੇਰਾ ਵਸਿਆ ਵਸਾਇਆ ਘਰ ਨਾ ਉਜੜ ਜੇ, ਪਰ ਜੇ ਤੂੰ ਮਾਥੀ ਇਹ ਰੱਖਿਆ ਕਿ ਮੈਂ ਉਜਾੜਨਾ ਹੀ ਹੈ, ਫਿਰ ਕੀਤਾ ਵੀ ਕੀ ਜਾ ਸਕਦਾ। ਰੱਬ ਦਾ ਘਰ ਉਜਾੜ ਕੇ ਨਾ ਕੋਈ ਵੀ ਨਹੀਂ ਖੁਸ਼ ਹੁੰਦਾ, ਮੈਂ ਮਰਦੇ ਨੱਕ ਜੱਬਿਆ, ਮੈਂ ਬਹੁਤ ਟਾਈਮ ਤੋਂ ਦੇਖਦਾ ਰਿਹਾ ਸੀਗਾ ਮੇਰੇ ਸੁਧਰ ਜੂ, ਪਰ ਕਿੱਥੇ। ਹੁਣ ਤੇਰਾ ਪੱਕਾ ਫੈਸਲਾ ਕਿ ਤੂੰ ਨਹੀਂ ਲਿਆਣੀ? ਹਾਂ ਮੇਰਾ ਪੱਕਾ ਫੈਸਲਾ, ਬੋਲਣ ਦਾ ਮੈਂ ਸੜੇ ਠੀਕ ਆ, ਮੈਂ ਨਹੀਂ ਲੈ ਕੇ ਲਈ ਜਨਾਨੀ ਘਰੇ। ਮੰਮੀ ਉਹ ਨਹੀਂ ਮੰਨਦਾ, ਮੈਂ ਤਾਂ ਮੱਥਾ ਮਾਰ ਕੇ ਦੇਖ ਲਿਆ। ਉਹ ਕਿੱਥੇ ਮੰਨਦਾ, ਚੱਲ ਨਹੀਂ ਮੰਨਦਾ ਭਾਈ ਨਾ ਸਹੀ, ਇੱਕ ਕੁੜੀ ਹਰਮਨ ਦੀ ਨਿਗਾਹ 'ਚ ਹੈਗੀ ਹੈ, ਉਹਨਾਂ ਦਾ ਉਹਨੇ ਨਾਉਣ ਕਰਾਇਆ ਸੀਗਾ, ਜੇ ਆਪਾਂ ਉਹਨੂੰ ਹਰਮਨ ਨਾਲ ਵਿਆਹ ਲਿਆਈਏ। ਕਿਹੜੇ ਪਿੰਡ ਦੀ ਹੈ ਕੁੜੀ? ਕੁੜੀ ਤਾਂ ਪੁੱਤ ਮਨਜੀਤ ਦੇ ਪਿੰਡੋਂ ਹੀ ਹੈ। ਬਸ ਕਰ ਮੰਮੀ, ਫਿਰ ਤਾਂ ਗੱਲ ਵੀ ਨਾ ਕਰ, ਜਿਹੋ ਜਿਹੀ ਉਹ ਨਿਕਲੀ ਉਹੋ ਜਿਹੀ ਉਹ ਹੋਊਗੀ। ਲੈ ਪੁੱਤ, ਸਾਰਾ ਪਿੰਡ ਥੋੜਾ ਉਹਦੇ ਵਰਗਾ ਹੋ ਗਿਆ, ਹੋਰ ਵੀ ਤਾਂ ਪਿੰਡ ਦੀਆਂ ਕੁੜੀਆਂ ਵਸਦੀਆਂ ਹੋਣੀਆਂ ਆਪਣੇ ਘਰ। ਮੇਰਾ ਨਹੀਂ ਦਿਲ ਮੰਨਦਾ, ਜਦੋਂ ਉਹ ਪਿੰਡ 'ਚੋਂ ਪਹਿਲਾਂ ਹੀ ਆਪਣੇ ਨਾਲ ਠੱਗੀ ਵੱਜ ਗਈ ਤਾਂ ਦੁਬਾਰਾ ਕਿਉਂ ਪੰਗਾ ਲੈਣਾ? ਪੁੱਤ ਹਰਮਨ ਕਹਿੰਦਾ ਕੁੜੀ ਸਾਊ ਬਹੁਤ ਹੈ, ਸਿਆਣੀ ਵੀ ਹੈ, ਇਹਨੇ ਉਹਨਾਂ ਦਾ ਲਾਉਣ ਕਰਾ ਕੇ ਦਿੱਤਾ ਸੀ। ਬੇਬੇ ਜੇ ਤਾਂ ਹਰਮਨ ਦਾ ਕਰ ਲਿਆ ਫਿਰ ਆਪਣੇ ਦੇਬੂ ਦਾ ਰਿਸ਼ਤਾ ਨਹੀਂ ਹੋਣਾ। ਲੈ ਊਂ ਕਿਹੜਾ ਇਹਦਾ ਹੁਣ ਹੋਊਗਾ ਜੀ, ਹੁਣ ਇਹਦੇ ਚੱਕਰ 'ਚ ਹਰਮਨ ਨੂੰ ਥੋੜ੍ਹਾ ਕੁਮਾਰਾ ਰੱਖ ਲਈਏ, ਇਹਦੀ ਵੀ ਉਮਰ ਲੰਘ ਵੀ ਜਾਂਦੀ ਹੈ। ਮਾਂ ਜਿੰਨਾ ਚਿਰ ਤੂੰ ਹੈ ਉਨਾ ਚਿਰ ਤਾਂ ਇਹਦੀ ਰੋਟੀ ਪਾਣੀ ਚੱਲੀ ਜਾਊਗੀ, ਬਾਅਦ 'ਚੋਂ ਇਹਨੂੰ ਕਿਹੜੇ ਬਗਾਨੇ ਪੁੱਛ ਲੂਗੀ, ਐਂ ਹੀ ਰੁਲਦਾ ਫਿਰੇਗਾ। ਇਹ ਗੱਲ ਭਾਈ ਮੈਂ ਇਹਨੂੰ ਸਮਝਾਈ ਸੀ ਪਹਿਲਾਂ, ਯਾਰ ਹੁਣ ਨਹੀਂ ਮੰਨਦਾ, ਮੇਰਾ ਤਾਂ ਫਰਜ਼ ਸੀ ਇਹਨੂੰ ਇੱਕ ਵਾਰ ਵਿਆਹਣਾ, ਮੈਂ ਤਾਂ ਇੱਕ ਵਾਰ ਵਿਆਹ ਕੇ ਫਰਜ਼ ਪੂਰਾ ਕਰਤਾ, ਬਾਕੀ ਹੁਣ ਇਹਦੀ ਮਰਜ਼ੀ ਹੈ। ਫਿਰ ਬੇਬੇ ਐਂ ਕਰ, ਜਿਹੜੇ ਕੁੜੀ ਵਾਸਤੇ ਤੂੰ ਰਿਸ਼ਤਾ ਹਰਮਨ ਨੂੰ ਕਹਿੰਦੀ ਹੈ ਕਰਨ ਨੂੰ, ਉਹਦਾ ਆਪਾਂ ਦੇਬੂ ਨਾਲ ਕਰ ਦਿੰਦੇ ਹਾਂ, ਹਰਮਨ ਨੂੰ ਤਾਂ ਕਿਸੇ ਹੋਰ ਨਾਲ ਵੀ ਵਿਆਹ ਦਾਂਗੇ। ਪੁੱਤ ਮੈਂ ਆਹ ਗੱਲ ਪਹਿਲਾਂ ਕੀਤੀ ਸੀ ਹਰਮਨ ਨਾਲ, ਪਰ ਉਹ ਕਹਿੰਦਾ ਮਾਂ ਕੁਆਰੀ ਕੁੜੀ ਹੈ, ਅਗਲਾ ਕਿੱਥੇ ਮੰਨੂਗਾ, ਪਰ ਕਹਿੰਦਾ ਉਹਨਾਂ ਦੀ ਰਿਸ਼ਤੇਦਾਰ 'ਚ ਕੋਈ ਇੱਕ ਹੋਰ ਕੁੜੀ ਹੈਗੀ ਹੈ, ਜੇ ਉਹਦਾ ਕਿਤੇ ਨਾ ਹੋਇਆ ਫਿਰ ਆਪਾਂ ਦੇਬੂ ਦਾ ਰਿਸ਼ਤਾ ਕਰ ਲਾਂਗੇ ਉੱਥੇ। ਫਿਰ ਕੀ ਦੇਖਦੇ ਹੋ, ਪੁੱਛੋ ਉਹਨਾਂ ਨੂੰ, ਜੇ ਮੰਨਦੇ ਨੇ ਆਪਾਂ ਤਾਂ ਚੁੰਨੀ ਹੋਈ ਚੜ੍ਹਾ ਲਿਆਵਾਂਗੇ। ਤੂੰ ਐਂ ਕਰਦੀ ਹਰਮਨ ਨਾਲ ਗੱਲ ਕਰ। ਚੱਲ ਕਰਦੀ ਹਾਂ ਮੈਂ ਮੰਮੀ, ਹਰਮਨ ਨਾਲ ਹੀ ਗੱਲ ਕਰਦੀ। ਹਾਂ ਹਰਮਨ ਵੀਰੇ, ਬੇਬੇ ਇੱਕ ਕੁੜੀ ਬਾਰੇ ਦੱਸਦੀ ਸੀ ਜਿਹਦਾ ਤੁਸੀਂ ਲੋਨ ਕਰਵਾਇਆ ਸੀਗਾ। ਲੋਨ ਤਾਂ ਮੈਂ ਕਰਾਇਆ, ਕੀ ਕਹਿੰਦੀ ਸੀ ਬੇਬੇ ਉਹਦੇ ਬਾਰੇ? ਬੇਬੇ ਕਹਿੰਦੀ ਸੀ ਵੀ ਕੁੜੀ ਬਹੁਤ ਸਾਊ ਹੈ, ਜੇ ਉਹਦਾ ਰਿਸ਼ਤਾ ਆਪਾਂ ਆਪਣੇ ਦੇਬੂ ਵੀਰੇ ਨੂੰ ਕਰ ਦਈਏ। ਭੈਣੇ ਤੁਹਾਡੀ ਮਰਜ਼ੀ ਆ, ਗੱਲ ਕਰਕੇ ਦੇਖਣੀ ਹੈ ਤਾਂ ਦੇਖ ਲਓ, ਪਰ ਮੈਨੂੰ ਨਹੀਂ ਲੱਗਦਾ ਵੀ ਉਹ ਮੰਨਣਗੇ। ਉਹਦੀ ਬੇਬੇ ਦਾ ਨੰਬਰ ਦੇ ਦਿੰਦਾ ਮੈਂ ਤੁਹਾਨੂੰ। ਲੈ ਉਹਦੀ ਬੇਬੇ ਨਾਲ ਤਾਂ ਮੈਂ ਬਾਅਦ 'ਚ ਗੱਲ ਕਰੂੰਗੀ।
पहला उन्हों पूछूंगी जिन्हें ब्याह करवाना है जो दी हाँ हुई फिर उदी बेबे नाल भी गल कर लेंगे तू मैनू कुड़ी का नंबर दे हाँ कर ला नोट पड़े एक मिनट मैं तुम देख के तो थानवे 153 09 ठीक है बस गल थोड़ी तरीके नाल करियो किते मेरी भी बेइज्जती करा दो तू फिकर ना कर मैं पूरे तरीके नाल गल करांगी ठीक हेलो हेलो मैं हरमन दी भैन बोलदी हां जेड़ा बैंक विच लगे होया है हरमन कौन ओ अच्छा अच्छा ठीक है सत श्री अकाल दी सत श्री अकाल होर करे सब ठीक ठाक हां जी हां जी सब वधिया तुसी दसो दी अपने भी करे सब ठीक ठाक ओ मैं तेनु इस करके फोन करया सी मेनू तेरे नाल ना कोई जरूरी काम है तू मिल सकदी है मेनू कोई गल नहीं तुसी मेनू फोन ते दस दो फोन ते ओ गल्ला किथे जो आमने सामने बैठ के हुंदियां ने हाय दी एहो जी केड़ी गल है तुसी ते मेनू डरा ही दित्ता ओहो डरन वाली कोई गल नहीं गल तां कबीलदारी दी है कोई हां जी तुसी ऐं करियो हरमन नाल घरे आ जाओ पर आयो 9 बजे तो पहला जां 5 बजे तो बाद क्योंकि फिर मैं 9 बजे करो ड्यूटी ते चली जानी आ अच्छा तू ड्यूटी कदी करदी है दी मैं रिसेप्शन काउंटर ते लगी हुई हां बीके हॉस्पिटल च अच्छा फिर तो तू नाबे ही लगी हुई है जे ड्यूटी तो आंदो इधर नु आजे दीदी मेरे को स्कूटरी नहीं हैगी तुसी ऐं करो तुसी आ जाओ घर चल फिर असि कल आवांगे तेरे ड्यूटी तो बाद तेनु मिलन वास्ते पर नहीं कल तो मैं अपने सोरे जाना है तेरे को आज जे टाइम हैगा तू आज आ जा मैं बीरे नु भेज दनी हां तेनु बस स्टैंड तो ले जाएगा फिलहाल तो मैं घर ही हां मैं कल आ जाऊंगी ड्यूटी जान तो पहला चल ठीक है फिर एवें करी सवेरे आ जी पर लेट ना करी ठीक है जी ओके बाय हाँ जी दी तुस भेज दो हरमन नू हाँ गुरप्रीत अच्छा आ गई तू ठीक है मैं भेज दी वीरे नू हाँ मम्मी आ गई ओ कुड़ी बस हुण ब्याह वास्ते मन नहीं जावे मैं कर दिया हरमन नू भेज दिया बस स्टैंड ते खड़ी ओ कुड़ी हरमन ता पुत चलिया गया ड्यूटी तू आए कर देबू नू भेज दे ओ ले आऊगा जाके हाँ मम्मी नले आपस च दोनों की जान पहचान हो जूगी खोरे ओहदे नाल ब्याह वास्ते मन नहीं जावे चंगा मैं भेज दिया देवू वीरे बस स्टैंड ते कुड़ी खड़ी है उन्हें जाके ले आओ कौन कुड़ी तेरी सहेली है या फिर रिश्तेदार है ना सहेली है ना रिश्तेदार है पर ओहदा रिश्ता जरूर बदलांगे ओहदा रिश्ता करवाना तेनू क्यों सवेरे सवेरे भकाई मारदी है लै मैं मजाक थोड़ी कर रही हूँ सच्ची ओहदे नाल तेरे रिश्ते की गल करनी है ओहदे नाल रिश्ता करवाना तेरा अच्छा कुड़ी आपके रिश्ते की गल आप कर रही है रिश्ते कुछ नहीं पता हले रिश्ते बुलाया सच्ची कह रही हां गुरप्रीत नाम है गुरप्रीत नाम पूछ के बिठा लो ठीक हो हांजी हांजी बेटी
मेनू तो आए थे तेन विचोलन बना के रिश्ता ले लेंगे पर मेनू की पता से थोड़ी कुड़ी इन्नी छेती मंगी जाऊगी मनजीत तलाक हो गया कि नहीं होर हूं तो तलाक होगा ही ना वो मन दिया ना वीरा ही लिया मन दे मैं दस्या से हरमन मनजीत बारे वो है नहीं बसन वाली पहला भी तलाक ना ही होया सीगा होर असि तो ऐ फस गए जल्दबाजी च ले पुत चाह पी ले होर पुत तेरा रिश्ता तो नहीं होया अजे कितने ना ना हजे रिश्ता कितने हजे तो घर दिन कबीलदारियां नहीं मुकदियां ने चल कोई ना पुत कबीलदारियां तो चलदियां रहदियां ने पर हूँ तेरी उम्र हो ही पई है रिश्ते की आंटी मेरी मम्मी तो मेरे ब्याह की बहुत टेंशन लेंदी है फिर मैं उन्होंने हौसला दिनी हाँ भी आपे हो जूगा जिते संजोग होए पुत जे तेरा रिश्ता मैं अपने पुत नूं लै लवां मैनूं तां तेरा सुभाअ बहुत ही चंगा लगे आंटी जी मेरे ब्याह का फैसला तो मेरी मम्मी लऊगी पुत तैनूं साडा घर बार कहा जा लग्या वधिया ही जे धीए तैनूं साडा घर बार पसंद आ गया फिर तो तेरी बेबे नाल मैनूं गल करनी पऊगी छेती मैं तो छेती छेती तैनूं अपने नूंह बना लैणा बाकी तू मेरे पुत नूं तां देख ही लिया हाँ जी आंटी हरमन का सुभाव भी बहुत चंगा नाले ना उन्हें सिर लोन करवाने बहुत हैल्प की है जिमें धीए हरमन का सुभाव है यह जि सुभाव मेरे बड़े पुत का आंटी वैसे ना मैं थोड़ी एक गल क्लीयर कर दाँ असं ना घरों बहुत गरीब हाँ मेरी माँ कुछ दे नहीं सकती लैती फिर की हो गया नाले जिन्हें धी देती उन्हें पिछे की रख लिया सानू तो धीए किसी चीज़ की लोड़ नहीं हैगी नाले मनजीत तो नहीं करे ना करो गल फिर उन्होंने तलाक नहीं दे देना तुम अज तक उन्होंने तलाक क्यों नहीं लिया क्यों आप हैरान कर रही है सानू तो यह किसी धी का घर बस जाए पर सानू की पता सीगा उदी माँ ही नहीं वसन दिंदी हैगी जो एक सुनांदी है उदी माँ दस सुनांदी है उदी माँ ने तो पहला भी नहीं वसन दिता बाला इंटरफेयर करती है वैसे मनजीत दे आप दे लक्षण भी है नहीं घर वसाउण वाले उम्र के हिसाब ना उन्होंने अकल तो कम लेना चाहिए हूँ पुत जे मावं धियां पहला ही अकल दे के विहा कानू तलाक हो मेरी धी नू देख ल तीन साल हो गए ब्याही कदे इंच जिन्ना लांबा नहीं आया बगाने घरे तो नीवी पा के रहना पैंदा है जो अगला कुछ कवे भी तो अगो दे चुप कर जो ये तो है ही चलो हूँ मैं चलती हाँ मेरा ड्यूटी का टाइम हो ही जाता चल चंगा पुत ड्यूटी भी जाना है जाया पर घर आके मेरी गल तो गौर करी तेरी बेबे नाल मेरी भी गल करा दी अच्छा फिर नाले आप दोबारे गल कर लाँगे हाँ जी हाँ जी कोई नहीं ठीक है गुरप्रीत एक मिनट मैं वीरे कह दें तेन बस स्टैंड तक छड़ आएंगे ठीक है कि सोहनी लगती है इन्हों की जोड़ी रब इन्हों की जोड़ी एवं बना दे मम्मी तू ये ना रिश्ते की गल तो कर ली पर इन्हू क्लीयर तो किया नहीं तेन सीधी गल करनी चाहिए सी ए सीधी गल करिए होर की पुठी करिए मैं उन्होंने ऐ लग्या होगा कि तू हरमन के रिश्ते बारे गल कर रही है क्योंकि उन्हें हरमन बारे कहा भी सी भी हरमन का सुभाव चंगा है लै आ गल तो पता ही है पहला बड़े दा करांगे छोटे दा कितों कर लांगे पहला मम्मी मैनू शक लगता है कि वह हरमन बारे ही समझ रही सी क्योंकि तू उन्हें सीधा कहना सीगा कि असी वड्डे मुंडे का रिश्ता लेना तेरे वास्ते फिर पता लगता कि वह हाँ कर दी है कि ना लै ए की है मैं हूँ कह देनी है ला फोन उन्होंने नहीं हूँ फोन कानू लाना हूँ तो उन्होंने पहला अपनी मम्मी नाल गल कर ही लैन दे फिर बाद च दसांगे कि अस तां वड्डे मुंडे दे रिश्ते बारे गल करनी सीगी लै तू भी कुड़िए मैनूं टेंशन नहीं लाती तू पहला नहीं थी बोल सकती तू भी बाद च बोलदी है तू मैनूं उदों ही कहिंदी भी मम्मी इह तां छोटे नाल रिश्ते की गल समझ रही है चल हूँ तो जो हो देखी जाओ रब राखा पुत की करी जानी आ मासी दा सूट तरपाई करी जांदी सी कल सियौंता सी मैं तेरे नाल गल करनी सी हाँ मम्मी बोलो रिश्ते बारे मैनू ना किसी ने दस पाई है तेरे रिश्ते की मैं उन्होंने हाँ ना जी नहीं दसी मैं कहा कुड़ी नूं पुछ के गल करूंगी
अच्छा रिश्ते वाली गल तो मैं भी करनी सी मम्मी वो मुंडा नहीं है अपना लोन करवाउंदा सी अपना हाँ पुत ओदी मम्मी पुछदी सी मैनू रिश्ते बारे अच्छा लै पुत जो रिश्ता आप मंगते ना एदो वधिया की हैगा ना ये तो मुंडा पैसे कमाउंदा गा ते नाले सुभा दा भी बहुत वधिया हाँ बेबी सुभा तो मैनू भी बहुत चंगा लग्या उन्हां दा ऐ करदे आ पुत ओनू घरे बुला के ना रिश्ते की गल कर लैने फिर सगन कर लांगे लै मम्मी ओनू की बुलाउणा तुसीं ओदी मां नाल गल करो पुत जे बिच बचोला होवे फिर तो ठीक होंदा गा मैं कि मैं कहदा भी मेरी धी का रिश्ता लै लो नाले अगले दे की पता की मंग रख ले मम्मी ओदी बेबे ने तो आप कहा भी रिश्ता लैना तेरा नाले मैं मंग वाली गल पहला कर ली उन्हां नाल भी असीं कुछ नहीं दे सकते ओदी मम्मी कहिंदी सानू कुछ नहीं चाहिए ऐ करते हैं आपां कोई बचोला पा लैने नाले किसी नूं की पाउणा गा आपां मनजीत नूं भी पा लांगे जे ओहदे नाल समझौता हो गया होया ना मां हुण ओहदे नाल नहीं समझौता हुंदा ओहदे नाल तां निबड़ूगा ओह तां कहिंदी मैं तलाक ही लैणा पुत ਇਹ ਤਾਂ ਬਣੂ ਕੀ ਇਹ ਹਰ ਇੱਕ ਜਗ੍ਹਾ ਤੇ ਤਲਾਕ ਲੈ ਲੈਂਦੀ ਆ ਮੰਮੀ ਉਹਨੇ ਤਾਂ ਨਾ ਵਿਆਹ ਨੂੰ ਮਜ਼ਾਕ ਬਣਾ ਰੱਖਿਆ ਉਹ ਤਾਂ ਨਾ ਆਪ ਤੋਂ ਹੀ ਰਿਹਾ ਗਿਆ ਐਡਾ ਚੰਗਾ ਪਰਿਵਾਰ ਆ ਨਾ ਨਾਲੇ ਮੁੰਡੇ ਦਾ ਸੁਭਾਅ ਬਹੁਤ ਵਧੀਆ ਵੱਡੇ ਦਾ ਨਾਲੇ ਐਡੀ ਸੋਹਣੀ ਕੋਠੀ ਪਾਈ ਹੋਈ ਆ ਨਾ ਹੋਰ ਦੱਸ ਕਮਲੇ ਨੂੰ ਕੀ ਚਾਹੀਦਾ ਸੀਗਾ ਮੰਮੀ ਇੱਕ ਸੋਚਣ ਵਾਲੀ ਗੱਲ ਹੈ ਜੇ ਉਹਨਾਂ ਦਾ ਮਨਜੀਤ ਨਾਲ ਨਿਬੜ ਗਿਆ ਤਾਂ ਪਹਿਲਾਂ ਉਹ ਵੱਡੇ ਮੁੰਡੇ ਦਾ ਹੀ ਕਰਨਗੇ ਮੇਰਾ ਰਿਸ਼ਤਾ ਉਹ ਪਹਿਲਾਂ ਕਿੱਥੋਂ ਲੈ ਲੈਣਗੇ ਹਾਂ ਭਾਈ ਪਹਿਲਾਂ ਤਾਂ ਅਗਲਾ ਵੱਡੇ ਦੇ ਹੀ ਕਰੂ ਪਰ ਗੱਲ ਕਰਨ 'ਚ ਕੀ ਹਰਜ ਹੈਗਾ ਕੀ ਪਤਾ ਅਗਲਾ ਸਗਨੀ ਕਰ ਲੇ ਤੇ ਵੱਡੇ ਦਾ ਵਿਆਹ ਹੋ ਗਿਆ ਫਿਰ ਤੁਹਾਡਾ ਕਰ ਦੇ ਹਾਂ ਮੰਮੀ ਇਹ ਵੀ ਗੱਲ ਠੀਕ ਹੈ ਪਰ ਮੰਮੀ ਇੱਕ ਪ੍ਰੋਬਲਮ ਹੋਰ ਆਊਗੀ ਉਹ ਕਾਹਦੀ ਮੰਮੀ ਆਪਣੀ ਕਿਸ਼ਤਾਂ ਕੌਣ ਭਰੂਗਾ ਹੁਣ ਤਾਂ ਕਿਸ਼ਤਾਂ ਚੱਲ ਮੈਂ ਭਰੀ ਜਾਂਦੀ ਹਾਂ ਅਤੇ ਬਾਅਦ 'ਚ ਕੌਣ ਭਰੂ ਕਿਸ਼ਤਾਂ ਇਹ ਗੱਲ ਤਾਂ ਮੈਂ ਸੋਚੀ ਨਹੀਂ ਸੀ ਪੁੱਤ ਚੱਲ ਪੁੱਤ ਆਪਾਂ ਐਂ ਕਰਦੇ ਹਾਂ ਉਹਨਾਂ ਨਾਲ ਗੱਲ ਕਰ ਲੈਂਦੇ ਵੀ ਮੁੰਡੇ ਨੂੰ ਅਸੀਂ ਘਰ ਜਮਾਈ ਰੱਖਾਂਗੇ ਬੇਬੇ ਜੇ ਉਹ ਨਾ ਮੰਨੇ ਫਿਰ ਆਪਾਂ ਕੀ ਕਰਾਂਗੇ ਕਈ ਵਾਰ ਮੁੰਡੇ ਵਾਲੇ ਮੰਨਦੇ ਵੀ ਨਹੀਂ ਹੁੰਦੇ ਨਾਲੇ ਆਪਣੇ ਕੋਲ ਤਾਂ ਜ਼ਮੀਨ ਵੀ ਨਹੀਂ ਹੈਗੀ ਹੈਂ ਉਹ ਕੀ ਕਰੂਗਾ ਇੱਥੇ ਆ ਕੇ ਪੁੱਤ ਜ਼ਰੂਰੀ ਤਾਂ ਨਹੀਂ ਵੀ ਜ਼ਮੀਨ ਨਾਲ ਹੀ ਘਰ ਜਮਾਈ ਰਹੇ ਇੱਥੇ ਆ ਕੇ ਨੌਕਰੀ ਕਰ ਲੂਗਾ ਬੇਬੇ ਆਪਾਂ ਤਾਂ ਇੱਕ ਮੁਸੀਬਤ ਚੋਂ ਨਿਕਲਦੇ ਹਾਂ ਤੇ ਦੂਜੀ 'ਚ ਫਸ ਜਾਂਦੇ ਹਾਂ ਪੁੱਤ ਆਪਾਂ ਐਵੇਂ ਕਰਾਂਗੇ ਇਸ ਘਰ ਨੂੰ ਵੇਚ ਕੇ ਨਾ ਆਪਾਂ ਕਿਸ਼ਤਾਂ ਭਰ ਦਾਂਗੇ ਸਾਰਾ ਲੋਨ ਉੱਤਰ ਜੂਗਾ ਮੰਮੀ ਜੇ ਘਰ ਵੇਚਤਾ ਤਾਂ ਤੂੰ ਕਿੱਥੇ ਰਹੇਂਗੀ ਨਾਲੇ ਮੰਮੀ ਬਾਪੂ ਦੀ ਆਖਰੀ ਨਿਸ਼ਾਨੀ ਆ ਜੇ ਆਪਾਂ ਇਹ ਵੀ ਵੇਚਤੀ ਫਿਰ ਆਪਣੇ ਕੋਲ ਕੀ ਰਹਿ ਜੂਗਾ ਨਾਲੇ ਮੰਮੀ ਕੁੜੀਆਂ ਨਾਲ ਤਾਂ ਪੇਕੇ ਘਰ ਦੀ ਬਹੁਤ ਅਹਿਮੀਅਤ ਹੁੰਦੀ ਆ ਹੈਂ ਮੈਂ ਕਿੱਥੇ ਆਇਆ ਜਾਇਆ ਕਰੂੰਗੀ ਮੁੜ ਕੇ ਮੇਰੇ ਤਾਂ ਫਿਰ ਪੇਕੇ ਖਤਮ ਹੋ ਜਾਣਗੇ ਪੁੱਤ ਮੈਂ ਕਿਸੇ ਗੁਰੂ ਘਰ ਬਹਿ ਜੂੰਗੀ ਨਾਲੇ ਜਦੋਂ ਤੇਰਾ ਦਿਲ ਕਰਿਆ ਕਰੂ ਉਦੋਂ ਆ ਕੇ ਮਿਲ ਲਿਆ ਕਰੀ ਪੁੱਤ ਮੇਰੇ ਨਾਲ ਆ ਤੇਰੇ ਪੇਕੇ ਘਰ ਨਾਲ ਥੋੜੀ ਆ ਨਹੀਂ ਨਹੀਂ ਮੰਮੀ ਮੈਨੂੰ ਤਾਂ ਕੁਆਰੀ ਆ ਨਾ ਮਨਜ਼ੂਰ ਆ ਪਰ ਇਹ ਘਰ ਕਦੇ ਵੀ ਨਹੀਂ ਵੇਚਣਾ ਜੇ ਤੇਰਾ ਬਾਪ ਜਿਉਂਦਾ ਹੁੰਦਾ ਨਾ ਫਿਰ ਤਾਂ ਕੋਈ ਫਿਕਰ ਹੀ ਨਹੀਂ ਸੀ ਮੰਮੀ ਜ਼ਿੰਦਗੀ ਤਾਂ ਆਪਾਂ ਨੂੰ ਕੱਢਣੀ ਪੈਣੀ ਆ ਮੈਂ ਤਾਂ ਐਂ ਸੋਚਦੀ ਸੀ ਜੇ ਵਿਆਹ ਤੋਂ ਬਾਅਦ ਵੀ ਕਿਸ਼ਤਾਂ ਮੈਂ ਹੀ ਭਰੀ ਜਾਵਾਂ ਫਿਰ ਤਾਂ ਕੋਈ ਪ੍ਰੋਬਲਮ ਨਹੀਂ ਹੋਣੀ ਨਾ ਨਾ ਪੁੱਤ ਫਿਰ ਸਹੁਰੇ ਘਰ ਆਏ ਕਹਿਣਗੇ ਵੀ ਹੁਣ ਵੀ ਕਮਾਈ ਆਪਦੀ ਮਾਂ ਨੂੰ ਖਵਾਈ ਜਾਂਦੀ ਆ ਫਰਕ ਪੈ ਜਾਂਦਾ ਪੁੱਤ ਮੰਮੀ ਮੈਂ ਉਹਨਾਂ ਨਾਲ ਪਹਿਲਾਂ ਗੱਲ ਖੋਲੂੰਗੀ ਜਾਂ ਤਾਂ ਵੀ ਅਸੀਂ ਘਰ ਜਵਾਈ ਰੱਖਾਂਗੇ ਨਹੀਂ ਤਾਂ ਫਿਰ ਵਿਆਹ ਤੋਂ ਬਾਅਦ ਕਿਸ਼ਤਾਂ ਮੈਂ ਭਰੂ ਕਰ ਦਿਆਂ ਮੰਮੀ ਫਿਰ ਆਪਣੇ ਕੋਲ ਹੋਰ ਕੋਈ ਚਾਰਾ ਹੀ ਨਹੀਂ ਹੈਗਾ ਪੁੱਤ ਜਿੱਥੇ ਤੂੰ ਲੱਗੀ ਹੋਈ ਆ ਉੱਥੇ ਮੈਨੂੰ ਲਵਾ ਦੇ ਕਿਸ਼ਤਾਂ ਮੈਂ ਆਪੇ ਭਰੀ ਜਾਇਆ ਕਰੂੰ ਮੰਮੀ ਉਹ ਪੜ੍ਹੇ ਲਿਖਿਆਂ ਦਾ ਕੰਮ ਆ ਮੈਂ ਤਾਂ ਪੜ੍ਹੀ ਲਿਖੀ ਸੀ ਤਾਂ ਰੱਖ ਲਿਆ ਤੂੰ ਤਾਂ ਅਨਪੜ੍ਹ ਪੁੱਤ ਕੋਈ ਅਨਪੜ੍ਹ ਵਾਲਾ ਕੰਮ ਲਵਾ ਦੇ ਮੈਂ ਉੱਥੇ ਕੁਛ ਕਰੀ ਜਾਊਂ ਚਾਹ ਪਾਣੀ ਬਣਾਈ ਜਾਊਂ ਮੰਮੀ ਚਾਹ ਪਾਣ ਲਈ ਕੰਟੀਨ ਹੈਗੀ ਆ ਤੇ ਉੱਥੇ ਬੰਦੇ ਰੱਖੇ ਹੋਏ ਆ ਪੁੱਤ ਝਾੜੂ ਪੋਚੇ ਤੇ ਪੁੱਛ ਲੈ ਮੈਂ ਤਾਂ ਝਾੜੂ ਪੋਚਾ ਵੀ ਲਾ ਦਿਆ ਕਰੂੰ ਮੰਮੀ ਆਪਾਂ ਜੱਟ ਜ਼ਿਮੀਦਾਰ ਆ ਨਾ ਤੂੰ ਉੱਥੇ ਪੋਚੇ ਲਾਉਂਦੀ ਸੋਹਣੀ ਲੱਗੇਗੀ ਨਾਲ ਜੇ ਕਿਸੇ ਪਿੰਡ ਵਾਲੇ ਨੇ ਦੇਖ ਲਿਆ ਅਗਲਾ ਪਿੰਡ 'ਚ ਆ ਕੇ ਸੌ ਸੌ ਗੱਲਾਂ ਕਰੂਗਾ ਪੁੱਤ ਕੰਮ ਛੋਟਾ ਵੱਡਾ ਨਹੀਂ ਹੁੰਦਾ ਕੰਮ ਦਾ ਕਾਹਦਾ ਡਰ ਹੈਗਾ ਮਿਹਨਤ ਦੀ ਖਾਊਂਗੀ ਨਾ ਮੰਗਣ ਤਾਂ ਨਹੀਂ ਜਾਂਦੀ ਕਿਸੇ ਦੇ ਮੰਮੀ ਤੂੰ ਬਸ ਕਰ ਆ ਪੁੱਠੇ ਸਿੱਧੀਆਂ ਗੱਲਾਂ ਨਾ ਕਰਿਆ ਕਰ ਮੈਂ ਆਪੇ ਕੋਈ ਅਰੇਂਜਮੈਂਟ ਕਰ ਲੂੰਗੀ ਚੱਲ ਪੁੱਤ ਐਂ ਕਰ ਤੂੰ ਉਹ ਮੁੰਡੇ ਨੂੰ ਫੋਨ ਕਰਕੇ ਕਹਿ ਉਹਨਾਂ ਦੇ ਘਰੇ ਕਦੋਂ ਜਾਵਾਂ ਗੱਲ ਕਰਨ ਮੰਮੀ ਉਹੀ ਬੇਬੇ ਤਾਂ ਆਪ ਕਹਿੰਦੀ ਸੀ ਕਿ ਮੈਨੂੰ ਪੁੱਛ ਕੇ ਦੱਸੀ ਫਿਰ ਮੈਂ ਗੱਲ ਕਰ ਲੂੰਗੀ ਫਿਰ ਉਹਦੀ ਬੇਬੇ ਨੂੰ ਬੁਲਾ ਲੈ ਆਪਣੇ ਘਰੇ ਨਹੀਂ ਨਹੀਂ ਮੰਮੀ ਮੁੰਡੇ ਵਾਲੇ ਥੋੜਾ ਆਉਂਦੇ ਹੁੰਦੇ ਆ ਕੁੜੀ ਵਾਲੇ ਜਾਂਦੇ ਹੁੰਦੇ ਆ ਨਾਲੇ ਬਹਾਨੇ ਨਾਲ ਤੂੰ ਉਹਨਾਂ ਦਾ ਘਰ ਦੇਖ ਲੇਂਗੀ ਚੱਲ ਕਰ ਫੋਨ ਉਹਨਾਂ ਨੂੰ ਫਿਰ ਉਹਨਾਂ ਦੇ ਘਰੇ ਜਾਂਦੀ ਆ ਮੰਮੀ ਮੈਂ ਉਹਦੀ ਭੈਣ ਨੂੰ ਫੋਨ ਕਰਦੀ ਆ ਉਹਦੀ ਭੈਣ ਆਈ ਹੋਈ ਆ ਉਹਨੇ ਮੁੜ ਕੇ ਅੱਜ ਜਾਣਾ ਵੀ ਸੀਗਾ ਨਾਲ ਤੂੰ ਮਿਲ ਆਏਂਗੀ ਉਹਨੂੰ ਵੀ ਉਹਦੇ ਨਾਲ ਗੱਲ ਕਰੇ ਪੁੱਤ ਤੇਰੇ ਨਾਲ ਗੱਲ ਪਹਿਲਾਂ ਉਹਨਾਂ ਦੀ ਫੋਨ ਤੇ ਹੋਈ ਸੀ ਨਹੀਂ ਨਹੀਂ ਮੰਮੀ ਉਹਨਾਂ ਨੇ ਮੈਨੂੰ ਆਪਦੇ ਘਰੇ ਸੱਦਿਆ ਸੀਗਾ ਆ ਪਾਲੀ ਦੇ ਰਿਸ਼ਤੇ ਬਾਰੇ ਗੱਲ ਕਰਨ ਨੂੰ ਮੈਂ ਉਹਨਾਂ ਨੂੰ ਕਿਹਾ ਵੀ ਉਹਦਾ ਰਿਸ਼ਤਾ ਤਾਂ ਹੋ ਗਿਆ ਫਿਰ ਉਹ ਮੈਨੂੰ ਕਹਿਣ ਲੱਗ ਗਏ ਵੀ ਤੂੰ ਕਰਾ ਲਾ ਨਾ ਪਾਲੀ ਦਾ ਰਿਸ਼ਤੇ ਬਾਰੇ ਉਹਨਾਂ ਨੂੰ ਕਿਵੇਂ ਪਤਾ ਲੱਗ ਗਿਆ ਮੰਮੀ ਜਦੋਂ ਹਰਮਨ ਆਪਣੇ ਘਰੇ ਨਹੀਂ ਆਇਆ ਸੀ ਲੋਨ ਕਰਵਾਉਣ ਆਪੇ ਤੁਹਾਡੇ ਕੋਲ ਗੱਲ ਕੀਤੀ ਸੀ ਰਿਸ਼ਤੇ ਸਾਡੇ ਕੁੜੀ ਆ ਨਾ ਪਾਲੀ ਦਾ ਰਿਸ਼ਤਾ ਕਿਤੇ ਮੰਗਦੇ ਸੀ ਵੱਡੇ ਨੂੰ ਕਿ ਛੋਟੇ ਨੂੰ ਮੰਮੀ ਇਹ ਤਾਂ ਨਹੀਂ ਮੈਂ ਪੁੱਛਿਆ ਛੋਟੇ ਨੂੰ ਕਹਿੰਦੇ ਹੋਣੇ ਆ ਨਾਲੇ ਮੰਮੀ ਵੱਡੇ ਨੂੰ ਮੈਨੂੰ ਤਾਂ ਲੱਗਦਾ ਨਹੀਂ ਹੁਣ ਰਿਸ਼ਤਾ ਹੋਊਗਾ ਰਿਸ਼ਤੇ ਬਿਨਾ ਤਾਂ ਕਾਨੂੰ ਰਹਿੰਦਾ ਪੁੱਤ ਕੋਈ ਜਾਂ ਤਾਂ ਕੋਈ ਤਲਾਕ ਵਾਲੀ ਮਿਲ ਜੂਗੀ ਜਾਂ ਕੋਈ ਵਿਧਵਾ ਮੰਮੀ ਮੈਨੂੰ ਐਂ ਦੱਸ ਵੀ ਜੇ ਵੱਡੇ ਦਾ ਨਾ ਹੋਇਆ ਫਿਰ ਛੋਟੇ ਦਾ ਵੀ ਨਹੀਂ ਕਰਦੇ ਲੈ ਪੁੱਤ ਤੂੰ ਵੀ ਕੰਮ ਲਈ ਆ ਜੇ ਵੱਡੇ ਦਾ ਨਾ ਹੋਇਆ ਫਿਰ ਅਗਲਾ ਛੋਟੇ ਦਾ ਕਰ ਲੂ
मम्मी अपने रिश्ते चो हो जी कुड़ी भी नहीं हैगी, नहीं तो आपा ही करवा देगा रिश्ता। जी आप ए करिए मनजीत ना गल कर लें, समझौते करा दें, ना वो तो रिश्ता करा दूगी। ओ मम्मी कितने मन दे ना, तो वह मने ना मने मनजीत, नाले मम्मी आप एवं खां खां चल बेजती करवानी है, नाले मनजीत के मन च यही गल जाऊगी कि आप ही घर पट्टिया। ला आपा के उहदा घर पट्टिया गा, उहनूं भी पता ही है ना भी मेरे लक्षण ही इहो जिहे ने। नाल बेबे तू उहनां कोल जाके ना मनजीत दी कोई गल ना करी, नहीं तां आखणगे वारी वारी जाण के पुछदियां ने। ना ना मैनूं की लोड़ उहदी गल करन दी, नाले आपा कहड़ा विचोले सी। चल ऐं करदी मैं फोन लाउणी आ हुण। हैलो। हैलो दी सत श्रीकाल। सत श्रीकाल, होर गुरप्रीत ठीक ठाक सब करे? हाँ हाँ दीदी सब वधिया ने, तुसीं दसो सारे ठीक ने? नाले दीदी मैं आपदी बेबी नाल गल कर ली सी, वो थोड़े नाल गल करन नूं कहिंदे सी। अच्छा फिर एवें कर, आंटी नूं अज ही भेज दे, मैं भी हलो रही हाँ, बह के गल कर लाँगे, फोन तो वह गल नहीं बननी हैगी। हाँ जी हाँ जी दीदी थोड़े घर ही आउणगे। चलो फिर मैं बेबी नूं कहनी हाँ वी अज ही जा वड़नगे। चल ठीक है फिर भेज दे। ओके बाय। ਲੈ ਮੰਮੀ ਹੁਣ ਤੂੰ ਫਟਾਫਟ ਤਿਆਰ ਹੋ ਜਾ ਤੇ ਵਧੀਆ ਨਾ ਤਰੀਕੇ ਨਾਲ ਗੱਲ ਕਰਕੇ ਆਈ, ਨਾਲੇ ਸਾਰੀ ਗੱਲ ਕਲੀਅਰ ਕਰ ਲਈ। ਪੁੱਤ ਮੈਨੂੰ ਤਾਂ ਸੰਗ ਜੀ ਲੱਗਦੇ ਆ ਇਕੱਲੀ ਨੂੰ ਜਾਂਦੀ ਨੂੰ, ਜੇ ਵਿੱਚ ਵਿਚੋਲਾ ਹੁੰਦਾ ਆਪੇ ਗੱਲ ਕਰ ਲੈਂਦਾ। ਉਹ ਮੰਮੀ ਕੁਛ ਨਹੀਂ ਹੁੰਦਾ, ਜਲ ਤੂੰ ਤਿਆਰ ਹੋ ਖੜੀ ਹੋ ਗਏ। ਮੰਮੀ ਹਾਂ ਗੁਰਪ੍ਰੀਤ ਦਾ ਫੋਨ ਆਇਆ ਸੀਗਾ, ਉਹਨੇ ਆਪਣੇ ਘਰੇ ਗੱਲ ਕਰ ਲਈ ਆਪਣੀ ਮੰਮੀ ਨਾਲ। ਅੱਛਾ ਹਾਂ ਉਹਦੀ ਮੰਮੀ ਹੁਣ ਆਪਣੇ ਵੀਰੇ ਨੂੰ ਦੇਖਣ ਆ ਰਹੀ ਹੈ। अगर घरे कुछ खान पीन देख लो, नहीं है मैं दस दो, मैं वीरे कह के मंगवा दिनी आ। बिस्कुट और नमकीन तो पिया घरे, वो दे देंगे चाह नाल, रोटी का टाइम होगा रोटी बना देंगे आप। फिर भी देख ली पहली बार आ रही है, अगली अपने घरे जो कुछ लोड़ पई तो मैं दस दी मंगवा लेंगे आप। नहीं पुत पे समान चला जा, चलिए वीरे नु कहिए। वीरे ओह गुरप्रीत दा फोन आया सीगा, अज ओहदी मम्मी आ रही है तेनू देखने वास्ते, तू तैयार हो जा जाके, नाले अज घरे रही किते जाई ना ट्रैक्टर लेके। हां पुत ओ मैनूं तां अज कम आ, हुण करे करे फेर आ जूगी, नाले एवें कोई रिश्ता लै लईए उहनूं तलाक तां हो जाण दो, चाके ओ केस कर दूगी। ओहनूं की पता लगना है, आपां पहला शगन कर लांगे, विआह ओहदे नाल तलाक हुण तों बाद कर लांगे। ओ तुसीं कोई नवां जब्बना खड़ा कर दिओ, रहण दो। वीरे हरेक गल ते जिद ना करया कर, कोई गल मन वी लिया कर। ओ इक नाल तां अजे तलाक नहीं होया, ਸੋਡੀ ਮੰਨ ਕੇ ਦੋਈ ਘਰੇ ਬਿਠਾ ਲੂੰਗਾ, ਮਨਜੀਤ ਮੇਰੇ ਤਾਂ ਕੇਸ ਕਰਕੇ ਜੇਲ੍ਹ 'ਚ ਬਿਠਾ ਦੂਗੀ ਮੈਨੂੰ। ਅੱਜ ਹੀ ਥੋੜ੍ਹੀ ਡੋਲੀ ਲੈ ਕੇ ਆਉਣੀ ਹੈ, ਅੱਜ ਤਾਂ ਦੇਖਣ ਆ ਰਹੀ ਹੈ ਤੈਨੂੰ ਗੁਰਪ੍ਰੀਤ ਦੀ ਬੇਬੇ, ਹੌਲੀ ਹੌਲੀ ਸ਼ਗਨ ਕਰ ਲਾਂਗੇ, ਫਿਰ ਵਿਆਹ ਕਰ ਲਾਂਗੇ ਜਦੋਂ ਤਲਾਕ ਹੋ ਗਿਆ ਮਨਜੀਤ ਦੇ ਨਾਲ। ਕੌਣ ਕੌਣ ਆ ਰਹੇ ਨੇ ਵੈਸੇ? ਮੈਨੂੰ ਤਾਂ ਲੱਗਦਾ ਇਕੱਲੀ ਗੁਰਪ੍ਰੀਤ ਦੀ ਮੰਮੀ ਹੀ ਆਊਗੀ, ਬਾਕੀ ਮੈਂ ਪੁੱਛਿਆ ਤਾਂ ਹੈ ਨਹੀਂ, ਮੇਰਾ ਗੈਸ ਹੀ ਹੈ। ਉਹਨਾਂ ਨੂੰ ਇਹ ਗੱਲ ਪਤਾ ਵੀ ਪਹਿਲਾਂ ਵਿਆਹ ਹੋਇਆ ਸੀਗਾ? ਸਭ ਪਤਾ ਉਹਨਾਂ ਨੂੰ, ਮਨਜੀਤ ਉਹਨਾਂ ਦੇ ਘਰਾਂ 'ਚੋਂ ਹੀ ਹੈ, ਗੁਰਪ੍ਰੀਤ ਦੇ ਸਗੇ ਤਾਏ ਦੀ ਕੁੜੀ ਹੈ। ਉਹ ਬਸ ਫਿਰ ਤਾਂ ਰਹਿਣੇ ਦੋ, ਇਹੋ ਜਿਹੇ ਖਾਨਦਾਨ ਤੋਂ ਮੇਰਾ ਮਸਾ ਪਹਿਲਾਂ ਖੜਾ ਛੱਡੂਗਾ, ਦੁਬਾਰਾ ਹੋਲੀ ਪੰਗਾ ਲੈਣਾ ਮੈਂ। ਕੁੜੀ ਤਾਂ ਤੂੰ ਦੇਖੀ ਹੈ ਕਿੰਨੀ ਸ਼ਰੀਫ ਹੈ, ਇਹ ਉਹਦੇ ਵਰਗੀ ਨਹੀਂ ਹੈਗੀ। ਉਹ ਪਹਿਲਾਂ ਤਾਂ ਨਾ ਮਨਜੀਤ ਵੀ ਸ਼ਰੀਫ ਹੀ ਸੀਗੀ, ਅਸਲੀ ਰੰਗ ਤਾਂ ਉਹਨੇ ਬਾਅਦ 'ਚੋਂ ਦਿਖਾਏ ਨੇ। ਅੱਧੇ ਰਿਸ਼ਤੇ ਤਾਂ ਨਾ ਤੂੰ ਹੀ ਨਹੀਂ ਪੂਲ ਚੜਨ ਦਿੰਦਾ, ਪਹਿਲਾਂ ਹੀ ਨੰਨੇ ਮਾਰ ਦਿੰਦਾ। ਉਹ ਮੈਂ ਨੰਨੇ ਕਾਹਨੂੰ ਮਾਰਦਾ, ਮੇਰੇ ਨਾ ਬਣ ਚੁੱਕੀ ਆ, ਦੁੱਧਾ ਜਲਿਆ ਨਾ ਪਾਣੀ ਨੂੰ ਫੂਕਾ ਮਾਰ ਮਾਰ ਪੀਂਦਾ। ਫਿਰ ਹੁਣ ਤੂੰ ਕੀ ਚਾਹੁੰਦਾ, ਆਪਾਂ ਗੁਰਪ੍ਰੀਤ ਦੇ ਘਰਦਿਆਂ ਨੂੰ ਜਵਾਬ ਦੇ ਦਈਏ? ਮੈਂ ਜਵਾਬ ਦੇਣ ਨੂੰ ਨਹੀਂ ਕਹਿੰਦਾ, ਮੈਂ ਤਾਂ ਐਂ ਕਹਿੰਦਾ ਪਹਿਲਾਂ ਕੁੜੀ ਬਾਰੇ ਪਤਾ ਕਰ ਲਿਓ, ਕਿਤੇ ਫੇਰ ਉਹੀ ਸਿਆਪੇ ਰਹਿਣ। ਤੂੰ ਫਿਕਰ ਨਾ ਕਰ ਵੀਰੇ, ਆਪਾਂ ਸਭ ਪਤਾ ਕਰ ਲਿਆ, ਨਾਲੇ ਹਰਮਨ ਚੰਗੀ ਤਰ੍ਹਾਂ ਜਾਣਦਾ ਕੁੜੀ ਨੂੰ, ਕਹਿੰਦਾ ਬਹੁਤ ਸ਼ਰੀਫ ਹੈ ਕੁੜੀ। ਪੁੱਤੂ ਉਂਝ ਕੁੜੀ ਪਸੰਦ ਹੈ ਤੇਰੇ? ਕੁੜੀ ਤਾਂ ਠੀਕ ਹੈ, ਪਰ ਮੈਂ ਨੌਕਰੀ ਨਹੀਂ ਕਰਨ ਦੇਣੀ ਵਿਆਹ ਤੋਂ ਬਾਅਦ, ਇਹ ਤਾਂ ਲੱਗੀ ਫਿਰਦੀ ਹੈ। ਕਿ ਨੌਕਰੀ ਕਰਕੇ ਤੇਰਾ ਕੋਈ ਨੁਕਸਾਨ ਕਰੂਗੀ, ਸਗੋਂ ਦੀ ਚਾਰ ਪੈਸੇ ਹੀ ਲੈ ਕੇ ਆਇਆ ਕਰੂਗੀ ਘਰ ਨੂੰ। ਉਹ ਨਾ ਨਾ ਇਹ ਗੱਲ ਮੈਂ ਤੁਹਾਨੂੰ ਪਹਿਲਾਂ ਦੱਸ ਰਿਹਾ, ਫਿਰ ਬਾਅਦ 'ਚ ਕਹਾਂਗੇ ਵੀ ਦੱਸਿਆ ਨੀਗਾ, ਮੈਂ ਨੌਕਰੀ ਨੌਕਰੀ ਕਰਾਉਣੀ। ਨਾਲੇ ਪੁੱਤ ਉਹ ਪੜ੍ਹੀ ਲਿਖੀ ਕੁੜੀ ਹੈ, ਘਰੇ ਬੈਠ ਕੇ ਬਿੱਲੀ ਕੀ ਮੱਖੀਆਂ ਮਾਰਿਆ ਕਰੂਗੀ, ਨੌਕਰੀ ਕਰਨ ਦਾ ਕੋਈ ਮਿਹਣਾ ਨਹੀਂ। ਨਾ ਘਰੇ ਕੰਮ ਨਹੀਂ ਹੈਗੇ, ਨਾਲੇ ਘਰ ਦੇ ਖਰਚੇ ਜੋਗੇ ਨਾ, ਅਸੀਂ ਦੋਵੇਂ ਭਾਈ ਕਮਾ ਕੇ ਲਿਆਉਣੇ ਆ, ਸਾਨੂੰ ਲੋੜ ਜਨਾਨੇ ਨੂੰ ਬਾਹਰੇ ਕੰਮ 'ਤੇ ਭੇਜ ਕੇ ਉਹਨਾਂ ਦੀ ਕਮਾਈ ਖਾਣ ਦੀ। ਚੱਲ ਭਾਈ ਇਹ ਵੀ ਗੱਲ ਪੁੱਛ ਲਾਂਗੇ ਉਹਨਾਂ ਨੂੰ, ਜੇ ਅਗਲੇ ਨੂੰ ਗੱਲ ਮਨਜ਼ੂਰ ਹੋਈ ਤਾਂ ਰਿਸ਼ਤਾ ਕਰ ਦਿਓ, ਨਹੀਂ ਮਰਜ਼ੀ ਅਗਲੇ ਦੀ ਫਿਰ।
ਵੀਰੇ ਤੂੰ ਤਾਂ ਬਾਲੀ ਪੁਰਾਣੇ ਖਿਆਲ ਚੱਕੀ ਫਿਰਦਾ ਬਜ਼ੁਰਗਾਂ ਵਾਲੇ। ਅੱਜ ਕੱਲ ਤਾਂ ਕੁੜੀਆਂ ਮੁੰਡਿਆਂ ਦੇ ਬਰਾਬਰ ਹੀ ਕਮਾਉਂਦੀਆਂ ਨੇ। ਉਹ ਫਿਰ ਤੂੰ ਕਿਉਂ ਨਹੀਂ ਕਮਾਉਣ ਲੱਗੀ? ਤੂੰ ਲੱਗ ਜਾ ਕਿਤੇ, ਜਿੰਨਾ ਤੇਰਾ ਪ੍ਰਾਹੁਣਾ ਜਾਂਸੀ ਜੇ ਕਮਾਉਂਦਾ ਉਹ ਤਾਂ ਵੱਧ ਤਨਖਾਹ ਤੇ ਲੱਗ ਜਾ ਕਿਤੇ। ਉਹ ਵੀ ਤੇਰੇ ਵਰਗਾ ਹੀ ਆ ਪੁਰਾਣੇ ਖਿਆਲਾਂ ਦਾ। ਮੇਰਾ ਤਾਂ ਆਪ ਬਥੇਰਾ ਜੀ ਕਰਦਾ, ਮੈਂ ਵੀ ਕਿਤੇ ਜੋਬ ਕਰਾਂ। ਚੱਲ ਪੁੱਤ, ਜਿਹਨੇ ਨੌਕਰੀ ਨਹੀਂ ਕਰਾਉਣੀ ਆਪਾਂ ਅਗਲੇ ਨਾਲ ਪਹਿਲਾਂ ਹੀ ਗੱਲ ਖੋਲ ਲਾਂਗੇ, ਧੱਕਾ ਕਿਉਂ ਕਰਾਉਣਾ ਆਪਾਂ ਨੇ। ਚੱਲ ਠੀਕ ਹੈ ਮੰਮੀ। ਤੂੰ ਮਨਜੀਤ ਨੇ ਘਰੇ ਬੈਠੇ ਚੰਦ ਚਾੜਤਾ, ਤੁਸੀਂ ਅਜੇ ਨੌਕਰੀ ਕਰਾਉਣ ਫਿਰਦੇ ਹੋ? ਅੱਜ ਕੱਲ ਜ਼ਮਾਨੇ ਮਾੜੇ ਨੇ, ਬਾਰੇ ਟਾਈਮ ਨਹੀਂ ਰਹਿ ਜਾਣ ਜਾਣ ਦਾ। ਚੱਲ ਤੂੰ ਨਾ ਕੇ ਤਿਆਰ ਹੋ ਕੇ ਰਹਿ, ਜਿਵੇਂ ਤੇਰਾ ਦਿਲ ਕਰਦਾ ਉਵੇਂ ਕਰ ਲਈ, ਕਿਉਂ ਫਾਲਤੂ ਦੀ ਬਹਿਸ ਕਰਦਾ? ਹੋਰ ਪੁੱਤ, ਤੂੰ ਨਾ ਕੇ ਤਿਆਰ ਹੋ ਕੇ ਬੈਠ ਜਾ, ਉਹਦੀ ਮਾਂ ਤਾਂ ਆਉਣ ਵਾਲੀ ਵੀ ਹੋ ਗਈ, ਟਾਈਮ ਨਾ ਲਾ, ਹੁਣ ਆ ਜਾ। ਚੱਲ ਮੰਮੀ, ਆਪਾਂ ਵੀ ਚਾਹ ਪਾਣੀ ਦੀ ਤਿਆਰੀ ਕਰ। ਹੋਰ ਪੁੱਤ, ਆ ਜਾਓ ਭੈਣ ਜੀ, ਆ ਜਾਓ ਅੰਦਰ ਆ ਜਾਓ। ਆ ਜਾਓ ਭੈਣ ਜੀ ਬੈਠੋ। ਸਾਨੂੰ ਤਾਂ ਗੁਰਪ੍ਰੀਤ ਨੂੰ ਮਿਲ ਕੇ ਬਹੁਤ ਹੀ ਚੰਗਾ ਲੱਗਿਆ। ਸਾਨੂੰ ਤਾਂ ਭੋਰਾ ਨਹੀਂ ਉਪਰਾ ਲੱਗਿਆ, ਸਗੋਂ ਉਹਦੀ ਐਵੇਂ ਲੱਗੇ ਵੀ ਪਤਾ ਨੀ ਕਿੰਨੀ ਦੇਰ ਦੇ ਜਾਣਦੇ ਹਾਂ ਅਸੀਂ। ਬਹੁਤ ਹੀ ਚੰਗਾ ਸੁਭਾਅ ਲੱਗਿਆ ਮੈਨੂੰ ਉਹਦਾ। ਹਾਂਜੀ ਹਾਂਜੀ ਭੈਣ ਜੀ, ਸੁਭਾਅ ਤਾਂ ਬਹੁਤ ਖੁੱਲੀ ਹੈਗੀ, ਬਾਕੀ ਪੜ੍ਹੇ ਲਿਖੇ ਬੱਚਿਆਂ ਦਾ ਬਹੁਤ ਫਰਕ ਹੈ, ਸੰਗਦੇ ਘੱਟ ਨੇ। ਹਾਂ ਹਾਂ ਭੈਣ ਜੀ, ਆਪਣੇ ਵੀ ਵੱਡੇ ਦਾ ਸੁਭਾਅ ਤਾਂ ਬਹੁਤ ਸੰਗਾਊ ਹੈ, ਉਹ ਵੀ ਕਿਸੇ ਨਾਲ ਬੋਲਦਾ ਨਹੀਂ ਹੈਗਾ ਜ਼ਿਆਦੇ, ਉਹ ਤਾਂ ਕੋਈ ਰਿਸ਼ਤੇਦਾਰ ਨਾਲ ਵੀ ਗੱਲ ਕਰਕੇ ਰਾਜ਼ੀ ਨਹੀਂ ਹੈਗਾ। ਤੇ ਛੋਟਾ ਹਰਮਨ, ਉਹਦਾ ਸੁਭਾਅ ਬਥੇਰਾ ਖੁੱਲ੍ਹਾ, ਉਹ ਤਾਂ ਸਭ ਨਾਲ ਐਂ ਗੱਲਾਂ ਕਰਨ ਲੱਗ ਜੂਗਾ ਜਿਵੇਂ ਪਤਾ ਨਹੀਂ ਕਿੰਨੀ ਦੇਰ ਤੋਂ ਜਾਣਦਾ, ਉਹ ਖੁੱਲ੍ਹਾ ਸੁਭਾਅ ਦਾ। ਹਾਂਜੀ ਹਾਂਜੀ, ਉਹਦਾ ਕੰਮ ਵੀ ਐਵੇਂ ਦੇ ਹੀ ਹੈ, ਲੋਕਾਂ ਨਾਲ ਵਾਹ ਵਾਸਤਾ ਪੈਂਦਾ ਰਹਿੰਦਾ, ਫਿਰ ਜੱਕ ਜਿਹਾ ਖੁੱਲ੍ਹ ਜਾਂਦਾ। ਨਸ਼ੇ ਪੱਤੇ ਤਾਂ ਮੇਰੇ ਦੋਏ ਪੁੱਤ ਬਚੇ ਹੋਏ ਨੇ, ਜੇ ਕੰਮ ਨਹੀਂ ਤਾਂ ਘਰੇ ਨਹੀਂ, ਬਸ ਆਪਣਾ ਕੰਮ ਤੇ ਰਹਿੰਦੇ ਨੇ। ਭੈਣ ਜੀ, ਵੱਡੇ ਦਾ ਪਹਿਲਾਂ ਕਰੋਂਗੇ ਕਿ ਛੋਟੇ ਦਾ? ਨਹੀਂ ਭੈਣ ਜੀ, ਪਹਿਲਾਂ ਵੱਡੇ ਦਾ ਹੀ ਕਰਾਂਗੇ, ਛੋਟੇ ਦਾ ਤਾਂ ਫਿਰ ਬਾਅਦ 'ਚ ਕਰਾਂਗੇ। ਮੈਂ ਵੀ ਗੁਰਪ੍ਰੀਤ ਨੂੰ ਕਹਿੰਦੀ ਸੀ ਵੀ ਵੱਡੇ ਦਾ ਪਹਿਲਾਂ ਕਰਨਗੇ, ਛੋਟੇ ਦਾ ਤਾਂ ਬਾਅਦ 'ਚ ਕਰਨਗੇ। ਜ਼ਮੀਨ ਤਾਂ ਭੈਣ ਜੀ ਆਪਣੇ ਕੋਲ ਘੱਟੇ ਆ, ਪਰ ਮੇਰੇ ਦੋਏ ਮੁੰਡੇ ਬਹੁਤ ਮਿਹਨਤੀ ਨੇ, ਬਹੁਤ ਲਾਇਕ ਨੇ ਮੇਰੇ ਪੁੱਤ। ਜ਼ਮੀਨ ਦਾ ਤਾਂ ਕੋਈ ਨਹੀਂ ਭੈਣ ਜੀ, ਜਵਾਕ ਕਮਾ ਕੇ ਖਵਾਉਣ ਵਾਲਾ ਹੋਵੇ ਫਿਰ ਕੋਈ ਦੁੱਖ ਨਹੀਂ। ਹਾਂਜੀ ਹਾਂ, ਤੁਸੀਂ ਬੈਠੋ ਭੈਣ ਜੀ, ਕੁੜੀ ਨੇ ਚਾਹ ਬਣਾਤੀ ਹੋਣੀ, ਮੈਂ ਲਿਆਵਾਂ। ਠੀਕ ਹੈ। ਬਣ ਗਈ ਪੁੱਤ ਚਾਹ? ਹਾਂ ਮੰਮੀ, ਚਾਹ ਤਾਂ ਬਣ ਗਈ, ਤੂੰ ਇਹ ਦੱਸ ਕੀ ਬਣਿਆ, ਕਰੀ ਤੂੰ ਕੋਈ ਗੱਲ? ਪੁੱਤ ਉਹਨੇ ਤਾਂ ਆਪੇ ਪੁੱਛ ਲਿਆ, ਮੈਨੂੰ ਤਾਂ ਲੱਗਦਾ ਆਪਣਾ ਕੰਮ ਬਣ ਜਾਊਗਾ। ਕਹਿੰਦੀ ਪਹਿਲਾਂ ਬੜੇ ਦਾ ਕਰੂੰਗਾ ਕਿ ਛੋਟੇ ਦਾ? ਫਿਰ ਮੈਂ ਕਹਿਤਾ ਵੀ ਇਸ ਤਾਂ ਪਹਿਲਾਂ ਬੜੇ ਦਾ ਕਰਾਂਗੇ। ਚੱਲ ਫਿਰ ਤਾਂ ਠੀਕ ਹੈ, ਆਪਾਂ ਸ਼ਗਨ ਪਾਉਣ ਤੋਂ ਬਾਅਦ ਨਾਲੀ ਚੁੰਨੀ ਚੜਾ ਕੇ ਲਿਆਵਾਂਗੇ ਉਹਨੂੰ। ਹਾਂ ਹਾਂ ਪੁੱਤ, ਆਪਾਂ ਬਹੁਤਾ ਟਾਈਮ ਨਹੀਂ ਲਾਉਂਦੇ, ਨਾਲੇ ਆਪਣਾ ਕਿੱਥੇ ਲੋਕਾਂ ਨੇ ਪੂਰ ਚੜ੍ਹਨ ਦੇਣਾ, ਜੇ ਕੋਈ ਭਾਨੀ ਮਾਰਨ ਵਾਲਾ ਟਿੱਕਰ ਗਿਆ ਉਹਨੇ ਨਹੀਂ ਆਪਣਾ ਰਿਸ਼ਤਾ ਹੋਣ ਦੇਣਾ। ਚੱਲ ਪਾ ਲੈ ਪੁੱਤ ਚਾਹ ਛੇਤੀ ਛੇਤੀ ਕੱਪਾਂ 'ਚ, ਕਿੰਨਾ ਟਾਈਮ ਹੋ ਗਿਆ। ਚੱਲ ਆ ਜਾ ਪੁੱਤ, ਰੱਖ ਦੇ ਪੁੱਤ। ਲੈ ਭੈਣ ਜੀ ਚਾਹ ਲਓ ਪਹਿਲਾਂ। ਬਿਸਕੁਟ ਲਓ। ਮੈਂ ਰੋਟੀ ਖਾ ਕੇ ਆਈ ਸੀ, ਚਾਹ ਪੀ ਲੈਂਦੀ ਹਾਂ। ਕੋਈ ਨਾ ਇੱਕ ਤਾਂ ਲਓ। ਨਹੀਂ ਜੀ, ਕੋਈ ਨਹੀਂ ਕੋਈ ਨਹੀਂ, ਰੱਖ ਦਿਓ, ਲੈ ਲੂੰਗੀ। ਆਪਣਾ ਬੇਟਾ ਕਿੱਥੇ ਆ? ਆਪਣਾ ਬੇਟਾ ਕਿਹਦੀ ਗੱਲ ਕਰਦੇ, ਹਰਮਨ ਦੀ? ਹਾਂਜੀ ਹਾਂਜੀ, ਹਰਮਨ ਤਾਂ ਆਪਣੀ ਡਿਊਟੀ 'ਤੇ ਗਿਆ ਹੋਇਆ ਅੱਜ। ਅੱਜ ਤਾਂ ਭੈਣ ਜੀ ਰੱਖ ਲੈਂਦੇ, ਉਹਦੇ ਸਾਹਮਣੇ ਗੱਲ ਹੋ ਜਾਂਦੀ। ਕੋਈ ਨਹੀਂ ਭੈਣ ਜੀ, ਉਹਦੀ ਤਾਂ ਸਾਡੀ ਹਾਂ 'ਚ ਹਾਂ ਹੁੰਦੀ ਹੈ, ਨਾਲੇ ਬੜਾ ਹੈਗਾ ਘਰੇ। ਭੈਣ ਜੀ ਤੁਸੀਂ ਦੱਸਿਆ ਤਾਂ ਹੁਣ ਹਰਮਨ ਨੂੰ ਵੀ ਰਿਸ਼ਤੇ ਦੀ ਗੱਲ ਕਰਨ ਵਾਸਤੇ ਆਉਣਗੇ। ਭੈਣ ਜੀ ਅਸੀਂ ਰਿਸ਼ਤਾ ਹਰਮਨ ਦਾ ਨਹੀਂ, ਬੜੇ ਮੁੰਡੇ ਦੇਬੂ ਦਾ ਕਰਨਾ। ਅੱਛਾ ਅੱਛਾ, ਤੁਸੀਂ ਹਰਮਨ ਦਾ ਨਹੀਂ ਕਰਨਾ ਹਜੇ? ਨਹੀਂ ਹਜੇ ਨਹੀਂ ਅਸੀਂ ਹਰਮਨ ਦਾ ਕਰਨਾ, ਅਸੀਂ ਦੱਸਿਆ ਤਾਂ ਹੈਗਾ ਤੇ ਗੁਰਪ੍ਰੀਤ ਨੂੰ। ਭੈਣ ਜੀ ਗੁਰਪ੍ਰੀਤ ਤਾਂ ਕਹਿੰਦੀ ਹਰਮਨ ਵਾਸਤੇ ਲੈ ਰਹੇ ਨੇ। ਆਂਟੀ ਫਿਰ ਗੁਰਪ੍ਰੀਤ ਗਲਤ ਸਮਝ ਗਈ, ਅਸੀਂ ਦੇਬੂ ਵੀਰੇ ਦੇ ਰਿਸ਼ਤੇ ਬਾਰੇ ਗੱਲ ਕੀਤੀ ਸੀ ਉਹਦੇ ਨਾਲ। ਭੈਣ ਜੀ ਵੱਡਾ ਤਾਂ ਵਿਆਹ ਹੋਇਆ ਮਨਜੀਤ ਨਾਲ, ਮੈਂ ਤਾਂ ਹਰਮਨ ਦੇ ਰਿਸ਼ਤੇ ਬਾਰੇ ਗੱਲ ਕਰਨ ਆਈ ਹਾਂ। ਉਹਦੇ ਨਾਲ ਤਾਂ ਸਾਡਾ ਨਿਬੜ ਰਿਹਾ, ਤਾਂ ਹੀ ਤਾਂ ਹੋਰ ਰਿਸ਼ਤੇ ਦੀ ਗੱਲ ਕਰ ਰਹੇ ਹਾਂ ਦੇਬੂ ਦੇ। ਚਲਾਏ ਕਰੋ ਭੈਣ ਜੀ, ਹਰਮਨ ਦਾ ਸਗਨ ਕਰ ਲਓ, ਜਦੋਂ ਵੱਡੇ ਦਾ ਵਿਆਹ ਹੋ ਗਿਆ ਬਾਅਦ 'ਚ ਹਰਮਨ ਦਾ ਵਿਆਹ ਕਰ ਦਿਓ। ਦੇਖੋ ਭੈਣ ਜੀ ਘੁਮਾ ਫਰਾ ਕੇ ਗੱਲ ਕਰਨ ਦਾ ਤਾਂ ਕੋਈ ਫਾਇਦਾ ਨਹੀਂ, ਰਿਸ਼ਤਾ ਤਾਂ ਅਸੀਂ ਵੱਡੇ ਨੂੰ ਲੈਣਾ, ਕਰਨਾ ਨਾ ਕਰਨਾ ਉਹ ਤੁਹਾਡੀ ਮਰਜ਼ੀ ਹੈ। ਦੇਖੋ ਭੈਣ ਜੀ ਤੁਹਾਡਾ ਮੁੰਡਾ ਵਿਆਹ ਹੋਇਆ, ਮੇਰੀ ਧੀ ਕੁਮਾਰੀ ਹੈ, ਵੱਡੇ ਵਾਸਤੇ ਤਾਂ ਨਹੀਂ ਉਹਨੇ ਮੰਨਣਾ।
ਤੁਸੀਂ ਜੇ ਕੋਈ ਕੁੜੀ ਵਾਸਤੇ ਕੁਮਾਰਾ ਮੁੰਡਾ ਦੇਖੋਗੇ ਉਹ ਅਗਲਾ ਮੂੰਹ ਹੀ ਬਹੁਤ ਬੜਾ ਅੱਡੋ ਅਸੀਂ ਤਾਂ ਮੰਗਿਆ ਵੀ ਕੁਛ ਨਹੀਂ ਚੁੰਨੀ ਚੜਾ ਕੇ ਲੈ ਆਵਾਂਗੇ ਦੇਖੋ ਭੈਣ ਜੀ ਕੁੜੀ ਦੇ ਪੁੱਛੇ ਬਗੈਰ ਤਾਂ ਨਹੀਂ ਮੈਂ ਹਾਂ ਕਰ ਸਕਦੀ ਕੁੜੀ ਨਾਲ ਸਲਾਹ ਕਰਕੇ ਫਿਰ ਤੁਹਾਨੂੰ ਦੱਸ ਦਾਂਗੇ ਚੱਲ ਕੋਈ ਨਾ ਭੈਣ ਜੀ ਜਿਵੇਂ ਤੁਹਾਡੀ ਸਲਾਹ ਹੋਊਗੀ ਦੱਸ ਦਿਓ ਨਾਲੇ ਆਪਾਂ ਨੂੰ ਕਿਹੜਾ ਕੋਈ ਕਾਲੀ ਹੈ ਚੰਗਾ ਭੈਣ ਜੀ ਮੈਂ ਚੱਲਦੀ ਹਾਂ ਘਰ ਬਾਰ ਤੁਹਾਡਾ ਦੇਖ ਲਿਆ ਚੰਗਾ ਜੀ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਬੇਬੇ ਸੋਡੇ ਰਿਸ਼ਤਾ ਕਰਨ ਨੂੰ ਕਹਿੰਦੇ ਨੇ ਤਾਂ ਆਪਾਂ ਉਹਦਾ ਕਰ ਲੈਂਦੇ ਹਾਂ ਉਹਦਾ ਵੀ ਕਰਨਾ ਹੀ ਆ ਤੇ ਮੇਰਾ ਲਊਗਾ ਤਾਂ ਕੋਈ ਗੱਲ ਨਹੀਂ ਲੈ ਪੁੱਤ ਜਦ ਆਪਾਂ ਛੋਟੇ ਨੂੰ ਹਾਂ ਹੀ ਨਹੀਂ ਕਰਾਂਗੇ ਫਿਰ ਉਹ ਆਪੇ ਤੈਨੂੰ ਕਰਨਗੇ ਨਾਲੇ ਊਂ ਵੀ ਉਹ ਗਰੀਬ ਜੇ ਤਾਂ ਹੈਗੇ ਨਹੀਂ ਹੋਰ ਕਿਹੜਾ ਲੱਭਣਗੇ ਉਹਦੇ ਵਾਸਤੇ ਮੰਮੀ ਮੈਂ ਤੈਨੂੰ ਪਹਿਲਾਂ ਹੀ ਕਿਹਾ ਸੀ ਕਿ ਗੁਰਪ੍ਰੀਤ ਹਰਮਨ ਬਾਰੇ ਸਮਝਦੀ ਹੈ ਲੇਕਿਨ ਤੂੰ ਮੰਨੀ ਨਹੀਂ ਮੇਰੀ ਗੱਲ ਜਦੋਂ ਬੇਬੇ ਕੁੜੀ ਘਰੇ ਆਈ ਸੀ ਤੁਸੀਂ ਉਹਨੂੰ ਸਮਝਾਉਂਦੇ ਵੀ ਆਹ ਮੁੰਡਾ ਤੁਸੀਂ ਤਾਂ ਲੱਗੇ 1000 ਰੁਪਏ ਪਾਉਣ ਲੱਗੇ ਹੁਣ ਬਹਿ ਕੇ ਬੇਇੱਜ਼ਤੀ ਕਰਾ ਕੇ ਲੈ ਪੁੱਤ ਇਹ 'ਚ ਬੇਇੱਜ਼ਤੀ ਵਾਲੀ ਕਿਹੜੀ ਗੱਲ ਹੈ ਨਾ ਰਿਸ਼ਤੇ ਵਾਲੇ ਤਾਂ ਆਉਂਦੇ ਜਾਂਦੇ ਹੀ ਰਹਿੰਦੇ ਨੇ ਕਿਧਰੇ ਇਹਨੂੰ ਕੁਛ ਹੁੰਦਾ ਮੰਮੀ ਮੈਨੂੰ ਨਹੀਂ ਲੱਗਦਾ ਕਿ ਇਹ ਮੰਨਣਗੇ ਦੇਬੂ ਵੀਰੇ ਦੀ ਗੱਲ ਸਹੀ ਹੈ ਆਪਾਂ ਛੋਟੇ ਵਾਸਤੇ ਹੀ ਲੈ ਲੈਂਦੇ ਹਾਂ ਇਹ ਰਿਸ਼ਤਾ ਲੈ ਜੇ ਉਹ ਮੇਰੇ ਬੜੇ ਪੁੱਤ ਨੂੰ ਰਿਸ਼ਤਾ ਕਰਦੇ ਤਾਂ ਅਸੀਂ ਛੋਟੇ ਨੂੰ ਵੀ ਨਹੀਂ ਲੈਂਦੇ ਕਰ ਦੇਣ ਜਿੱਥੇ ਕਰਨਾ ਮੰਮੀ ਤੂੰ ਸੋਚ ਕੇ ਦੇਖ ਜੇ ਆਪਾਂ ਵੀ ਰਿਸ਼ਤਾ ਕਰਨਾ ਹੁੰਦਾ ਆਪਾਂ ਵੀ ਤਾਂ ਕੁਆਰੇ ਨੂੰ ਹੀ ਕਰਦੇ ਅਗਲੇ ਦੀ ਕੁਆਰੀ ਕੁੜੀ ਹੈ ਕਿਵੇਂ ਵਿਆਹ ਵਾਲੇ ਨੂੰ ਕਰ ਦੇਣਗੇ ਉਹ ਬੇਬੇ ਆਪਾਂ ਧੱਕੇ ਨਾਲ ਕੋਈ ਰਿਸ਼ਤਾ ਨਹੀਂ ਲੈਣਾ ਇੱਕ ਪਹਿਲਾਂ ਕੇ ਚੱਲਦਾ ਇੱਥੇ ਫੇਰ ਹੋਈ ਸੀ ਆਪਾਂ ਪਿਆਰ ਰਹਿ ਕਰੂ ਬੇ ਤੇ ਤੋਂ ਕਿਹੜਾ ਹੋਰ ਰੱਖੀ ਗਈ ਹੈ ਚੰਗਾ ਭਲਾ ਰਿਸ਼ਤਾ ਹੋ ਗਿਆ ਸੀ ਇਹਦੇ ਨਾਲ ਹੁਣ ਛੋਟੇ ਦਾ ਰਿਸ਼ਤਾ ਕਰ ਲੈਂਦੇ ਕਨਿੱਬਰ ਜਿੰਦੀ ਕਬੀਲਦਾਰੀ ਪਰ ਇਹ ਮੁੰਡਾ ਕਿੱਥੇ ਕੰਮ ਠੀਕ ਹੋਣ ਦਿੰਦਾ ਹੈ ਉਹ ਮੈਂ ਕੁਛ ਖਾ ਕੇ ਮਰ ਜਾਣਾ ਤੁਸੀਂ ਕਰ ਲਓ ਲੜ ਲੈਣਾ ਬਹਿ ਹੁੰਦੇ ਦਾ ਚਾਈ ਚਾਈ ਹਰ ਕਬੀਲਦਾਰੀ ਲੋਟ ਅੱਜ ਛੁੱਟੀ ਮੰਮੀ ਤੁਸੀਂ ਆਪਸ ਚ ਕਾਹਨੂੰ ਲੜੀ ਜਾਂਦੇ ਹੋ ਜੇ ਨਹੀਂ ਅਗਲੇ ਮੰਨਦੇ ਤਾਂ ਨਾ ਸੀ ਫਿਰ ਕਿਹੜਾ ਕੁੜੀਆਂ ਮੁੱਕ ਗਈਆਂ ਕੋਈ ਕਾਹਨੂੰ ਮੈਂ ਤਾਂ ਉਹਨੂੰ ਮੈਂ ਹੀ ਜਾਊਂਗਾ ਥੋੜੀ ਕਬੀਲਦਾਰੀ ਜਾ ਰੱਖੀ ਨਾ ਮੈਂ ਇਕੱਲੇ ਨੇ ਇਹ ਮੁੰਡਾ ਨਹੀਂ ਕਰਿਆ ਕੋਈ ਸਿੱਧੀ ਗੱਲ ਕਰਦਾ ਪੁੱਠਾ ਹੀ ਬੋਲੋ ਉਹ ਤੁਹਾਡੀ ਸਿੱਧੀ ਗੱਲ ਹੁੰਦੀ ਵੀ ਕਿਹੜੀ ਆ ਤੁਸੀਂ ਤਾਂ ਇਹ ਚਾਹੁੰਦੇ ਹੋ ਮੈਂ ਮਨਜੀਤ ਦੇ ਬਰੀਆ ਤਲਾ ਕੇ ਕੋਹਨੂੰ ਲੈ ਆਵਾਂ ਕਾਹਨੂੰ ਵੀਰੇ ਅਸਲ 'ਚ ਮੰਮੀ ਨੂੰ ਗੁੱਸਾ ਤਾਂ ਇਸ ਗੱਲ ਦਾ ਸੀ ਕਿ ਉਹ ਰਿਸ਼ਤੇ ਨੂੰ ਨਹੀਂ ਮੰਨੇ ਉਸੇ ਗੱਲ ਦਾ ਗੁੱਸਾ ਤੇਰੇ ਤੇ ਕੱਢਦਾ ਲੈ ਭਾਈ ਮੈਨੂੰ ਕਾਹਦਾ ਗੁੱਸਾ ਅਗਲੇ ਦੀ ਮਰਜ਼ੀ ਆ ਕਰਨਾ ਕਰਨ ਨਹੀਂ ਕਰਨਾ ਨਾ ਸੀ ਕੁੜੀ ਤਾਂ ਮੈਨੂੰ ਲੱਗਦਾ ਸ਼ਾਇਦ ਮੰਨ ਨਹੀਂ ਜਾਂਦੀ ਉਹਨੂੰ ਆਪਣਾ ਘਰ ਬਾਰ ਪਸੰਦ ਸੀ ਕਾਫੀ ਖੁਸ਼ ਸੀ ਖੁਸ਼ ਤਾਂ ਅਗਲੀ ਉਹਦੇ ਨਾਲ ਕਰਾਉਣ ਕਰਕੇ ਦੀ ਵੀ ਬੈਂਕ ਵਾਲੇ ਮੁੰਡੇ ਨਾਲ ਮੇਰਾ ਵਿਆਹ ਹੋ ਰਿਹਾ ਤਾਂ ਹੀ ਤਾਂ ਪੁੱਤ ਤੈਨੂੰ ਕਿਹਾ ਵੀ ਇਹ ਟਰੈਕਟਰ ਦਾ ਖਹਿੜਾ ਛੱਡ ਕੇ ਕੋਈ ਛੋਟੀ ਮੋਟੀ ਨੌਕਰੀ ਕਰ ਲੈ ਰਿਸ਼ਤੇ ਵਾਲਾ ਅਗਲਾ ਇਹੀ ਦੇਖਦਾ ਵੀ ਮੁੰਡਾ ਕੀ ਕਰਦਾ ਕੋਈ ਨਾ ਬੇਬੇ ਮੈਂ ਟਰੈਕਟਰ ਵਿੱਚ ਕੇ ਨੌਕਰੀ ਕਰਨ ਲੱਗ ਜਾਣਾ ਫੇਰ ਦੇ ਦੇ ਰਿਸ਼ਤੇ ਵਾਲੇ ਕਿੰਨੇ ਕਹੋਗੇ ਨੇ ਰਿਸ਼ਤਾ ਤਾਂ ਬਥੇਰਾ ਹੋ ਜਾਊਗਾ ਪੁੱਤ ਤੂੰ ਨੌਕਰੀ ਤਾਂ ਅਲੱਗ ਨਾਲੇ ਰਿਸ਼ਤੇ ਵਾਲਾ ਅਗਲਾ ਇਹੀ ਦੇਖਦਾ ਹੁੰਦਾ ਵੀ ਕੀ ਕੰਮ ਹੈ ਨਾਲੇ ਤੇਰਾ ਰਿਸ਼ਤਾ ਪਾਉਣੇ ਵਾਲਾ ਕੀ ਕੰਮ ਹੈ ਆ ਮੇਰੇ ਟਰੈਕਟਰ ਨਾਲੇ ਨਾ ਘਰ ਦਾ ਖਰਚਾ ਚੱਲਦਾ ਕੱਲਾ ਉਹਦਾ ਲਾਭ ਨਾਲ ਘਰ ਦਾ ਖਰਚਾ ਚਲਾਉਣਾ ਉਹ ਜਿੰਨੇ ਕਮਾਉਂਦਾ ਹੈ ਘਰੇ ਤਾਂ ਰੱਖਦਾ ਤੂੰ ਤਾਂ ਜਿੰਨੇ ਕਮਾਉਣਾ ਉਹਨੇ ਉੱਪਰ ਲਾ ਦੇਣਾ ਜਿਹਨੇ ਮੈਨੂੰ ਰਿਸ਼ਤਾ ਕਰਨਾ ਕਰੇ ਨਹੀਂ ਕਰਨਾ ਨਾ ਕਰੇ ਪਰ ਮੈਂ ਉਹਦਾ ਕੰਮ ਨਹੀਂ ਛੱਡ ਸਕਦਾ ਟਰੈਕਟਰ ਵਾਲਾ ਵੀਰੇ ਜਿੱਥੇ ਸੰਜੋਗ ਹੋਏਗੇ ਉੱਥੇ ਆਪੇ ਹੋ ਜਾਊਗਾ ਰਿਸ਼ਤਾ ਐਵੇਂ ਨਾ ਬਾਰੀ ਟੈਨਸ਼ਨ ਲੈ ਪੁੱਤ ਮੈਂ ਤਾਂ ਐਂ ਕਹਿਣੀ ਹੈ ਜੇ ਆਪਾਂ ਇਹਦੀ ਜਨਮ ਪੱਤਰੀ ਬਣਾ ਲਈਏ ਕਿਸੇ ਪੰਡਤ ਤੋਂ ਜੇ ਕੋਈ ਗ੍ਰਹਿ ਹੋਊਗਾ ਉਹਦਾ ਆਪਾਂ ਉਹ ਕਰਾ ਲਾਂਗੇ ਉਹ ਬਸ ਰਹਿਣ ਦੋ ਹੁਣ ਪੰਡਤ ਦਾ ਚੱਕਰ ਜਵਾਨਾ ਘਰ ਲੱਟਾ ਲਿਓ ਉਹਨੂੰ ਲੈ ਕੀ ਆ ਮਾਰ ਕੇ ਚਾਰ ਦਾਗੇ ਤੇ ਲਕੀਰਾਂ ਹੋ ਜਾਂਦੇ ਨੇ ਲੈ ਇੱਕ ਤੱਕ ਨਾ ਮੁੰਡਾ ਮੂਹਰੇ ਹਰੇਕ ਕੰਮ ਦੇ ਨੰਨਾ ਮਾਰਦਾ ਤਾਂ ਹੀ ਤਾਂ ਕੋਈ ਕੰਮ ਨਹੀਂ ਬਣਦਾ ਹੱਦ ਹੋ ਗਈ ਬੇਬੇ ਦੀ ਫੋਨ ਹੀ ਨਹੀਂ ਚੱਕ ਰਹੀ ਹੈਗੀ ਉੱਥੇ ਕਿਤੇ ਗੂੜੀਆਂ ਗੱਲਾਂ 'ਚ ਨਾ ਮਸਤ ਹੋ ਗਈ ਹੋਵੇ ਪਰ ਹਜੇ ਐਂ ਵੀ ਨਹੀਂ ਪਤਾ ਵੀ ਬੱਸ ਹੀ ਨਾ ਮਿਲੀ ਹੋਵੇ ਹਜੇ ਉੱਥੇ ਗਈ ਨਾ ਹੋਵੇ ਚਲ ਹਰਮਨ ਨੂੰ ਫੋਨ ਲਾ ਕੇ ਪੁੱਛਦੀ ਹਾਂ ਹੈਲੋ ਹੈਲੋ ਹਾਂਜੀ ਕਿਵੇਂ ਹੋ ਵਧੀਆ ਤੁਸੀਂ ਸੁਣਾਓ ਜੀ ਹਾਂਜੀ ਵਧੀਆ ਮੈਂ ਨਾ ਇਹ ਪੁੱਛਣਾ ਸੀਗਾ ਬੇਬੇ ਪਹੁੰਚ ਗਈ ਘਰ ਕਿ ਨਹੀਂ ਤੁਹਾਡੀ ਬੇਬੇ ਜਾਂ ਮੇਰੀ ਬੇਬੇ ਨਹੀਂ ਨਹੀਂ ਮੇਰੀ ਬੇਬੇ ਤੁਹਾਡੇ ਘਰ ਪਹੁੰਚ ਗਈ ਕਿ ਨਹੀਂ ਅੱਛਾ ਤੁਹਾਡੀ ਬੇਬੇ ਨੇ ਸਾਡੇ ਘਰੇ ਆਉਣਾ ਸੀ ਪਰ ਮੈਨੂੰ ਨਹੀਂ ਪਤਾ ਇਹ ਗੱਲ ਕਿਉਂਕਿ ਮੈਂ ਤਾਂ ਸਵੇਰ ਦਾ ਹੀ ਬਾਹਰ ਆਇਆ ਹਾਂ ਤੇ ਹੁਣ ਵੀ ਮੈਂ ਬਾਹਰ ਹੀ ਹਾਂ ਚਲੋ ਫਿਰ ਐਂ ਕਰਦੇ ਸੰਦੀਪ ਜੀ ਨੂੰ ਕਾਲ ਕਰ ਲੈਣੀ ਆ ਮੈਨੂੰ ਤਾਂ ਐਂ ਸੀਗਾ ਵੀ ਤੁਸੀਂ ਘਰੇ ਹੋਵੋਗੇ ਆਂਟੀ ਸਾਡੇ ਘਰ ਕਿਵੇਂ ਆ ਰਹੇ ਨੇ ਮੈਨੂੰ ਲੱਗਦਾ ਖੁਸ਼ਖਬਰੀ ਹੋਣ ਵਾਲੀ ਆ ਹਾਂਜੀ ਹਾਂਜੀ ਖੁਸ਼ਖਬਰੀ ਤਾਂ ਹੋਊਗੀ ਜੇ ਤੁਸੀਂ ਜ਼ਿਆਦਾ ਦਾਜ ਨਾ ਮੰਗੋਗੇ ਤਾਂ ਤੁਹਾਨੂੰ ਲੱਗਦਾ ਵੀ ਅਸੀਂ ਇਹੋ ਜਿਹਾ ਵੀ ਕੋਈ ਡਿਮਾਂਡ ਰੱਖਾਂਗੇ ਨਾ ਨਾ ਮੈਂ ਤਾਂ ਮਜ਼ਾਕ ਕਰਦੀ ਹਾਂ ਤੁਹਾਡੀ ਬੇਬੇ ਹੋਣ ਦਾ ਸੁਭਾਅ ਵੀ ਨਾ ਜਮਾਂ ਤੁਹਾਡੇ ਵਰਗਾ ਦੀਦ ਦਾ ਵੀ ਸੁਭਾਅ ਬਹੁਤ ਵਧੀਆ ਚਲੋ ਜੇ ਸਾਡੇ ਘਰ ਦਾ ਤੁਹਾਨੂੰ ਸੁਭਾਅ ਇੰਨਾ ਹੀ ਵਧੀਆ ਲੱਗਿਆ ਫਿਰ ਤਾਂ ਤੁਸੀਂ ਛੇਤੀ ਉਮਰੇ ਭਾਬੀ ਬਣਨ ਵਾਲੇ ਹੋ ਭਾਬੀ ਉਹ ਕਿਵੇਂ ਮੈਂ ਸਮਝੀ ਨਹੀਂ ਤੁਹਾਡਾ ਰਿਸ਼ਤਾ ਤਾਂ ਹੋ ਰਿਹਾ ਮੇਰੇ ਵੱਡੇ ਭਰਾ ਦੇਬੂ ਨਾਲ ਤੁਹਾਨੂੰ ਕੀ ਨਹੀਂ ਕਿਹਾ ਮੇਰਾ ਰਿਸ਼ਤਾ ਦੇਬੂ ਵੀਰੇ ਨਾਲ ਨਹੀਂ ਤੁਹਾਡੇ ਨਾਲ ਹੋ ਰਿਹਾ ਉਹ ਨਹੀਂ ਨਹੀਂ ਗੁਰਪ੍ਰੀਤ ਤੈਨੂੰ ਇਹ ਗਲਤ ਫਹਿਮੀ ਆ ਤੇਰਾ ਰਿਸ਼ਤਾ ਮੇਰੇ ਨਾਲ ਨਹੀਂ ਦੇਬੂ ਵੀਰੇ ਨਾਲ ਹੋ ਰਿਹਾ ਮੈਨੂੰ ਲੱਗਦਾ ਤੁਹਾਨੂੰ ਦੱਸਿਆ ਨਹੀਂ ਹੋਣਾ ਪਰ ਮੇਰੀ ਬੇਬੇ ਨਾ ਆਪਣੇ ਰਿਸ਼ਤੇ ਦੀ ਗੱਲ ਕਰਨ ਆਈ ਹੈ ਤੁਹਾਡੇ
आ गई बेबे? हाँ पुत्र। मैं तेन किन्ने फोन लाए, तू मेरा फोन ही नहीं चक्या। मैं टाइम पुछना सीगा भी तेन घर बार किवें लग्या। ना घरे आउण तक तां सबर नहीं कर सकदे सी। ओ बेबे फिर भी फिकर जदा हुंदा ही आ भी की बनूगा। मेरी गल सुन, घर बार तां बथेरा सोहना बनिया होया पर रिश्ता छोटे नूं नहीं वड्डे नूं कहिंदे ने। अच्छा अच्छा, रिश्ता वड्डे नूं कहिंदे ने मेरा करन नूं? हाँ, वो कहिंदे पहला असीं वड्डे दे ही व्याह करना, छोटे दा तां बाद च देखांगे। फिर आपां नूं काली काहदी आ, पहला वड्डे दा कर लैण फिर आपां छोटे नाल कर लांगे। नहीं नहीं पुत्त, वो तां कहिंदे इसे कुड़ी दा रिश्ता वड्डे नूं करना। लै मैं उहदे नाल क्यों कराऊंगी, उह तां व्याह वरिया, नाले मैं ही क्यों, कोई भी कुआरी कुड़ी क्यों कराऊगी, उहदा तां हुण तलाकशुदा नाल ही होऊगा। मैं तां बथेरा कहा सी भी छोटे दा सगन कर लो, वड्डे दा व्याह कर लो, ते छोटे दा व्याह भावां दी बाद च कर लो। मम्मी छोटे नूं रिश्ता लैणा लैण, नहीं अपने कोल मुंडा दी घाट आ, होर मिल जूगा मुंडा। पुत्तां ऐ सीगा भी इह मुंडा देखिआ भाल़िआ सीगा तां कहिंदी सी, होर खबर कहे जा मिलूगा। मम्मी आपां नूं तां मुंडा चाहीदा भी घर जवाई आ, हुण इहनां दा की पता, इस गल लई भी ना मन्नण। पुत्त जे एवें करगे तेरा रिश्ता वड्डे नूं कर दिंदे आ, ਉਹਨਾਂ ਨੂੰ ਕਹਿ ਦਾਂਗੇ ਵੀ ਅਸੀਂ ਤਾਂ ਘਰ ਜਵਾਈ ਰੱਖਾਂਗੇ। ਮੇਰੀ ਗੱਲ ਸੁਣ ਮੰਮੀ, ਮੈਂ ਵੱਡੇ ਰਿਸ਼ਤਾ ਨਹੀਂ ਕਰਾਉਣਾ, ਭਾਵੇਂ ਉਹ ਮੰਨ ਨਹੀਂ ਜਾਣ ਘਰ ਜਵਾਈ ਲਈ ਵੀ। ਪੁੱਤ ਆਪਾਂ ਗਰੀਬ ਹੈ, ਜੇ ਆਪਾਂ ਹੋਰ ਲੱਭਾਂਗੇ ਖਬਰ ਅਗਲਾ ਕੀ ਕੁਛ ਮੰਗੂਗਾ। ਬੇਬੇ ਗਰੀਬੀ ਗਰੀਬੀ 'ਚ ਨਾ ਮੈਨੂੰ ਖੁਦ ਧੱਕਾ ਦੇ ਦੇ। ਇੱਕ ਤਾਂ ਇਹ ਕੁੜੀ ਨਾ ਜਿੱਦ ਨਹੀਂ ਛੱਡਦੀ, ਆਪਦਾ ਘਰ ਦੇਖ ਕੇ ਚੱਲਣਾ ਪੈਂਦਾ ਗਾ, ਲੋਕਾਂ ਦੀਆਂ ਰੀਸਾਂ ਥੋੜ੍ਹੀ ਕਰਨੀਆਂ ਨੇ। ਬੇਬੇ ਗੁਰਪ੍ਰੀਤ ਦੀ ਮੰਮੀ ਨੇ ਆਉਣਾ ਸੀ, ਤੁਸੀਂ ਮੈਨੂੰ ਦੱਸਿਆ ਹੀ ਨਹੀਂ। ਲੈ ਹੈ ਪੁੱਤ, ਸਾਨੂੰ ਕਿਹੜਾ ਪਤਾ ਸੀਗਾ ਵੀ ਉਹਨੇ ਆਉਣਾ, ਉਹ ਤਾਂ ਤੇਰੇ ਡਿਊਟੀ ਜਾਣ ਤੋਂ ਬਾਅਦ ਗੁਰਪ੍ਰੀਤ ਦਾ ਫੋਨ ਆਇਆ, ਕਹਿੰਦੀ ਅੱਜ ਮੇਰੀ ਮੰਮੀ ਤੁਹਾਡੇ ਕੰਨੀ ਆਊਗੀ। ਅਸੀਂ ਨੇ ਕਿਹਾ ਭਾਈ ਠੀਕ ਹੈ। ਅੱਛਾ ਫਿਰ ਕੀ ਬਣਿਆ? ਬਣਨਾ ਤਾਂ ਕੀ ਜੀ ਪੁੱਤ, ਹਜੇ ਤੱਕ ਤਾਂ ਟੋਬੇ ਚੀਠੇ ਵਾਲਾ ਹੀ ਕੰਮ ਹੈ, ਉਹ ਤਾਂ ਤੈਨੂੰ ਰਿਸ਼ਤਾ ਕਰਨ ਨੂੰ ਤਿਆਰ ਹੈ। ਅਸੀਂ ਕਿਹਾ ਭਾਈ ਸਾਡੇ ਬੜੇ ਮੁੰਡੇ ਨੂੰ ਕਰੋ ਤੁਸੀਂ ਰਿਸ਼ਤਾ। ਫਿਰ ਕੀ ਕਹੀ ਉਹਦੀ ਮੰਮੀ? ਪੁੱਤ ਹਜੇ ਤਾਂ ਕੁਛ ਦੱਸਿਆ ਨਹੀਂ ਹੈਗਾ ਚੱਜ ਨਾਲ, ਉਹਨੇ ਹਾਂ ਨਾ ਜਾ ਕਰਕੇ ਚਲੀ ਗਈ, ਕਹਿੰਦੀ ਮੈਂ ਕੁੜੀ ਨਾਲ ਸਲਾਹ ਕਰਕੇ ਫੋਨ ਕਰ ਦੂੰਗੀ। ਉਹ ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਉਹਨਾਂ ਨੇ ਮੰਨਣਾ ਨਹੀਂ ਹੈਗਾ। ਉਹ ਪੁੱਤ ਨਹੀਂ ਮੰਨਦੇ ਨਾ ਸਹੀ, ਮਰਜ਼ੀ ਆ ਉਹਨਾਂ ਦੀ, ਨਾਲੇ ਆਪਣਾ ਕਿਹੜਾ ਮੁੰਡਾ ਕੁਆਰਾ ਰਹਿ ਜੂਗਾ ਫਿਰ ਜੇ ਨਹੀਂ ਰਿਸ਼ਤਾ ਕਰਨਗੇ। ਲੋਕ ਤਾਂ ਇੰਨੀਆਂ ਇੰਨੀਆਂ ਮੰਗਾਂ ਮੰਗਦੇ ਨੇ ਮੁੰਡੇ ਦੇ ਵਿਆਹਾਂ 'ਚ, ਆਪਾਂ ਤਾਂ ਕੁਛ ਮੰਗਿਆ ਵੀ ਨਹੀਂ ਹੈਗਾ, ਕੋਈ ਗੱਲ ਨਹੀਂ ਕਰੀ ਹੈਗੀ ਇਹੀ ਜੀ। ਬੇਬੇ ਆਪਣੇ ਮੰਗਣ ਵਾਲਾ ਹੈ ਵੀ ਕੀ, ਥੋੜੀ ਤਾਂ ਆਪਣੇ ਕੋਲ ਜ਼ਮੀਨ ਹੈ, ਆਪਾਂ ਮੰਗ ਕੀ ਸਕਦੇ ਹਾਂ ਕਿਸ ਤੋਂ? ਤੂੰ ਜਿਵੇਂ ਆਪਣਾ ਘਰ ਬਾਰ ਵਧੀਆ ਬਣਿਆ ਵੈ, ਜ਼ਮੀਨ ਦਾ ਝੂਠ ਬੋਲ ਦਈਏ, ਕਿਹੋ ਜਿਹਾ ਮਰਜ਼ੀ ਰਿਸ਼ਤਾ ਲੈ ਲਈਏ, ਪਰ ਆਪਾਂ ਝੂਠ ਮੂਠ ਨਹੀਂ ਬੋਲਦੇ। ਉਹ ਅੱਜ ਕੱਲ੍ਹ ਬੇਬੇ ਝੂਠ ਚੱਲਦਾ ਵੀ ਨਹੀਂ, ਲੋਕ ਫਰਦ ਕਢਾ ਕੇ ਦੇਖ ਲੈਂਦੇ ਨੇ। ਉਹੀ ਤਾਂ ਗੱਲ ਆ ਪੁੱਤ, ਜੇ ਆਪਾਂ ਝੂਠ ਮੂਠ ਬੋਲਦੇ ਨਾ ਸਾਹਮਣੇ, ਇਹ ਦੋ ਮਾਵਾਂ ਧੀਆਂ ਤਾਂ ਹੈਗੀਆਂ ਤੇ ਵਿਚਾਰੀਆਂ, ਆਦਮੀ ਹੁੰਦਾ ਉਹ ਤਾਂ ਪਤਾ ਕਰ ਲੈਂਦਾ ਜ਼ਮੀਨ ਦਾ, ਇਹ ਕੀ ਕਰ ਸਕਦੀਆਂ ਦੀਆਂ, ਪਰ ਆਪਾਂ ਇਹੋ ਜਿਹਾ ਕੰਮ ਕਰਨਾ ਹੀ ਨਹੀਂ। ਜੇ ਆਪਾਂ ਝੂਠ ਬੋਲਦੇ ਫਿਰ ਝੂਠ ਚੱਲਣਾ ਵੀ ਨਹੀਂ ਸੀ, ਕਿੰਨਾ ਕੁ ਦਿਨ ਚੱਲਦਾ, ਵਿਆਹ ਤੋਂ ਬਾਅਦ ਪਤਾ ਲੱਗ ਜਾਂਦਾ। ਚੱਲ ਫਿਰ ਪੁੱਤ, ਹੁਣ ਉਹਨਾਂ ਦੀ ਮਰਜ਼ੀ ਹੈ, ਰਿਸ਼ਤਾ ਕਰਨਾ ਕਰ ਦੇਣ, ਨਹੀਂ ਕਰਨਾ ਨਾ ਸਹੀ, ਪਰ ਤੇਰੇ ਵਾਸਤੇ ਤਾਂ ਪੁੱਤ ਕੋਈ ਰਿਸ਼ਤਾ ਹੋਰ ਦੇਖਾਂਗੇ, ਵਧੀਆ ਘਰ ਦੀ ਕੁੜੀ ਲਵਾਂਗੇ ਆਪਾਂ। ਇਹਨਾਂ ਨੇ ਤਾਂ ਨਹੀਂ ਮੰਨਣਾ, ਜੇ ਦੇਬੂ ਵੀਰ ਦਾ ਵਿਆਹ ਕਰਨਾ ਤਾਂ ਕੋਈ ਹੋਰ ਕੁੜੀ ਦੇਖ ਲਓ, ਆਉਣਾ ਹੁਣ ਮਨਜੀਤ ਭਾਬੀ ਨੇ ਵੀ ਨਹੀਂ। ਲੈ ਪੁੱਤ ਫਿਰ ਕੀ ਹੋ ਗਿਆ, ਹੋਰ ਕੁੜੀਆਂ ਬਥੇਰੀਆਂ ਨੇ, ਨਾਲੇ ਕੁੜੀ ਇੰਨੀ ਸੋਹਣੀ ਵੀ ਨਹੀਂ ਹੈਗੀ, ਜੇ ਕਿਤੇ ਦੇਬੂ ਕੁਆਰਾ ਹੁੰਦਾ ਮੈਂ ਥੋੜ੍ਹੇ ਦਾ ਰਿਸ਼ਤਾ ਲੈਂਦੀ ਤੀ। ਫਿਰ ਕਾਫੀ ਜਾਣੇ ਸੀ ਨਾ ਉੱਥੇ, ਮੈਨੂੰ ਜਗ ਜਾ ਗਈ ਤਾਂ ਮੈਂ ਬੁਲਾਇਆ ਨੀ। ਚਲੋ ਅੱਜ ਕੁਛ ਕਾਫੀ ਕੋਲਡ ਡਰਿੰਕ ਲੈਣਾ, ਕਾਫੀ ਟਾਈਮ ਬਾਅਦ ਮਿਲਿਆ। ਨਹੀਂ ਘਰ ਦੇ ਡਿੱਗਦੇ ਹੋਣੇ ਆ, ਮੈਂ ਤਾਂ ਫੋਟੋ ਸਟੇਟ ਕਰਾਉਣ ਆਈ ਸੀ। ਉਹ ਕੁਛ ਨਹੀਂ ਹੁੰਦਾ, 2 ਮਿੰਟ ਲੱਗਣਗੇ ਯਾਰ, ਆਜੋ। ਚਲੋ ਫਿਰ। ਮੈਨੂੰ ਨਾ
ਅੱਛਾ ਤੁਸੀਂ ਤਾਂ ਖੇਤੀ ਕਰਦੇ ਹੋਣੇ ਫਿਰ ਖੇਤੀ ਵੀ ਕਰਦੇ ਆ ਪਰ ਜ਼ਮੀਨ ਸਾਡੇ ਥੋੜੀ ਆ ਮੈਂ ਨਾਲ ਕਿਰਾਏ ਦਾ ਕੰਮ ਕਰਨਾ ਪਰਤ ਦਾ ਅੱਛਾ ਫਿਰ ਤੁਹਾਡੇ ਤਾਂ ਬੱਚੇ ਵੀ ਵੱਡੇ ਹੋ ਗਏ ਹੋਣੇ ਆ ਤੁਸੀਂ ਤਾਂ ਜਲਦੀ ਵਿਆਹ ਕਰਾ ਲਿਆ ਹੋਣਾ ਹੈਲੋ ਬਸ ਆਇਆ ਮੈਂ 2 ਮਿੰਟ ਚ ਆਇਆ ਠੀਕ ਮੇਰੇ ਮੈਂ ਚੱਲਦਾ ਮੈਂ ਜੱਜ ਦੇ ਮੜਾ ਕੇ ਜਾ ਹੱਕ ਪੈ ਗਈ ਨਾ ਪੰਜਾਣਾ ਪਊਗਾ ਆਪਾਂ ਫੇਰ ਗੱਲ ਕਰਦੇ ਆ ਫੋਨ ਤੇ ਕੋਈ ਫੋਨ ਨੰਬਰ ਦੇ ਦਿਓ ਠੀਕ ਆ ਜਲਦੀ ਬੁਲਾ ਤੇਰੀ ਬੇਬੇ ਨੂੰ ਕਿਉਂਕਿ ਮੈਨੂੰ ਅੱਗੇ ਹੋਰ ਵੀ ਕੰਮ ਆ ਮੈਂ ਜਲਦੀ ਜਾਣਾ ਮੰਮੀ ਤਾਂ ਘਰ ਹੈ ਨਹੀਂ ਜੇ ਆਂਟੀ ਘਰੇ ਹੈ ਹੀ ਨਹੀਂ ਫਿਰ ਮੈਨੂੰ ਇਹ ਕਹਿ ਕੇ ਕਿਉਂ ਬੁਲਾਇਆ ਵੀ ਮੇਰੀ ਮੰਮੀ ਬੁਲਾ ਰਹੀ ਹੈ ਕੰਮ ਮੇਰੀ ਮੰਮੀ ਨੂੰ ਨਹੀਂ ਮੈਨੂੰ ਆ ਮੈਨੂੰ ਇਹ ਦੱਸੋ ਜੇ ਤੁਹਾਡਾ ਕੋਈ ਜ਼ਬਰਦਸਤ ਰਿਸ਼ਤਾ ਕਰਵਾ ਰਿਹਾ ਹੋਵੇ ਤੁਸੀਂ ਕਰਾ ਲਓਗੇ ਇਹ ਗੱਲ ਹਾਲਾਤਾਂ 'ਤੇ ਡਿਪੈਂਡ ਕਰਦੀ ਆ ਜ਼ਰੂਰੀ ਨਹੀਂ ਹੁੰਦਾ ਵੀ ਮਰ ਜਿਓ ਚੱਲੇ ਅੱਛਾ ਫਿਰ ਤਾਂ ਮੈਨੂੰ ਵੀ ਹਾਂ ਕਰ ਦੇਣੀ ਚਾਹੀਦੀ ਆ ਤੇਰੇ ਨਾਲ ਕਦੀ ਜ਼ਬਰਦਸਤੀ ਹੋ ਰਹੀ ਆ ਤੁਹਾਨੂੰ ਵੀ ਪਤਾ ਹੀ ਆ ਵੀ ਤੁਹਾਡੇ ਹੀ ਭਰਾ ਦਾ ਰਿਸ਼ਤਾ ਆਇਆ ਹੋਇਆ ਮੈਨੂੰ ਅੱਛਾ ਇਹ ਗੱਲ ਆ ਤਾਂ ਹੀ ਬੁਲਾਇਆ ਮੈਨੂੰ ਇੱਥੇ ਪਹਿਲੀ ਗੱਲ ਤਾਂ ਅਸੀਂ ਇਹ ਦੱਸ ਵੀ ਤੇਰਾ ਜ਼ਬਰਦਸਤੀ ਰਿਸ਼ਤਾ ਕਦੋਂ ਲੈ ਰਹੇ ਆ ਜੇ ਤੇਰੀ ਹਾਂ ਹੈ ਤਾਂ ਠੀਕ ਆ ਨਹੀਂ ਤੇਰੀ ਮਰਜ਼ੀ ਆ ਮੇਰੀ ਮਾਂ ਮੈਨੂੰ ਧੱਕਿਆਂ ਤੋਰ ਨੂੰ ਫਿਰਦੀ ਆ ਜੇ ਗਰੀਬ ਆ ਇਹਦੇ ਮਤਲਬ ਇਹ ਤਾਂ ਨਹੀਂ ਹੈਗਾ ਕਿ ਮੈਨੂੰ ਖੂਹ 'ਚ ਹੀ ਸਿਰ ਦੇਣ ਅੱਛਾ ਤੈਨੂੰ ਸਾਡਾ ਘਰ ਖੂਹ ਸਮਾਨ ਲੱਗਦਾ ਬੀਬਾ ਅਸੀਂ ਗਰੀਬ ਜ਼ਰੂਰ ਆ ਪਰ ਇੰਨੇ ਵੀ ਨਹੀਂ ਮਾੜੇ ਜਿੰਨੇ ਤੂੰ ਸਮਝੀ ਫਿਰਦੀ ਆ ਤੁਸੀਂ ਮੇਰੀ ਗੱਲ ਨਹੀਂ ਸਮਝ ਰਹੇ ਉਲਟਾ ਲੈ ਰਹੇ ਹੋ ਸਮਝਣ ਨੂੰ ਤਾਂ ਕੀ ਰਹਿ ਗਿਆ ਤੂੰ ਸਾਫ਼ ਸਾਫ਼ ਇਹਦਾ ਕਿਹਾ ਮੇਰੀ ਕਹਿਣ ਦਾ ਮਤਲਬ ਇਹ ਆ ਕਿ ਮੈਂ ਇੱਕ ਵਿਆਹੇ ਮੁੰਡੇ ਨਾਲ ਵਿਆਹ ਕਿਉਂ ਕਰਵਾਵਾਂ ਮੇਰੀ ਜ਼ਿੰਦਗੀ ਆ ਮੇਰੀ ਵੀ ਮਰਜ਼ੀ ਚੱਲਣੀ ਚਾਹੀਦੀ ਆ ਦੇਖ ਜੇ ਤੂੰ ਨਹੀਂ ਕਰਾਉਣਾ ਸਾਡੇ ਘਰੇ ਵਿਆਹ ਤਾਂ ਤੇਰੀ ਮਰਜ਼ੀ ਆ ਮੈਂ ਮੇਰੇ ਘਰਦਿਆਂ ਨੂੰ ਰੋਕ ਦਿੰਦਾ ਤੇਰੇ ਨਾਲ ਧੱਕਾ ਨਹੀਂ ਆਉਣ ਦਿੰਦੇ ਪਰ ਮੇਰੀ ਮਾਂ ਤਾਂ ਮੈਨੂੰ ਫੋਰਸ ਕਰ ਰਹੀ ਹੈ ਨਾ ਵੀ ਮੈਂ ਤੁਹਾਡੇ ਭਾਈ ਨਾਲ ਵਿਆਹ ਕਰਵਾਵਾਂ ਇਹ ਤਾਂ ਤੁਹਾਡੇ ਘਰ ਦਾ ਮਸਲਾ ਤੁਸੀਂ ਦੇਖੋ ਕਿੱਥੇ ਕਰਾਉਣਾ ਤੇ ਕਿੱਥੇ ਨਹੀਂ ਕਰਾਉਣਾ ਮੈਂ ਕਰਾਉਣਾ ਤਾਂ ਤੁਹਾਡੇ ਘਰੇ ਚਾਹੁੰਦੀ ਆ ਪਰ ਤੁਹਾਡੇ ਭਾਈ ਨਾਲ ਨਹੀਂ ਤੁਹਾਡੇ ਨਾਲ ਮੈਂ ਜੇ ਵਿਆਹ ਨਹੀਂ ਕਰਾਉਣਾ ਕਿਉਂਕਿ ਪਹਿਲਾਂ ਮੇਰੇ ਭਾਈ ਦਾ ਕਰਾਂਗੇ ਉਹ ਮੇਰੇ ਨਾਲੋਂ ਵੱਡਾ ਕੋਈ ਗੱਲ ਨਹੀਂ ਸਾਨੂੰ ਕਿਹੜਾ ਕੋਈ ਕਾਲੀ ਆ ਤੁਹਾਡੇ ਭਾਈ ਦਾ ਹੋਣ ਤੋਂ ਬਾਅਦ ਆਪਾਂ ਕਰਾ ਲਾਂਗੇ ਤੇ ਗੁਰਪ੍ਰੀਤ ਮੇਰੇ ਘਰਦਿਆਂ ਨੇ ਤੈਨੂੰ ਪਸੰਦ ਮੇਰੇ ਭਾਈ ਵਾਸਤੇ ਕੀਤਾ ਮੇਰੇ ਵਾਸਤੇ ਨਹੀਂ ਜੇ ਤੂੰ ਉਹਦੇ ਨਾਲ ਨਹੀਂ ਕਰਾਉਣਾ ਤਾਂ ਕਿਤੇ ਹੋਰ ਕਰਾ ਲਾ ਕਿਉਂ ਤੁਹਾਡੇ ਨਾਲ ਕਿਉਂ ਨਹੀਂ ਹੋ ਸਕਦਾ ਤੁਹਾਡੇ ਭਾਈ ਨਾਲ ਹੋ ਸਕਦਾ ਨਾ ਮੈਂ ਕਿਹੜਾ ਤਲਾਕਸ਼ੁਦਾ ਵੀ ਤੁਸੀਂ ਕੁਆਰੇ ਹੋ ਇਹ ਫੈਸਲੇ ਮੇਰੇ ਘਰਦਿਆਂ ਦੇ ਨੇ ਮੈਂ ਕੁਝ ਨਹੀਂ ਕਹਿ ਸਕਦਾ ਇਸ 'ਚ ਤੁਸੀਂ ਗੋਲਮੋਲ ਗੱਲਾਂ ਕਾਹਤੋਂ ਕਰ ਰਹੇ ਹੋ ਤੁਸੀਂ ਸਿੱਧਾ ਕਹੋ ਵੀ ਸਾਨੂੰ ਤਾਂ ਦੱਸ ਦੇ ਇਹੋ ਜਿਹੀ ਕੁੜੀ ਚਾਹੀਦੀ ਆ ਵੀ ਤੁਸੀਂ ਗਰੀਬ ਹੋ ਦੇ ਨਹੀਂ ਸਕਣਾ ਤੇ ਵੱਡਿਆ ਤੁਹਾਡੇ ਦਾ ਤਲਾਕ ਹੋਇਆ ਹੈ ਵੀ ਉਹਨੂੰ ਕਰ ਦਿੰਦੇ ਆ ਕਿਉਂਕਿ ਉਹਨੂੰ ਰਿਸ਼ਤਾ ਨਹੀਂ ਹੋਣਾ ਵਿਆਹੇ ਹੋਏ ਦਾ ਜੇ ਤਲਾਕ ਹੋ ਜੇ ਤਾਂ ਉਹਨੂੰ ਰਿਸ਼ਤਾ ਹੀ ਨਹੀਂ ਹੁੰਦਾ ਇਹ ਗੱਲ ਤਾਂ ਮੈਂ ਅੱਜ ਤੇਰੇ ਮੂੰਹੋਂ ਸੁਣੀ ਆ ਫਿਰ ਤੁਹਾਨੂੰ ਲਾਲਚ ਕੀ ਆ ਵੱਡੇ ਰਿਸ਼ਤਾ ਲੈਣ ਦਾ ਕਿ ਮੈਂ ਸੋਹਣੀ ਘੱਟ ਆ ਤੁਹਾਡੇ ਨਾਲੋਂ ਗੱਲ ਸੋਹਣੀ ਦੀ ਨਹੀਂ ਹੈਗੀ ਅੱਛਾ ਗੱਲ ਸੋਹਣੀ ਦੀ ਨਹੀਂ ਗੱਲ ਗਰੀਬੀ ਦੀ ਆ ਵੀ ਤੁਸੀਂ ਦੇਖ ਲਿਆ ਵੀ ਇਹਨਾਂ ਨੇ ਤਾਂ ਘਰ ਤੇ ਵੀ ਲੋਨ ਲੈ ਰੱਖਿਆ ਇਹਦੀ ਮਾਂ ਹੋਰ ਕਿੱਥੇ ਕਰੂਗੀ ਸਾਡੀ ਕਰੂਗੀ ਨਹੀਂ ਨਹੀਂ ਗੁਰਪ੍ਰੀਤ ਤੂੰ ਗਲਤ ਸੋਚ ਰਹੀ ਆ ਅੱਜ ਤੇਰੀ ਗਰੀਬੀ ਦਾ ਫਾਇਦਾ ਨਹੀਂ ਚੱਕ ਰਹੇ ਚਲੋ ਫਿਰ ਜੇ ਘਰੇ ਗਰੀਬੀ ਆ ਤਾਂ ਗਰੀਬ ਦੀ ਧੀ ਨੂੰ ਆਪਦੀਆਂ ਸਦਰਾਂ ਤੇ ਚਾਵਾਂ ਮਾਰਨੇ ਪੈਣੇ ਆ ਕਰਾ ਲੂੰਗੀ ਤੁਹਾਡੇ ਭਰਾ ਨਾਲ ਵਿਆਹ ਨਾਲ ਤੁਸੀਂ ਖੁਸ਼ ਹੋ ਜਾਓਗੇ ਨਾਲ ਮੇਰੀ ਬੇਬੇ ਜੇ ਤੂੰ ਗਰੀਬ ਦੀ ਧੀ ਆ ਤਾਂ ਮੈਂ ਵੀ ਇੱਕ ਗਰੀਬ ਜੱਟ ਦਾ ਹੀ ਪੁੱਤ ਆ ਜੇ ਤੂੰ ਆਪਦੇ ਚਾਹ ਸਦਰਾਂ ਮਾਰੇ ਨਾ ਤਾਂ ਮੈਂ ਵੀ ਮਜ਼ਬੂਰੀ ਚਾਹ ਕੇ ਇਸ ਰਿਸ਼ਤੇ ਤੋਂ ਨਾ ਕੀਤੀ ਆ ਕਿਉਂਕਿ ਮੈਂ ਵੀ ਇਹ ਸੁਪਨੇ ਦੇਖ ਚੁੱਕਿਆ ਸੀ ਵੀ ਤੇਰੇ ਨਾਲ ਵਿਆਹ ਹੋਵੇ ਮੇਰਾ ਸੁਪਨੇ ਤਾਂ ਮੈਂ ਵੀ ਬਹੁਤ ਦੇਖੇ ਸੀ ਮੈਂ ਤਾਂ ਐਂ ਸੀਗਾ ਵੀ ਤੁਹਾਡੇ ਘਰ ਦੇ ਤੁਹਾਡੇ ਵਾਸਤੇ ਮੇਰਾ ਰਿਸ਼ਤਾ ਲੈ ਰਹੇ ਆ ਚਲੋ ਜੋ ਰੱਬ ਨੂੰ ਮਨਜ਼ੂਰ ਹੁੰਦਾ ਨਾ ਉਹੀ ਹੁੰਦਾ ਆਪਾਂ ਕੀ ਕਰ ਸਕਦੇ ਆ ਜੇ ਆਪਾਂ ਚਾਹੀਏ ਨਾ ਤਾਂ ਆਪਾਂ ਸਭ ਕੁਝ ਕਰ ਸਕਦੇ ਆ ਪਰ ਆਪਾਂ ਕਰਨਾ ਨਹੀਂ ਚਾਹੁੰਦੇ ਦੇਖ ਜੇ ਆਪਾਂ ਨੇ ਇੱਕ ਦੂਜੇ ਨਾਲ ਰਹਿਣ ਦੇ ਸੁਪਨੇ ਦੇਖੇ ਨੇ ਤਾਂ ਸੁਪਨੇ ਤਾਂ ਫਿਰ ਮੇਰੇ ਭਾਈ ਨੇ ਵੀ ਦੇਖੇ ਹੋਣਗੇ ਉਹਨੂੰ ਵੀ ਤਾਂ ਇਹੀ ਸੀ ਵੀ ਉਹਦਾ ਤੇਰੇ ਨਾਲ ਰਿਸ਼ਤਾ ਹੋ ਰਿਹਾ ਉਹਨੇ ਤਾਂ ਇਕੱਲੇ ਨੇ ਸੁਪਨੇ ਦੇਖੇ ਹੋਣੇ ਆ ਪਰ ਆਪਾਂ ਨੇ ਤਾਂ ਦੋਵਾਂ ਨੇ ਦੇਖ ਰੱਖੇ ਨਾ ਸੁਪਨੇ ਮੇਰੇ ਲਈ ਤਾਂ ਮੇਰਾ ਪਰਿਵਾਰ ਮੈਟਰ ਕਰਦਾ ਆ ਪਿਆਰ ਮੁਹੱਬਤ ਦੇ ਸੁਪਨੇ ਨਹੀਂ ਚਲੋ ਫਿਰ ਮੈਨੂੰ ਵੀ ਮੇਰੀ ਮਾਂ ਦੀ ਮੰਨਣੀ ਚਾਹੀਦੀ ਆ ਕਿਉਂਕਿ ਮੇਰਾ ਪਰਿਵਾਰ ਤਾਂ ਮੇਰੀ ਮਾਂ ਇਹ ਤੁਹਾਡੀ ਲਾਈਫ ਆ ਇਹ ਤੁਸੀਂ ਦੇਖਣਾ ਕੀ ਕਰਨਾ ਕੀ ਨਹੀਂ ਕਰਨਾ ਮੈਨੂੰ ਅੱਗੇ ਹੋਰ ਵੀ ਕੰਮ ਆ ਮੈਂ ਚੱਲਦਾ ਸਤਿ ਸ਼੍ਰੀ ਅਕਾਲ ਆਂਟੀ ਸਤਿ ਸ਼੍ਰੀ ਅਕਾਲ ਭਾਈ ਹੋਰ ਠੀਕ ਹੈ ਹਾਂਜੀ ਹਾਂਜੀ ਵਧੀਆ ਆ ਜਾ ਪੁੱਤ ਬਹਿ ਜਾ ਆਂਟੀ ਦੀਦੀ ਘਰੇ ਨਹੀਂ ਕਿ ਚਲੇ ਗਈ ਉਹ ਤਾਂ ਪੁੱਤ ਚਲੇ ਗਈ ਆਪਣੇ ਸਾਰੇ ਕੀ ਗੱਲ ਕੋਈ ਕੰਮ ਸੀ ਮੈਂ ਤਾਂ ਰਿਸ਼ਤੇ ਦੀ ਗੱਲ ਕਰਨ ਆਈ ਸੀ ਵੀ ਤੁਸੀਂ ਸ਼ਗਨ ਦਾ ਦਿਨ ਰੱਖ ਲਓ ਸਾਨੂੰ ਰਿਸ਼ਤਾ ਮਨਜ਼ੂਰ ਆ ਆ ਤਾਂ ਪੁੱਤ ਬਹੁਤ ਖੁਸ਼ੀ ਦੀ ਗੱਲ ਹੈ ਲੈ ਤੂੰ ਬੈਠ ਮੈਂ ਤੇਰੇ ਵਾਸਤੇ ਚਾਹ ਕਰਕੇ ਲਿਆਉਣੀ ਨਹੀਂ ਨਹੀਂ ਆਂਟੀ ਜੀ ਚਾਹ ਨਹੀਂ ਪੀਣੀ ਹੈਗੀ ਮੈਂ ਚੱਲ ਕੋਈ ਨਾ ਪੁੱਤ ਫਿਰ ਰੁੱਕ ਕੇ ਕਰ ਲੈਣੇ ਆ ਚਾਹ ਪੀਤੇ ਬਿਨਾਂ ਤੈਨੂੰ ਮੈਂ ਥੋੜਾ ਜਾਣ ਦਊਂਗੀ ਬਹਿ ਜਾ ਇੰਨੇ ਆਪਾਂ ਗੱਲਾਂ ਕਰਦੇ ਆ ਹੋਰ ਤੇਰੀ ਮੰਮੀ ਵੀ ਠੀਕ ਹੈ ਪੁੱਤ ਹਾਂਜੀ ਹਾਂਜੀ ਸਾਰੇ ਵਧੀਆ ਨੇ ਆਂਟੀ ਮੈਂ ਤੁਹਾਡੇ ਨਾਲ ਇੱਕ ਗੱਲ ਹੋਰ ਕਰਨੀ ਸੀਗੀ ਘਰ ਦਾ ਸਾਰਾ ਗੁਜ਼ਾਰਾ ਨਾ ਮੇਰੇ ਸਿਰ ਤੇ ਹੀ ਚੱਲਦਾ ਕਮਾਈ ਦਾ ਕੋਈ ਵੀ ਸਾਧਨ ਨਹੀਂ ਹੈਗਾ ਤਾਂ ਸਾਨੂੰ ਵਿਆਹ ਤੋਂ ਬਾਅਦ ਘਰੇ ਉੱਥੇ ਰਹਿਣਾ ਪਊ
मतलब ये है कि थोड़े मुंडे नूं ते मैनूं मेरी मां कोल रहना पऊगा। अच्छा अच्छा मतलब घर जवाई रखोगे? ना ना भाई मैं नहीं अपने मुंडे नूं ऐ रहण दिंदी उत्थे। क्यों आंटी जी, जो मेरी माँ ने थोड़ी मान ली रिश्ता मेरी माँ छोटे मुंडे लैके आई सी ना कि वड्डे वास्ते, फिर तुसी भी साडी एक गल मान लो। नाले थोड़े कोल जमीन जायदाद तां है नहीं, मेरा पुत्त उत्थे की करूगा? आंटी जमीन तां थोनू भी थोड़ी आउंदी आ, इत्थे भी तां किराए दा काम करदे आ, इही काम उत्थे कर लूगा, उत्थे कड़े लोक मिट्टियां नहीं पवांदे। ਲਹਿ ਜ਼ਮੀਨ 'ਚ ਸਾਡੇ ਕੋਲ ਥੋੜ੍ਹੀ ਉਹ ਹੈ, ਪਰ ਹੈਗੀ ਤਾਂ ਸਹੀ, ਮੇਰਾ ਪੁੱਤ ਖੇਤੀ ਉਸੇ ਦੀ ਕਰਦਾ, ਨਾਲੇ ਮੇਰਾ ਮੁੰਡਾ ਤਾਂ ਕਦੇ ਆਪਣੀ ਰਿਸ਼ਤੇਦਾਰੀ 'ਚ ਨਹੀਂ ਰਿਹਾ ਹੈਗਾ, ਉੱਥੇ ਤੁਹਾਡੇ ਕੋਲ ਕਿਵੇਂ ਰਹਿ ਜੂਗਾ? ਜਾਂ ਫਿਰ ਆਂਟੀ ਐਂ ਕਰਨਾ ਪਊਗਾ ਵੀ ਜਿਹੜੀ ਤਨਖਾਹ ਨਾ ਮੈਨੂੰ ਵਿਆਹ ਤੋਂ ਬਾਅਦ ਮੇਰੀ ਮਾਂ ਨੂੰ ਦੇਣੀ ਪਿਆ ਕਰੂਗੀ। ਤੇਰੀ ਮਾਂ ਕੋਈ ਕੰਮ ਕਾਰ ਕਰ ਲਿਆ ਕਰੇ, ਘਰੇ ਵਿਹਲੀ ਹੁੰਦੀ ਹੈ, ਮਿਹਨਤ ਕਰਦਾ ਕੀ ਡਰ ਹੈ? ਕੰਮ ਤਾਂ ਮੇਰੀ ਮੰਮੀ ਕਰਦੀ ਆ, ਲੋਕਾਂ ਦੇ ਮੰਜੇ ਬੁਣ ਦਿੰਦੀ ਆ ਤੇ ਗੋਹਾ ਪਾ ਦਿੰਦੀ ਆ, ਪਰ ਸਾਡੇ ਘਰ ਤੇ ਨਾ ਲੋਨ ਆ ਜਿਹੜਾ ਤੁਹਾਡੇ ਮੁੰਡੇ ਨੇ ਕਰਾ ਕੇ ਦਿੱਤਾ, ਉਹਦੀ ਕਿਸ਼ਤ ਆਉਂਦੀ ਆ ਜਿਹੜੀ ਮੈਨੂੰ ਭਰਨੀ ਪਿਆ ਕਰੂਗੀ। ਤੁਸੀਂ ਘਰ ਤੋਂ ਕੀ ਕਰਾਉਣਾ? ਪਰੇ ਵੇਚ ਦੋ, ਤੇਰਾ ਵਿਆਹ ਹੋ ਜਾਊਗਾ, ਤੇਰੀ ਮਾਂ ਰਹਿ ਜੂਗੀ ਇਕੱਲੀ, ਕਦੇ ਆਪਣੇ ਕੋਲ ਆ ਜਾ ਕਰੂਗੀ ਇੱਥੇ, ਕਦੇ ਰਿਸ਼ਤੇਦਾਰੀ 'ਚ ਚਲੀ ਜਾਇਆ ਕਰੂਗੀ। ਨਹੀਂ ਨਹੀਂ ਆਂਟੀ, ਘਰ ਤਾਂ ਕਿਸੇ ਕੀਮਤ 'ਚ ਨਹੀਂ ਵੇਚਣਾ, ਮੇਰੇ ਡੈਡੀ ਦੀ ਆਖਰੀ ਨਿਸ਼ਾਨੀ ਸੀ। ਨਿਸ਼ਾਨੀ ਨੂੰ ਕੀ ਕਰੋਗੇ ਯਾਰ, ਪੱਲੇ ਹੀ ਨਹੀਂ ਤੁਹਾਡੇ ਕੁਛ, ਨਾਲੇ ਭਾਈ ਵਿਆਹ ਤੋਂ ਬਾਅਦ ਨਹੀਂ ਕੋਈ ਆਪਣਾ ਘਰ ਢਾਉਣ ਦਿੰਦਾ ਹੁੰਦਾ। ਵਧੀਆ ਰਹਿ ਗਈ ਧੀਏ, ਤੈਂ ਆਪਣੀ ਗੱਲ ਖੋਲ ਲਈ, ਸਾਨੂੰ ਨਹੀਂ ਇਹ ਰਿਸ਼ਤਾ ਮਨਜ਼ੂਰ, ਤੁਸੀਂ ਕੋਈ ਹੋਰ ਲੱਭ ਲਓ ਜਿਹੜੀਆਂ ਤੁਹਾਡੀਆਂ ਕਿਸ਼ਤਾਂ ਕਸਤਾਂ ਭਰੀ ਜਾਵੇ। ਵਿਆਹ ਤਾਂ ਤੁਹਾਡਾ ਕਾਫੀ ਦੇਰ ਤੋਂ ਹੋਇਆ ਨਾ, ਬੱਚਾ ਕੀ ਹੈ ਤੁਹਾਡੇ? ਯਾਰ ਨਾ ਤਾਂ ਮੈਂ ਵਿਆਹਾਂ 'ਚ ਨਾ ਮੈਂ ਕੁਆਰਿਆਂ 'ਚ, ਬੱਚਾ ਵੀ ਨਹੀਂ ਗਾ। ਫਿਰ ਤੁਸੀਂ ਕਿਸੇ ਨਾਲ ਰਿਲੇਸ਼ਨ 'ਚ ਹੋ? ਯਾਰ ਵਿਆਹ ਤਾਂ ਹੋ ਗਿਆ ਸੀ ਮੇਰਾ, ਪਰ ਤਲਾਕ ਹੋ ਗਿਆ, ਅਸੀਂ ਤਾਂ ਉਹਦੇ ਕਚਹਿਰੇ 'ਚ ਮਿਲਿਆ ਸੀ, ਉਹਦੇ ਲਾਸਟ ਤਰੀਕ ਸੀ ਮੇਰੀ। ਅੱਛਾ, ਫਿਰ ਤਾਂ ਬਹੁਤ ਮਾੜਾ ਹੋਇਆ, ਸੱਚੀ ਬਹੁਤ ਦੁੱਖ ਲੱਗਦਾ ਹੈ ਜਦੋਂ ਵਸਿਆ ਵਸਾਇਆ ਘਰ ਉੱਜੜ ਜਾਂਦਾ ਹੈ। ਕੌਣ ਯਾਰ, ਮੇਰੇ ਤਾਂ ਘਰ ਹੀ ਕੋਲੈਟਰਸ ਸੀ, ਤਾਂ ਮੈਂ ਤਲਾਕ ਦਿੱਤਾ। ਤਲਾਕ ਤਾਂ ਮੈਂ ਵੀ ਉਹਨੂੰ ਆਪ ਹੀ ਦਿੱਤਾ, ਮੇਰਾ ਘਰ ਵਾਲਾ ਨਾ ਚਿੱਟੇ ਰਾਤ ਦੀ ਹੋ ਗਿਆ ਸੀ, ਸਾਰਾ ਘਰ ਤਬਾਹ ਕਰਕੇ ਰੱਖ ਦਿੱਤਾ, ਬਹੁਤ ਵਧੀਆ ਜ਼ਿੰਦਗੀ ਚੱਲ ਰਹੀ ਸੀ, ਬਸ ਪਤਾ ਹੀ ਨਹੀਂ ਲੱਗਿਆ ਉਹਨੂੰ ਕਦੋਂ ਚਿੱਟੇ ਦੀ ਲੱਤ ਲੱਗ ਗਈ। ਮੈਂ ਤਾਂ ਯਾਰ ਕੋਈ ਨਸ਼ਾ ਵੀ ਨਹੀਂ ਕਰਦਾ ਗਾ, ਰਾਣੀਆਂ ਵਾਂਗੂ ਰੱਖੀ ਵੀ ਸੀਗੀ, ਸੜ ਤਾਂ ਜ਼ਿਆਦਾ ਕੰਮ ਵੀ ਨਹੀਂ ਗਾ ਕਰੇ। ਕਈ ਜਨਾਨੀਆਂ ਨੂੰ ਤਾਂ ਘਰ ਫਸਾਉਣੇ ਹੀ ਨਹੀਂ ਆਉਂਦੇ, ਸਾਰੀ ਉਮਰ ਨਾਲ ਧੱਕੇ ਖਾ ਕੇ ਕੱਢ ਦਿੰਦੀਆਂ ਨੇ। ਤਲਾਕ ਹੋ ਗਿਆ ਤੁਹਾਡਾ, ਕੀ ਚੱਲਦਾ ਕੇਸ ਅੱਜ? ਬਸ ਤਲਾਕ ਤਾਂ ਮੇਰਾ ਹੋ ਗਿਆ, ਉਸ ਦਿਨ ਲਾਸਟ ਹੀ ਤਰੀਕ ਸੀਗੀ ਮੇਰੀ। ਯਾਰ ਮੈਂ ਕਹਿੰਦਾ ਵਿਆਹ ਤਾਂ ਬੰਦੇ ਨੂੰ ਕਰਾਉਣੀ ਚਾਹੀਦਾ ਗਾ, ਵਧੀਆ ਲਾਈਫ ਐਕਣ ਬੰਦੇ ਦੀ। ਜੇ ਲਾਈਫ ਪਾਰਟਨਰ ਚੰਗਾ ਹੋਵੇ ਨਾ ਤਾਂ ਜ਼ਿੰਦਗੀ ਸਵਰਗ ਤੋਂ ਘੱਟ ਨਹੀਂ ਹੁੰਦੀ, ਪਰ ਚੰਗਾ ਲਾਈਫ ਪਾਰਟਨਰ ਕਿਸਮਤ ਨਾਲ ਹੀ ਮਿਲਦਾ ਹੈ। ਤੁਸੀਂ ਉਹਨੂੰ ਵਿਆਹ ਕਰਾਉਂਗੇ ਜਾਂ ਮੇਰੇ ਵਾਂਗੂ ਇਕਣੇ ਰਹੋਗੇ? ਨਹੀਂ ਨਹੀਂ ਵਿਆਹ ਤਾਂ ਕਰਾਉਣਾ ਹੀ ਪੈਂਦਾ ਹੈ, ਕੁੜੀਆਂ ਦਾ ਕਿੱਥੇ ਕੁਆਰਿਆਂ ਦਾ ਕੇ ਸਰਦਾ ਹੈ, ਲੋਕੀ ਤਾਂ ਮਹਿਣੇ ਮਾਰ ਮਾਰ ਕੇ ਮਾਰ ਦਿੰਦੇ ਨੇ। ਮੈਂ ਤਾਂ ਨਹੀਂ ਕਰਾਉਂਦਾ ਯਾਰ, ਆਪਾਂ ਤਾਂ ਐਵੇਂ ਠੀਕ ਆ। ਕਿਉਂ, ਤੁਸੀਂ ਕਿਉਂ ਨਹੀਂ ਕਰਾਉਣਾ? ਯਾਰ ਜ਼ਮੀਨ ਘੱਟ ਆ, ਚੰਗਾ ਰਿਸ਼ਤਾ ਹੋਣਾ ਨਹੀਂ, ਮਾੜਾ ਮੈਂ ਲੈਣਾ ਨਹੀਂ। ਰਿਸ਼ਤੇ ਤਾਂ ਮੇਰੇ ਘਰਦਿਆਂ ਨੇ ਵੀ ਬਹੁਤ ਦੇਖੇ ਸੀ, ਪਰ ਕੋਈ ਸੈੱਟ ਹੀ ਨਹੀਂ ਲੱਗਿਆ, ਉਹਨਾਂ ਨੂੰ ਇਹ ਸੀ ਕਿ ਤਲਾਕ ਹੋਣ ਸਾਰ ਹੀ ਵਿਆਹ ਕਰ ਦਾਂਗੇ। ਤੁਹਾਡੇ ਘਰ ਤੇ ਜ਼ਿਆਦਾ ਜ਼ਮੀਨ ਲੱਭਦੇ ਨੇ ਨਾ, ਤੁਹਾਡੇ ਲੋਕ ਕਾਫੀ ਜ਼ਮੀਨ ਆ। ਨਹੀਂ ਨਹੀਂ, ਜ਼ਿਆਦਾ ਜ਼ਮੀਨ ਵਾਲਾ ਤਾਂ ਲੱਭ ਕੇ ਦੇਖ ਲਿਆ, ਹੁਣ ਤਾਂ ਉਹਨਾਂ ਨੂੰ ਪਛਤਾਵਾ ਹੀ ਹੋ ਰਿਹਾ ਕਿ ਇਹਦੇ ਨਾਲੋਂ ਘੱਟ ਜ਼ਮੀਨ ਵਾਲਾ ਕੋਈ ਦੇਖ ਲੈਂਦੇ। ਘੱਟ ਜ਼ਮੀਨ ਵਾਲਾ ਤਾਂ ਮੈਂ ਹੈਗਾ, ਮੇਰੇ ਨਾਲ ਕਰਾ ਲਓ। ਹਾਂਜੀ ਜ਼ਰੂਰ, ਮੇਰੀ ਤਾਂ ਹਾਂ ਹੈ। ਉਹ ਮੈਂ ਤਾਂ ਮਜ਼ਾਕ ਕਰ ਰਿਹਾ, ਤੁਸੀਂ ਅਮੀਰ ਪੈਸੇ ਵਾਲੇ, ਅਸੀਂ ਗਰੀਬ ਹੁੰਦੇ, ਆਪਣਾ ਕਿੱਥੇ ਮੇਲ ਆ ਯਾਰ। ਮੈਨੂੰ ਨਾ ਅਮੀਰ ਇਨਸਾਨ ਨਹੀਂ ਚਾਹੀਦਾ, ਮੈਨੂੰ ਵਧੀਆ ਇਨਸਾਨ ਚਾਹੀਦਾ ਹੈ, ਮੈਂ ਸੱਚੀ ਤਿਆਰ ਹਾਂ ਤੁਹਾਡੇ ਨਾਲ ਵਿਆਹ ਕਰਾਉਣ ਨੂੰ, ਜੇ ਤੁਹਾਡੇ ਵੱਲੋਂ ਹਾਂ ਹੈ ਤਾਂ ਮੈਂ ਘਰੇ ਗੱਲ ਕਰ ਲੈਣੀ ਆ। ਯਾਰ ਤੁਹਾਡੇ ਘਰ ਦੇ ਕਿੱਥੋਂ ਮੰਨਣਗੇ, ਮੇਰੇ ਲਈ ਜ਼ਮੀਨ ਥੋੜੀ ਆ, ਮੈਂ ਤਾਂ ਕੰਮ ਵੀ ਮਿੱਟੀ ਪਾਉਣ ਦਾ ਕਰਦਾ, ਜੇ ਨੌਕਰੀ ਕਰਦਾ ਹੁੰਦਾ ਫਿਰ ਗੱਲ ਹੋਰਤੀ। ਬੰਦਾ ਨਾ ਮਿਹਨਤ ਕਰਕੇ ਕਮਾਉਣ ਵਾਲਾ ਹੋਣਾ ਚਾਹੀਦਾ ਹੈ, ਕੰਮ ਚਾਹੇ ਕੋਈ ਵੀ ਕਰਦਾ ਹੋਵੇ, ਮੈਨੂੰ ਪੂਰਾ ਯਕੀਨ ਹੈ ਮੇਰੇ ਘਰ ਦੇ ਮੰਨ ਜਾਣਗੇ। ਮੈਨੂੰ ਲੱਗਦਾ ਮੇਰੇ ਨਾਲ ਤੁਸੀਂ ਮਜ਼ਾਕ ਕਰਦੇ ਹੋ, ਪਰ ਇੰਨਾ ਮਜ਼ਾਕ ਠੀਕ ਨਹੀਂ ਹੁੰਦਾ, ਕਈ ਵਾਰ ਬੰਦਾ ਸੀਰੀਅਸ ਲੈ ਜਾਂਦਾ। ਮੈਂ ਕੋਈ ਮਜ਼ਾਕ ਨਹੀਂ ਕਰ ਰਹੀ, ਮੈਂ ਸੱਚੀ ਕਹਿ ਰਹੀ ਹਾਂ। ਨਾਲੇ ਸੱਚ ਦੱਸਾਂ, ਮੈਂ ਤੈਨੂੰ ਉਦੋਂ ਦੀ ਪਸੰਦ ਕਰਦੀ ਹਾਂ ਜਦੋਂ ਤੇਰੇ ਨਾਲ 10ਵੀਂ 'ਚ ਪੜ੍ਹਦੀ ਹੁੰਦੀ ਸੀ, ਪਰ ਮੈਨੂੰ ਇਜ਼ਹਾਰ ਹੀ ਨਹੀਂ ਕਰਨਾ ਆਇਆ। ਮੈਂ ਨਹੀਂ ਯਾਰ ਕਦੇ ਸੋਚਿਆ ਸੀਗਾ ਤੇਰੇ ਬਾਰੇ, ਮੈਨੂੰ ਤਾਂ ਘਰ ਦੀ ਗਰੀਬੀ ਦਾ ਅੱਬ ਰੱਖਿਆ ਸੀਗਾ, ਉਸ ਟਾਈਮ ਆਸ਼ਕਾਂ ਕਿਤੇ ਸੋਧੀਆਂ ਸੀਗੀਆਂ। ਹਾਏ ਤੁਸੀਂ ਇਹ ਸਮਝ ਰਹੇ ਹੋ, ਮੈਂ ਉਦੋਂ ਵੀ ਆਸ਼ਕਾਂ ਕਰਦੀ ਸੀ। ਫਿਰ ਮੈਂ ਤਾਂ ਆਪਣੇ ਬਾਰੇ ਦੱਸਿਆ ਜੋ ਹਾਲਾਤ ਸੀ ਉਸ ਵੇਲੇ, ਪਰ ਹਾਲਾਤ ਹੁਣ ਵੀ ਬਾਹਲੇ ਚੰਗੇ ਨਹੀਂ ਗੇ ਸਾਡੇ। ਘਰੇ ਦੋ ਟਾਈਮ ਦੀ ਰੋਟੀ ਤਾਂ ਪੱਕਦੀ ਹੋਣੀ ਨਾ, ਭੁੱਖੇ ਤਾਂ ਨਹੀਂ ਸੌਂਦੇ? ਇੰਨੇ ਵੀ ਨਹੀਂ ਮਾੜੇ, ਰੋਟੀ ਤਾਂ ਅਸੀਂ ਵਧੀਆ ਖਾਂਦੇ ਆ, ਦੂਆ ਭਾਈ ਮੇਰਾ ਬੈਂਕ 'ਚ ਲੱਗਿਆ ਹੋਇਆ ਲੋਨ ਕਰਾਉਣ ਤੇ। ਫਿਰ ਤੁਹਾਡੇ ਕਦੇ ਮਾੜੇ ਹਾਲਾਤ ਹੋਏ, ਤੁਸੀਂ ਤਾਂ ਵਧੀਆ ਹੋ, ਤੁਸੀਂ ਕੋਈ ਨਸ਼ਾ ਨੁਸ਼ਾ ਤਾਂ ਨਹੀਂ ਕਰਦੇ, ਆਈ ਮੀਨ ਡਰਿੰਕ ਵਗੈਰਾ? ਯਾਰ ਨਸ਼ਾ ਤਾਂ ਮੈਂ ਕਦੇ ਮੂੰਹ ਤੇ ਧਰਿਆ ਨਹੀਂਗਾ, ਪਰ ਪਿੰਡ ਵਾਲੇ ਮੇਰੇ ਪਹਿਲਾਂ ਵੀ ਵਿਆਹ 'ਚ ਹੀ ਭਾਨੀ ਮਾਰੀਆਂ ਤੀਆਂ, ਕਹਿੰਦੇ ਮੁੰਡਾ ਭੁੱਖੀ ਖਾ ਕੇ ਟਰੈਕਟਰ ਚਲਾਉਂਦਾ ਰਹਿੰਦਾ। ਲੋਕਾਂ ਨੂੰ ਤਾਂ ਕੰਮ ਹੀ ਇੱਕ ਹੁੰਦਾ ਭਾਨੀ ਮਾਰਨ ਦਾ, ਲੋਕੀ ਕਿੱਥੇ ਜਰਦੇ ਨੇ ਕਿਸੇ ਦਾ ਘਰ ਵਸਦਾ ਦੇਖ ਕੇ। ਨਾ ਤਾਂ ਕਦੇ ਮੇਰੀ ਬੇਬੇ ਨੇ ਕਿਸੇ ਦੇ ਰਿਸ਼ਤੇ 'ਚ ਭਾਨੀ ਮਾਰੀ ਆ, ਨਾ ਅਸੀਂ ਦੋਨਾਂ ਭਰਾਵਾਂ ਨੇ, ਪਰ ਸਾਲੇ ਲੋਕ ਫੇਰ ਨਹੀਂ ਕੋਈ ਰਿਸ਼ਤੇ ਸਾਡੇ ਗੇਟਾਂ 'ਚ ਖੜਨ ਦਿੰਦੇ। ਤੁਸੀਂ ਹੁਣ ਨਾ ਡਰੋ ਭਾਨੀਆਂ ਮਾਰਨ ਤੋਂ,
ਪਰ ਤੁਹਾਡੇ ਇਹਨਾਂ ਨੂੰ ਘਰ ਦੇ ਹਾਂ ਨਹੀਂ ਕਰਦੇ ਨਾ, ਉਹਨਾਂ ਦਾ ਮੈਂ ਘਰੇ ਨਹੀਂ ਗੱਲ ਕਰ ਸਕਦਾ। ਤੁਸੀਂ ਆਪਦੇ ਘਰੇ ਗੱਲ ਕਰ ਲਓ, ਮੇਰੇ ਘਰ ਦੇ 100% ਹਾਂ ਹੀ ਹੋਊਗੀ। ਬੇਬੇ ਤੇਲ ਜੋ ਆ ਜਾ, ਟਰੈਕਟਰ ਲਿਆਂਦਾ ਮੈਂ ਨਵਾਂ। ਮੈਂ ਨਵਾਂ ਟਰੈਕਟਰ, ਨਵਾਂ ਟਰੈਕਟਰ ਆਪਾਂ ਨੇ ਕੀ ਕਰਨਾ ਸੀ? ਮੈਂ ਤਾਂ ਤੈਨੂੰ ਪੁਰਾਣੇ ਨੂੰ ਵੇਚਣ ਨੂੰ ਕਹਿੰਦੀ ਹਾਂ। ਜੇ ਤੇਰੇ ਇਹੋ ਜਿਹੇ ਲੱਛਣ ਨੇ ਨਾ, ਤਾਂ ਤਾਂ ਤੇਰਾ ਰਿਸ਼ਤਾ ਨਹੀਂ ਹੁੰਦਾ। ਜਿੰਨੇ ਕਮਾਉਣਾ ਸਾਰੇ ਪੈਸੇ ਟਰੈਕਟਰ ਤੇ ਫੁੱਕੇ ਜਾ। ਬੇਬੇ ਫਿਕਰ ਨਾ ਕਰ, ਜੇ ਮੈਂ ਟਰੈਕਟਰ ਲਿਆਂਦਾ ਨਵਾਂ, ਉਹ ਕਹਿੰਦੇ ਤੇਰੀ ਨੂੰ ਵੀ ਲਿਆਉਂ 2-4 ਦਿਨਾਂ ਵਿੱਚੋਂ। ਤੂੰ ਤੇਲ ਚੋ ਆ ਜਾ। ਚੰਗਾ ਰੁਕ ਜਾ, ਮੈਂ ਲਿਆਵਾਂ ਤੇਲ ਪਾ ਕੇ ਕੌਲੀ 'ਚ। ਬੇ ਪੁੱਤ, ਮੈਨੂੰ ਤਾਂ ਬਾਹਲਾ ਹੀ ਫਿਕਰ ਲੱਗਿਆ ਪਿਆ ਤੇਰੇ ਰਿਸ਼ਤੇ ਦਾ। ਪਤਾ ਨਹੀਂ ਤੇਰੇ ਸੰਜੋਗ ਇੰਨੇ ਢਿੱਲੇ ਕਾਹਤੋਂ ਨੇ। ਦੱਸ ਬੇਬੀ, ਮੇਰੇ ਵਿਆਹ ਦੀ ਫਿਕਰ ਕਰਨਾ ਛੱਡ ਦੇ, ਮੇਰਾ ਤਾਂ ਰਿਸ਼ਤਾ ਹੋਇਆ ਪਿਆ। ਬੇ ਕੀ ਗੱਲ, ਕੰਪਨੀ ਨਾਲ ਨਾਲ ਰਿਸ਼ਤੇ ਵੀ ਕਰਾਉਣ ਲੱਗ ਗਈ ਟਰੈਕਟਰਾਂ ਦੇ? ਕੰਪਨੀ ਕਾਹਨੂੰ ਬੇਬੀ ਰਿਸ਼ਤੇ ਕਰਾਉਂਦੀ ਆ, ਰਿਸ਼ਤਾ ਤਾਂ ਮੈਂ ਆਪ ਦੇਖ ਕੇ ਆਇਆ। ਕੁੜੀ ਕਹਿੰਦੀ ਆਪਦੇ ਘਰੇ ਗੱਲ ਕਰ ਲਾ, ਮੇਰੇ ਘਰ ਦੇ ਤੋਰੇ ਦੇਣ ਦੇ। ਬੇ ਕਿਹੜੀ ਕੁੜੀ ਦੇਖੀ ਫਿਰਦਾ ਭਾਈ, ਕਿਤੇ ਮੁੱਲ ਦੀ ਤਾਂ ਨਹੀਂ ਲਿਆਉਣ ਨਾ ਫਿਰਦਾ? ਉਹ ਨਾ ਨਾ ਬੇਬੇ, ਮੁੱਲ ਦੀ ਥੋੜਾ ਲੈ ਕੇ ਆਉਣੀ ਆ। ਬਹੁਤ ਤਗੜੇ ਘਰ ਦੀ ਕੁੜੀ ਆ, ਮੇਰੇ ਨਾਲ ਪੜ੍ਹਦੀ ਸੀ, ਆਪਣੀ ਤਾਂ ਕਿਸਮਤ ਖੁੱਲ ਗਈ। ਤੇਰੇ ਨਾਲ ਪੜ੍ਹਦੀ ਸੀ, ਤੂੰ ਦੱਸ ਕਿਹੜੀ ਐਮਏ ਕਰੀ ਆ? ਪਾਰੀ ਜਾਂਦਾ ਪਕਾਈ ਐਵੇਂ। ਬੇਬੇ 10ਵੀਂ ਤੱਕ ਤਾਂ ਪੜ੍ਹਿਆ ਹੀ ਆ, ਚਾਹੇ ਮੈਂ 10ਵੀਂ ਫੇਲ ਹੋ ਗਿਆ, 10ਵੀਂ ਤੱਕ ਅਸੀਂ ਇਕੱਠੇ ਪੜ੍ਹਦੇ ਸੀਗੇ। ਨਾ ਇੰਨਾ ਚਿਰ ਦੇ ਉਹ ਕੁਆਰੀਓ ਰੱਖੀ ਬੈਠਣੇ ਆਪਣੀ ਕੁੜੀ ਨੂੰ ਤੇਰੇ ਵਾਸਤੇ? ਬੇਬੇ ਕੁਆਰੀ ਕਾਹਨੂੰ ਆ, ਵਿਆਹੀ ਵੀ ਆ। ਬੇ ਤੈਨੂੰ ਸ਼ਰਮ ਨਹੀਂ ਆਉਂਦੀ ਹੈਗੀ? ਵਿਆਹੀ ਹੋਏ ਨੂੰ ਲਿਆਉਣ ਫਿਰਦਾ, ਤੂੰ ਕਿਉਂ ਕਿਸੇ ਦਾ ਘਰ ਪੱਟਦਾ? ਬੇਬੇ ਹੁਣ ਥੋੜਾ ਵਿਆਹੀ ਵੀ ਆ, ਹੁਣ ਤਾਂ ਤਲਾਕ ਹੋ ਗਿਆ ਉਹਦਾ, ਹੁਣ ਤਾਂ ਮੇਰੇ ਵਾਂਗੂ ਵਿਹਲੀ ਹੋਆ। ਬੇ ਤਲਾਕ ਸ਼ੁਦਾ ਨਾਲੋਂ ਤਾਂ ਇਸੇ ਕੁੜੀ ਨਾਲ ਵਿਆਹ ਕਰਵਾ ਲੈ, ਕਮ ਸੇ ਕਮ ਕੁਆਰੀ ਤਾਂ ਹੈਗੀ ਆ। ਉਹ ਘਰ ਜਵਾਈ ਰੱਖਣ ਨੂੰ ਕਹਿੰਦੇ ਨੇ, 2-4 ਦਿਨ ਰਹਿ ਜੀ ਸਹੁਰੇ, ਫਿਰ ਉਹਨੂੰ ਵੀ ਇੱਥੇ ਲਿਆਈ ਕਹਿ ਕਹਾ ਕੇ। ਫੇਰ ਨੀ ਬੇਬੇ ਅਗਲਾ ਆਉਣ ਦਿੰਦਾ, ਫਿਰ ਤਾਂ ਉੱਥੇ ਭਾਂਡੇ ਵਜਾਉਣਗੇ ਮੈਥੋਂ। ਬੇ ਤੂੰ ਉਹਨੂੰ ਕਿਹੜਾ ਭਾਂਡੇ ਮਾਂਜ ਕੇ ਦੇਣੇ ਨੇ? ਸਵੇਰੇ ਖਾ ਕੇ ਟਰੈਕਟਰ ਲੈ ਕੇ ਚਲਿਆ ਗਿਆ, ਸ਼ਾਮ ਨੂੰ ਆ ਕੇ ਪੈ ਗਿਆ ਆਰਾਮ ਨਾਲ। ਪਰ ਇੱਕ ਪੰਗਾ ਹੋਰ ਵੀ ਹੈ, ਉਹ ਤਾਂ ਕਹਿੰਦੀ ਲਾਉਣ ਦੀਆਂ ਕਿਸ਼ਤਾਂ ਵੀ ਮੈਨੂੰ ਇਹ ਭਰਨੀਆਂ ਪੈਣਗੀਆਂ। ਬਸ ਬੇਬੇ, ਫਿਰ ਤਾਂ ਰਹਿਣੇ ਦੇ, ਜਿੰਨਾ ਮੈਂ ਕਮਾਇਆ ਕਰੂੰ ਉਹਦੇ ਪੇਕਣ ਦੇ ਦਿਆ ਕਰੂੰ, ਕਾਹਨੂੰ ਖਲੀ ਸਿਰ ਦੇਣਾ। ਚੱਲ ਹਜੇ ਕਿਹੜਾ ਭੱਜੇ ਰਿਸ਼ਤਾ ਲੈਣਾ, ਕਿਸੇ ਕੁੜੀ ਦਾ ਚੱਜ ਦੇ ਦਿਆ ਰਿਸ਼ਤਾ ਲਵਾਂਗੇ ਆਰਾਮ ਨਾਲ। ਤੁਹਾਰਾ ਭਾਜਣ? ਹਾਂ ਬੇ। ਤੇਰੀ ਮਾਸੀ ਪੁੱਤ ਕਹਿੰਦੀ ਸੀ ਇੱਕ ਲਾਉਣ ਜਾ ਕਰਾਉਣ ਨੂੰ। ਕੋਈ ਗੱਲ ਨਹੀਂ, ਕਰਾ ਦਾਂਗੇ। ਤੁਸੀਂ ਮੈਨੂੰ ਐਂ ਦੱਸੋ, ਤੁਸੀਂ ਗੁਰਪ੍ਰੀਤ ਦੀ ਮੰਮੀ ਨੂੰ ਕਿਉਂ ਫੋਰਸ ਕਰ ਰਹੇ ਹੋ ਰਿਸ਼ਤਾ ਕਰਨ ਵਾਸਤੇ? ਲੈ ਹੈ ਪੁੱਤ, ਅਸੀਂ ਕਦ ਕਰ ਰਹੇ ਹਾਂ ਫੋਰਸ ਉਹਨੂੰ? ਉਹ ਤਾਂ ਆਪਣੇ ਆਪ ਆਈ ਤੀ ਰਿਸ਼ਤਾ ਕਰਨ। ਮੈਨੂੰ ਗੁਰਪ੍ਰੀਤ ਨੇ ਘਰੇ ਬੁਲਾਇਆ ਸੀ, ਕਹਿੰਦੀ ਮੇਰਾ ਧੱਕਿਆ ਰਿਸ਼ਤਾ ਕਰ ਰਹੇ ਤੇਰੇ ਵੱਡੇ ਭਾਈ ਨਾਲ। ਇਹ ਤਾਂ ਭਾਈ ਉਹਦਾ ਕੋਰਾ ਝੂਠ ਹੈ। ਨਾਲੇ ਮੈਂ ਤੈਨੂੰ ਹੋਰ ਦੱਸਾਂ, ਅੱਜ ਉਹ ਖੁਦ ਆਪ ਆ ਕੇ ਗਈ ਆ ਆਪਣੇ ਘਰੇ, ਕਹਿੰਦੀ ਮੈਂ ਤਿਆਰ ਆਂ ਦੇਬੂ ਨਾਲ ਰਿਸ਼ਤਾ ਕਰਵਾਉਣ ਵਾਸਤੇ। ਜੇ ਕਹਿੰਦੀ ਹੈ ਫਿਰ ਕਰ ਲਓ। ਲੈ ਹੈ ਐ ਕਿਵੇਂ ਕਰ ਲਓ, ਇੱਕ ਤਾਂ ਕਹਿੰਦੀ ਅਸੀਂ ਘਰ ਜਵਾਈ ਰੱਖਾਂਗੇ, ਤੇ ਨਾਲੇ ਕਹਿੰਦੀ ਲੋਨ ਦੀਆਂ ਜਿਹੜੀਆਂ ਕਿਸ਼ਤਾਂ ਨੇ ਸਾਰੀਆਂ ਮੈਨੂੰ ਭਰਨੀਆਂ ਪੈਣਗੀਆਂ। ਐ ਕਿਵੇਂ ਕਰ ਲਓ ਪੁੱਤ ਰਿਸ਼ਤਾ? ਉਹ ਗੱਲਾਂ ਤਾਂ ਦੇਖ ਕਈਆਂ ਜੀਆਂ ਨੇ ਬੇਬੇ, ਜਦੋਂ ਉਹਨਾਂ ਦੇ ਕੋਈ ਕਮਾਉਣ ਵਾਲੀ ਨਹੀਂ ਹੈਗਾ, ਫਿਰ ਕਿਸ਼ਤਾਂ ਤਾਂ ਉਹੀ ਭਰੂਗੀ, ਹੋਰ ਕੌਣ ਭਰੂਗਾ? ਨਾਲੇ ਮੈਂ ਹੀ ਤਾਂ ਕਰਾਇਆ ਸੀ ਉਹਨਾਂ ਦਾ ਹੋਮ ਲੋਨ। ਇਹ ਗੱਲ ਸੁਣ ਪੁੱਤ, ਆਪਣੇ ਕੋਲ ਇੰਨਾ ਕਿੰਨਾ ਕੁ ਪੈਸਾ ਹੈ ਵੀ ਆਪਾਂ ਉਹਦੀਆਂ ਕਿਸ਼ਤਾਂ ਭਰਦਿਆ ਕਰੀਏ। ਬੇਬੇ ਉਹ ਨੌਕਰੀ ਕਰਦੀ ਹੈ, ਉਹ ਆਪਦੀ ਤਨਖਾਹ ਜੋ ਆਪੇ ਭਰੀਆ ਕਰੂ ਕਿਸ਼ਤਾਂ, ਤੁਹਾਨੂੰ ਇਹ ਚ ਕੀ ਇਤਰਾਜ਼ ਆ? ਲੈ ਸਾਰਾ ਆਪਣਾ ਘਰ ਢੋਈ ਜਾਇਆ ਕਰੂਗੀ ਪੇਕੇ, ਕੋਈ ਇਹ ਗੱਲ ਹੈ ਭਲਾ? ਉਹ ਕਿਧਰੇ ਨਹੀਂ ਘਰ ਢੋਂਦੀ, ਜੇ ਦੇਬੂ ਵੀਰ ਦਾ ਘਰ ਵੱਸਦਾ ਤੁਸੀਂ ਉਹਦਾ ਵਸਾ ਲਓ, ਹੁਣ ਰਿਸ਼ਤੇ ਧਰੇ ਨਹੀਂ ਪਏ, ਹੁਣ ਤਾਂ ਕੁਆਰੇ ਮੁੰਡਿਆਂ ਨੂੰ ਰਿਸ਼ਤੇ ਨਹੀਂ ਹੁੰਦੇ, ਉਹ ਤਾਂ ਫਿਰ ਪਿਆ ਹੋਇਆ ਸੀ ਪਹਿਲਾਂ। ਲੈ ਹੈ ਪੁੱਤ, ਤੂੰ ਰਿਸ਼ਤਿਆਂ ਦੀ ਗੱਲ ਕਰਦਾ, ਦੇਬੂ ਤਾਂ ਕਹਿੰਦਾ ਮੇਰੇ ਨਾਲ ਚੰਗੇ ਘਰ ਦੀ ਕੁੜੀ ਫਿਰਦੀ ਆ ਵਿਆਹ ਕਰਾਉਣ ਨੂੰ। ਫਿਰ ਉਡੀਕ ਕਾਹਦੀ ਕਰਦੇ ਹੋ, ਵਿਆਹ ਲਿਓ ਜੇ ਚੰਗੇ ਘਰ ਦੀ ਆ। ਪੁੱਤ ਉਹ ਕੁੜੀ ਦਾ ਵੀ ਤਲਾਕ ਹੋਇਆ ਹੋਇਆ, ਮੈਂ ਤਾਂ ਕਹਿੰਦੀ ਹਾਂ ਕੋਈ ਕੁਆਰੀ ਕੁੜੀ ਮਿਲ ਜਾਵੇ, ਕੋਈ ਚੰਗੇ ਘਰ ਦੀ ਮਿਲ ਜੂਗੀ ਬਥੇਰੀ। ਆਪਣਾ ਮੁੰਡਾ ਕੁਆਰ ਹੈ, ਕੋਈ ਪਾਗਲ ਨਹੀਂ ਹੈਗਾ ਜਿਹੜਾ ਆਪਦੀ ਕੁਆਰੀ ਕੁੜੀ ਇਹਦੇ ਨਾਲ ਤੋਰ ਦੂਗਾ, ਤੁਹਾਡੇ ਲੱਛਣੇ ਨਹੀਂ ਹੈਗੇ ਇਹਨੂੰ ਵਿਆਹੁਣ ਦੇ। ਲੈ ਪਹਿਲਾਂ ਪੁੱਤ ਕਾਲੀ ਕਾਲੀ 'ਚ ਰਿਸ਼ਤਾ ਕਰ ਲਿਆ, ਤੇਜ਼ੀ ਕਰ ਲਈ ਬਹੁਤੀ, ਪਹਿਲਾਂ ਆਪਣੇ ਨਾਲ ਠੱਗੀ ਵੱਜ ਗਈ, ਹੁਣ ਤਾਂ ਆਰਾਮ ਨਾਲ ਰਿਸ਼ਤਾ ਕਰਾਂਗੇ ਸਾਰਾ ਦੇਖ ਪਰਖ ਕੇ। ਤੁਸੀਂ ਪਰਖਦੇ ਰਹਿਣਾ, ਪਰਖਦੇ ਪਰਖਦੇ ਮੈਨੂੰ ਲੱਗਦਾ ਉਹਦੀ ਉਮਰ ਟਪਾ ਦੋਗੇ, ਉਹ ਐਵੇਂ ਰੋ ਛੜਾਈ। ਆਪਾਂ ਯਾਰ ਐਂ ਕਰਦੇ ਹਾਂ, ਸੁਪਰ ਹੀਟਰ ਲੈ ਲੈਂਦੇ ਹਾਂ,
कुछ तो सबसिडी आजगी कुछ मैं किराया लाके ला दूंगा पैसे। वो बस कर पहला तो मिट्टी पा के ट्रैक्टर फ्री कर ला नाले मैं ट्रैक्टर का ही लोन मसा पास करा के दिता तेन तू हो रहा सियापा सिड़न फिर सियापा यार थोड़ी छेड़ना गा किराया बहुत यार सुपर सीडर का नाले वादू पैसे बन लग जाएंगे आप भीरे तेरे वर्गा ना हरेक सुपर सीडर चक्की फिरदा किराए लाने इन्ना नहीं है इन्होंने कम ते तो एक किस्त बनी जानी सुपर सीडर की जरा तेल फूकेगा वो वादू यार तू तो बुढ़िया मांगू ना नन्ने जे मारिए ना नन्ने मारन तो बेबी बसेरी थी भीरे मैं कल लोन ही नहीं करा मैं टुटिया किस्त ही रिकवरी भी करा लोगों को किस्त भरिया नहीं जा रही डीजल महंगे हो गए तू तो यार मैंने डराइए ना मैं ए हौसला देगा चल सड नहीं लेंदे अगे तेरा ब्याह भी करना मूहरे वो भी खर्चा होगा अपना मेरा ब्याह तेन किने गया जिन्हें तो लोन नहीं कराया तेन रिश्ता कर मन गए कुड़ी वाले मेरी बेबे नाल गल हो गई सी बेबे कहिंदी मैं गल कर ली उहनां नाल उह तेरे नाल ही करन नूं कहिंदे ने उह कहिंदे तैनूं घर जवाई रखांगे मैं मूं नहीं रहिंदा उत्थे हाणे मेरा खेत जाइवें कित्थे जरदागा उहनां दा जमीन नहीं चल्ला नहीं ओ यार फिर की आ रोज़ आ के खेत गेड़ा मार जा करी ओ यार तूं करा ला मैं तां लोणे कराउणे ने उत्थे रह के कराई जाई भाई वड्डा तूं आ पहलां तेरा करांगे नाले मेरी टेंशन ना लै मैं तां बाद च आपे करा लूंगा टेंशन हुण मेरे भी ना लै पहलां दी गल नहीं रहेगी करा मैं भी आपे लूंगा कुड़ियां तां हुण आप कहिंदे ने मैं तेरे नाल ब्याह कराउणा अच्छा फिर तो वधिया गल आ मैनू लगदा नवा ट्रैक्टर लगे तेरी चढ़ाई होगी वाहिगुरू वाहिगुरू रुपिंदर हैलो हाँ रुपिंदर किवें आ ਵਧੀਆ ਤੂੰ ਦੱਸ ਮੈਂ ਵੀ ਠੀਕ ਆ ਘਰੇ ਗੱਲ ਕਰੀ ਆ ਜਾਂ ਫਿਰ ਨਹੀਂ ਅਜੇ ਪਹਿਲਾਂ ਤੈਨੂੰ ਗਿਆ ਸੀ ਯਾਰ ਤੂੰ ਉਹਦੇ ਘਰੇ ਗੱਲ ਕਰ ਲਾ ਮੈਂ ਤਾਂ ਬਾਅਦ 'ਚ ਕਰੂੰਗਾ ਮੇਰੇ ਵੱਲੋਂ ਤਾਂ ਖੁਸ਼ਖਬਰੀ ਆ ਮੇਰੇ ਘਰਦਿਆਂ ਨੇ ਤਾਂ ਹਾਂ ਕਰਤੀ ਰਿਸ਼ਤੇ ਵਾਸਤੇ ਬਸ ਤੁਸੀਂ ਹੁਣ ਗੱਲ ਕਰ ਲਓ ਆਪਦੇ ਘਰੇ ਯਾਰ ਮੈਂ ਤਾਂ ਤੇਰੇ ਫੋਨ ਦਾ ਇੰਤਜ਼ਾਰ ਸੀ ਵੀ ਕਦੋਂ ਖੁਸ਼ਖਬਰੀ ਸੁਣਾਉਣੀ ਆ ਮੇਰੇ ਘਰ ਤਾਂ ਮੰਨੇ ਜਾਣੇ ਨੇ ਚੱਲ ਮੈਂ ਕਰਦਾ ਘਰੇ ਗੱਲ ਫਿਰ ਲੈ ਕੇ ਆਉਣਾ ਸੀ ਤੇਰੀ ਵਿਆਹ ਕੇ ਤੈਨੂੰ ਹਾਂਜੀ ਹਾਂਜੀ ਕਰੋ ਗੱਲ ਫਿਰ ਮੈਨੂੰ ਵੀ ਦੱਸ ਦਿਓ ਮੈਨੂੰ ਤੁਹਾਡੇ ਫੋਨ ਦੀ ਵੇਟ ਰਹੂਗੀ ਚੱਲ ਠੀਕ ਹੈ ਓਕੇ ਬਾਏ मैं कर दा भैन फोन कर दा हेलो हर्षिका बने सत श्रीकाल वीरे अज मेरे वीरे ने मैनू अपने फोन तो किवें फोन कर लिया नहीं तो अगे मम्मी ही फोन करती होंगी है मैनू तो लगता तेरे फोन च मेरा नंबर भी नहीं होना मम्मी तो ही लिया होना ना तू क्यों झूठ बोल दिया भैने किन्नी बार तक करया तेनू फोन आओ जिन्नी बार भी किता किसी ना किसी काम लिए किता पक्का अज भी तू कोई काम लिए फोन किता होएगा मैनू चल ठीक है भैने जे तेनू आया लगदा ना फिर मैं कट्टे देना नहीं नहीं वीरे मैं तो मजाक कर दी सी होर सुना सब करे सुख सांद है हां भैने सब वधिया मैं तेरे एक सलाह जी करनी सी हां हां दस वीरे एक कुड़ी आ ओदा तलाक हो गया ओदा रिश्ता आ रिया मैनू विचोला कौन है पहला कुड़ी बारे चंगी तरह पता कर लियो किते पहला भी तेरा ठगी वाजे अपने नाल विचोला तां कोई नहींगा ਕੁੜੀ ਮੇਰੇ ਨਾਲ ਪੜਦੀ ਹੋਈ ਸੀ ਮੈਨੂੰ ਕਚਹਿਰੀਆਂ ਚ ਮਿਲੀ ਸੀ ਉਸ ਦਿਨ ਜਿਸ ਦਿਨ ਮੇਰਾ ਤਲਾਕ ਹੋਇਆ ਸੀਗਾ ਉਸ ਦਿਨ ਉਹਦਾ ਹੋਇਆ ਸੀਗਾ ਕੁੜੀ ਦੇ ਘਰਦਿਆਂ ਨਾਲ ਗੱਲ ਕਰ ਲਈ ਕੁੜੀ ਨੇ ਕੁੜੀ ਨੇ ਤਾਂ ਭੈਣੇ ਗੱਲ ਕਰ ਲਈ ਪਰ ਆਪਣੀ ਬੇਬੇ ਨਹੀਂ ਮੰਨਦੀ ਤੂੰ ਉਹਨੂੰ ਮਨਾ ਕੁੜੀ ਹੈਗੀ ਵਧੀਆ ਕਰਦੀ ਆ ਕਿਉਂ ਆਪਣੇ ਬੇਬੇ ਕਿਉਂ ਨਹੀਂ ਮੰਨ ਰਹੀ ਜੇ ਰਿਸ਼ਤਾ ਆਪਣੇ ਆਪ ਮਿਲ ਰਿਹਾ ਆਪਾਂ ਨੂੰ ਤਾਂ ਹੋਰ ਕੀ ਚਾਹੀਦਾ ਬੇਬੇ ਤਾਂ ਐ ਕਹਦੀ ਆ ਵੀ ਉਹਦਾ ਰਿਸ਼ਤਾ ਲੈਣਾ ਗੁਰਪ੍ਰੀਤ ਦਾ ਲੈ ਉਹਨਾਂ ਦੀ ਐਵੇਂ ਮਿੰਤਾ ਕਰਨੀਆਂ ਨੇ ਮੈਂ ਕਰਾਂਗੀ ਬੇਬੇ ਨਾਲ ਆ ਕੇ ਗੱਲ ਫਿਰ ਆਪਾਂ ਦੇਖ ਦਖੀਏ ਗੱਲ ਲਾਂਗੇ ਭੈਣੇ ਜੀ ਪਹਿਲਾਂ ਤਾਂ ਕੁੜੀ ਨੂੰ ਆਪ ਦੇਖਣਾ ਤਾਂ ਮੈਂ ਬੁਲਾ ਕੇ ਦਿਖਾ ਦੇਣਾ ਤੈਨੂੰ ਨਾ ਨਾ ਵੀਰੇ ਜੇ ਕੁੜੀ ਤੇਰੇ ਪਸੰਦ ਹੈ ਤਾਂ ਮੈਂ ਕੀ ਕਰਨਾ ਦੇਖ ਦਖਾਈਆ ਕਰਕੇ ਨਾਲੇ ਮੈਂ ਤਾਂ ਉਂਝ ਕਹਿ ਰਹੀ ਸੀਗੀ ਕਿ ਦੇਖ ਦਖਾਈਆ ਕਰਕੇ ਮਤਲਬ ਰੋਕਾ ਰੁਕਾ ਕਰ ਲਾਂਗੇ ਨਾ ਨਾ ਭੈਣੇ ਬੇਬੇ ਨਾਲ ਗੱਲ ਕਰਨ ਤੋਂ ਪਹਿਲਾਂ ਨਾ ਕੁੜੀ ਦੇਖ ਹੀ ਲੈ ਜੇ ਤੈਨੂੰ ਠੀਕ ਲੱਗੀ ਫਿਰ ਤੂੰ ਬੇਬੇ ਨੂੰ ਮਨਾ ਲਈ ਨਹੀਂ ਨਹੀਂ ਮੈਂ ਉਹਨੂੰ ਕਿੱਥੇ ਦੇਖਣ ਆਉਂਗੀ ਮੈਂ ਐਵੇਂ ਕਰਦੀ ਆ ਪਿੰਡ ਆ ਕੇ ਬੇਬੇ ਨਾਲ ਗੱਲ ਕਰ ਲੈਂਦੀ ਆ ਬੇਬੇ ਨਾਲ ਗੱਲ ਕਰਨ ਤੋਂ ਬਾਅਦ ਬੇਬੇ ਵੀ ਉਹਨੂੰ ਦੇਖ ਆਏਗੀ ਫਿਰ ਮੈਂ ਵੀ ਉਹਨੂੰ ਦੇਖ ਆਵਾਂਗੀ ਅਸੀਂ ਇਕੱਠੇ ਦੇਖ ਆਵਾਂਗੇ ਨਹੀਂ ਭੈਣੇ ਪਰ ਮੈਂ ਤੈਨੂੰ ਇਕੱਲੇ ਦਿਖਾਉਂਗਾ ਤੂੰ ਆ ਜਾ ਹੁਣੇ ਉਹ ਮੈਂ ਨਾਬਾ ਦੇ ਪਾਰਕ 'ਚ ਬੁਲਾ ਲੈਣਾ ਉੱਥੇ ਦੇਖ ਲਈ ਚੱਲ ਤੇਰੀ ਮਰਜ਼ੀ ਹੈ ਜਿਵੇਂ ਤੈਨੂੰ ਠੀਕ ਲੱਗਦਾ ਹੈ ਫਿਰ ਮੈਂ ਆ ਜਾਂਦੀ ਆ ਕੁੜੀ ਨੂੰ ਮਿਲ ਕੇ ਫਿਰ ਮੈਂ ਬੇਬੇ ਨਾਲ ਗੱਲ ਕਰ ਲੂੰਗੀ ਕੀ ਕਹਿੰਦੀ ਹੈ ਬੇਬੇ ਚੱਲ ਠੀਕ ਆ ਭੈਣੇ ਆ ਜਾ ਫਿਰ ਮੈਂ ਵੀ ਆ ਰਿਹਾ ਠੀਕ ਰੁਪਿੰਦਰ ਨੂੰ ਕਰਾਂ ਫੋਨ ਹੈਲੋ ਹਾਂਜੀ ਕਰ ਲਈ ਗੱਲ ਕਰੇ ਉਹਦੀ ਭੈਣ ਨਾਲ ਤਾਂ ਗੱਲ ਕਰ ਲਈ ਤੂੰ ਐ ਕਰ ਨਾਬੇ ਨਿੱਥੇ ਪਾਰਕ ਚ ਆ ਜਾ ਉੱਥੇ ਮਿਲਾਉਣਾ ਤੈਨੂੰ ਬਾਕੀ ਆਪਾਂ ਗੱਲ ਫੇਰ ਕਰ ਲਾਂਗੇ ਚਲੋ ਠੀਕ ਆ ਫਿਰ ਮੈਂ ਆਉਂਦੀ ਆ
ਤੁਸੀਂ ਕਿੰਨੇ ਟਾਈਮ ਤੱਕ ਆ ਜਾਓਗੇ ਯਾਰ ਐ ਕਰੀ ਤੂੰ ਡੇਢ ਘੰਟੇ ਤੱਕ ਆ ਜੀ ਅਸੀਂ ਪਹਿਲਾਂ ਪਹੁੰਚ ਗਏ ਤੁਹਾਨੂੰ ਦੱਸ ਦੂੰ ਕਾਲ ਕਰਕੇ ਓਕੇ ਬਾਏ ਲੈ ਵੀ ਐ ਕਰੀਏ ਪਹਿਲਾਂ ਕੁੜੀ ਦਾ ਦੇਖ ਦੇਖੀ ਐ ਕਰੀਏ ਟਰੈਕਟਰ ਦਾ ਗੇੜਾ ਤਾਂ ਬਾਅਦ ਚ ਹੀ ਲਾ ਕੇ ਆਉਂਗਾ ਹੋਈਏ ਤਿਆਰ ਬਣੇ ਆਹੀ ਕੁੜੀ ਆ ਜਿਹੜੀ ਸਾਹਮਣੇ ਆ ਰਹੀ ਆ ਕੁੜੀ ਤਾਂ ਸੋਹਣੀ ਲੱਗਦੀ ਹੈ ਬਾਕੀ ਸੁਭਾਅ ਦਾ ਤਾਂ ਗੱਲਬਾਤ ਕਰਕੇ ਪਤਾ ਲੱਗੂ ਸਤਿ ਸ਼੍ਰੀ ਅਕਾਲ ਦੀਦੀ ਸਤਿ ਸ਼੍ਰੀ ਅਕਾਲ ਆ ਜਾ ਕੰਟੀਨ ਤੇ ਚੱਲ ਰਹੇ ਖਾ ਪੀ ਲੈਨੇ ਕੁਛ ਪਹਿਲਾਂ ਨਹੀਂ ਨਹੀਂ ਅਸੀਂ ਕਰੋ ਨਾਸ਼ਤਾ ਕਰਕੇ ਹੀ ਆਏ ਸੀਗੇ ਜਾਂਦੇ ਹੋਏ ਪੀ ਲਾਂਗੇ ਕੋਈ ਗੱਲ ਨਹੀਂ ਚਲੋ ਠੀਕ ਹੈ ਜੀ ਮੈਂ ਤੁਹਾਨੂੰ ਠੀਕ ਬੈਠੋ ਤੁਹਾਡਾ ਕੀ ਨਾਮ ਹੈ ਮੇਰਾ ਨਾਮ ਰੁਪਿੰਦਰ ਹੈ ਦੀਦੀ ਅੱਛਾ ਅੱਛਾ ਤੁਸੀਂ 10ਵੀਂ ਤੱਕ ਇਕੱਠੇ ਹੀ ਪੜ੍ਹੇ ਹੋ ਹਾਂਜੀ ਦੀਦੀ 10ਵੀਂ ਤੱਕ ਤਾਂ ਅਸੀਂ ਇਕੱਠੇ ਪੜ੍ਹੇ ਸੀ ਫਿਰ ਉਸ ਤੱਕ ਨਾ ਮੈਂ ਪੜ੍ਹਾਈ ਨਹੀਂ ਕੀਤੀ ਤੇ ਘਰਦਿਆਂ ਨੇ ਮੇਰਾ ਵਿਆਹ ਕਰਤਾ ਸੀ ਅੱਛਾ ਬੱਚਾ ਹੈ ਕੋਈ ਤੁਹਾਡੇ ਨਹੀਂ ਦੀਦੀ ਬੱਚਾ ਤਾਂ ਕੋਈ ਨਹੀਂ ਹੈ ਦੇਖ ਰੁਪਿੰਦਰ ਸਾਡੀ ਮੰਗ ਤਾਂ ਕੋਈ ਨਹੀਂ ਸਾਨੂੰ ਕੁੜੀ ਸ਼ਰੀਫ ਤੇ ਸਾਊ ਚਾਹੀਦੀ ਹੈ ਜਿਹੜੀ ਸਾਡੇ ਘਰਦਿਆਂ ਨਾਲ ਮਿਲ ਕੇ ਰਵੇ ਦੀਦੀ ਮੇਰੇ ਵੱਲੋਂ ਕੋਈ ਲੰਬਾ ਨਹੀਂ ਆਊਗਾ ਤੁਸੀਂ ਬੇਫਿਕਰ ਰਹੋ ਅੱਛਾ ਤੂੰ ਆਪਣੇ ਘਰਦਿਆਂ ਨਾਲ ਗੱਲ ਕਰ ਲਈ ਹਾਂਜੀ ਮੈਂ ਘਰੇ ਗੱਲ ਕਰ ਲਈ ਸੀ ਉਹਨਾਂ ਦੀ ਤਾਂ ਹਾਂ ਹੈ ਨਾਲੇ ਵੀਰੇ ਜ਼ਮੀਨ ਬਾਰੇ ਦੱਸਤਾ ਸੀ ਇਹਨੂੰ ਸਾਰੀ ਗੱਲ ਕਲੀਅਰ ਕਰ ਲਈ ਕੋਈ ਪਰਦਾ ਜਾ ਨਾ ਰੱਖੀ ਨਹੀਂ ਮੈਂ ਦੱਸਤਾ ਸੀ ਜ਼ਮੀਨ ਤਾਂ ਮੈਂ ਥੋੜੀ ਆਉਂਦੀ ਆ ਬਾਕੀ ਮੈਂ ਤਲਾਕ ਬਾਰੇ ਵੀ ਦੱਸਤਾ ਜ਼ਮੀਨ ਦਾ ਕੀ ਹੈ ਦੀਦੀ ਜਿੰਨੇ ਕਮਾਉਣਾ ਹੈ ਉਹ ਤਾਂ ਥੋੜੀ ਜ਼ਮੀਨ ਤੇ ਵਧੀਆ ਰੋਟੀ ਖਵਾਈ ਜਾਂਦਾ ਹੈ ਜਿੰਨੇ ਕੰਮ ਹੀ ਨਹੀਂ ਕਰਨਾ ਫਿਰ ਤਾਂ ਭਾਵੇਂ ਜ਼ਿਆਦਾ ਵੀ ਹੋਵੇ ਤਾਂ ਵੀ ਉਹ ਵੇਚ ਲੈਂਦਾ ਹੈ ਬਿਟਾ ਦੇਖ ਇਹਨੇ ਹਲੇ ਮੈਨੂੰ ਹੀ ਦੱਸਿਆ ਸਾਡੇ ਘਰੇ ਹਲੇ ਕਿਸੇ ਨੂੰ ਨਹੀਂ ਪਤਾ ਬਾਕੀ ਮੈਂ ਘਰੇ ਜਾ ਕੇ ਗੱਲ ਕਰ ਦਿਓ ਵੈਸੇ ਹੋਊਗੀ ਤਾਂ ਸਭ ਦੀ ਹਾਂ ਹੀ ਕੋਈ ਗੱਲ ਨਹੀਂ ਦੀਦੀ ਜਿਵੇਂ ਤੁਹਾਡੀ ਸਲਾਹ ਹੋਊਗੀ ਨਾ ਮੈਨੂੰ ਫੋਨ ਤੇ ਦੱਸ ਦਿਓ ਠੀਕ ਹੈ ਅਸੀਂ ਤੈਨੂੰ ਫੋਨ ਤੇ ਦੱਸ ਦਾਂਗੇ ਆ ਜਾਓ ਚੱਲੀਏ ਚਾਹ ਪਾਣੀ ਪੀਂਦੇ ਹਾਂ ਫਿਰ ਚੱਲਦੇ ਹਾਂ ਠੀਕ ਹੈ ਕਣਕ ਕਿਵੇਂ ਲੱਗੀ ਕੁੜੀ ਤੈਨੂੰ ਕੁੜੀ ਤਾਂ ਮੈਨੂੰ ਠੀਕ ਲੱਗੀ ਬਾਲੀ ਚਲਾਕ ਜੀ ਵੀ ਨਹੀਂ ਲੱਗਦੀ ਹੈਗੀ ਬਾਕੀ ਗੱਲਬਾਤ ਕਰਕੇ ਜਾਂ ਮਿਲਵਰਤ ਕੇ ਪਤਾ ਚੱਲਦਾ ਸੁਭਾਅ ਦਾ ਤਾਂ ਚੱਲ ਕੋਈ ਨਾ ਮੈਂ ਘਰੇ ਜਾ ਕੇ ਗੱਲ ਕਰਦੀ ਇੱਕ ਵਾਰੀ ਮੰਮੀ ਨਾਲ ਜੇ ਰਿਸ਼ਤਾ ਲੈ ਕੇ ਆਉਂਦੀ ਮੇਰੇ ਨਾਲ ਤਾਂ ਗੱਲ ਕਰਦੀ ਐਵੇਂ ਪਕਾਈ ਮਾਰਦਾ ਤੂੰ ਨਾ ਨਾ ਬੇਬੇ ਅੱਜ ਤਾਂ ਮੈਂ ਰਿਸ਼ਤੇ ਵਾਸਤੇ ਹੀ ਆ ਪਰ ਰਿਸ਼ਤਾ ਮੈਂ ਨੀ ਦੇਬੂ ਵੀਰੇ ਨੇ ਆਪ ਲੱਭਿਆ ਅੱਛਾ ਕਹਿਣਾ ਤਾਂ ਇਹ ਮੈਨੂੰ ਵੀ ਤੀ ਮੈਨੂੰ ਤਾਂ ਭਾਈ ਉਹ ਰਿਸ਼ਤਾ ਫਿੱਟ ਨਹੀਂ ਲੱਗਿਆ ਨਾ ਨਾ ਬੇਬੇ ਮੈਂ ਕੁੜੀ ਨੂੰ ਮਿਲ ਕੇ ਆਈ ਹਾਂ ਕੁੜੀ ਸੋਹਣੀ ਵੀ ਹੈ ਤੇ ਸਾਊ ਵੀ ਹੈ ਮੈਨੂੰ ਤਾਂ ਠੀਕ ਲੱਗੀ ਸੁਭਾਅ ਵਜੋਂ ਮੈਨੂੰ ਐਂ ਦੱਸ ਜੇ ਉਹ ਇੰਨੀ ਸਾਊ ਹੁੰਦੀ ਉਹਦਾ ਤਲਾਕ ਕਾਹਨੂੰ ਹੁੰਦਾ ਮੈਨੂੰ ਤਾਂ ਭਾਈ ਡਰ ਲੱਗਦਾ ਕਿਤੇ ਆਪਾਂ ਦੁਬਾਰੇ ਨਾ ਫਸ ਜਾਈਏ ਆਪਾਂ ਤਾਂ ਕਿਸੇ ਕੁਵਾਰੀ ਕੁੜੀ ਦਾ ਰਿਸ਼ਤਾ ਲਵਾਂਗੇ ਪੁੱਤ ਚਾਹੇ ਜਵਾਂ ਗਰੀਬ ਘਰ ਦੀ ਹੋਵੇ ਮੰਮੀ ਮੈਨੂੰ ਐਂ ਦੱਸ ਆਪਣੇ ਦੇਬੂ ਵੀਰੇ ਦਾ ਵੀ ਤਾਂ ਤਲਾਕ ਹੀ ਹੋਇਆ ਹੁਣ ਇਹਦੇ ਵਿੱਚ ਦੇਬੂ ਵੀਰੇ ਦੀ ਕੀ ਗਲਤੀ ਸੀ ਗਲਤੀ ਤਾਂ ਉਸ ਮਨਜੀਤ ਦੀ ਸੀਗੀ ਉਹਦਾ ਵੀ ਇੱਦਾਂ ਹੀ ਹੋਇਆ ਹੋਏਗਾ ਬੇਬੇ ਗੱਲ ਐ ਆ ਇਹਦੇ ਘਰ ਦਾ ਚਿੱਟਾ ਲਾਉਣਾ ਸੀਗਾ ਨਸ਼ੇੜੀ ਸੀ ਸਿਰੇ ਦਾ ਸਾਰਾ ਕੁਛ ਵੇਚ ਵੱਟ ਕੇ ਖਾ ਗਿਆ ਸੀਗਾ ਤਾਂ ਇਹਨੇ ਤਲਾਕ ਲਿਆ ਗਾ ਬੇਬੇ ਵੈਸੇ ਕੁੜੀ ਵੀ ਵਧੀਆ ਕਰਦੀ ਆ ਮੁੰਡਾ ਹੀ ਵਧੀਆ ਜ਼ਮੀਨ ਨਾਲ ਲੱਭਿਆ ਸੀ ਇਹਨਾਂ ਨੇ 100 ਵਿਘੇ ਆਪਦੀ ਘਰ ਦੀ ਜ਼ਮੀਨ ਇਹਨਾਂ ਲਵੇ ਅਗਲਾ ਝੂਠ ਤਾਂ ਬੋਲਦਾ ਹੀ ਹੁੰਦਾ ਵੀ ਸਾਡੀ ਦਾ ਕੋਈ ਕਸੂਰ ਨਹੀਂ ਹੈਗਾ ਤੂੰ ਮੈਨੂੰ ਐਂ ਦੱਸ ਜੇ ਉਹਨਾਂ ਕੋਲ 100 ਵਿਘੇ ਜ਼ਮੀਨ ਸੀ ਫਿਰ ਤੈਨੂੰ 10 ਵਿਘੇ ਵਾਲੇ ਨੂੰ ਰਿਸ਼ਤਾ ਕਿਵੇਂ ਕਰ ਦੇਣਗੇ ਉਹ ਬੇਬੇ ਉਹ ਕਹਿੰਦੇ ਸੀ ਜ਼ਮੀਨ ਵਾਲਾ ਲੱਭ ਕੇ ਦੇਖ ਚੁੱਕੇ ਆ ਮੁੰਡਾ ਕੁੜੀ ਨੂੰ ਖਵਾ ਕੇ ਕਮਾਉਣਾ ਚਾਹੀਦਾ ਜ਼ਮੀਨ ਦਾ ਸਾਨੂੰ ਕੋਈ ਚੱਕਰ ਨਹੀਂ ਆ ਮੰਮੀ ਨਾਲੇ ਵਧੀਆ ਰਿਸ਼ਤੇ ਰੋਜ਼-ਰੋਜ਼ ਨਹੀਂ ਮਿਲਦੇ ਹੁੰਦੇ ਕੁੜੀ ਵੀ ਵੀਰੇ ਨੂੰ ਜਾਣਦੀ ਹੈ ਔਰ ਵੀਰਾ ਵੀ ਕੁੜੀ ਨੂੰ ਜਾਣਦਾ ਦੋਨੋਂ ਇਕੱਠੇ ਪੜੇ ਹੋਏ ਨੇ ਪੁੱਤ ਕਿਤੇ ਜਾਰੇ ਤਕੜੇ ਘਰ ਦੀ ਹੋਣ ਕਰਕੇ ਆਪਣੇ ਤੇ ਐਵੇਂ ਨਾ ਰੋਹ ਮਾਰੀ ਜਾਇਆ ਕਰੇ ਉਹ ਕਿਤੇ ਬਿੱਬੇ ਆਪਣੇ ਤੇ ਕਦਾ ਰੋਹ ਮਾਰਨਾ ਪੈਸੇ ਦੀ ਹਮੀ ਤਾਂ ਉਹਨੂੰ ਹੈ ਹੀ ਨਹੀਂ ਗੀ ਨਾਲੇ ਆਪਣੇ ਤੇ ਕਦਾ ਰੋਹ ਮਾਰੂਗੀ ਉਹ ਵੀ ਤਲਾਕ ਸੋਦਾ ਤੇ ਮੈਂ ਵੀ ਵੀਰੇ ਤੂੰ ਐ ਕਰ ਕੁੜੀ ਨੂੰ ਫੋਨ ਕਰ ਦੇ ਉਹਨੂੰ ਕਹਿ ਦੇ ਜੇ ਸਾਡਾ ਘਰ ਬਾਰ ਦੇਖ ਕੇ ਜਾਣਾ ਤਾਂ ਕਿ ਦੇਖ ਜੇ ਸਾਡੇ ਵੱਲੋਂ ਤਾਂ ਹਾਂ ਹੈ ਰਿਸ਼ਤੇ ਦੀ ਨਾਲੇ ਪੁੱਤ ਉਹਨੂੰ ਐਵੇਂ ਕਹਿ ਦੀ ਵੀ ਅਸੀਂ ਤਾਂ ਚੁੰਨੀ ਚੜਾਵਾ ਹੀ ਕਰਾਂਗੇ ਉਹ ਬੇਬੇ ਦੂਜੀ ਵਾਰ ਵਾਲਾ ਕੁੜੀ ਦਾ ਰਿਸ਼ਤਾ ਕਰ ਰਿਹਾ ਉਹ ਤੁਹਾਡੇ ਵਾਸਤੇ ਬੈਠ ਸੁੱਖ ਕਰਨਗੇ ਚੁੰਨੀ ਚੜਾਵੀ ਕਰਨਗੇ ਚੱਲ ਮੈਂ ਕਰਦਾ ਹੁਣ ਹੈਲੋ ਹੈਲੋ ਹਾਂਜੀ ਫਿਰ ਕਰ ਲਈ ਸਲਾਹ ਕਰੇ ਹਾਂ ਯਾਰ ਸਲਾਹ ਤਾਂ ਕਰ ਲਈ
पर मेरी बेबे नहीं मान रही। क्यों बेबे जी की कहंदे ने? बेबे कहंदी ये तो कुड़ी ब्याही हुई सी पहला। फिर तू केड़ा कवारा है? तू भी तो ब्याह ही होया है। ले मैं तेनू सरीफ ही समझदा सी, ओ तो मैनी बहुत दिन जानदी आ। मैना थोड़ी दित्ता है, तैनू याद ही कराया है कि किते जनाब भोली ना गए होण। नाले बेबे दी भी हाँ ही होनी है, नहीं तो तुहाडे फोन ते आवाज नहीं निकलनी सी। तू ऐ करना फिर घर दे कह दे यार, जाके घर बार देख जाणगे, जे उहनू ठीक लग्गिया फिर आपां चुन्नी चढ़ावा कर लांगे, सारन करके नाले लै जांगे। देख लो किस्मत दी गल आ, किन्ने चिरां बाद मिलिया तो वह भी हसबैंड वाइफ बन के। वो अजे बने नहीं, अजे बनना, हाले तो सहयोगा की गल होंगी यार, तेरे सहयोग तो मेरे नाल सी, ऐवें किसी होर दी कि मैं होइंदी। सही गल है, ता ही मेरा तलाक होया इधरों ते उधरों तुहाडा होया है, आपां मिलना जो सी। चल हुण घरे गल कर ला, भी देख लै मुंडे नूं, नाले दास दी गल भी कर ली, वड्डी गड्डी चाहीदी है मैनूं। अच्छा जे दाज चाहीदा है तो फिर होर कुड़ी लभ लो, मेरे घर दे ने नहीं देना दाज। मैं यार मजाक करदा, असीं दाज की करना, सब कुछ सिंगा करे, रोटी जगह कम कर लैने आ। मैनूं सच्ची सच्ची दसो मैं समान लैके आवां जां ना? जिहड़ा उत्थे दित्ता सी उह तां उत्थे छड्डता, जे हुण तुसीं कहोगे तां मैं नवां समान लै आऊंगी। यार सानूं किसे चीज़ की लोड़ नहीं, सब कुछ सिंगा करे, बस तेरी कली दी कमी आ। किते हुण तुसीं कही जाओ कि लैणा नहीं आ, बाद च तुहाडी बेबे मैने देण लग जे कि लैके नहीं आई कुछ, तुसीं हुणे सलाह करके मैनूं दस दो फिर मैं लै आऊंगी। नहीं यार तेनूं कह तेरा सानूं कुछ नहीं चाहिए, तू घरे गल कर ला, ना असीं पहला लैणा दाज ना हुण लैणा, बस तू प्यार ना रही जाई। चलो ठीक आ फिर मैं कह दिंदी पापा हुणां नूं, ओह आ जाणगे। चल बेबू भीरे दी टेंशन सी, इहदा हो जूगा हुण, हरमन दा आपां बाद च कर लांगे। उहदा तां बथेरा हो जूगा, फिकर तां इसे दा ती। ਉਹਦਾ ਤਾਂ ਮੰਮੀ ਆਪਾਂ ਉਹੀ ਕੁੜੀ ਨਾਲ ਕਰ ਦਾਂਗੇ, ਨਾਲੇ ਕੁੜੀ ਸਾਊ ਵੀ ਹੈ ਔਰ ਆਪਣੇ ਦੇਖੀ ਵੀ ਹੋਈ ਹੈ। ਭਾਈ ਉਹਨੇ ਕੁੜੀ ਮੈਨੂੰ ਪਸੰਦ ਹੈਗੀ, ਉਹ ਤਾਂ ਕੁੜੀ ਸਰਤਾਂ ਹੀ ਬਹੁਤ ਰੱਖਦੀ ਹੈ, ਕਹਿੰਦੀ ਮੈਂ ਨਾਲ ਤਾਂ ਘਰ ਜਮਾਈ ਰਹਾਂਗੇ ਅਸੀਂ ਉੱਥੇ, ਨਾਲੇ ਉੱਥੇ ਦਾ ਖਰਚਾ ਕਹਿੰਦੀ ਮੈਂ ਆਪੇ ਕਰੂੰਗੀ, ਇੰਨਾ ਕਿਹੜਾ ਚੱਕੂਗਾ। ਨਹੀਂ ਨਹੀਂ ਮੰਮੀ, ਉਹ ਤਾਂ ਉਹ ਡੇਬੂ ਵੀਰੇ ਨਾਲ ਵਿਆਹ ਨਹੀਂ ਕਰਾਉਣਾ ਚਾਹੁੰਦੀ ਸੀ, ਵਿਆਹ ਤਾਂ ਉਹਨੇ ਹਰਮਨ ਨਾਲ ਕਰਾਉਣਾ ਸੀ ਤਾਂ ਕਹਿੰਦੀ ਸੀਗੀ ਉਹ। ਉਹਨਾਂ ਦੇ ਘਰ ਦਾ ਲੋਨ ਹਰਮਨ ਹੀ ਕਰਾ ਕੇ ਦਿੱਤਾ ਸੀ, ਉਸੇ ਦੀਆਂ ਤਾਂ ਕਿਸ਼ਤਾਂ ਭਰਨ ਦੀ ਗੱਲ ਕਰਦੀ ਹੈ, ਨਾਲੇ ਉਹਦੀ ਮਾਂ ਕੋਲ ਕੀ ਕਮਾਈ ਹੈ ਉਹ ਨਹੀਂ ਭਰ ਸਕਦੇ, ਸਾਰੀਆਂ ਕਿਸ਼ਤਾਂ ਆਪਾਂ ਨੂੰ ਭਰਨੀਆਂ ਪੈਣਗੀਆਂ। ਕਿਸ਼ਤਾਂ ਤਾਂ ਉਹਦੀ ਮਾਂ ਆਪੇ ਭਰੇ ਜਾਇਆ ਕਰੂਗੀ, ਨਾਲੇ ਲੋਨ ਉਹਨਾਂ ਨੇ ਤਾਂ ਹੀ ਕਰਾਇਆ ਨਾ ਜੇ ਕਿਸ਼ਤਾਂ ਭਰਨ ਜੋਗੇ ਨੇ, ਨਾਲੇ ਇੰਨਾ ਕੁ ਤਾਂ ਉਹਨਾਂ 'ਤੇ ਠੇਕਾ ਵੀ ਆ ਜਾਂਦਾ ਹੋਵੇਗਾ ਜੇ ਜ਼ਮੀਨ ਉਹਨਾਂ ਦੇ ਥੋੜ੍ਹੀ ਵੀ ਹੋਏਗੀ। ਕਾਹਨੂੰ ਜ਼ਮੀਨ ਤਾਂ ਸਾਰੀ ਵੇਚ ਵੱਟ ਕੇ ਖਾਈ ਬੈਠੀਆਂ ਨੇ, ਹੁਣ ਤਾਂ ਕੁੜੀ ਦੀ ਨੌਕਰੀ ਦੇ ਸਿਰ 'ਤੇ ਘਰ ਚੱਲਦਾ ਸਾਰਾ। ਚੱਲ ਮੰਮੀ ਜੇ ਹਰਮਨ ਵਿਆਹ ਤੋਂ ਬਾਅਦ ਕਿਸ਼ਤ ਭਰ ਵੀ ਦਿੰਦਾ ਫਿਰ ਵੀ ਕੀ ਹੁੰਦਾ, ਨਾਲੇ ਘਰ ਤਾਂ ਉਹ ਆਪਣੇ ਹਰਮਨ ਅਤੇ ਆਪਣੀ ਕੁੜੀ ਨੂੰ ਹੀ ਦਊਗੀ ਨਾ, ਘਰ ਤਾਂ ਉਹਦਾ 10-15 lakh ਦਾ ਹੋਏਗਾ ਅਤੇ ਲੋਨ ਹੋਏਗਾ 5 lakh ਦਾ। ਚੱਲ ਪਹਿਲਾਂ ਬੜੇ ਦਾ ਕਰ ਲਈਏ, ਛੋਟੇ ਦਾ ਫਿਰ ਦੇਖਾਂਗੇ। ਚੱਲ ਠੀਕ ਹੈ ਮੰਮੀ ਜਿਵੇਂ ਤੈਨੂੰ ਠੀਕ ਲੱਗਦਾ। ਆ ਲਓ ਚਾਹ ਪੀ ਲਓ। झाड़ू लगाउण लग गई सी तां तक बेबे ने चाह बना ली, हुण तां असीं 9-7 रल के कम करांगे। चल वधिया गल आ, सुड़े च रब ने प्यार बनाई रखे, पर अगे आपां हरमन दा कर लांगे, फिर तां तिन्ने जणे हो जांगे कम करन वालियां। हरमन वास्ते देखे नहीं रिश्ता कोई अजे? रिश्ता तां देखे वरगा ही है, बस ओदे जाऊंगा। ਕਿਉਂ ਲਵ ਮੈਰਿਜ ਕਰਾਉਣੀ ਹਰਮਨ ਨੇ? ਉਹ ਨਹੀਂ ਨਹੀਂ ਅਰੇਂਜ ਮੈਰਿਜ ਆ, ਕੁੜੀ ਲੱਭੀ ਤਾਂ ਹਰਮਨ ਨੇ ਵੀ ਆ, ਪਰ ਰਿਸ਼ਤਾ ਮੈਨੂੰ ਕਰਦੇ ਸੀ। ਕਿਉਂ ਤਲਾਕਸ਼ੁਦਾ ਉਹ ਵੀ? ਨਹੀਂ ਨਹੀਂ ਕੁੜੀ ਤਾਂ ਕੁਆਰੀ ਸੀ, ਉਹ ਤਾਂ ਗਰੀਬ ਹੋਣ ਕਰਕੇ ਨਾ ਤਾਂ ਰਿਸ਼ਤਾ ਕਰ ਰਹੇ ਸੀ। ਫਿਰ ਹਰਮਨ ਨੂੰ ਮੰਨ ਜਾਣਗੇ ਹੁਣ? ਉਹ ਹਰਮਨ ਤਾਂ ਮੰਨੇ ਹੋਏ ਸੀ, ਮੰਨਣੇ ਤਾਂ ਮੈਨੂੰ ਨਹੀਂ ਸੀਗੇ, ਫਿਰ ਬਾਅਦ 'ਚ ਮਨਾ ਲਏ ਸੀਗੇ। ਚਲੋ ਵਧੀਆ, ਹੁਣ ਤਾਂ ਫਿਰ ਮੈਨੂੰ ਮੇਰੀ ਦਰਾਣੀ ਦਾ ਇੰਤਜ਼ਾਰ ਆ। ਇੱਥੇ ਅੱਜ ਮੈਂ ਤੈਨੂੰ ਇਹ ਦੱਸਣ ਲਈ ਬੁਲਾਇਆ, ਤੂੰ ਕਹਿੰਦੀ ਸੀ ਨਾ ਵੀ ਤੇਰੇ ਭਾਈ ਨਾਲ ਮੇਰਾ ਧੱਕੇ ਨਾਲ ਵਿਆਹ ਕਰਕੇ ਸਾਡੀ ਗਰੀਬੀ ਦਾ ਫਾਇਦਾ ਚੱਕ ਰਹੇ ਹੋ, ਹੁਣ ਤੂੰ ਉਹਦਾ ਵਿਆਹ ਜਿੱਥੇ ਮਰਜ਼ੀ ਕਰਾ ਸਕਦੀ ਆਂ ਕਿਉਂਕਿ ਮੇਰੇ ਭਾਈ ਦਾ ਵਿਆਹ ਹੋ ਚੁੱਕਿਆ। ਅੱਛਾ ਚਲੋ ਫਿਰ ਤਾਂ ਵਧੀਆ, ਤੁਹਾਨੂੰ ਮੁਬਾਰਕਾਂ ਹੋਣ। ਤੂੰ ਤਾਂ ਗਲਤ ਫਹਿਮੀਆਂ ਪਾਲੀ ਫਿਰਦੀ ਸੀ ਵੀ ਇਹਦਾ ਹੁਣ ਕਿਤੇ ਰਿਸ਼ਤਾ ਹੀ ਨਹੀਂ ਹੋਣਾ। ਓਹੋ ਮੈਂ ਐਂ ਨਹੀਂ ਕਿਹਾ ਸੀ ਵੀ ਇਹਦਾ ਰਿਸ਼ਤਾ ਨਹੀਂ ਹੋਣਾ, ਮੈਂ ਤਾਂ ਇਹ ਕਹਿ ਰਹੀ ਸੀ ਹੁਣ ਵੀ ਕੁਆਰੀ ਕੁੜੀ ਦਾ ਰਿਸ਼ਤਾ ਹੋਣਾ ਮੁਸ਼ਕਲ ਆ, ਨਾ ਹੁਣ ਜਿਹੜੀ ਭਾਬੀ ਆ ਉਹ ਕੁਆਰੀ ਹੈ ਕਿ ਪਹਿਲਾਂ ਕਿਤੇ ਵਿਆਹੀ ਹੋਈ ਸੀ? ਉਹਨਾਂ ਦੀ ਲਵ ਮੈਰਿਜ ਆ, ਪਰ ਉਹਦਾ ਵੀ ਤਲਾਕ ਹੋਇਆ ਹੋਇਆ, ਪੜ੍ਹਦੀ ਪਹਿਲਾਂ ਤਾਂ ਵਾਈ ਦੇ ਨਾਲ ਹੀ ਸੀ। ਚਲੋ ਫਿਰ ਤਾਂ ਹੋਰ ਵੀ ਵਧੀਆ, ਜੋ ਲਵ ਮੈਰਿਜ ਕਰਵਾ ਰਿਹਾ ਆਪਣੇ ਨਾਲ ਤਾਂ ਉਹੀ ਵਧੀਆ ਰਹਿ ਗਏ ਜਿਹੜੇ ਤਲਾਕ ਕਰਾ ਕੇ ਵੀ ਲਵ ਮੈਰਿਜ ਕਰਵਾ ਗਏ, ਆਪਾਂ ਕੁਆਰਿਆਂ ਤੋਂ ਨਹੀਂ ਕਰਵਾਈ ਗਈ। ਯਾਰ ਮੈਂ ਆਪਣੇ ਰਿਸ਼ਤੇ ਲਈ ਪਹਿਲਾਂ ਹੀ ਕਿਵੇਂ ਹਾਂ ਕਰ ਸਕਦਾ ਸੀ, ਮੇਰੇ ਮੂਹਰੇ ਤਾਂ ਮੇਰਾ ਭਾਈ ਬੈਠਾ ਸੀ। ਆਹੋ ਤੁਸੀਂ ਤਾਂ ਮੇਰਾ ਰਿਸ਼ਤਾ ਆਪਦੇ ਵੱਡੇ ਭਾਈ ਨੂੰ ਕਰਾਉਣ ਨੂੰ ਫਿਰਦੇ ਸੀ, ਤੁਸੀਂ ਦਿਲੋਂ ਚਾਹੁੰਦੇ ਹੀ ਨਹੀਂ ਸੀ ਵੀ ਮੇਰਾ ਰਿਸ਼ਤਾ ਤੁਹਾਡੇ ਨਾਲ ਹੋਵੇ। ਯਾਰ ਦਿਲੋਂ ਤਾਂ ਮੈਂ ਚਾਹੁੰਦਾ ਸੀ, ਪਰ ਮਜ਼ਬੂਰ ਇੰਨਾ ਸੀ, ਘੱਟ ਜ਼ਮੀਨ ਕਰਕੇ ਵੀਰੇ ਨੂੰ ਕੋਈ ਰਿਸ਼ਤਾ ਹੋ ਨਹੀਂ ਰਿਹਾ ਸੀ, ਬਸ ਇੱਕ ਆ ਤੇਰੇ ਵਾਲੇ ਰਿਸ਼ਤੇ ਦੀ ਆਸ ਵੱਜੀ ਸੀ, ਮੈਂ ਉਹਦੀ ਉਹ ਆਸ ਕਿਵੇਂ ਤੋੜ ਦਿੰਦਾ। ਤੇ ਮੇਰੀਆਂ ਕਿੰਨੀਆਂ ਆਸਾਂ ਤੇ ਪਾਣੀ ਫਿਰ ਰਿਹਾ ਸੀ, ਇਹ ਵੀ ਤਾਂ ਦੇਖੋ। ਮੈਂ ਤਾਂ ਆਪਦੀਆਂ ਸਾਰੀਆਂ ਆਸਾਂ ਉਮੀਦਾਂ ਦੀਆਂ ਡੋਰੀਆਂ ਰੱਬ ਦੀ ਛੱਡੀਆਂ ਹੋਈਆਂ ਸੀ,
ਤੇ ਉਹਨੇ ਦੇਖ ਲਿਆ ਮੇਰੇ ਨਾਲ ਬੇਇਨਸਾਫੀ ਵੀ ਨਹੀਂ ਹੋਣ ਦਿੱਤੀ ਫਿਰ ਬੇਇਨਸਾਫੀ ਨੂੰ ਫਿਰ ਕਿਹੜਾ ਆਪਣਾ ਵਿਆਹ ਹੋ ਗਿਆ ਤੁਹਾਡੇ ਘਰ ਦੇ ਤਾਂ ਹੁਣ ਵੱਡੇ ਲਈ ਵੀ ਨਹੀਂ ਮੰਨਦੇ ਸੀ ਹੁਣ ਤੁਹਾਡੇ ਲਈ ਕਿੱਥੋਂ ਮੰਨ ਜਾਣਗੇ ਮੇਰੇ ਲਈ ਤੈਨੂੰ ਵਿਆਹ ਤੋਂ ਪਹਿਲਾਂ ਹੀ ਨਹੀਂ ਸਾਰਾ ਕੁਝ ਦੱਸਣਾ ਚਾਹੀਦਾ ਸੀ ਬਾਅਦ 'ਚ ਜਿਹੜਾ ਕੁਝ ਹੁੰਦਾ ਦੇਖੀ ਜਾਂਦੇ ਜੇ ਆਪਾਂ ਵਿਆਹ ਤੋਂ ਬਾਅਦ 'ਚ ਦੱਸਦੇ ਤਾਂ ਘਰੇ ਰੋਜ਼ ਕਲੇਸ਼ ਰਿਹਾ ਕਰਦਾ ਇਸ ਤੋਂ ਚੰਗਾ ਕਿ ਪਹਿਲਾਂ ਹੀ ਗੱਲ ਖੋਲ੍ਹ ਕੇ ਰਿਸ਼ਤਾ ਕੀਤਾ ਜਾਵੇ ਯਾਰ ਆਪਾਂ ਕਿਸ਼ਤ ਬਾਰੋ ਵਾਰ ਭਰਦਿਆ ਕਰਦੇ ਬੇਬੇ ਨਾਲ ਪਤਾ ਹੀ ਨਹੀਂ ਲੱਗਿਆ ਕਰਨਾ ਸੀ ਜੇ ਵਿਆਹ ਤੋਂ ਬਾਅਦ ਪਤਾ ਲੱਗਦਾ ਫਿਰ ਘਰੇ ਕਲੇਸ਼ ਹੁੰਦਾ ਫਿਰ ਤੁਹਾਡੀ ਬੇਬੇ ਨੇ ਕਹਿਣਾ ਸੀ ਵੀ ਅੱਡ ਹੋ ਜਾਓ ਫਿਰ ਸਾਰਾ ਇਲਜ਼ਾਮ ਮੇਰੇ ਤੇ ਆਉਂਦਾ ਵੀ ਨਵੀਂ ਵਿਆਹੀ ਨਹੀਂ ਅੱਡ ਕਰਾ ਕੇ ਰੱਖਤੇ ਯਾਰ ਤੂੰ ਗੱਲ ਸਮਝ ਨਹੀਂ ਰਹੀ ਆਪਾਂ ਕਿਹੜਾ ਬੇਬੇ ਉਹਨਾਂ ਤੋਂ ਪੈਸਾ ਲੈ ਕਿਸ਼ਤਾਂ ਭਰਨੀਆਂ ਸੀ ਤੇਰੀ ਜਾਂ ਮੇਰੀ ਜਦੋਂ ਤਨਖਾਹ ਆਇਆ ਕਰਦੀ ਉਹ ਜੋ ਆਪਾਂ ਕਿਸ਼ਤ ਭਰਦਿਆ ਕਰਦੇ ਦੇਖੋ ਮੈਨੂੰ ਕੋਈ ਵੀ ਕੰਮ ਨਾ ਪਰਦਾ ਰੱਖ ਕੇ ਕਰਨਾ ਚੰਗਾ ਨਹੀਂ ਲੱਗਦਾ ਹੈਗਾ ਇੱਕ ਡਰ ਨਾ 100 ਡਰ ਪੈਦਾ ਕਰਦਾ ਇਸ ਨਾਲ ਚੰਗਾ ਜੋ ਵੀ ਕਰੋ ਸ਼ਰਿਆਮ ਕਰੋ ਇਹ ਗੱਲਾਂ ਤਾਂ ਫਿਰ ਰਿਸ਼ਤੇ 'ਚ ਫਰਕ ਪਾਉਂਦੀਆਂ ਹੀ ਨੇ ਜੇ ਤੂੰ ਇਹ ਗੱਲ ਅਗਲੇ ਨਾਲ ਪਹਿਲਾਂ ਕਰੇਂਗੀ ਵੀ ਵਿਆਹ ਤੋਂ ਬਾਅਦ ਵੀ ਪੇਕਿਆਂ ਦੀ ਕਿਸ਼ਤਾਂ ਮੈਂ ਭਰਿਆ ਕਰੂੰਗੀ ਫਿਰ ਤਾਂ ਤੇਰਾ ਰਿਸ਼ਤਾ ਕਿਸੇ ਨੇ ਵੀ ਨਹੀਂ ਲੈਣਾ ਮੇਰਾ ਕੋਈ ਰਿਸ਼ਤਾ ਲਵੇ ਜਾਂ ਨਾ ਲਵੇ ਮੈਨੂੰ ਕੁਆਰੀ ਨਾ ਮਨਜ਼ੂਰਾ ਪਰ ਮੈਂ ਆਪਦੀ ਬੇਬੇ ਬਾਪੂ ਦੀ ਆਖਰੀ ਨਿਸ਼ਾਨੀ ਨਹੀਂ ਗਵਾਉਣਾ ਚਾਹੁੰਦੀ ਕਿਉਂਕਿ ਮੇਰੇ ਪੇਕੇ ਤਾਂ ਉਸ ਘਰ ਨਾਲ ਹੀ ਆ ਜੇ ਉਹ ਘਰ ਹੀ ਨਾ ਰਿਹਾ ਮੇਰੇ ਤਾਂ ਪੇਕੇ ਖਤਮ ਹੋ ਜਾਣਗੇ ਯਾਰ ਤੇਰੇ ਪੇਕੇ ਉਹ ਘਰ ਨਾਲ ਨਹੀਂ ਹੈਗੇ ਤੇਰੀ ਮਾਂ ਨਾਲ ਨੇ ਮਾਂ ਦਾ ਕੀ ਪਤਾ ਕਿ ਕਿੰਨੇ ਕੁ ਸਾਲ ਆ ਪਰ ਘਰ ਨੂੰ ਤਾਂ ਨਹੀਂ ਕੁਛ ਹੋਣ ਲੱਗਿਆ ਉਹ ਤਾਂ ਉੱਥੇ ਹੀ ਹੈ ਨਾ ਉਹ ਤਾਂ ਮੈਨੂੰ ਹਮੇਸ਼ਾ ਮੇਰੇ ਮਾਂ ਬਾਪ ਦਾ ਅਹਿਸਾਸ ਕਰਵਾਉਂਦਾ ਰਹੂਗਾ ਉਹ ਯਾਰ ਮੈਂ ਕਿਹੜਾ ਤੈਨੂੰ ਕਹਿ ਰਿਹਾ ਵੀ ਘਰ ਨੂੰ ਵੇਚ ਆਪਣਾ ਮਕਸਦ ਤਾਂ ਵਿਆਹ ਕਰਾਉਣ ਦਾ ਤੂੰ ਇਹ ਸੋਚ ਵੀ ਘਰਦਿਆਂ ਨੂੰ ਕਿਵੇਂ ਮਨਾਈਏ ਮੇਰੀ ਬੇਬੇ ਤਾਂ ਪਹਿਲਾਂ ਵੀ ਹਾਂ ਸੀ ਤੇ ਹੁਣ ਵੀ ਹਾਂ ਪ੍ਰੋਬਲਮ ਤੁਹਾਡੇ ਘਰਦਿਆਂ ਨੂੰ ਆ ਫਿਰ ਉਹੀ ਤਾਂ ਯਾਰ ਦੇਖਣਾ ਪਊਗਾ ਆਪਾਂ ਨੂੰ ਵੀ ਉਹਨਾਂ ਨੂੰ ਕਿਵੇਂ ਮਨਾਇਆ ਜਾਵੇ ਨੈਚ ਮੈਂ ਤਾਂ ਕੀ ਕਰ ਸਕਦੀ ਹਾਂ ਤੁਹਾਡੇ ਘਰਦੇ ਆ ਮੇਰੇ ਨਾਲ ਬਿਹਤਰ ਤੁਸੀਂ ਜਾਣਦੇ ਆਉਂਦੇ ਘਰਦਿਆਂ ਨੂੰ ਹੁਣ ਤੁਸੀਂ ਦੇਖੋ ਯਾਰ ਹੋਰ ਤਾਂ ਨਹੀਂ ਆਪਣੇ ਰਿਸ਼ਤੇ ਤੋਂ ਕਿਸੇ ਨੂੰ ਕੋਈ ਪ੍ਰੋਬਲਮ ਹੋਣੀ ਨਾ ਕੋਈ ਵੀਰੇ ਨੇ ਕੁਛ ਕਹਿਣਾ ਤੇ ਭੈਣ ਨੇ ਮੰਨੇ ਜਾਣਾ ਪ੍ਰੋਬਲਮ ਬੇਬੇ ਨੂੰ ਆ ਉਹਨੂੰ ਦੇਖਣਾ ਪਊਗਾ ਵੀ ਕਿਵੇਂ ਮਨਾਇਆ ਜਾਵੇ ਤੁਸੀਂ ਭੈਣ ਨਾਲ ਹੀ ਗੱਲ ਕਰ ਲਓ ਉਹ ਬੇਬੇ ਨੂੰ ਆਪ ਹੀ ਸਮਝਾ ਦੇਣਗੇ ਬੇਬੇ ਨੂੰ ਭੈਣ ਤਾਂ ਸਮਝਾ ਦਿੰਦੀ ਪਰ ਜਿਹੜਾ ਬੇਬੇ ਨੂੰ ਤੂੰ ਘਰੇ ਜਾ ਕੇ ਸਮਝਾਏ ਪ੍ਰੋਬਲਮ ਤਾਂ ਉਸ ਚੀਜ਼ ਦੀ ਆਊਗੀ ਚਲੋ ਬਾਕੀ ਦੇਖਦੇ ਹਾਂ ਕੀ ਬਣਦਾ ਆਇਆ ਚਾਹ ਪੀ ਕੇ ਆਈਏ ਬੇਬੇ ਜੀ ਪਤਾ ਨਹੀਂ ਆਪਣੇ ਘਰੇ ਕੰਮ ਹੀ ਥੋੜ੍ਹਾ ਹੈ ਕਿ ਆਪਾਂ ਜਲਦੀ ਉੱਠ ਜਾਂਦੇ ਹਾਂ ਤਾਂ ਕਰਕੇ ਚੌਂਕੇ ਚੁੱਲ੍ਹੇ ਦਾ ਸਾਰਾ ਕੰਮ ਨਿਬੜ ਜਾਂਦਾ ਹੈ ਸਾਡੇ ਘਰੇ ਤਾਂ 11-12 ਵੱਜ ਜਾਂਦੇ ਸੀ ਦੋ ਤਾਂ ਸਾਡੇ ਭਈਏ ਸੀ 25-25-30 ਰੋਟੀਆਂ ਖਾਂਦੇ ਸੀਗੇ ਪੁੱਤ ਐਂ ਹੈ ਤੁਹਾਡੇ ਜ਼ਮੀਨ ਜ਼ਿਆਦੇ ਹੈ ਖੇਤੀ ਦਾ ਕੰਮ ਬਾਹਲਾ ਆਪਣੇ ਘੱਟ ਹੈ ਆਪਣੇ ਤਾਂ ਮੁੰਡੇ ਹੁਣ ਸਵੇਰੇ ਹੀ ਰੋਟੀ ਖਾ ਕੇ ਚਲੇ ਜਾਂਦੇ ਨੇ ਸ਼ਾਮ ਨੂੰ ਆਉਂਦੇ ਨੇ ਕਿਤੇ ਨਾਲੇ ਹਜੇ ਤਾਂ ਆਪਾਂ 2 ਜਣੀਆਂ ਤਾਂ ਵੀ ਜਲਦੀ ਨਿਬੜ ਜਾਂਦਾ ਕੰਮ ਹਰਮਨ ਦਾ ਵਿਆਹ ਹੋ ਗਿਆ ਫਿਰ ਤਾਂ ਸੁੱਖ ਨਾਲ ਆਪਾਂ 3 ਜਣੀਆਂ ਹੋ ਜਾਵਾਂਗੇ ਆ ਫਿਰ ਤਾਂ ਇਹਦੇ ਨਾਲ ਵੀ ਜਲਦੀ ਕੰਮ ਨਿਬੜਿਆ ਕਰੂਗਾ ਆਪਣਾ ਬੇਬੇ ਕੀ ਪਤਾ ਹਰਮਨ ਕੋਈ ਨੌਕਰੀ ਵਾਲੀ ਕੁੜੀ ਨਾਲ ਵਿਆਹ ਕਰਾ ਲੇ ਫਿਰ ਉਹ ਕਿੱਥੇ ਆਪਣੇ ਨਾਲ ਕੰਮ ਕਰਾਇਆ ਕਰੂਗੀ ਉਹ ਤਾਂ ਸਵੇਰੇ ਤਿਆਰ ਹੋ ਕੇ ਚੱਲ ਜਿਆ ਕਰੂਗੀ ਆਪਣੇ ਘਰੇ ਇੰਨਾ ਕੰਮ ਤਾਂ ਹੈ ਹੀ ਨਹੀਂ ਨੌਕਰੀ ਵਾਲੀ ਕੁੜੀ ਉਹ ਲੈਣ 'ਚ ਫਾਇਦਾ ਆਪਾਂ ਨੂੰ ਮੈਂ ਤਾਂ ਐਂ ਕਹਿੰਦੀ ਹਾਂ ਪੁੱਤ ਤੂੰ ਵੀ ਕਿਸੇ ਨੌਕਰੀ 'ਤੇ ਲੱਗ ਜਾ ਨਾ ਬੇਬੇ ਮੈਂ ਤਾਂ ਕਦੇ ਨੌਕਰੀ ਕੀਤੀ ਨਹੀਂ ਮੈਨੂੰ ਤਾਂ ਸੰਗ 'ਚ ਹੀ ਆਉਂਦੀ ਹੈ ਮੇਰੇ ਕੋਲ ਤਾਂ ਕਿਸੇ ਨਾਲ ਖੁੱਲ੍ਹ ਕੇ ਗੱਲ ਵੀ ਨਹੀਂ ਹੁੰਦੀ ਲੈ ਪੁੱਤ ਇੱਥੇ ਵੀ ਤਾਂ ਆ ਕੇ ਕੰਮ ਕਾਰ ਕਰਨੇ ਲੱਗੀ ਹੈ ਇੱਕਣੇ ਹੌਲੀ ਹੌਲੀ ਨੌਕਰੀ 'ਤੇ ਜਾਣ ਪਛਾਣ ਬਣ ਜੂਗੀ ਬੇਬੇ ਨੌਕਰੀ ਤਾਂ ਮੈਨੂੰ ਦਵਿੰਦਰ ਨੇ ਨਹੀਂ ਕਰਨ ਦੇਣੀ ਉਹ ਮੈਨੂੰ ਕਹਿੰਦੇ ਸੀ ਕਿ ਪੈਸੇ ਦੀ ਟੈਨਸ਼ਨ ਨਾ ਲਈ ਮੈਂ ਹੈਗਾ ਕਮਾਉਣ ਨੂੰ ਮੈਂ ਇੱਕ ਦਿਨ ਮਜ਼ਾਕ 'ਚ ਪੁੱਛਿਆ ਵੀ ਸੀਗਾ ਨੌਕਰੀ ਦਾ ਲਹਿ ਉਹ ਤਾਂ ਬੌਲ ਹੈ 4 ਪੈਸੇ ਘਰੇ ਆਉਣਗੇ ਨੌਕਰੀ ਕਰਨ ਨੂੰ ਕੀ ਹੁੰਦਾ ਬੇਬੇ ਜੀ ਮੇਰੀ ਗੱਲ ਤਾਂ ਬੁਰਾ ਨਾ ਮੰਨਿਓ ਦਵਿੰਦਰ ਹੈਗਾ ਤਾਂ ਸ਼ੱਕੀ ਸੁਭਾਅ ਦਾ ਉਹ ਤਾਂ ਮੋਟਰਸਾਈਕਲ ਤੇ ਬੈਠੇ ਮੈਨੂੰ ਪਿੱਛੇ ਨੂੰ ਨਹੀਂ ਦੇਖਣ ਦਿੰਦਾ ਫਿਰ ਨੌਕਰੀ ਕਿੱਥੋਂ ਕਰਨ ਦਊਗਾ ਪੁੱਤ ਮੇਰਾ ਤਾਂ ਪੁੱਤ ਬਹੁਤ ਸਾਊ ਸੀਗਾ ਇਹ ਕਾਹਨੂੰ ਸੀ ਸ਼ੱਕੀ ਸ਼ੱਕੀ ਤਾਂ ਇਹਨੂੰ ਉਹ ਬਣਾ ਗਈ ਜਿਹੜੀ ਪਹਿਲਾਂ ਵਿਆਹ ਕੇ ਆਈ ਸੀ ਇਹ ਵਿਚਾਰਾ ਕੰਮ ਕਾਰ ਤੇ ਹੁੰਦਾ ਸੀ ਉਹ ਘਰੇ ਬੈਠੀ ਮੁੰਡਿਆਂ ਨੂੰ ਵੀਡੀਓ ਕਾਲ ਤੇ ਗੱਲਾਂ ਕਰੀ ਜਾਂਦੀ ਸੀ ਫਿਰ ਇਹਨਾਂ ਨੂੰ ਕਿਵੇਂ ਪਤਾ ਲੱਗਿਆ ਕਿ ਉਹ ਵੀਡੀਓ ਕਾਲਾਂ ਕਰਦੀ ਸੀ ਇੱਕ ਦਿਨ ਇਹ ਤਾਂ ਅਚਾਨਕ ਹੀ ਘਰ ਆ ਗਿਆ ਉਹ ਮੈਡਮ ਵੀਡੀਓ ਕਾਲ ਤੇ ਲੱਗੀ ਵੀ ਤੇ ਕਿਸੇ ਮੁੰਡੇ ਨਾਲ ਗੱਲਾਂ ਮਾਰਨ ਇਹਨੇ ਰੰਗੀ ਹੱਥ ਹੀ ਫੜ ਲਈ ਇਹ ਤਾਂ ਬਹੁਤ ਮਾੜੀ ਗੱਲ ਸੀ ਉਹਦੀ ਵਿਆਹ ਕਰਾ ਕੇ ਫਿਰ ਕਿੱਥੇ ਇਹੋ ਜਿਹਾ ਕੰਮ ਸ਼ੋਭਾ ਦਿੰਦੇ ਨੇ ਉਹ ਬਸ ਪੁੱਤ ਜਿਹਨੇ ਘਰ ਵਸਾਉਣਾ ਹੀ ਨਹੀਂ ਹੈਗਾ ਉਹ ਕਿੱਥੇ ਰਹਿੰਦੇ ਇੱਕ ਦੀ ਹੋ ਕੇ ਚਲ ਕੋਈ ਨਾ ਬੇਬੇ ਜੀ ਹਰ ਕਿਸੇ ਦੀ ਆਪੋ ਆਪਣੀ ਸੋਚ ਹੁੰਦੀ ਹੈ ਨਾਲੇ ਪੁੱਤ ਮੈਂ ਤਾਂ ਐਂ ਕਹਿਣੀ ਆ ਤੂੰ ਕਿਤੇ ਆਪਣੀ ਰਿਸ਼ਤੇਦਾਰੀ 'ਚੋਂ ਦੇਖ ਲੈ ਹਰਮਨ ਨੂੰ ਰਿਸ਼ਤਾ ਕਰਾ ਦੇ ਤੂੰ ਬੇਬੇ ਕੁੜੀ ਤਾਂ ਹੈਗੀ ਰਿਸ਼ਤੇਦਾਰੀ 'ਚ ਪਰ ਉਹਦਾ ਰੰਗ ਨਾ ਕਣਕ ਮੰਨਾ ਹੈ ਮੈਨੂੰ ਨਹੀਂ ਲੱਗਦਾ ਹਰਮਨ ਮੰਨੂਗਾ ਲੈ ਪੁੱਤ ਰੰਗ ਨੂੰ ਕੀ ਹੈ ਤੂੰ ਐਂ ਕਰੀ ਹਰਮਨ ਨੂੰ ਫੋਟੋ ਦਿਖਾ ਕੇ ਦੇਖ ਲਈ ਖਬਰਾਂ ਮੰਨ ਜਾਵੇ ਜੇ ਮੰਨ ਗਿਆ ਫਿਰ ਆਪਾਂ ਗੱਲ ਅੱਗੇ ਤੋਰ ਲਾਂਗੇ ਹਾਂ ਬੇਬੇ ਮੈਂ ਹਰਮਨ ਨੂੰ ਫੋਟੋ ਦਿਖਾ ਦੂੰਗੀ ਜੇ ਉਹ ਦੇਖਣ ਨੂੰ ਕਹੂਗਾ ਤਾਂ ਆਪਾਂ ਬਾਰੋ ਬਾਰ ਦਿਖਾ ਵੀ ਦਾਂਗੇ ਕੁੜੀ ਹੈ ਵੀ ਸਾਊ ਤੇ ਹੈ ਵੀ ਵਧੀਆ ਘਰੋਂ ਨਾਲੇ ਮੇਰੀ ਮਾਸੀ ਦੀ ਪੋਤੀ ਆ ਲੈ ਹੋਰ ਕੀ ਚਾਹੀਦਾ
मैं मासी नूं अज ही कह दिंदी कि व्हाट्सएप कर देण मैनूं फोटो। हाँ हाँ मंगा लै पुत, नाले रिश्ता तां गवांढण भी कराउंदी सी पर उहदे तां अपने चाल चलण ठीक नहीं। मैं कहा जिही जी इह है इह जिहा रिश्ता कराओगे मेरा तां मन नहीं मन्निया, किते कोई होर ना ठांगर जी टक्कर जावे। चल जिथे संजोग होणगे आपे लै जाणगे खिच के। आलो पानी, मेरी तो हुण आ उंगल छाप पैण वाली है। लगता कि चोलन वन फिर किसी की क्यों, मुंडा तो अपने घर च ही आ। अच्छा हरमन दी? हाँ? पर मैं तेन दसा सही थी उन्हें कुड़ी लभी भी आ। जे उन्हें लभी हुई ने रिश्ता कराना हों तो हूँ तक करा ना लेंदा। रिश्ता तो मैं ही कराऊंगी, नाल बेबी जी ने गल कर ली है। मैं पहला बेबी नाल तो गल कर ली, उहदे नाल भी गल कर ला, इन्हें रिश्ता कराना उहदे नाल भी गल कर लूँ। मैं कुड़ी का रंग जरूर सावला पर नए नक्श बहुत सोहने आ, मैं तो फोटो भी मंगा ली व्हाट्सएप ते। मैं दिखा, मैनूं तो दिखा दे। रुक जाओ आ देखो, ये मेरी मासी की पोती है रूपी। अच्छा कुड़ी तो सोहनी आ, नाल रिश्तेदारी चो रिश्ता जे हरमन मन जे। हाँ मैनूं तो आप यही आ, जे रिश्तेदारी च कुड़ी होगी तो प्यार नाल रहूगी। यार उहने कदे खुल्ह के दस्या नहीं गा भी मैं किसी कुड़ी नूं पसंद करी फिरदा, पर इन्ना जरूर कहना सीगा भी मेरे विआह दा फिकर ना करिओ मैं आपे करा लूंगा। उहने देखी होणी कोई, पर मैनूं कदे फोन ते गल करदे देखिया नहीं ज्यादा। ਮੈਨੂੰ ਲੱਗਦਾ ਕਿ ਬੈਂਕ 'ਚ ਮੈਡਮ ਉਹਨੂੰ ਉਹ ਪਸੰਦ ਕਰੀ ਫਿਰਦਾ ਹੋਊਗਾ। ਚਲੋ ਫਿਰ ਤਾਂ ਵਧੀਆ, ਬੇਬੇ ਜੀ ਦੀ ਵੀ ਇੱਛਾ ਪੂਰੀ ਹੋ ਜੂਗੀ, ਉਹ ਵੀ ਨੌਕਰੀ ਵਾਲੀ ਨੂੰ ਲੈਣਾ ਚਾਹੁੰਦੇ ਨੇ। ਯਾਰ ਨੌਕਰੀਆਂ 'ਚ ਕੀ ਰੱਖਿਆ, ਨਾਲੇ ਜਨਾਨੀਆਂ ਦੀ ਕਾਹਦੀ ਨੌਕਰੀ, ਮੇਰੀ ਨਹੀਂ ਪਸੰਦ, ਬੇਬੇ ਤਾਂ ਵੀ ਭਕਾਈ ਮਾਰੀ ਜਾਂਦੀ ਆ। ਆ ਗਿਆ ਪੁੱਤ ਤੇਰੇ ਲਈ ਚਾਹ ਬਣਾਵਾ। ਨਾ ਬੇਬੇ ਚਾਹ ਤਾਂ ਰਹਿਣ ਦੇ, ਚਾਹ ਤਾਂ ਮੈਂ ਉਹਨਾਂ ਦੇ ਪੀ ਕੇ ਆਇਆ ਜਿਨ੍ਹਾਂ ਦਾ ਲੋਨ ਪਾਸ ਕਰਾਇਆ, ਉਹਨਾਂ ਨੇ ਧੱਕੇ ਨਾਲ ਹੀ ਧਾਰ ਲਈ। ਅੱਛਾ ਮੇਰੀ ਗੱਲ ਸੁਣ ਪੁੱਤ, ਤੇਰੀ ਭਾਬੀ ਤੈਨੂੰ ਰਿਸ਼ਤਾ ਕਰਾਉਂਦੀ ਹੈ, ਕੁੜੀ ਕੋਈ ਨਾ ਜੀ ਰਿਸ਼ਤੇਦਾਰੀ ਚੋਂ ਹੈ। ਆਪਾਂ ਰਿਸ਼ਤਾ ਦੇਖਿਆ ਤਾਂ ਹੋਇਆ ਬੇਬੇ, ਫਿਰ ਹੋਰ ਰਿਸ਼ਤਾ ਕਿਉਂ ਦੇਖਣਾ। ਲੈ ਕਿਹੜਾ ਰਿਸ਼ਤਾ ਦੇਖਿਆ ਪੁੱਤ, ਰੁਪਿੰਦਰ ਇਹਦਾ ਹਜੇ ਮੇਰੇ ਨਾਲ ਸਵੇਰੇ ਗੱਲ ਕਰੀ ਹੈ। ਜਿਹੜੀ ਕੁੜੀ ਦਾ ਦੇਬੂ ਵੀਰੇ ਨਾਲ ਕਰ ਰਹੇ ਸੀ ਉਹਦੇ ਨਾਲ ਹੀ ਕਰ ਲੈਂਦੇ, ਉਹ ਥੋੜ੍ਹੀ ਦੇਖੀ ਤਾਂ ਹੋਈ ਆ। ਲੈ ਪੁੱਤ ਉਹਦੇ ਵਿੱਚ ਤਾਂ ਤੂੰ ਰਹਿਣ ਦੇ ਵਸ ਕਰ, ਮੈਂ ਨਹੀਂ ਉਹਦਾ ਰਿਸ਼ਤਾ ਲੈਣਾ ਹੈਗਾ, ਆਪਾਂ ਤਾਂ ਰਿਸ਼ਤਾ ਤੇਰੀ ਭਾਬੀ ਦੇ ਹੱਥ ਦਾ ਲਵਾਂਗੇ, ਨਾਲੇ ਕੁੜੀ ਦੇਖੀ ਪਰਖੀ ਹੈ। ਬੇਬੇ ਤੂੰ ਗੱਲਾਂ 'ਚ ਬਹੁਤ ਛੇਤੀ ਹੋਣੀ ਹੈ, ਮੈਂ ਤੈਂ ਕਦੀ ਦੇਖੀ ਪਰਖੀ ਹੈ, ਤੂੰ ਤਾਂ ਕੁੜੀ ਨੂੰ ਜਾਣਦੀ ਵੀ ਨਹੀਂ। ਨਾਲੇ ਤੂੰ ਪਹਿਲਾਂ ਗੁਰਪ੍ਰੀਤ ਦੀ ਬਥੇਰੀਆਂ ਸਿਫਤਾਂ ਕਰਦੀ ਹੁੰਦੀ ਸੀ, ਉਹ ਬਹੁਤ ਸ਼ਰੀਫ ਕੁੜੀ ਆ, ਉਹ ਬਾਹਲੀ ਉਸਾਊ ਆ, ਉਹ ਬਹੁਤ ਕੰਮ ਕਰਦੀ ਹੈ, ਫਿਰ ਉਸ ਤੋਂ ਬਾਅਦ ਤੂੰ ਭਾਬੀ ਦੇ ਰਿਸ਼ਤੇ 'ਚ ਵੀ ਨੰਨੇ ਮਾਰਦੀ ਸੀ, ਤੂੰ ਕਿਸੇ ਇੱਕ ਗੱਲ 'ਤੇ ਵੀ ਖੜ ਜਾਇਆ ਕਰ। ਪੁੱਤ ਮੈਂ ਤੁਹਾਡੀ ਕੋਈ ਦੁਸ਼ਮਣ ਨਹੀਂ ਹੈਗੀ, ਮੈਂ ਤਾਂ ਐਂ ਕਹਿੰਦੀ ਕਿਤੇ ਤੁਹਾਡੇ ਨਾਲ ਕੋਈ ਠੱਗੀ ਨਾ ਹੋ ਜਾਵੇ। ਬੇਬੇ ਮੈਂ ਕੋਈ ਨਿਆਣਾ ਤਾਂ ਹੈ ਨਹੀਂ ਵੀ ਅਗਲਾ ਮੈਨੂੰ ਮਗਰ ਲਾ ਲੂਗਾ, ਮੈਨੂੰ ਦੁਨੀਆਦਾਰੀ ਦੀ ਸਾਰੀ ਸਮਝ ਹੈਗੀ ਆ। ਪੁੱਤ ਹੋਰ ਜਿੱਥੇ ਮਰਜ਼ੀ ਕਰਾ ਲੈ, ਉਹ ਕੁੜੀ ਦਾ ਰਿਸ਼ਤਾ ਤਾਂ ਨਹੀਂ ਆਪਾਂ ਹੁਣ ਲੈਂਦੇ, ਨਾਲੇ ਉਹਨਾਂ ਨੂੰ ਤਾਂ ਘਰ ਜਮਾਈ ਚਾਹੀਦਾ, ਉਹਨਾਂ ਦੀਆਂ ਘਰ ਦੀਆਂ ਕਿਸ਼ਤਾਂ ਉਤਾਰਨ ਨਾਲ, ਪਰਾਉਣਾ ਨਹੀਂ ਚਾਹੀਦਾ ਉਹਨਾਂ ਨੂੰ, ਉਹ ਤਾਂ ਨੌਕਰ ਭਾਲਦੇ ਨੇ, ਉਹ ਵੀ ਕਿਰਾਏ ਤੇ। ਬੇਬੇ ਕਿਸ਼ਤਾਂ ਦੀ ਪ੍ਰੋਬਲਮ ਤਾਂ ਹੁਣ ਆਉਣੀ ਆਉਣੀ, ਕੁਛ ਤਾਂ ਉਹਨਾਂ ਨੇ ਭਰਤੀਆਂ, ਕੁਛ ਮਾਫੀ ਆ ਜਾਣੀਆਂ। ਮਾਫੀ ਮੁਫੀ ਤਾਂ ਕਿਹੜੀ ਆਉਣੀ ਆ, ਉਹਨਾਂ ਨੇ ਤੈਨੂੰ ਟਕਾ ਲਿਆ ਹੋਊਗਾ ਵੀ ਆਪੇ ਭਰੀ ਜਾਊਗਾ ਕਿਸ਼ਤਾਂ ਫੁਕਰਾ। ਬੇਬੇ ਇਹ 'ਚ ਫੁਕਰੇ ਵਾਲੀ ਕਿਹੜੀ ਗੱਲ ਆ, ਮੇਰਾ ਕੰਮ ਹੈ ਲੋਨ ਕਰਾਉਣਾ, ਮੈਂ ਕਰਾਤਾ, ਬਾਕੀ ਮਾਫੀ ਤਾਂ ਸਰਕਾਰ ਨੇ ਦੇਣੀ ਆ, ਉਹ ਦਊਗੀ ਉਹ। ਚੱਲ ਕੋਈ ਨਹੀਂ, ਆਪਾਂ ਨੂੰ ਕਿਹੜਾ ਕੋਈ ਤੇਜ਼ੀ ਆ, ਉਹਨਾਂ ਦੀ ਮਾਫੀ ਆ ਲੈਣਗੇ ਫਿਰ ਕਰਾ ਲਈ ਰਿਸ਼ਤਾ। ਬੇਬੇ ਤੈਂ ਕਿਹੜਾ ਗੱਲ ਸਮਝ ਨਹੀਂ ਹੁੰਦੀ ਆ, ਤੇਰੇ ਨਾਲ ਮੱਥਾ ਮਾਰਨ ਦਾ ਕੋਈ ਫਾਇਦਾ ਨਹੀਂ, ਤੂੰ ਤਾਂ ਆਪਦੀ ਛੱਡੀਆਂ ਨਹੀਂ। ਕੀ ਹੋਇਆ ਇਹ ਜਵਾਕ ਦੇ ਦਿਮਾਗ ਨੂੰ, ਮੈਨੂੰ ਤਾਂ ਇਹੀ ਸਮਝ ਨਹੀਂ ਆਉਂਦੀ ਕਰ ਕੀ ਰਹੇ ਨੇ ਇਹ। ਹਰਮਨ ਆ ਗਿਆ ਡਿਊਟੀ ਤੋਂ, ਦੁਬਾਰਾ ਤਾਂ ਨਹੀਂ ਜਾਣਾ ਕਿਤੇ ਹੁਣ? ਨਾ ਬਾਬੀ ਹੁਣ ਤਾਂ ਕਿਤੇ ਨਹੀਂ ਜਾਣਾ। ਬਾਬੀ ਇੱਕ ਗੱਲ ਕਹਾਂ, ਗੁੱਸਾ ਤਾਂ ਨਹੀਂ ਕਰਦੇ? ਹਾਂ ਹਾਂ ਦੱਸ ਕੀ ਗੱਲ ਹੈ। ਬਾਬੀ ਮੇਰੇ ਵਿਆਹ ਦੀ ਟੈਨਸ਼ਨ ਨਾ ਲਓ ਤੁਸੀਂ, ਮੇਰਾ ਜਦੋਂ ਜਿੱਥੇ ਦਿਲ ਕਰੋ ਮੈਂ ਆਪੇ ਕਰਾ ਲੂੰਗਾ। ਕੋਈ ਗੱਲ ਨਹੀਂ, ਜਿੱਥੇ ਕਰਾਉਣਾ ਕਰਾ ਲਈ, ਨਾਲੇ ਮੈਂ ਤਾਂ ਕੋਈ ਗੱਲ ਵੀ ਨਹੀਂ ਤੋਰੀ ਤੇਰੇ ਨਾਲ ਰਿਸ਼ਤੇ ਦੀ। ਤੁਸੀਂ ਰਿਸ਼ਤੇ ਦੀ ਗੱਲ ਮੇਰੇ ਨਾਲ ਤਾਂ ਨਹੀਂ ਤੋਰੀ, ਪਰ ਬੇਬੇ ਨਾਲ ਤਾਂ ਤੋਰੀ ਹੋਣੀ ਆ, ਹੁਣ ਉਹ ਇਹੀ ਗੱਲ ਤੇ ਪੱਕੀ ਹੋਈ ਫਿਰਦੀ ਆ ਵੀ ਤੇਰੀ ਭਾਬੀ ਦਾ ਹਜ਼ਾਰ ਰਿਸ਼ਤਾ ਹੀ ਲੈਣਾ। ਕੋਈ ਗੱਲ ਨਹੀਂ, ਬੇਬੇ ਨੂੰ ਮੈਂ ਇੱਕ ਦੋ ਦਿਨਾਂ ਤੱਕ ਬਹਾਨਾ ਮਾਰ ਦੂੰਗੀ ਵੀ ਉਹ ਕੁੜੀ ਦਾ ਤਾਂ ਕਿਤੇ ਹੋਰ ਰਿਸ਼ਤਾ ਹੋ ਗਿਆ, ਤੂੰ ਕਰਾ ਲਈ ਜਿੱਥੇ ਕਰਾਉਣਾ, ਪਰ ਜੇ ਉਹ ਕੁੜੀ ਦੇਖਣੀ ਆ ਤਾਂ ਮੇਰੇ ਫੋਨ ਵਿੱਚ ਉਹਦੀ ਫੋਟੋ ਹੈਗੀ ਆ। ਜਦੋਂ ਮੈਂ ਕਰਾਉਣਾ ਹੀ ਨਹੀਂ ਹੋਰ ਕਿਤੇ ਤਾਂ ਫਿਰ ਫੋਟੋ ਦੇਖ ਕੇ ਕੀ ਕਰਨਾ? ਹੋਰ ਕਿਤੇ ਦਾ ਕੀ ਮਤਲਬ, ਜੇ ਤੇ ਕੁੜੀ ਦੇਖ ਹੀ ਰੱਖੀ ਫਿਰ ਸਾਨੂੰ ਵੀ ਦਿਖਾ ਦੇ, ਫਿਰ ਤੇਰੇ ਸ਼ਗਨ ਕਰਕੇ ਵਿਆਹ ਕਰ ਲਾਂਗੇ, ਫਿਰ ਕੱਲ੍ਹ ਹੋਰ ਰਿਸ਼ਤੇ ਦੇਖਣੇ ਨੇ। ਕੁੜੀ ਦੇਬੂ ਵੀਰੇ ਵੀ ਦੇਖੀ ਹੋਈ ਹੈ, ਭੈਣ ਦੀ ਵੀ ਦੇਖੀ ਹੋਈ ਹੈ ਤੇ ਬੇਬੇ ਦੀ ਵੀ ਦੇਖੀ ਹੋਈ ਹੈ। ਪਹਿਲਾਂ ਤਾਂ ਇਹ ਜਿੱਦ ਕਰਦੇ ਸੀ ਵੀ ਦੇਬੂ ਵੀਰੇ ਨੂੰ ਕਰੋ ਉਹਦਾ ਰਿਸ਼ਤਾ, ਉਹਨਾਂ ਨੇ ਕੀਤਾ ਨਹੀਂ, ਫਿਰ ਹੁਣ ਇਹ ਉਹੀ ਜਿੱਦ 'ਚ ਮੇਰੇ ਨਾਲ ਨਹੀਂ ਹੋਣ ਦੇ ਰਹੇ ਵੀ ਉਹਨੂੰ ਕਿਉਂ ਨਹੀਂ ਕੀਤਾ। ਹੁਣ ਤੁਸੀਂ ਇਹ ਦੱਸੋ ਵੀ ਅਗਲਾ ਕੁਆਰੀ ਕੁੜੀ ਦਾ ਰਿਸ਼ਤਾ ਤਲਾਕਸ਼ੁਦਾ ਮੁੰਡੇ ਨੂੰ ਕਿਵੇਂ ਕਰਦੇ? ਅੱਛਾ ਇਹ ਚੱਕਰ ਹੈ। ਦੇਖ ਹਰਮਨ ਮੈਨੂੰ ਇਹ ਗੱਲ ਪਹਿਲਾਂ ਨਹੀਂ ਪਤਾ ਸੀ, ਜੇ ਮੈਨੂੰ ਪਹਿਲਾਂ ਪਤਾ ਹੁੰਦਾ ਤਾਂ ਮੈਂ ਬੇਬੇ ਨਾਲ ਤੇਰੀ ਰਿਸ਼ਤੇ ਦੀ ਗੱਲ ਹੀ ਨਾ ਤੋੜਦੀ। ਚੱਲ ਬਾਬੀ ਤੇਰਾ ਕੀ ਕਸੂਰ ਹੈ ਇਹ 'ਚ ਜੋ ਤੈਨੂੰ ਕੁਛ ਪਤਾ ਹੀ ਨਹੀਂ? ਫਿਰ ਹੁਣ ਬੇਬੇ 'ਚ ਨਾ ਮੰਨੀ ਤੂੰ ਫਿਰ ਕੀ ਕਰੇਗਾ? ਵਿਆਹ ਬੇਬੇ ਨੇ ਨਹੀਂ ਕਰਾਉਣਾ, ਮੈਂ ਕਰਾਉਣਾ, ਉਹਦੇ ਮੰਨਣ ਜਾਂ ਨਾ ਮੰਨਣ ਨਾਲ ਕੀ ਹੁੰਦਾ? ਇਹ ਘਰ ਬੇਬੇ ਦਾ, ਉਹ ਰੱਖ ਲਵੇ, ਮੈਂ ਤਾਂ ਉੱਥੇ ਹੀ ਰਹੀ ਜਾਊਂਗਾ ਘਰ ਜੋਈ ਬਣ ਕੇ, ਉਹਦੇ ਕਿਹੜਾ ਭਾਈ ਆ।
ਮੈਂ ਕਿਹਾ ਜੀ ਅੱਜ ਰੋਟੀ ਖਾ ਲਓ। ਰੋਟੀ ਤਾਂ ਖਾ ਲੈਂਦੇ ਹਾਂ, ਇਹਨੂੰ ਐਂ ਦੱਸ ਵੀ ਹਰਮਨ ਨਾਲ ਤਾਂ ਰਿਸ਼ਤੇ ਦੀ ਗੱਲ ਕਰੀ ਜਾਂ ਮੈਂ ਕਰਾਂ, ਜੇ ਮੈਂ ਕਰੀ ਨਾ ਸਾਫ ਤਾਂ ਮੈਂ ਹੀ ਪਾਉਂ ਫਿਰ। ਉਹ ਤਾਂ ਛਾਪ ਤੋਂ ਬਿਨਾਂ ਹੀ ਕਰਾਉਣ ਨੂੰ ਫਿਰਦਾ ਹੈ, ਉਹ ਤਾਂ ਉਹੀ ਕੁੜੀ ਜਿਹੜੀ ਉਹਨੂੰ ਫਿਰਦਾ ਹੈ ਜਿਹਦਾ ਤੁਹਾਨੂੰ ਹੁੰਦਾ ਸੀ ਰਿਸ਼ਤਾ। ਤਾਂ ਹੀ ਉਹ ਮੈਨੂੰ ਕਹਿੰਦਾ ਸੀ ਵੀ ਟੈਨਸ਼ਨ ਲੈਣ ਦੀ ਲੋੜ ਨਹੀਂ, ਚਲ ਆਪਾਂ ਹੀ ਰਹਿਣਾ ਜਿੱਥੇ ਮਰਜ਼ੀ ਕਰਾਵੇ ਯਾਰ। ਫਿਰ ਬੇਬੇ ਜੀ ਨੂੰ ਮੈਂ ਕੀ ਕਹੂੰਗੀ, ਮੈਂ ਬੇਬੇ ਜੀ ਨੂੰ ਬਹਾਨਾ ਮਾਰ ਦੂੰਗੀ ਕਿ ਉਹ ਕੁੜੀ ਦਾ ਰਿਸ਼ਤਾ ਕਿਤੇ ਹੋਰ ਹੋ ਗਿਆ। ਯਾਰ ਤੈਨੂੰ ਝੂਠ ਬੋਲਣ ਦੀ ਲੋੜ ਆ, ਜਦੋਂ ਕਰਾ ਨਹੀਂ ਰਿਹਾ ਚੱਲ ਮੈਂ ਕਰਦਾ ਬੇਬੇ ਨਾਲ ਗੱਲ। ਬੇਬੇ ਹਰਪਿੰਦਰ ਨੇ ਗੱਲ ਕਰੀ ਸੀ ਹਰਮਨ ਨਾਲ ਰਿਸ਼ਤੇ ਵਾਸਤੇ, ਉਹ ਕਹਿੰਦੇ ਰਿਸ਼ਤੇ ਨੂੰ ਮਨ ਨਹੀਂ ਰਿਹਾ ਜੀ। ਕੀ ਗੱਲ, ਕੁੜੀ ਨਹੀਂ ਪਸੰਦ ਆਈ ਉਹਨੂੰ? ਬੇਬੇ ਉਹਨੇ ਤਾਂ ਫੋਟੋ ਨਹੀਂ ਦੇਖੀ, ਉਹ ਕਹਿੰਦਾ ਮੈਂ ਆਪੇ ਕਰਾ ਲੂ ਰਿਸ਼ਤਾ, ਤੁਸੀਂ ਟੈਨਸ਼ਨ ਨਾ ਲਓ। ਲੈ ਐਂ ਕਿਵੇਂ ਕਹਿੰਦਾ ਉਹ, ਮੈਂ ਕਰਦੀ ਹਾਂ ਗੱਲ ਉਹਦੇ ਨਾਲ, ਇਹੋ ਜਿਹਾ ਸੋਹਣਾ ਦਾ ਰਿਸ਼ਤਾ ਮਿਲ ਰਿਹਾ, ਰਿਸ਼ਤੇਦਾਰੀ ਚੋਂ ਕੁੜੀ ਹੈ, ਕਾਹਤੋਂ ਨਹੀਂ ਮੰਨਦਾ ਉਹ? ਬੇਬੇ ਚੱਲ ਛੱਡ, ਆਪਾਂ ਕਿਉਂ ਤੱਕਾ ਕਰਨਾ, ਜਿੱਥੇ ਕਰਾਉਣ ਨੂੰ ਕਹਿੰਦਾ ਕਰਾ ਲਾਉਂਦੇ ਉਹਨੂੰ। ਜਿੱਥੇ ਭਾਈ ਉਹ ਫਿਰਦਾ ਕਰਾਉਣ ਨੂੰ, ਮੈਂ ਨਹੀਂ ਉੱਥੇ ਰਿਸ਼ਤਾ ਕਰਨ ਦਿੰਦੀ ਹੈਗੀ ਇਹਦਾ, ਨਾਲੇ ਇਹਨੂੰ ਕਿਹੜਾ ਕਸ ਦੀ ਘਾਟ ਹੈ, ਇੰਨਾ ਵਧੀਆ ਤਾਂ ਰਿਸ਼ਤਾ ਕਰਾਉਂਦੀ ਆ ਰੁਪਿੰਦਰ, ਦੱਸ ਹੋਰ ਕੀ ਚਾਹੀਦਾ। ਬੇਬੇ ਇਹਨਾਂ ਦੀ ਪਹਿਲਾਂ ਹੀ ਸੈਟਿੰਗ ਕਰੀ ਹੋਊਗੀ, ਅਜੇ ਤਾਂ ਘਰ ਦਾ ਲੋਨ ਕਰਾਇਆ ਸੀ, ਫਿਰ ਉਹ ਨੌਕਰੀ 'ਤੇ ਲਵਾਇਆ ਉਹਨੇ। ਅੱਛਾ ਨੌਕਰੀ ਹਰਮਨ ਨੇ ਲਵਾਇਆ ਸੀ? ਹਾਂ ਯਾਰ ਨਾਭੇ ਹੋਸਪਿਟਲ 'ਚ ਲਵਾਈ ਸੀ ਉਹਨੇ। ਫਿਰ ਤਾਂ ਪੱਕਾ ਇਹਨਾਂ ਦੀ ਸੈਟਿੰਗ ਹੋਣੀ ਆ। ਚਲੋ ਬੇਬੇ ਜੀ, ਜੇ ਹਰਮਨ ਉੱਥੇ ਕਰਾ ਕੇ ਖੁਸ਼ ਤਾਂ ਕਰਾ ਲੈਣ ਦਿਓ। ਕਾਹਨੋਂ ਪੁੱਤ, ਉਹ ਟੱਬਰ ਕਿੱਥੇ ਆਪਣੇ ਲਾਇਕ ਹੈ, ਮੈਂ ਤਾਂ ਉਹਨਾਂ ਨੂੰ ਜਾਣਦੀ ਹਾਂ, ਵਾਹ ਪਿਆ ਮੇਰਾ ਉਹਨਾਂ ਨਾਲ, ਮੈਂ ਤਾਂ ਮਾਮਾ ਧੀਆਂ ਦੀ ਅੱਖ ਪਛਾਣ ਲਈ ਸੀ ਪਹਿਲੇ ਦਿਨੇ, ਉਹ ਤਾਂ ਬਾਲੀਆਂ ਚਲਾਕ ਨੇ, ਆਪਣੇ ਵਾਲਾ ਭੋਆ ਵਿਚਾਰਾ। ਬੇਬੇ ਉਹ ਤਾਂ ਕਹਿੰਦਾ ਸੀ ਜੇ ਨਾ ਕਰੋਗੇ ਮੈਂ ਤਾਂ ਉੱਥੇ ਰਹਿਣ ਲੱਗ ਜੂੰਗਾ ਘਰ ਜਵਾਈ ਬਣ ਕੇ। ਮੈਨੂੰ ਪਤਾ ਸਾਰਾ, ਇਹ ਸਾਰੀਆਂ ਸਕੀਮਾਂ ਉਹੀ ਬਣਾਉਂਦੇ ਨੇ ਮਾਮਾ ਧੀਆਂ, ਕੋਈ ਨਾ ਮੈਂ ਬਣਾਉਣੀ ਉਹਨਾਂ ਦੀ ਰੇਲ ਜਾ ਕੇ। ਨਾ ਨਾ ਬੇਬੇ, ਤੁਸੀਂ ਕਿਉਂ ਕਿਸੇ ਦੇ ਘਰੇ ਜਾਣਾ, ਜੇ ਅਗਲਾ ਅੱਗੋ ਕਹੂਗਾ ਤੁਸੀਂ ਆਪਦੇ ਮੁੰਡੇ ਨੂੰ ਰੋਕ ਲਓ, ਵਿਆਹ ਲਓ ਜਿੱਥੇ ਵੀ ਆਉਣਾ, ਫਿਰ ਕੀ ਕਰੋਗੇ? ਐ ਨਹੀਂ ਖਹਿੜਾ ਛੱਡ ਦਿਆਂ ਮੇਰੇ ਪੁੱਤ ਦਾ, ਲੱਗਦਾ ਮੈਨੂੰ ਜਾ ਕੇ ਆਉਣਾ ਪਊਗਾ, ਐ ਕਿਵੇਂ ਰੱਖ ਲੈਣੀ ਮੇਰੇ ਪੁੱਤ ਨੂੰ ਉੱਥੇ। ਆਂਟੀ ਇੱਥੇ? ਸਤਿ ਸ਼੍ਰੀ ਅਕਾਲ ਆਂਟੀ। ਤੇਰੀ ਮਾਂ ਨੂੰ ਬੁਲਾ ਕਿੱਥੇ ਆ, ਨਾਲੇ ਅੱਜ ਮੈਂ ਇੱਕ ਪਾਸਾ ਕਰਨ ਆਈ ਆ। ਆਂਟੀ ਮੰਮੀ ਤੇ ਪਿੰਡ 'ਚ ਕੰਮ ਤੇ ਗਏ ਹੋਏ ਆ, ਨਾਲੇ ਤੁਸੀਂ ਤਾਂ ਕਦੇ ਇੱਥੇ ਆਏ ਵੀ ਨਹੀਂ, ਤੁਹਾਨੂੰ ਘਰ ਕਿਵੇਂ ਪਤਾ ਲੱਗਿਆ? ਤੂੰ ਘਰ ਦੇ ਪਤੇ ਦੀ ਗੱਲ ਕਰਦੀ ਐ, ਮੈਨੂੰ ਤਾਂ ਪਤਾ ਤੁਹਾਡੀਆਂ ਚਾਲਾਂ ਦਾ ਵੀ ਲੱਗ ਗਿਆ, ਜਿਹੜੀਆਂ ਤੁਸੀਂ ਮਾਵਾਂ ਧੀਆਂ ਰਲ ਕੇ ਚਲਾਉਣ ਨੂੰ ਫਿਰਦੀ ਹੋ। ਆਂਟੀ ਤੁਹਾਨੂੰ ਕੋਈ ਗਲਤ ਫਹਿਮੀ ਹੋ ਗਈ, ਤੁਸੀਂ ਬੈਠੋ, ਮੈਂ ਰਸਤੇ ਪਾਣੀ ਲੈ ਕੇ ਆਉਣੀ ਆ। ਮੈਂ ਨਹੀਂ ਪਾਣੀ ਪੀਣਾ ਭਾਈ, ਛੱਡਾ ਕੀ ਪਤਾ, ਕੁਛ ਪਾ ਕੇ ਦੇ ਦਿਓ ਵਿੱਚ, ਮੈਨੂੰ ਵੀ ਬਸ 'ਚ ਕਰ ਲਵੋ, ਮੇਰੇ ਪੁੱਤ ਨੂੰ ਤਾਂ ਤੁਸੀਂ ਬਸ 'ਚ ਕਰੀ ਫਿਰਦੀ ਹੋ ਦੋਏ ਜਣੀਆਂ। ਕਿਹੜੇ ਪੁੱਤ ਨੂੰ ਬਸ 'ਚ ਕਰ ਲਿਆ ਆਂਟੀ ਅਸੀਂ? ਇੰਨੀ ਵੀ ਨਾ ਭੋਲੀ ਬਣ, ਇੰਨੀ ਤੂੰ ਭੋਲੀ ਹੈ ਨਹੀਂ, ਮੇਰੇ ਛੋਟੇ ਪੁੱਤ ਨੂੰ ਤੁਸੀਂ ਦੋਏ ਮਾਵਾਂ ਧੀਆਂ ਲੁੱਟ ਲੁੱਟੇ ਖਾ ਰਹੀ ਹੋ। ਆਂਟੀ ਅਸੀਂ ਤਾਂ ਕਦੇ ਕਿਸੇ ਤੋਂ ਇੱਕ ਰੁਪਿਆ ਨਹੀਂ ਮੰਗਿਆ, ਤੁਸੀਂ ਲੁੱਟਣ ਦੀਆਂ ਗੱਲਾਂ ਕਰਦੇ ਹੋ, ਅਸੀਂ ਆਪਦੀ ਮਿਹਨਤੀ ਰੋਟੀ ਖਾਂਦੇ ਹਾਂ ਕਮਾ ਕੇ। ਮੈਨੂੰ ਪਤਾ ਹੀ ਆ ਤੁਸੀਂ ਕਿਹੜੀਆਂ ਮਿਹਨਤਾਂ ਕਰਦੀ ਹੋ, ਪਹਿਲਾਂ ਮੇਰੇ ਪੁੱਤ ਨੂੰ ਟਕਾ ਕੇ ਲੋਨ ਲੈ ਲਿਆ, ਹੁਣ ਕਿਸ਼ਤਾਂ ਵੀ ਉਸ ਤੋਂ ਭਰਾਉਣ ਨੂੰ ਫਿਰਦੀ ਹੋ। ਆਂਟੀ ਅਸੀਂ ਕਿਸੇ ਨੂੰ ਟਕਾਇਆ, ਅਸੀਂ ਤਾਂ ਲੋਨ ਲੈਣਾ ਸੀ ਤੇ ਬੈਂਕ ਗਏ ਸੀ, ਬੈਂਕਾਂ ਨੇ ਤੁਹਾਡੇ ਮੁੰਡੇ ਡਿਊਟੀ ਲਾਤੀ, ਇਹ 'ਚ ਟਕਾਉਣ ਵਾਲੀ ਕਿਹੜੀ ਗੱਲ ਆ? ਨਾ ਮੈਨੂੰ ਐਂ ਦੱਸ, ਹੋਰ ਤਾਂ ਕਿਸੇ ਲੋਕਾਂ ਨੂੰ ਸਬਸਿਡੀ ਮਿਲੀ ਨਹੀਂ, ਤੁਹਾਡਾ ਲੋਨ ਕਿਵੇਂ ਮਾਫ ਹੋ ਗਿਆ? ਉਹ ਕਹਿੰਦਾ ਉਹਨਾਂ ਦਾ ਲੋਨ ਸਾਰਾ ਮਾਫ ਹੋ ਗਿਆ। ਕੌਣ ਕਹਿੰਦਾ ਸਾਡਾ ਲੋਨ ਮਾਫ ਹੋ ਗਿਆ? ਕੱਲ ਹੀ ਤਾਂ ਮੈਂ ਆਪਣੀ ਤਨਖਾਹ 'ਚ ਕਿਸ਼ਤ ਭਰ ਕੇ ਆਈ ਹਾਂ। ਤਨਖਾਹ ਨੂੰ ਤੂੰ ਕਿਹੜੀ ਜੱਜ ਲੱਗੀ ਹੋਈ ਆ, ਮੇਰੇ ਪੁੱਤ ਨੇ ਭਰੀਆਂ ਹੋਣੀਆਂ ਕਿਸ਼ਤਾਂ, ਤਾਂ ਹੀ ਤਾਂ ਉਹ ਕਹਿੰਦਾ ਸੀ ਵੀ ਉਹਨਾਂ ਦਾ ਤਾਂ ਲੋਨ ਮਾਫ ਹੋ ਗਿਆ। ਬੈਂਕ ਨੇ ਕਾਹਨੂੰ ਮਾਫੀ ਦਿੱਤੀ ਹੋਣੀ, ਮਾਫੀ ਤਾਂ ਮੇਰੇ ਪੁੱਤ ਨੇ ਦਿੱਤੀ ਹੋਣੀ ਤੁਹਾਨੂੰ। ਆਂਟੀ ਮੈਨੂੰ ਇਹ ਦੱਸੋ, ਜੇ ਮੈਂ ਨਹੀਂ ਜੱਜ ਲੱਗੀ, ਤੁਹਾਡਾ ਮੁੰਡਾ ਕਿਹੜਾ ਜੱਜ ਲੱਗਿਆ? ਉਹ ਵੀ ਤਾਂ ਬੈਂਕ 'ਚ ਲੋਨ ਕਰਾਉਣੀ ਲੱਗਿਆ, ਉਹਦੀ ਇੰਨੀ ਕਿੰਨੀ ਕੁ ਤਨਖਾਹ, ਉਹ ਵੀ ਉਹ ਮੇਰੇ ਘਰ ਦੀਆਂ ਕਿਸ਼ਤਾਂ ਭਰਦਾ ਤੇ ਤੁਹਾਡੇ ਖਰਚੇ ਵੀ ਚੱਕਦਾ। ਨਹੀਂ ਤੂੰ ਮੇਰੇ ਪੁੱਤ ਦੀ ਕੀ ਰੀਸ ਕਰੇਂਗੇ, ਉਹ ਸਰਕਾਰੀ ਲੱਗਿਆ ਵਾ ਬੈਂਕਾਂ 'ਚ, ਤੂੰ ਪ੍ਰਾਈਵੇਟ ਧੱਕੇ ਖਾਂਦੀ ਫਿਰਦੀ ਆ। ਤੁਹਾਡਾ ਮੁੰਡਾ ਕਿਹਨੇ ਸਰਕਾਰੀ ਲਾਤਾ, ਉਹ ਵੀ ਤਾਂ ਪ੍ਰਾਈਵੇਟ ਹੀ ਲੱਗਿਆ ਹੋਇਆ। ਜਿੰਨਾ ਟਾਈਮ ਲੋਨ ਕਰਾਉਂਦਾ ਠੀਕ ਹੈ, ਬਾਅਦ 'ਚ ਬੈਂਕ ਨੇ ਲੱਤ ਮਾਰ ਦੇਣੀ ਆ, ਨਾਲ ਜਿਹੜੀ ਉਹਨੂੰ ਤਨਖਾਹ ਮਿਲਦੀ ਹੈ ਨਾ ਸਾਡੇ ਵਰਗਿਆਂ ਨੂੰ ਲੋਨ ਕਰਾਉਣ ਕਰਕੇ ਮਿਲਦੀ ਆ। ਜੇ ਮੇਰੇ ਪੁੱਤ ਦੀ ਨੌਕਰੀ ਨਹੀਂ ਪਸੰਦ, ਫਿਰ ਉਹਨੂੰ ਸਕੀਮਾਂ ਬਣਾ ਬਣਾ ਕਾਹਤੋਂ ਦੱਸ ਦਿਓ ਵੀ ਆ ਕੇ ਇੱਥੇ ਰਹਿਣ ਲੱਗ ਜਾ। ਤੁਸੀਂ ਐਂ ਕਰੋ, ਤੁਹਾਡੇ ਮੁੰਡੇ ਨੂੰ ਮੂੰਹ ਤੇ ਲੈ ਕੇ ਆਓ ਤੇ ਇੱਥੇ ਖੜਾ ਕੇ ਪੁੱਛੋ ਵੀ ਅਸੀਂ ਇਹਨੂੰ ਕਦੋਂ ਕਿਹਾ ਵੀ ਇੱਥੇ ਆ ਕੇ ਰਹਿ। ਦੇਖ ਮੈਨੂੰ ਪੁੱਛ ਪਛਾ ਕੇ ਕਰਨ ਦੀ ਲੋੜ ਨਹੀਂ ਹੈਗੀ, ਮੈਂ ਜਾਣਦੀਆਂ ਤੁਹਾਡੀਆਂ ਸਭ ਚਾਲਾਂ, ਪਹਿਲਾਂ ਮੇਰੇ ਬੜੇ ਪੁੱਤ ਤੇ ਚਾਲਾਂ ਚਲਾਉਣ ਨੂੰ ਫਿਰਦੀਆਂ ਤੀਆਂ, ਉਹ ਤਾਂ ਕਾਬੂ 'ਚ ਆਇਆ ਨਹੀਂ, ਹੁਣ ਵਿਚਾਰਾ ਛੋਟਾ ਫਸਾ ਲਿਆ। ਆਂਟੀ ਮੇਰੀ ਗੱਲ ਸੁਣੋ, ਜੇ ਅਸੀਂ ਗਰੀਬ ਆ ਨਾ ਤਾਂ ਬਾਲੇ ਅਮੀਰ ਤੁਸੀਂ ਵੀ ਨਹੀਂ ਹੈਗੇ, ਜਿੰਨੀ ਕਿ ਜ਼ਮੀਨ ਤੁਹਾਨੂੰ ਆਉਂਦੀ ਨਾ ਕੋਈ ਨਹੀਂ ਡੋਲੀ ਦਿੰਦਾ ਤੁਹਾਨੂੰ। ਨਹੀਂ ਤੂੰ ਡੋਲਿਆਂ ਦੀ ਗੱਲ ਕਰਦੀ ਹੈ, ਮੇਰਾ ਪੁੱਤ ਤਕੜੇ ਘਰ ਦੀ ਕੁੜੀ ਵਿਆਹ ਕੇ ਲਿਆਇਆ, ਤੁਸੀਂ ਤਾਂ ਉਹਨਾਂ ਦੇ ਪਾਸਕ ਵੀ ਨਹੀਂ ਹੈਗੇ, ਗੱਲਾਂ ਮਾਰਦੀ ਹੈ। ਲੱਭ ਲਓ ਫਿਰ ਛੋਟੇ।
ਬੇ ਕਿੱਥੇ ਚਲੀ ਗਈ ਸੀ? ਮੈਂ ਰਪਿੰਦਰ ਦਵਾਈ ਦਵਾਉਣ ਜਾਣਾ ਸੀਗਾ, ਤੇਰੀ ਜਿੰਦਾ ਲਾ ਕੇ ਗਿਆ ਘਰੇ। ਬੇ ਮੈਂ ਤਾਂ ਉਹਦਾ ਫਾਹਾ ਵੱਢ ਕੇ ਆਈ ਆ, ਐਵੇਂ ਮੇਰੇ ਪੁੱਤ ਦੇ ਨਗਰ ਲੱਗੀ ਪਈ ਸੀ ਜਿਹੜੀ। ਓਹੋ ਬੇਬੇ, ਤਾਂ ਕਰਤਾ ਉਹੀ ਕੰਮ, ਜੇ ਹਰਮਨ ਨੂੰ ਪਤਾ ਲੱਗ ਗਿਆ ਨਾ ਖਾਮ ਖਾਮ ਤੇਰਾ ਲੜੂਗਾ ਵੀ ਤੂੰ ਕਰਨ ਗਈ ਸੀ ਉੱਥੇ। ਬੇ ਲੜੀ ਜਾਣ ਦੇ, ਹੁਣ ਐਵੇਂ ਤਾਂ ਨਹੀਂ ਉਹਨਾਂ ਦਾ ਸਰੀਰ ਲਾਵਾਂ ਤੀ ਉਹਨੂੰ। ਰਪਿੰਦਰ ਮੇਰੀ ਗੱਲ ਸੁਣ ਪੁੱਤ, ਤੂੰ ਆਪਣੀ ਮਾਸੀ ਨੂੰ ਫੋਨ ਕਰਕੇ ਪੁੱਛ, ਟੱਕ ਟੱਕ ਕਰਕੇ ਆਪਾਂ ਕੁੜੀ ਦਾ ਰਿਸ਼ਤਾ ਲੈ ਲਈਏ, ਪਾਇ ਆਈਏ ਸ਼ਗਨ। ਬੇਬੇ ਮੈਂ ਗੱਲ ਕੀਤੀ ਸੀ ਮਾਸੀ ਜੀ ਨਾਲ, ਉਹ ਕਹਿੰਦੇ ਕਿ ਕੁੜੀ ਟਾਇਲਟਸ ਕਰਕੇ ਬਾਹਰ ਜਾ ਰਹੀ ਆ, 2-3 ਸਾਲ ਬਾਅਦ ਵਿਆਹ ਕਰਾਊਗੀ। ਫੇਰ ਕੀ ਆ, ਆਪਾਂ ਕੱਲਾ ਸ਼ਗਨ ਕਰ ਲਾਂਗੇ, ਹਲੇ ਵਿਆਹ 2-3 ਸਾਲ ਠਹਿਰ ਕੇ ਕਰ ਲਾਂਗੇ। ਬੇਬੇ ਜੀ, ਜੇ ਆਪਾਂ ਸ਼ਗਨ ਕਰਾਂਗੇ ਤਾਂ ਉਹਦੇ ਬਾਹਰ ਜਾਣ ਦੇ ਸਾਰਾ ਪੈਸਾ ਆਪਾਂ ਨੂੰ ਲਾਉਣਾ ਪਊਗਾ, 20-25 ਲੱਖ ਖਰਚਾ ਆਊਗਾ। ਨਾ ਨਾ, ਫੇਰ ਤਾਂ ਨਹੀਂ ਠੀਕ, ਆਪਾਂ ਨਾ ਕੋਈ ਹੋਰ ਰਿਸ਼ਤਾ ਦੇਖ ਲਾਂਗੇ। ਉਹ ਬੇਬੇ, ਤੂੰ ਗੁਰਪ੍ਰੀਤ ਨਾਲ ਕਰਕੇ ਤਾਂ ਪਰਾਂ ਕਰ, ਪਰ ਆਪਣਾ ਮੁੰਡਾ ਪਸੰਦ ਕਰਦਾ ਉਹਨੂੰ। ਉਹਦਾ ਤਾਂ ਰਿਸ਼ਤਾ ਮੈਂ ਐਵੇਂ ਨਾ ਲਵਾਂ ਜੇ ਹਰਮਨ ਨੂੰ ਕੋਈ ਰਿਸ਼ਤਾ ਨਾ ਵੀ ਹੋਵੇ। ਬੇਬੇ, ਪੂਰੀ ਜ਼ਿੰਦਗੀ ਆ, ਕਰਾਂ ਦੇ ਉਹਨੂੰ ਆਪਣੀ ਮਰਜ਼ੀ ਨਾਲ, ਜੇ ਕੁੜੀ ਨਾ ਸਹੀ ਮਿਲੀ ਨਾ ਸਾਰੀ ਉਮਰ ਤੈਨੂੰ ਗਾਲਾਂ ਕੱਢੀ ਜਾਊਗਾ। ਲੈ, ਉਹ ਕੁੜੀ ਦੀ ਤਾਂ ਹਵਾ ਹੀ ਬਹੁਤ ਖਰਾਬ ਹੈ, ਮੈਨੂੰ ਪਤਾ ਕੀ ਕਹਿੰਦੀ, ਅਖੇ ਤੁਹਾਡੇ ਤਾਂ ਮੁੰਡੇ ਨੂੰ ਕੋਈ ਕੁਆਰੀ ਕੁੜੀ ਨਹੀਂ ਮਿਲਣੀ, ਕੱਢੀ ਵੱਡੀਆਂ ਮਿਲੂ, ਹੁਣ ਮੈਂ ਉਹਨੂੰ ਕਿਸੇ ਕੁਆਰੀ ਕੁੜੀ ਦਾ ਰਿਸ਼ਤਾ ਲੈ ਕੇ ਦਿਖਾਉ। ਬੇਬੇ, ਮੈਨੂੰ ਲੱਗਦਾ ਹਰਮਨ ਨੇ ਉਹਨੂੰ ਨਾ ਸਾਡੇ ਵਿਆਹ ਬਾਰੇ ਦੱਸਿਆ ਹੋਣਾ, ਤਾਂ ਹੀ ਉਹਨੇ ਇਹੋ ਜਿਹੇ ਮਾਣੇ ਦਿੱਤੇ ਆ। ਲੈ, ਉਹ ਤਾਂ ਉਹਨੂੰ ਕੱਲੀ ਕੱਲੀ ਖਬਰ ਦਿੰਦਾ ਹੋਣਾ, ਨਾਲੇ ਉਹ ਤਾਂ ਗੱਲਾਂ ਐਂ ਕਰਦੀ ਸੀ ਜਿਵੇਂ ਉਹ ਤੁਹਾਡੀ ਵਿਚੋਲਣ ਆਪੇ ਹੋਵੇ। ਬੇਬੇ, ਮੈਨੂੰ ਕਿਹਾ ਸੀਗਾ ਤੂੰ ਕਿਹੜਾ ਸਾਰਦੀਆਂ ਘਰੇ ਜਾ ਕੇ ਬੇਇੱਜ਼ਤੀ ਕਰਾ ਕੇ ਆਈ ਹੋ। ਲੈ, ਮੈਂ ਕਿਹਾ ਫਿਰ ਘੱਟ ਕੇ ਜਾ ਰਹੀ ਹੈ, ਮੈਂ ਵੀ ਬਥੇਰੀਆਂ ਸੁਣਾ ਕੇ ਆਈ ਹਾਂ ਉਹਨਾਂ ਨੂੰ। ਉਹ ਤਾਂ ਬੇਬੇ ਫਿਰ ਜੰਮਾ ਬੇਅਕਲ ਕੁੜੀ ਆ, ਫਿਰ ਇਹੋ ਜਿਹੀ ਕੁੜੀ ਦਾ ਆਪਾਂ ਰਿਸ਼ਤਾ ਲੈ ਕੇ ਕੀ ਕਰਨਾ, ਜਿਹਨੂੰ ਇਹ ਨਹੀਂ ਪਤਾ ਕਿ ਘਰੇ ਆਏ ਨਾ ਕਿਵੇਂ ਗੱਲ ਕਰੀਦੀ ਆ। ਬੇਬੇ ਨੂੰ ਲੋੜ ਕੀ ਪੀ ਦੀ, ਉਹਨਾਂ ਨੇ ਜਾਣ ਦੀ, ਜੇ ਇੰਨੀ ਅਣਖ ਰੱਖਣੀ ਦੀ ਹਰਮਨ ਰੋਗ ਦੀ, ਉਹਨਾਂ ਦੀ ਕੀ ਲੋੜ ਦੀ ਰੋਜ਼ ਝਾੜਨ ਦੀ। ਮੈਂ ਤਾਂ ਉਹਨਾਂ ਨੂੰ ਦੱਸਣ ਗਈ ਸੀ ਵੀ ਜਿਹੜੀਆਂ ਤੁਸੀਂ ਚਾਲਾਂ ਚੱਲਦੀਆਂ ਨਾ, ਮੈਂ ਤੁਹਾਡੇ ਕਾਮਯਾਬ ਨਹੀਂ ਹੋਣ ਦੇਣੀ ਆ, ਤਾਂ ਜਾ ਕੇ ਆਈ ਆ। ਜੇ ਤੈਨੂੰ ਮਤਾ ਲੱਗਦਾ ਸੀ ਵੀ ਉਹ ਚਾਲ ਚੱਲਦੀਆਂ ਨੇ, ਤੂੰ ਰਿਸ਼ਤਾ ਨਾ ਲੈਂਦੀ, ਅਗਲੇ ਘਰੇ ਜਾ ਕੇ ਬੋਲਣ ਦੀ ਕੀ ਲੋੜ ਸੀ, ਅਗਲਾ ਫਿਰ ਧੂਫ ਦੋ ਗਈ ਬਾਈ। ਮੈਂ ਤਾਂ ਹੁਣ ਇਸਰ ਸੋਨੂੰ ਕਹਿੰਦੀ ਆ ਵੀ ਕੋਈ ਰਿਸ਼ਤਾ ਲੱਭ ਕੇ ਲਿਆ, ਤੈਨੂੰ ਤਾਂ ਉਹਦਾ ਕੜਾ ਪਾ ਦੂੰਗੀ ਭਾਈ, ਉਹ ਲਾਲਚੀ ਬੰਦਾ ਬਥੇਰਾ ਲਿਆਊਗਾ ਕੋਈ ਰਿਸ਼ਤਾ ਚੱਜ ਦੇ ਘਰ ਦਾ। ਬੇਬੇ, ਉਹਦਾ ਹਜੇ ਰਿਸ਼ਤਾ ਲੈਣਾ ਨਾ, ਹਰਮਨ ਤੂੰ ਸੜਾ ਹੀ ਰੱਖ ਲਾ, ਜੇ ਜੀ ਪਹਿਲਾਂ ਮੈਨੂੰ ਲਿਆਤੀ ਉਹੀ ਜੀ ਉਹਨੂੰ ਲਿਆ ਕੇ ਦੇ ਦੂ। ਬੇ ਪੁੱਤ, ਉਹਦੀ ਕਿਹੜਾ ਕੋਈ ਆਪਣੇ ਨਾਲ ਦੁਸ਼ਮਣੀ ਸੀ, ਉਹ ਤਾਂ ਕੁੜੀ ਉਹ ਗਲਤ ਨਿਕਲ ਗਈ, ਉਹਨੇ ਤਾਂ ਵਿਚਾਰੇ ਨੇ ਰਿਸ਼ਤਾ ਹੀ ਕਰਾਇਆ ਸੀ ਆਪਾਂ ਨੂੰ। ਬੇਬੇ ਜੀ, ਰਿਸ਼ਤਾ ਲੱਭਣ ਤੋਂ ਪਹਿਲਾਂ ਨਾ ਤੁਸੀਂ ਹਰਮਨ ਨੂੰ ਸਮਝਾਓ, ਜੇ ਤੁਸੀਂ ਰਿਸ਼ਤਾ ਲੱਭ ਲਿਆ ਤੇ ਹਰਮਨ ਨਾ ਮੰਨਿਆ ਫਿਰ ਤੁਸੀਂ ਕੀ ਕਰੋਗੇ? ਉਹਦੀ ਤਾਂ ਅਕਲ ਤੇ ਪਰਦਾ ਪਿਆ ਵਾ, ਹੁਣ ਸਮਝਦਾ ਨਹੀਂ ਫਿਰ ਪਛਤਾਊਗਾ। ਬੇਬੇ, ਜੇ ਮੇਰੇ ਵਾਂਗੂ ਟੱਟ ਲੱਗੇ ਤਾਂ ਹੁੰਦਾ ਨਾ ਉਹਨੂੰ, ਉਹਨੂੰ ਕਿੱਦਾਂ ਵਿਆਹ ਹੋਇਆ ਹੁੰਦਾ, ਪਰ ਤੁਹਾਨੂੰ ਕਿਤੇ ਨੌਕਰੀ ਕਰਾਉਣਾ ਚਾਹੁੰਦੀ, ਅਗਲੇ ਲੱਭ ਲਈ ਲਾਉਣ ਵਾਹਨੇ। ਨੌਕਰੀ ਕਰਨੀ ਕੋਈ ਮਾੜੀ ਗੱਲ ਥੋੜ੍ਹੀ ਹੈ, ਨਾਲੇ ਉਹਨੂੰ ਕਿਹੜਾ ਇਹ ਕਿਹਾ ਤੀ ਵੀ ਤੂੰ ਆਸ਼ੀਆਂ ਕਰਦਾ ਫਿਰ, ਮੈਨੂੰ ਤਾਂ ਐਂ ਸੀਗਾ ਵੀ ਚੱਲ ਨੌਕਰੀ ਕਰਦਾ ਕੋਈ ਚੱਜ ਦਾ ਰਿਸ਼ਤਾ ਮਿਲ ਜੂਗਾ। ਬੇਬੇ ਜੀ, ਫਿਰ ਤੁਸੀਂ ਉਦੋਂ ਹੀ ਗੌਰ ਕਰਨੀ ਸੀ ਜਦੋਂ ਇਹ ਉਹਦੇ ਵੱਲ ਅਟਰੈਕਟ ਹੋ ਰਿਹਾ ਸੀ। ਰਿਸ਼ਤੇ ਦੀ ਗੱਲ ਤਾਂ ਦੇਬੂ ਦੀ ਚਲਾਈ ਸੀ, ਕਿਹੜਾ ਪਤਾ ਸੀ ਵੀ ਇਹਦੇ ਮਗਰ ਲੱਗੀ ਫਿਰਦੀ ਹੈ। ਚੱਲ, ਮੈਂ ਤਾਂ ਚਾਹ ਬਣਾਉਣੀ ਆ ਪੁੱਤ, ਤੁਸੀਂ ਵੀ ਪੀ ਲਿਓ ਆ ਕੇ। ਬਹੁਤ ਮੀਂਹ ਪਿਆ ਅੱਜ, ਪਰ ਮੌਸਮ ਵਧੀਆ ਹੋ ਗਿਆ। ਹਾਂ, ਗਰਮੈਸ਼ ਹੋਈ ਪਈ ਆ ਦੋ ਦਿਨਾਂ ਨੂੰ। ਨਾਲ ਬੇਬੇ ਕਹਿੰਦੀ ਐਤਕ ਤੇਰਾ ਸੈਲ 'ਚ ਵਿਆਹ ਕਰਨਾ, ਫਿਰ ਤਾਂ ਆਪਾਂ ਨੂੰ ਹੁਣ ਤੋਂ ਹੀ ਗੱਲਾਂ ਸ਼ੁਰੂ ਕਰਨੇ ਪੈਣਗੀਆਂ। ਰਪਿੰਦਰ, ਤੂੰ ਵੀ ਕਰਦੇ ਖਰੀਦਦਾਰੀ ਸ਼ੁਰੂ ਆਪਣੀ? ਠੀਕ ਯਾਰ, ਕਮਾਲ ਹੈ, ਤੁਸੀਂ ਤਾਂ ਐਵੇਂ ਗੱਲਾਂ ਕਰ ਰਹੇ ਹੋ ਜਿਵੇਂ ਤੁਸੀਂ ਵਿਆਹ ਕਢਾ ਰੱਖਿਆ ਹੋਵੇ। ਤੁਸੀਂ ਤਾਂ ਉਹ ਕੰਮ ਕਰਤਾ, ਕਹਿੰਦੇ ਪਿੰਡ ਬੰਨਿਆ ਨਹੀਂ, ਮੰਗਦੇ ਪਹਿਲਾਂ ਆ ਗਏ, ਉਹ ਹਾਲੇ ਤਾਂ ਆਪਾਂ ਕੁੜੀ ਵੀ ਨਹੀਂ ਦੇਖੀ। ਹਰਮਨ, ਤੂੰ ਹੀ ਤਾਂ ਕਹਿੰਦਾ ਸੀ ਕਿ ਕੁੜੀ ਦੇਖ ਰੱਖੀ ਆ, ਫਿਰ ਆਪਾਂ ਸ਼ਗਨ ਕਰਕੇ ਵਿਆਹ ਕਰ ਲਿਆਉਂਦੇ ਆ। ਕੋਈ ਨਾ ਭਾਬੀ, ਮੈਨੂੰ ਇੰਨੀ ਤੇਜ਼ੀ ਨਹੀਂ ਹੈਗੀ ਵਿਆਹ ਦੀ, ਹੌਲੀ ਹੌਲੀ ਕਰਾ ਲਾਂਗੇ। ਲੈ, ਜੇ ਤੈਨੂੰ ਤਾਂ ਤੇਜ਼ੀ ਨਹੀਂ ਹੈਗੀ, ਮੈਨੂੰ ਤਾਂ ਭਾਈ ਤੇਜ਼ੀ ਹੈ, ਨਾਲੇ ਮੈਂ ਤਾਂ ਇਸਰ ਸੋਹ ਨੂੰ ਸੁਨੇਹਾ ਲਾਤਾ ਵੀ ਕੋਈ ਚੱਜ ਦਾ ਰਿਸ਼ਤਾ ਲੱਭ ਹਰਮਨ ਵਾਸਤੇ। ਬੇਬੇ, ਇਸਰ ਸੋਹ ਨੂੰ ਰਿਸ਼ਤਾ ਲੱਭਣ ਦੀ ਲੋੜ ਨਹੀਂ ਹੈਗੀ, ਮੈਂ ਜਦੋਂ ਕਰਾਉਣਾ ਉਹ ਮੈਨੂੰ ਸਹੀ ਲੱਗੂ ਮੈਂ ਆਪੇ ਕਰਾ ਲੂੰਗਾ। ਤੈਨੂੰ ਤਾਂ ਸਹੀ ਲੱਗਣਾ ਹੀ ਨਹੀਂ ਕਦੇ, ਸਾਰਾ ਘਰ ਖਵਾਈ ਚੱਲ ਮਾਮਾ ਧੀਆਂ ਨੂੰ। ਬੇਬੇ, ਮੈਂ ਤੈਨੂੰ ਪਹਿਲਾਂ ਵੀ ਕਿਹਾ ਸੀ ਵੀ ਮੈਂ ਕਿਸੇ ਨੂੰ ਕੁਛ ਨਹੀਂ ਦਿੰਦਾ, ਅਗਲਾ ਆਪਦਾ ਖਰਚਾ ਚੱਕਣ ਜੋਗਾ ਹੈਗਾ। ਖਰਚਾ ਉਹ ਕਹਿਣ ਚੱਕਦੀਆਂ ਨੇ, ਖਰਚਾ ਤਾਂ ਸਾਰਾ ਤੇਰੇ ਸਿਰ ਤੋਂ ਚੱਲਦਾ, ਭਰਦਾ ਕਿਸ਼ਤਾ ਆਪ ਹੈ, ਮੈਨੂੰ ਕਹਿੰਦਾ ਉਹਨਾਂ ਦਾ ਲੋਨ ਮਾਫ ਹੋ ਗਿਆ। ਕੌਣ ਕਹਿੰਦਾ ਉਹਨਾਂ ਦੀਆਂ ਕਿਸ਼ਤਾਂ ਮੈਂ ਭਰਦਾ? ਸਰਕਾਰ ਵੱਲੋਂ ਉਹਨਾਂ ਦਾ ਲੋਨ ਮਾਫ ਹੋਇਆ। ਜੇ ਮੈਂ ਉਹਨਾਂ ਦੇ ਘਰੇ ਨਾ ਗਈ ਹੁੰਦੀ ਤਾਂ ਤੂੰ ਕਹਿੰਦਾ, ਜਾਂ ਉਹਨਾਂ ਨੂੰ ਸਿਖਾਰਨ ਦਾ ਵੀ ਮੇਰੀ ਮਾਂ ਆਊਗੀ, ਤੁਸੀਂ ਐਂ ਝੂਠ ਬੋਲਦੇ ਹੋ, ਮੈਨੂੰ ਸਾਰਾ ਪਤਾ ਲੱਗ ਗਿਆ। ਤੂੰ ਕਦੋਂ ਗਈ ਆ ਬੇਬੇ ਉਹਨਾਂ ਦੇ ਘਰੇ, ਐਵੇਂ ਮੈਨੂੰ ਪੈਰੋਂ ਕੱਢਣ ਦੀ ਕੋਸ਼ਿਸ਼ ਕਰ ਰਹੀ ਹੈ, ਤੈਨੂੰ ਮੈਂ ਦੱਸਦਾ ਵੀ ਨਾ ਲੋਨ ਮਾਫ ਆ। ਤੈਨੂੰ ਮੇਰਾ ਤਾਂ ਯਕੀਨ ਆਉਣਾ ਨੇ, ਤੂੰ ਉਸੇ ਨੂੰ ਫੋਨ ਕਰਕੇ ਪੁੱਛ ਵੀ ਲੋਨ ਮਾਫ ਹੋ ਗਿਆ ਕਿ ਨਹੀਂ, ਨਾਲੇ ਐਂ ਕਰ ਫੋਨ ਹੈਂਡ ਫਰੀ ਕਰਕੇ।
नंबर ब्लॉक करता। मैनू लगा तू मेरा जलूस कट के आई होनी उन्होंने घर जाके पूरा। तेरा नहीं जलूस कट के आई मैं, जलूस तो उन्होंने कट के आई है। हरमन वो कुड़ी नहीं सही तेरे वास्ते, उन्हें तो बेबे मैंने ही बहुत दिते ने। अपनी बेबे कड़ा कट गया अर के आई होनी, पता नहीं उत्थे की बोल के आई होनी। बोलना नहीं सी, मेहने मार दी सी मैनू, कहती आखे थोनू हूँ कोई कुंवारी कुड़ी नहीं मिलती, कोई कड्डी वड्डी मिलू। मैं कहा हूँ मेरी भी जिद है, तेनों कोई कुंवारी कुड़ी लिया के दिखावे असं। तू हमें किस्त से भरदा, मैं कमा फ्री ना, तू उड़ा फ्री ना, होर कुड़ियां मुक गई कद रस्ता नहीं हूँ। मैं तेरा कमाया की उड़ाता, ट्रैक्टर तेनू लेके देता, ते तो यदि एक किस्त भी नहीं भरी जानी लगता कमाने का। उन्ना मैं कम नहीं करता, जिन्ना मैं कमा ना सारा लिख बेबे दिना, जो लंगर पाड़ देना मेरी कमाई जी पकदा है। चलो ऐ करते हैं, जे मैं थोड़ा घर खाना या किसी खवाना तो मैं घर छड़ के चला जाना। ला देख ला, भेज तो उन्होंने सिखा के भी घर जाके लड़ता है, लड़के साढ़े को आके रहन लग जा, तू कमाई जाई वो बैठिया खाई जाएंगे मामा तिया। बे शर्म कर लो, तुम मैं घर आए पानी नहीं पीन दिता, आंदे ने लड़ाई शुरू कर ली, हाले इल्जाम लोगों से लाने भी वह लड़न भेज देने मैं सिखा के। ना तू ए दस, तेन झूठ बोलन की लड़ पई थी, भी उन्होंने लोन माफ हो गया जब तू उन्होंने किस्त ही नहीं भरता। बेबे जे गल तेन उन्होंने कही है ना भी उन्होंने किस्त मैं भरदा, तो एवं कर तू गुरु घर जाके नेम चक दे, फिर तेरा जिथे दिल करूँ मेरा उत्थे व्याह कर दी। वो ये गल कानू कह गया, उन्होंने तो खाने मिलता, वह तो अरकान कहती मैं अपनी तनखाह चो किस्त भरती है, जिमें डीसी लगी भी हो पता नहीं कि तनखा है, मैं भी हस्पताल जाके पता करके आऊँ भी इन्हू कि पैसे मिलते हैं। जे हस्पताल जाकर तनखा पता करके आएगी तो फिर मेरे लिए कफन भी लेगी। बीबे तनखा पता करेगी तेन क्या डर है, आले मरम मरने किसी और डरावे, जी मर जाएगा तब भी जान तो जाएगा साडा की ले जाएगा। हरमन लड़ाई वधाउन दा कोई फायदा नहीं, बेबे उन्होंने घरे जाके आई आ ते उस कुड़ी ने दस्सिया कि साडा कोई लोन माफ नहीं होया। भाभी चलो ये तो कहता उन्होंने भी साडा लोन नहीं माफ होया, पर ये गल भी नहीं कही होनी भी उन्होंने किस्त मैं भरदा, फिर खाम खा क्यों इल्जाम लाने मेरे ते। चोर कदों कहिंदा हुंदा कि चोरी मैं कीती आ, उन्होंने तो फायदा हुंदा, फिर वो ये गल क्यों कहणगियां भी किश्तां तू भरदा, वो तो यही कहणगे ना किश्तां असीं भरदे आ। चल तू ऐ दस, जे तू उन्होंने किस्त नहीं भरदा फिर तू झूठ बोलने की लोड़ थी, मेरा लोन माफ हो गया। लोन माफी का झूठ तो मैं ता बोलिया सी भी बेबे नूं इह आ भी उह ब्याह तों बाद किस्तां मैथों भराया करनगियां, इस करके बेबे ने मेरा ब्याह नहीं होण देना, पर मैनूं की पता सी भी इस गल दा मेरे ते इल्जाम लग जूगा। बेबे तू इह दस भी तैनूं किन्ने पैसे दिंदा इह। बे मैनूं की दिंदा इह, मैं तां आप इह तों मंग के लैंदी आ जां मैनूं लोड़ हुंदी आ 2-400 दी। बेबे मैं भी डीसी नहीं लग्गिया होया भी जिहड़ा चढ़े महीने मैनूं 1 लाख रुपया मिलदा है, नाल तां तेरे लाले ट्रैक्टर दीआं किस्तां भरां ते लिया लिया वैसे तुहानूं भी फड़ावां, घरे आउंदे नूं जाके फोन कर दिंदा भी आह सौदा मुक्या है ले आई। कदे गल पुछी है भी तेरी जेब च पैसे हैगे या नहीं। बेबे पैसे तां लोकां नूं लुटाउणे ने, फिर जेब च कित्थों होणगे। तेरी जेब च तां हुंदे ही होणे, तू तां लोकां नूं लुटाउंदा नहीं, हुण तू आपदे ट्रैक्टर दीआं किस्तां आप ही भरी। मैं आपदे ट्रैक्टर दीआं किस्तां आप भर दूंगा, पर जिन्ने तेरे पैसे मिलणगे तू लै के घरे बेबे नूं फड़ाऊंगा। मैं बेबे नूं क्यों फड़ाऊंगा, मैं तो लोगों की किस्त भरदा वह भरी जाऊंगा, कर तो सारा खर्चा तो तू ही चला, तू चलाई चली कर खर्चा। हरमन जिदा करके ना कुछ नहीं बनता हों, जो दोवें रल के कमाओगे तो अपना कुछ बन भी जाऊगा। देख हरमन तैं उन्होंने लोन कराना सी कराता, हूँ तेन उन्हें जाके कोई कम नहीं है, हूँ तू नंबर डिलीट कर दे कुड़ी का। तुम कौन आने मैं दस वाले भी कि नंबर मैं रखना कि डिलीट करना है, मेरा फोन मेरी मर्जी, मैं जो मर्जी नंबर रखा या ना रखा। ला देख ला, मैं तेरी माँ है, तेन जमया पालिया पोसया, मेरा इन्ना भी हक नहीं है तेरे ते। जे माँ तो माँ बन के भी रह, मेरे खुशियां ग्रहण बन के तो ना लग। बेबे तू ना तो रो के ना, आप भी देखते हैं भी कि चेहरे प्यार ना रहेंगे ने, तू भरा के किस्त मारी लत्त फिर पता लगू इन। जो तुम अपने होके लत्त मार सकते हो फिर बगाने लत्त मारी का कहता रोसा। लै वह बगाने कानू ने, बगाने तो असी हैं तेरे वास्ते, वह तो तेरे अपने ने भाई। चलो कोई गल नहीं, जो वो मेरे अपने तो उन्होंने मैं हूँ अपना ही समझूंगा, तुम बगाने बन के रहो ना, मैं थोड़े तो कुछ लवो तो ना थोड़ा कुछ दवा। हूँ ऐ करी कपड़े भी उन्होंने धोवाया करी, पैसे लोगों देने गन धोन असी। बई तू आ कपड़े धोन वाला मेहनत ना दे, कदे तेरी तीवी तो धोनी धोवाए, अब बेबे धोदी है, जे हूँ ये भी नहीं धोगी तो धोबी भी तेरे मैं उन्होंने धोवा लिया करूंगा। लै तेनू धोबिया की लौड़ है, हैगी वह दो जनिया मावा धियाँ आपे धो दया कर। चलो कोई गल नहीं, मेरा जी तो दिल कराया करूँ मैं धोवा लिया करूँ, तुम हम मेरी टेंशन ना लो। गुरप्रीत यार तू मैं एकदम इन्ना बगाना करता, तेरे ते इन्नी वड्डी मुसीबत आ गई, तू मैनू दसना भी सही नहीं समझिया। मेरी अपनी तो मेरी माँ ही सी, जो ही छड के चली गई तो की गैर ते रुस्सा कर दी। अच्छा हूँ तू मैं गैर समझण लग गई। देख गुरप्रीत मैं यह जी कोई गल नहीं करना चाहता जिदे यार तेनों दुख हो गए, पर जिन्ना दुख आंटी इस दुनिया तो जानता तेनों है उन्ना मैनू भी है। थोड़ा बहुत बहुत धन्यवाद तुम मेरे दुख से शामिल होना है, पर तुम हूँ इतों चले जाओ, इस तो पहले कि थोड़े बेबे को इतने आना पड़े मैनू बेइज्जत कर, मैं पहले ही बहुत टुटी हुई हाँ, मेरे पले तो हम पहले ही कुछ नहीं रहा, हूँ हिम्मत है नहीं, होर तान ने मैंने सुन दी।
ਗੁਰਪ੍ਰੀਤ ਮੈਂ ਤੇਰੇ ਤੋਂ ਇੰਨੀ ਵਾਰ ਮਾਫ਼ੀ ਮੰਗ ਚੁੱਕਿਆ ਵੀ ਬੇਬੇ ਵੱਲੋਂ ਮੈਂ ਮਾਫ਼ੀ ਮੰਗਦਾ ਯਾਰ ਬੇਬੇ ਦਾ ਤਾਂ ਸੁਭਾਅ ਹੈ ਉਹ ਐਵੇਂ ਬੋਲਦੀ ਹੋ ਰਹਿੰਦੀ ਹੈ ਯਾਰ ਇੰਨੀਆਂ ਮਾਫ਼ੀਆਂ ਮੰਗਣ 'ਤੇ ਰੱਬ ਵੀ ਮਾਫ਼ ਕਰ ਦਿੰਦਾ ਮੈਂ ਕੌਣ ਹੁੰਦੀ ਤੈਨੂੰ ਮਾਫ਼ ਕਰਨ ਵਾਲੀ ਮਾਫ਼ ਤਾਂ ਕਰਾਂ ਜੇ ਤੁਹਾਡੇ ਨਾਲ ਕੋਈ ਗਿਲਾ ਸ਼ਿਕਵਾ ਹੋਵੇ ਸ਼ਿਕਵਾ ਤਾਂ ਰੱਬ ਨਾਲ ਜਿਹੜਾ ਮੇਰੀ ਮਾਂ ਨੂੰ ਲੈ ਗਿਆ ਇੱਦੂ ਚੰਗਾ ਤਾਂ ਮੈਨੂੰ ਵੀ ਨਾਲ ਹੀ ਲੈ ਜਾਂਦਾ ਗੁਰਪ੍ਰੀਤ ਤੂੰ ਹੌਸਲਾ ਨਾ ਹਾਰ ਯਾਰ ਤੂੰ ਇੱਕ ਸਟਰੋਂਗ ਕੁੜੀ ਹੈ ਤੂੰ ਹਾਰ ਮੰਨਣ 'ਚੋਂ ਨਹੀਂ ਹੈ ਪਰ ਤੈਂ ਤਾਂ ਯਾਰ ਪੂਰੀ ਕੋਸ਼ਿਸ਼ ਕੀਤੀ ਹੋਈ ਸੀ ਬੇਬੇ ਨੂੰ ਬਚਾਉਣ ਦੀ ਪਰ ਜਦੋਂ ਉਹਦੀ ਲਿਖੀ ਹੋਈ ਨਹੀਂ ਹੋਈ ਸੀ ਫਿਰ ਕਰਿਆ ਵੀ ਕੀ ਜਾ ਸਕਦਾ ਸੀ ਹਰਮਨ ਜਿਉਂਦੀ ਮੇਰੀ ਮਾਂ ਗਈ ਨਾ ਮੈਨੂੰ ਤੈਂ ਲੱਗਦਾ ਜੇ ਮੇਰੀ ਸਾਰੀ ਦੁਨੀਆ ਹੀ ਉੱਜੜ ਗਈ ਹੁੰਦੀ ਜਮਾਂ ਇਕੱਲੀ ਛੱਡ ਗਈ ਮੈਨੂੰ ਗੁਰਪ੍ਰੀਤ ਤੂੰ ਇਕੱਲੀ ਨਹੀਂ ਆ ਯਾਰ ਮੈਂ ਹੈਗਾ ਤੇਰੇ ਨਾਲ ਮੈਂ ਤੇਰੇ ਨਾਲ ਵਾਅਦਾ ਕਰਦਾ ਮੈਂ ਸਾਰੀ ਜ਼ਿੰਦਗੀ ਤੇਰੇ ਨਾਲ ਰਹੂੰਗਾ ਜਿੰਨਾ ਚਿਰ ਮੇਰੇ ਸਾਹ ਚੱਲਦੇ ਰਹਿਣਗੇ ਹੁਣ ਤਾਂ ਕਦੇ ਕਦੇ ਐਂ ਲੱਗਦਾ ਕਿਸੇ ਅਨਾਥ ਆਸ਼ਰਮ 'ਚ ਜਾ ਕੇ ਬਹਿ ਜਾਂ ਅਤੇ ਕਦੇ ਕਦੇ ਇੱਥੇ ਆ ਕੇ ਰੱਜ ਕੇ ਰੋ ਲਿਆ ਕਰਾਂ ਕਮਲੀਏ ਤੈਂ ਅਨਾਥ ਆਸ਼ਰਮ ਕਿਉਂ ਜਾਣਾ ਤੇਰੇ ਕੋਲ ਤੇਰਾ ਘਰ ਹੈਗਾ ਹੁਣ ਤਾਂ ਬੈਂਕ ਨੇ ਸਾਰਾ ਲੋਨ ਵੀ ਮਾਫ਼ ਕਰਤਾ ਹੁਣ ਤਾਂ ਤੈਨੂੰ ਕੋਈ ਕਿਸ਼ਤ ਭਰਨ ਦੀ ਵੀ ਲੋੜ ਨਹੀਂ ਹੈਗੀ ਇਹੀ ਝੂਠ ਤੁਸੀਂ ਪਹਿਲਾਂ ਘਰੇ ਆਪਦੀ ਬੇਬੇ ਨੂੰ ਬੋਲਿਆ ਜਿਹਦਾ ਮਿਹਨਤ ਤੁਹਾਡੀ ਬੇਬੇ ਮੈਨੂੰ ਆ ਕੇ ਦੇ ਕੇ ਗਈ ਹੁਣ ਇਹੀ ਝੂਠ ਤੁਸੀਂ ਮੈਨੂੰ ਬੋਲੀ ਜਾਂਦੇ ਹੋ ਗੁਰਪ੍ਰੀਤ ਮੈਂ ਝੂਠ ਨਹੀਂ ਬੋਲਦਾ ਇਹ ਲੋਨ ਤੇਰੀ ਬੇਬੇ ਦੀ ਡੈਥ ਹੋਣ ਕਰਕੇ ਮਾਫ਼ ਹੋਇਆ ਆ ਜਦੋਂ ਓਨਰ ਦੀ ਡੈਥ ਹੋ ਜਾਂਦੀ ਹੈ ਤਾਂ ਸਾਰਾ ਲੋਨ ਮਾਫ਼ ਹੋ ਜਾਂਦਾ ਕਿਉਂਕਿ ਲੋਨ ਦੇ ਨਾਲ ਬੈਂਕ ਨੇ ਇੰਸ਼ੋਰੈਂਸ ਵੀ ਕੀਤਾ ਹੁੰਦਾ ਮੈਨੂੰ ਪਤਾ ਸੀ ਤੈਨੂੰ ਮੇਰੇ 'ਤੇ ਯਕੀਨ ਨਹੀਂ ਆਉਣਾ ਆ ਦੇ ਪੜ੍ਹ ਲਾ ਬੈਂਕ ਦੀ ਸਟੇਟਮੈਂਟ ਮੈਨੂੰ ਕਿਸ਼ਤ ਭਰਨੀ ਕੋਈ ਔਖੀ ਨਹੀਂ ਲੋਨ ਚਾਹੇ ਨਾ ਹੀ ਮਾਫ਼ ਹੁੰਦਾ ਪਰ ਬੇਬੇ ਮੇਰੀ ਮੇਰੇ ਕੋਲ ਰਹਿੰਦੀ ਜਿੰਨੀ ਲਿਖੀ ਹੁੰਦੀ ਹਰੇਕ ਇਨਸਾਨ ਉਨੀ ਭੋਗ ਕੇ ਜਾਂਦਾ ਇਸ ਕਿਸੇ ਦਾ ਕੀ ਜ਼ੋਰ ਚੱਲਦਾ ਰੱਬ ਨੂੰ ਜਿਵੇਂ ਮਨਜ਼ੂਰ ਹੁੰਦਾ ਬਸ ਉਹ ਉਵੇਂ ਹੀ ਕਰਦਾ ਮੇਰੀ ਮਾਂ ਨੇ ਤਾਂ ਕਦੇ ਕੋਈ ਸੁੱਖ ਦਾ ਸਾਹ ਲੈ ਕੇ ਨਹੀਂ ਦੇਖਿਆ ਸਾਰੀ ਜ਼ਿੰਦਗੀ ਗਰੀਬੀ 'ਚ ਹੀ ਕੱਢਤੀ ਲੋਕ ਕਹਿੰਦੇ ਨੇ ਉੱਪਰ ਨਰਕ ਅਤੇ ਸਵਰਗ ਆ ਪਰ ਮੇਰੀ ਮਾਂ ਨੇ ਤਾਂ ਇੱਥੇ ਨਰਕ ਦੇਖ ਕੇ ਗਈ ਹੈ ਗੁਰਪ੍ਰੀਤ ਤੂੰ ਜਿੰਨਾ ਜ਼ਿਆਦਾ ਸੋਚੀ ਜਾਏਂਗੀ ਉਨਾ ਹੀ ਡਿਪਰੈਸ਼ਨ 'ਚ ਚਲੀ ਜਾਏਂਗੀ ਤੂੰ ਰੱਬ ਦਾ ਨਾਮ ਲਿਆ ਕਰ ਜਦੋਂ ਵੀ ਤੇਰਾ ਮਨ ਉਦਾਸ ਹੋਵੇ ਪਾਠ ਕਰ ਲਿਆ ਕਰ ਤੇਰੇ ਮਨ ਨੂੰ ਸ਼ਾਂਤੀ ਮਿਲਿਆ ਕਰੋ ਰੱਬ ਦਾ ਨਾਮ ਲੈਣ ਨੂੰ ਤਾਂ ਜਮਾਂ ਜੀ ਨਹੀਂ ਕਰਦਾ ਜਿਹਨੇ ਮੇਰੀ ਮਾਂ ਖੋਲੀ ਮੈਥੋਂ ਪਰਮਾਤਮਾ ਜੋ ਕਰਦਾ ਸੋਚ ਸਮਝ ਕੇ ਹੀ ਕਰਦਾ ਤੂੰ ਇਹ ਸੋਚ ਜੇ ਆਂਟੀ ਮੰਜੇ 'ਚ ਪਈ ਰਹਿੰਦੀ ਤਾਂ ਹੋਰ ਵੀ ਜ਼ਿਆਦਾ ਨਰਕ ਹੋ ਜਾਣਾ ਸੀ ਉਹ ਘੱਟੋ ਘੱਟ ਤੁਰਦੀ ਫਿਰਦੀ ਤਾਂ ਚਲੀ ਗਈ ਫਿਰ ਮੈਨੂੰ ਵੀ ਨਾਲ ਹੀ ਲੈ ਜਾਂਦੀ ਮੈਂ ਵੀ ਤੁਰਦੀ ਫਿਰਦੀ ਨਾਲ ਹੀ ਚਲੀ ਜਾਂਦੀ ਉਹਦੇ ਤੂੰ ਐਵੇਂ ਕਰ ਦੋ ਚਾਰ ਦਿਨ ਕਿਸੇ ਰਿਸ਼ਤੇਦਾਰੀ 'ਚ ਲਾਇਆ ਇੱਥੇ ਇਕੱਲੀ ਵੱਡੀ ਸੋਚੀ ਜਾਂਦੀ ਆ ਤਾਂ ਹੀ ਜ਼ਿਆਦਾ ਤਾਂ ਡਿਪਰੈਸ਼ਨ ਵਧੀ ਜਾਂਦਾ ਤੇਰਾ ਰਿਸ਼ਤੇਦਾਰੀ ਵੀ ਨਾਮ ਦੀ ਨੇ ਹੁਣ ਰਿਸ਼ਤੇਦਾਰ ਨੂੰ ਐਂ ਲੱਗਦਾ ਵੀ ਕਿਤੇ ਸਾਡੇ ਤੋਂ ਪੈਸੇ ਨਾ ਮੰਗ ਲੈਣ ਹੁਣ ਤਾਂ ਉਹਨਾਂ ਨੂੰ ਐਂ ਵੀ ਹੋ ਗਿਆ ਇਹਦਾ ਵਿਆਹ ਵੀ ਸਾਨੂੰ ਹੀ ਕਰਨਾ ਪਊਗਾ ਚਲੋ ਚੰਗਾ ਮਾੜਾ ਸਮਾਂ ਤਾਂ ਆਉਂਦਾ ਹੀ ਰਹਿੰਦਾ ਹਮੇਸ਼ਾ ਇੱਕੋ ਜਿਹੇ ਹਾਲਾਤ ਰਹਿੰਦੇ ਨਹੀਂ ਜੇ ਅੱਜ ਤੇਰੇ ਮਾੜੇ ਹਾਲਾਤ ਨੇ ਤਾਂ ਰੱਬ ਚੰਗੇ ਕਰਨ 'ਚ ਵੀ ਦੇਰ ਨਹੀਂ ਲਾਊਗਾ ਸਭ ਕੁਛ ਉਹਦੇ ਹੱਥ 'ਚ ਹੀ ਤਾਂ ਹੈਗਾ ਮੇਰੇ ਨਾਲ ਤਾਂ ਰੱਬ ਦੀ ਵੀ ਜਿੱਦ ਆ ਮੇਰੇ ਹਾਲਾਤ ਤਾਂ ਉਹਨੇ ਮਾੜੇ ਹੀ ਰੱਖਣੇ ਆ ਗੁਰਪ੍ਰੀਤ ਤੂੰ ਇਹਨਾਂ ਨੈਗੇਟਿਵ ਕਿਉਂ ਸੋਚਦੀ ਹੁੰਦੀ ਆ ਯਾਰ ਤੂੰ ਪੋਜ਼ਿਟਿਵਿਟੀ 'ਚ ਰਿਹਾ ਕਰ ਰੱਬ ਸਹੀ ਹੋ ਕਰੂਗਾ ਸਭ ਕੁਛ ਚਲੋ ਹੁਣ ਬਾਰਿਸ ਰੁਕ ਗਈ ਆ ਮੈਂ ਘਰੇ ਜਾਣਾ ਠੀਕ ਆ ਫਿਰ ਮਿਲਦੇ ਆਪਾਂ ਗੱਲ ਠੀਕ ਹੈ ਤੁਸੀਂ ਕਹਿੰਦੇ ਸੀ ਨਾ ਮੈਂ ਝੂਠ ਬੋਲਦਾ ਆਹ ਲਓ ਗੁਰਪ੍ਰੀਤ ਦੇ ਲੋਨ ਮਾਫ਼ੀ ਦੀ ਕਾਪੀ ਤੇ ਸਰਟੀਫਿਕੇਟ ਆ ਬੈਂਕ ਦਾ ਉਹਦੀ ਮੰਮੀ ਦੀ ਡੈਥ ਹੋ ਗਈ ਪਰ ਤੂੰ ਤਾਂ ਮੈਨੂੰ ਦੱਸਿਆ ਨਹੀਂ ਤੁਹਾਨੂੰ ਦੱਸ ਕੇ ਕੀ ਕਰਨਾ ਸੀ ਤੁਸੀਂ ਕਿਹੜਾ ਕੋਈ ਹਮਦਰਦੀ ਕਰਨੀ ਸੀ ਤੁਹਾਨੂੰ ਤਾਂ ਖੁਸ਼ੀ ਹੋਣੀ ਸੀ ਯਾਰ ਅਸੀਂ ਪਾਗਲ ਥੋੜਾ ਵੀ ਜਿਹਦੀ ਮਰਜ਼ੀ ਦੀ ਖੁਸ਼ੀ ਮਨਾਵਾਂਗੇ ਪਰ ਗੁਰਪ੍ਰੀਤ ਦੀ ਬੇਬੇ ਦੀ ਮਰਜ਼ੀ ਦੀ ਖੁਸ਼ੀ ਤਾਂ ਉਹਨੂੰ ਹੋਈ ਹੋਣੀ ਆ ਦੇਖੋ ਯਾਰ ਹਾਂ ਯਾਰ ਬੁੜੀ ਤਾਂ ਸੱਚੀ ਚੜ੍ਹਾਈ ਕਰ ਗਈ ਚਲਾ ਬੇਬੇ ਨੂੰ ਦੱਸ ਕੇ ਹੀ ਹੋਣਾ ਬੇਬੇ ਜਿਹੜੀ ਗੁਰਪ੍ਰੀਤ ਦੀ ਉਹਦੀ ਮਾਤਾ ਚੜ੍ਹਾਈ ਕਰ ਗਈ ਕਹਿੰਦੇ ਮੈਂ ਮਰ ਗਈ ਹੁਣ ਭਾਈ ਨਾਲੇ ਮਰਨ ਨੂੰ ਕੀ ਲੈਣ ਜਾਣਾ ਵਿਚਾਰੀ ਬਿਮਾਰ ਜੀ ਤਾਂ ਰਹਿੰਦੀ ਤੀ ਬੇਬੇ ਜੇ ਰੱਬ ਥੋੜ੍ਹੀ ਜਿਹੀ ਜ਼ਿੰਦਗੀ ਹੋਰ ਦੇ ਦਿੰਦਾ ਨਾ ਤੇ ਆਪਦੀ ਧੀ ਦਾ ਵਿਆਹ ਉਹ ਆਪਦੇ ਹੱਥੀ ਕਰ ਜਾਂਦੀ ਲੈ ਜੇ ਵਿਆਹਣੀ ਹੁੰਦੀ ਆਪਣੇ ਹੱਥੀ ਵਿਆਹ ਦੇਂਦੀ ਹੁਣ ਕੁੜੀ ਕਿਤੇ ਨਿਆਣੀ ਤੀ ਐਡੀ ਤਾਂ ਉਮਰ ਹੋਈ ਪਈ ਤੀ ਪਰ ਉਹਨੇ ਤਾਂ ਕਦੇ ਨਾਂ ਹੀ ਨਹੀਂ ਲਿਆ ਧੀ ਵਿਆਹਣ ਦਾ ਬੇਬੇ ਆਪਾਂ ਐਂ ਕਰਦੇ ਹਾਂ ਹੁਣ ਗੁਰਪ੍ਰੀਤ ਦਾ ਹਰਮਨ ਨਾਲ ਵਿਆਹ ਕਰ ਦੇਣੇ ਆ ਨਾਲੇ ਉਹ ਘਰ ਦੇ ਬਾਈ ਦਾ ਚੱਕਰ ਰਿਹਾ ਨਾਲੇ ਲੋਨ ਮਾਫ਼ ਹੋ ਗਿਆ ਇਹਦਾ ਹਾਂ ਬੇਬੇ ਜੀ ਇਹ ਸਹੀ ਕਹਿੰਦੇ ਨੇ ਹੁਣ ਉਹ ਵਿਆਹ ਤੋਂ ਬਾਅਦ ਥੋੜ੍ਹੀ ਉੱਥੇ ਰਹੂਗੀ ਨਾਲੇ ਹੁਣ ਕਿਹੜਾ ਉਹਦੀ ਮਾਂ ਹੈ ਉੱਥੇ ਨਹੀਂ ਨਹੀਂ ਆਪਾਂ ਨੇ ਕੀ ਕਰਾਉਣਾ ਉਹ ਤਾਂ ਰਹਿਣ ਗਈਆਂ ਜਾਂ ਸਲਾਹਾਂ ਨੂੰ ਬੇਬੇ ਉਂਝ ਕਿਹੜਾ ਹਰਮਨ ਨੂੰ ਰਿਸ਼ਤਾ ਹੋ ਜਾਏਗਾ ਨਾ ਕੋਈ ਦੇਖਣ ਆਇਆ ਇਸ ਦਾ ਬੜੇ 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 ਬਣੇ 15-15 ਕਿੱਲੇ ਵਾਲੇ ਆਪਣਾ ਫੇਰ ਵੀ 2-2 ਕਿੱਲੇ ਆਉਂਦੇ ਨੇ ਹੁਣ ਉਹ ਆਪਾਂ ਨੂੰ ਆਕੜਾਂ ਦਿਖਾਓਗੇ ਕਹੋਗੇ ਮੇਰੇ ਬਿਨਾਂ ਹੋਇਆ ਨਹੀਂ ਰਿਸ਼ਤਾ ਹੁਣ ਕਦੀ ਆਕੜ ਕਰੂਗੀ ਬੇਬੇ ਉਹ ਹੁਣ ਤਾਂ ਵੈਸੇ ਉਹਦੀ ਮਾਂ ਮਰ ਚੁੱਕੀ ਆ ਦੁੱਖ ਚੱਦੀ ਹੋ ਗਈ ਹੋਣੀ ਉਹ ਬੇਬੇ ਤੂੰ ਇਹ ਸੋਚ ਵੀ ਜਿੰਨੇ ਕਿਸ਼ਤਾਂ ਹੁਣ ਤੱਕ ਭਰੇ ਆਉਣੀਆਂ ਨੇ ਹਰਮਨ ਨੇ ਭਰੇ ਆਉਣੀਆਂ ਨੇ ਬੇਬੇ ਨਾਲੇ ਹੁਣ ਤਾਂ ਲੋਨ ਹੀ ਮਾਫ਼ ਹੋ ਗਿਆ ਆਪਾਂ ਘਰ ਕਿਉਂ ਤੱਕ ਵਜੀਏ ਜੇ ਗੁਰਪ੍ਰੀਤ ਕਿਸੇ ਹੋਰ ਨਾਲ ਵਿਆਹ ਕਰਾਊਗੀ ਤਾਂ ਘਰ ਉਹ ਸੰਭੂਗਾ ਇਹ ਨਾ ਵਧੀਆ ਵੀ ਆਪਾਂ ਵੇਚ ਲਾਂਗੇ ਲੈ ਉਹ ਕਿੱਥੇ ਵੇਚਣ ਲੋਗ
बेबे किन्ना चिर रख लूगी, आखिर उनका बेचना पेगा, फिर बाद चो पछताओगे, फिर की बगाना हकदार बनू घर का। मैं तो नहीं गल कर दे, तुसी गल कर लो हरमन नाल। कोई ना बेबे, असी गल कर लेंगे हरमन नाल, जे वो मन गया तो आप चुन्नी चढ़ा के ले आवेंगे। ले सुन लो, कहीं हरमन मन गया, हरमन नाल गल करांगे तो पुठिया छाला मारता फिरूगा, होर की चाहिंदा, वो तो गर्पी नाल विआह हो जाऊगा। चलो फिर आप पुछते हैं हरमन नूं। बेबे जी तुसी भी आ जाओ। ना भाई मैं तो नहीं आउंदे, तुसी कर लो गल। चलो रविंदर आ जा, मैं गल कर दांगा। हरमन मैं तेरी भाभी ने सलाह बनाई है कि तेरा रिश्ता आप गुप्ती ना कर दिए, अरे बेचारी कली रह गई होगी मां मरन करके। होर बेबे भी मन गई, ये गल सुन के तो वह भी तरस कर रही है कि बेचारी कली रह गई। तरस तो कानू आया होना, बेबे दिमाग च हूँ लालच जाग पाया होना भी हूँ लोन माफ हो गया, फ्री च घर मिल जूगा। तू तो हर टाइम पुठियां गल करता होना, बेबे ने की कराना घर तो नाले गुप्ती दे ब्याह तो बाद भी घर ना आए रहूगा, अगर बेबे अब करा लूगी। यार तुम मैनू आप दसो, ये गल करता हूँ मैं चंगा लगूंगा भी हूँ साढ़े घर के मन गए, फिर अगली भी यही सोचूगी भी हूँ लोन माफ हो गया, हूँ लालच के मारे हूँ तरस जाग पाया। चल यार इसका की लेना, इस टाइम कहीं सी बेचारी कली आ, तू ना करवा देना सी तेरा घर बच जूगा। देख जे तू कहे ना तो वो घर जाके असी गल कर लेने, उन्होंने मैं आपे समझा लूंगी। कोई ना भाभी तुम रहन दो, मैं भैन ले आके आपे गल कर लूंगा, पर एक बार बेबे को फिर पूछ लो कि फिर हो गया तू अजे इतराज करे। बेबे अभी गल करके आए तेरा गल कर तो पहला वो भी हाँ हुई। चलो कोई गल नहीं, बेबे की हाँ है फिर असं कर लेंगे गल। चलो ठीक है। कितने मेरी माँ ने मैं चाह ना व्याह के तोड़ना से, तो कितने हूँ मैं कनाथ बन के आई हाँ। गुरप्रीत जे तू यही गल्ला वार वार दिमाग च ले जाएंगी तो दुख घटन की बजाय बधूगा ही, तू अपने भविख बारे सोचा कर भी रब अपन अगे भविख से खुशियां बख्शे। मैं बहुत सोचती हाँ कि मैं खुश रहा, मैं व्याह के आई हाँ, तुम भी सोचते हो कि सारा दिन रोंद रही है, पर मैं की करा बेबे भुलदी ही नहीं। मैं समझदा यार अपने भुलना सौखा तो नहीं होंगे, पर भुलना तो पौगा ही, तू एवें कर जो तेरा दिल ज्यादा उदास होंगे तू बेबे तो भाभी गल् कर लिया कर, फिर हौली हौली ड्यूटी जाना शुरू कर दी। मेरा दिल करता हूँ ड्यूटी कर, अगे तो ऐ हों चल बेबे घर फ्री करा के देना सी, हूँ तो चा ही मुक गए सारे। पुत गुरप्रीत तू ऐ उदास का तो बैठी है, ऐ उदास ना होके बैठा कर पुत, देखिए तेरा उतरे हुए चेहरा देख के लोग ऐ सोचणगे पता नहीं सौरे तंग करते ने, खुश रहा कर पुत तू। हाँ हाँ बेबे कोशिश तो मैं बहुत कर दी हूँ खुश रहन दी, पर कई बार मन भर आ मेरी माँ नूं याद करके, जिनी ओदी लिखी भी थी बेचारी भोगी, हुण पुत तू साबर तो कम लै, बाहर आ जा रविंदर कोल बैठ के गल्लां बातां कर लै, तेरा मन कुछ होर हो जूगा, आ जा मेरा पुत। मेरा एवं दिल करदा कि मैं पेके घर जाके ना रज के रो के आवां, तुसी लै जाओगे मैनू। यार मैं लै तां जाऊंगा, पर तू उत्थे जाके रोना ही क्यों आ, जे तू उत्थे जाके रोएगी तां बेबे दी आत्मा नूं शांति नहीं मिलनी, तू उत्थे सगों खुश होके जाई, जिहड़ा बेबे नूं लगे मेरी धी खुश आ। चलो कोई गल नहीं मैं दिल कवड़ा करके रखूंगी, बस तुसी एक बारी मैनू उत्थे लै जाओ। चल कोई नहीं मैं लै जाना। आ अगे जो मैं ड्यूटी जाती होंगी सी ना तो बेबे आप भज के दरवाजा खोलती होंगी सी, तो अज अपने हथी ला जिंदा आप खुलन की हिम्मत नहीं हो रही। लै फिर की है जे बेबे नहीं हैगी तो मैं तो हैगा, और मैं तेरा हरेक रिश्ता बन के तेरे नाल खड़ूंगा, लिया फड़ा चाबी मैं खोल देंगे। देखियो अगे जो माँ होंगी सी ना तो कि रौनक होंगी सी घर, तो अज माँ बिना चार चपेरा चुप आ। सही क्या किसी ने, पेके तो मावां नाल ही हुंदे ने।